ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਜੀ। ਹਰ ਜੁਗ ਜੁਗ ਭਗਤੋ ਪਾਇਆ, ਪੈਜ ਰੱਖਦਾ ਆ ਰਾਮ ਰਾਜੇ। ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਅੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮ ਦਿਓ ਮੁਖ ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲੈ ਛਡਾਇਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪਹਿਲਾ। ਦੁਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨਾ ਹੋਈ। ਤੂੰ ਕਰਤਾ ਕਰਣਾ ਮੈਂ ਨਾਹੀ, ਜਾਹੂੰ ਕਰੀ ਨਾ ਹੋਈ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ। ਲਖਿਆ ਰਹਾਓ ਜਾਤ ਮੈਂ ਜੋਤ, ਜੋਤ ਮੈਂ ਜਾਤਾ। ਅਕਲ ਕਲਾ ਭਰਪੂਰ ਰਹਿਆ, ਤੂੰ ਸੱਚਾ ਸਾਹਿਬ ਸਿਫਤ ਸਵਾਲੇ ਹੋ। ਜਨ ਕੀਤੀ ਸੋ ਪਾਰ ਪਾਇਆ, ਕਹੋ ਨਾਨਕ ਕਰਤੇ ਕੀਆਂ ਬਾਤਾਂ। ਜੋ ਕਿਛ ਕਰਨਾ ਸੋ ਕਰ ਰਹਿਆ, ਸੋ ਦਾ ਰਾਗ ਆਸਾ। ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੋ ਦਰ ਤੇਰਾ ਕਿਹਾ, ਸੋ ਕਰ ਕਿਹਾ। ਜਿਤ ਬਹਿ ਸਰਬ ਸੰਭਾਲੇ, ਵਾਜੇ ਤੇਰੇ ਨਾਦ ਅਨੇਕ ਸੰਖਾਂ। ਕੇਤੇ ਤੇਰੇ ਵਾਮਣ ਹਾਰੇ, ਕੇਤੇ ਤੇਰੇ ਰਾਗ ਪਰੀ ਸਿਉ ਕਹੀਐ। ਕੇਤੇ ਤੇਰੇ ਗਾਵਣ ਹਾਰੇ, ਗਾਵਨ ਤੁਧਨੋਂ ਪਵਨ ਪਾਣੀ ਬੈਸੰਤਰ। ਗਾਵੇ ਰਾਜਾ ਧਰਮ ਦੁਆਰੇ, ਗਾਵਨ ਤੁਧਨੋਂ ਚਿੱਤ ਗੁਪਤ ਲਿਖ ਜਾਣਨ। ਲਿਖ ਲਿਖ ਧਰਮ ਵਿਚਾਰੇ, ਗਾਵਨ ਤੁਧਨੋਂ ਈਸ਼ਰ ਬ੍ਰਹਮਾ ਦੇਵੀ ਸੋਹਣ ਤੇਰੇ ਸਦਾ ਸਵਾਰੇ। ਗਾਵਨ ਤੁਧਨੋਂ ਇੰਦਰ ਇੰਦਰਾਸਨ ਬੈਠੇ, ਦੇਵਤਿਆਂ ਦਰ ਨਾਲੇ। ਗਾਵਨ ਤੁਧਨੋਂ ਸਿੱਧ ਸਮਾਧੀ ਅੰਦਰ, ਗਾਵਨ ਤੁਧਨੋਂ ਸਾਧ ਵਿਚਾਰੇ। ਗਾਵਨ ਤੁਧਨੋਂ ਜਤੀ ਸਦੀ ਸੰਤੋਖੀ, ਗਾਵਨ ਤੁਧਨੋਂ ਵੀਰ ਕਰਾਰੇ। ਗਾਵਨ ਤੁਧਨੋਂ ਪੰਡਤ ਪੜ੍ਹਨ ਰਖੀ ਸੁਰ, ਜੁਗ ਜੁਗ ਵੇਦਾਂ ਨਾਲੇ। ਗਾਵਨ ਤੁਧਨੋਂ ਮੋਹਣੀਆਂ ਮਨਮੋਹਣ, ਸੁਰਗਮਾਸ਼ ਪਿਆਲੇ। ਗਾਵਨ ਤੁਧਨੋਂ ਰਤਨੋਂ ਪਾਏ ਤੇਰੇ, ਆਠ ਸਠ ਤੀਰਥ ਨਾਲੇ। ਗਾਵਨ ਤੁਧਨੋਂ ਜੋਧ ਮਹਾਬਲ ਸੂਰਾ, ਗਾਵਨ ਤੁਧਨੋਂ ਖਾਣੀ ਚਾਰੇ। ਗਾਵਨ ਤੁਧਨੋਂ ਖੰਡ ਮੰਡਲ ਬ੍ਰਹਮੰਡਾ, ਕਰ ਕਰ ਰੱਖੇ ਤੇਰੇ ਧਾਰੇ। ਸਈ ਤੁਧਨੋਂ ਗਾਵਨ ਜੋ ਤੁਧ ਭਾਵਨ, ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਤੁਧਨੋਂ ਗਾਵਨ ਸੇ ਮੈਂ ਚਿਤਨਾ ਆਵਨ। ਨਾਨਕ ਕਿਆ ਵਿਚਾਰੇ, ਸੋਈ ਸੋਈ ਸਦਾ ਸਚ ਸਾਹਿਬ ਸਾਚਾ। ਸਾਚੀ ਨਾਈ ਹੈ ਵੀ ਹੋਸੀ, ਜਾਏ ਨਾ ਜਾਸੀ ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ, ਮਾਇਆ ਜਿਨੂੰ ਪਾਈ। ਕਰ ਕਰ ਦੇਖੇ ਕੀਤਾ ਆਪਣਾ, ਜਿਉ ਤਿਸ ਦੀ ਵਡਿਆਈ। ਜੋ ਤਿਸ ਭਾਵੇ ਸੋਈ ਕਰਸੀ, ਫਿਰ ਹੁਕਮ ਨਾ ਕਰਨਾ ਜਾਈ। ਸੋ ਪਾਤਸ਼ਾਹੋ ਸ਼ਾਹ ਪਤ ਸਾਹਿਬ, ਨਾਨਕ ਰਹਿਣ ਰਜਾਈ। ਆਸਾ ਮਹੱਲਾ ਪਹਿਲਾ। ਸੁਣ ਵੱਡਾ ਆਖੇ ਸਭ ਕੋਏ, ਕੇਵਡ ਵੱਡਾ ਡਿਠਾ ਹੋਏ। ਕੀਮਤ ਪਾਏ ਨਾ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ, ਗੁਣੀ ਗਹੀਰਾ। ਕੋਏ ਨਾ ਜਾਣੈ ਤੇਰਾ ਕੀਤਾ, ਕੇਵਡ ਚੀਰਾ। ਰਹਾਓ ਸਭ ਸੁਰਤੀ ਮਿਲ ਸੁਰਤ ਕਮਾਈ, ਸਭ ਕੀਮਤ ਮਿਲ ਕੀਮਤ ਪਾਈ। ਗਿਆਨੀ ਧਿਆਨੀ ਗੁਰ ਗੁਰਹਾਈ, ਕਹਿਣ ਨਾ ਜਾਈ ਤੇਰੀ ਤਿਲ ਵਡਿਆਈ। ਸਭ ਸਤ ਸਭ ਤਬ ਸਭ ਚੰਗਿਆਈਆਂ, ਸਿੱਧਾਂ ਪੁਰਖਾਂ ਕੀਆਂ ਵਡਿਆਈਆਂ। ਤੁਧ ਬਿਨ ਸਿੱਧੀ ਕਿਨੇ ਨਾ ਪਾਈਆ, ਕਰਮ ਮਿਲੇ ਨਾਹੀ ਠਾਕਰ ਹਾਈਆ। ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੇ ਤੇਰੇ ਭੰਡਾਰਾ। ਜਿਸ ਤੂੰ ਦੇਹੇ ਤਿਸੇ ਕਿਆ ਚਾਰਾ, ਨਾਨਕ ਸੱਚ ਸਵਾਰਨ ਹਾਰਾ। ਆਸਾ ਮਹੱਲਾ ਪਹਿਲਾ। ਆਖਾਂ ਜੀਵਾਂ ਵਿਸਰੇ ਮਰ ਜਾਉ, ਆਖਣ ਔਖਾ ਸਾਚਾ ਨਾਉ। ਸਾਚੇ ਨਾਮ ਕੀ ਲਾਗੇ ਭੂਖ, ਉਤ ਭੂਖੇ ਖਾਏ ਚਲੀਏ ਦੁਖ। ਸੋ ਕਿਉ ਵਿਸਰੇ ਮੇਰੀ ਮਾਏ, ਸਾਚਾ ਸਾਹਿਬ ਸਾਚੇ ਨਾਏ। ਰਹਾਉ ਸਾਚੇ ਨਾਮ ਕੀ ਤਿਲ ਵਡਿਆਈ, ਆਖ ਥੱਕੇ ਕੀਮਤ ਨਹੀਂ ਪਾਈ। ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੇ ਘਾਟ ਨਾ ਜਾਏ। ਨਾ ਉਹ ਮਰੇ ਨਾ ਹੋਵੇ ਸੋਗ, ਦਿੰਦਾ ਰਹੇ ਨਾ ਚੁੱਕੇ ਭੋਗ। ਗੁਣ ਇਹੋ ਹੋਰ ਨਾਹੀ ਕੋਏ, ਨਾ ਕੋ ਹੋਆ ਨਾ ਕੋ ਹੋਏ। ਜੇ ਵਡਿਆਪ ਤੇ ਵਡ ਤੇਰੀ ਦਾਤ, ਜਿਨ ਦਿਨ ਕਰਕੇ ਕੀਤੀ ਰਾਤ। ਖਾਸਮ ਵਿਸਾਰਹਿ ਤੇ ਕਮ ਜਾਤ, ਨਾਨਕ ਨਾਵੇਂ ਬਾਦ ਸਨਾਤ। ਰਾਗ ਗੂਜਰੀ ਮਹੱਲਾ ਚੌਥਾ। ਹਰ ਕੇ ਜਾਨ ਸਤਿਗੁਰ ਸਤਿਪੁਰਖਾ, ਬਿਨਉ ਕਰਉ ਗੁਰ ਪਾਸ। ਹਮ ਕੀਰੇ ਕਿਰਮ ਸਤਿਗੁਰ ਸ਼ਰਨਾਈ, ਕਰ ਦਇਆ ਨਾਮ ਪ੍ਰਗਾਸ। ਮੇਰੇ ਮੀਤ ਗੁਰਦੇਵ ਮੋਕੋ ਰਾਮ ਨਾਮ ਪ੍ਰਗਾਸ। ਗੁਰਮਤਿ ਨਾਮ ਮੇਰਾ ਪ੍ਰਾਨ ਸਖਾਈ, ਹਰ ਕੀਰਤ ਹਮਰੀ ਰਹਿ ਰਾਸ। ਰਹਾਉ ਹਰ ਜਨ ਕੇਵਡ ਭਾਗ ਵਡੇਰੇ, ਜਿਨ ਹਰ ਹਰ ਸ਼ਰਧਾ ਹਰ ਪਿਆਸ। ਹਰ ਹਰ ਨਾਮ ਮਿਲੇ ਤ੍ਰਿਪਤਾ ਸਹਿ, ਮਿਲ ਸੰਗਤ ਗੁਣ ਪ੍ਰਗਾਸ। ਜਿਨ ਹਰ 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 ਰਸ ਨਾਮ ਨ ਪਾਇਆ, ਤੇ ਭਾਗ ਹੀਣ ਜਮ ਪਾਸ।
ਜੋ ਸਤਿਗੁਰ ਸ਼ਰਨ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਜਿਨ ਹਰ ਜਨ ਸਤਿਗੁਰ ਸੰਗਤ ਪਾਈ, ਤਿਨ ਧੁਰ ਮਸਤਕ ਲਿਖਿਆ ਲਿਖਾਸ। ਧਨ ਧਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਰਾਗ ਗੂਜਰੀ ਮਹੱਲਾ ਪੰਜਵਾ। ਕਾਹੇ ਰੇ ਮਨ ਚਿਤ ਮਹਿ ਉਦਮ ਜਾਂ ਹਰ ਹਰ ਜੀਉ ਭਰਿਆ। ਸੈਲ ਪੱਥਰ ਮਹਿ ਜੰਤੂ ਪਾਏ, ਤਾਂ ਕਾ ਰਿਜਕ ਆਗੇ ਕਰ ਧਰਿਆ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ। ਸੁਕੇ ਕਾਸ਼ਟ ਹਰਿਆ ਰਹਾਓ, ਜਨਨ ਪਿਤਾ ਲੋਕ ਸੁਤ ਬਨਤਾ। ਕੋਈ ਨਾ ਕਿਸ ਕੀ ਧਰਿਆ, ਸਿਰ ਸਿਰ ਰਿਜਕ ਸੰਬਾਹੇ ਠਾਕੁਰ। ਕਾਹੇ ਮਨ ਭਉ ਕਰਿਆ, ਉਡੇ ਉਡਾਵੈ ਸੈ ਕੋਸਾ। ਤਿਸ ਪਾਸ਼ੇ ਬਚਰੇ ਸ਼ਰਿਆ, ਤਿਨ ਕਵਣ ਖਿਲਾਵੈ ਕਵਣ ਚੁਗਾਵੈ। ਮਨ ਮਹਿ ਸਿਮਰਨ ਕਰਿਆ, ਸਾਵ ਨਿਧਾਨ ਦਸ ਅਸ਼ਟ ਸਿਧਾਨ। ਠਾਕੁਰ ਕਰ ਤਲ ਧਰਿਆ, ਜਨ ਨਾਨਕ ਬਲ ਬਲ ਸਦ ਬਲ ਜਾਈਐ। ਤੇਰਾ ਅੰਤ ਨ ਪਾਰਾ ਵਰਿਆ। ਰਾਗ ਆਸਾ ਮਹੱਲਾ ਚੌਥਾ। ਸੋ ਪੁਰਖ ਏਕ ਓੰਕਾਰ, ਸਤਿਗੁਰ ਪ੍ਰਸਾਦ। ਸੋ ਪੁਰਖ ਨਿਰੰਜਨ ਹਰਿ ਪੁਰਖ ਨਿਰੰਜਨ, ਹਰਿ ਅਗਮਾ ਅਗਮਾ ਪਾਰਾ। ਸਭ ਧਿਆਵੈ ਸਭ ਧਿਆਵੈ ਤੁਧ ਜੀ, ਹਰਿ ਸੱਚੇ ਸਿਰਜਣਹਾਰਾ। ਸਭ ਜੀ ਤੁਮਾਰੇ ਜੀ, ਤੂੰ ਜੀਆਂ ਕਾ ਦਾਤਾਰਾ। ਹਰਿ ਧਿਆਵੋ ਸੰਤੋ ਜੀ, ਸਭ ਦੁਖ ਵਿਸਾਰਨਹਾਰਾ। ਹਰਿ ਆਪੇ ਠਾਕੁਰ ਹਰਿ ਆਪੇ ਸੇਵਕ ਜੀ, ਕਿਆ ਨਾਨਕ ਜੰਤ ਵਿਚਾਰਾ। ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ, ਹਰਿ ਏਕੋ ਪੁਰਖ ਸਮਾਣਾ। ਇਕ ਦਾਤੇ ਇਕ ਭੇਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਤੂੰ ਆਪੇ ਦਾਤਾ ਆਪੇ ਭੁਗਤਾ ਜੀ, ਹਉ ਤੁਧ ਬਿਨ ਅਵਰ ਨ ਜਾਣਾ। ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ, ਤੇਰੇ ਕਿਆ ਗੁਣ ਆਖ ਵਖਾਣਾ। ਜੋ ਸੇਵਹਿ ਤੁਧ ਜੀ, ਜਨ ਨਾਨਕ ਤਿਨ ਕੁਰਬਾਣਾ। ਹਰ ਧਿਆਵੈ ਤੁਧ ਜੀ, ਸੇ ਜਨ ਜੁਗ ਮਹਿ ਸੁਖ ਵਾਸੀ। ਸੇ ਮੁਕਤ ਭਏ ਜਿਨ ਹਰਿ ਧਿਆਇਆ ਜੀ, ਤਿਨ ਟੂਟੀ ਜਮ ਕੀ ਫਾਸੀ। ਜਿਨ ਹਰਿ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜਿਨ ਸੇਵਿਆ ਮੇਰਾ ਹਰਿ ਜੀ, ਤੇ ਹਰਿ ਹਰਿ ਰੂਪ ਸਮਾਸੀ। ਸੇ ਧਨ ਜਿਨ ਹਰਿ ਧਿਆਇਆ ਜੀ, ਜਨ ਨਾਨਕ ਤਿਨ ਬਲ ਜਾਸੀ। ਤੇਰੀ ਭਗਤ ਭੰਡਾਰ ਜੀ, ਭਰੇ ਬੇਅੰਤ ਬੇਅੰਤਾ। ਤੇਰੇ ਭਗਤ ਸਲਾਹਨ ਤੁਧ ਜੀ, ਹਰਿ ਅਨਕ ਅਨੇਕ ਅਨੰਤਾ। ਤੇਰੀ ਅਨਕ ਕਰਹਿ ਹਰਿ ਪੂਜਾ ਜੀ, ਤਪ ਹੈ ਜਪਹਿ ਬੇਅੰਤਾ। ਤੇਰੇ ਅਨੇਕ ਪੜ੍ਹੈ ਬਹੁ ਸਿਮਰਤ ਸਾਸਤ ਜੀ, ਕਰ ਕਿਰਿਆ ਖਟ ਕਰਮ ਕਰੰਤਾ। ਸੇ ਭਗਤ ਭਲੇ ਜਨ ਨਾਨਕ ਜੀ, ਜੋ ਭਾਵਹਿ ਮੇਰੇ ਹਰਿ ਭਗਵੰਤਾ। ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਧ ਜੀਵਡ ਅਵਰ ਨ ਕੋਈ। ਤੂੰ ਜੁਗ ਜੁਗ ਏਕੋ ਸਦਾ ਤੂੰ ਏਕੋ ਜੀ, ਤੂੰ ਨਿਹਚਲ ਕਰਤਾ ਸੋਈ। ਤੁਧ ਆਪੇ ਭਾਵੈ ਸੋਈ ਵਰਤੇ ਜੀ, ਤੂੰ ਆਪੇ ਕਰਹਿ ਸੋਈ। ਤੁਧ ਆਪੇ ਸ੍ਰਿਸ਼ਟ ਸਭ ਉਪਾਈ ਜੀ, ਤੁਧ ਆਪੇ ਸਿਰਜ ਸਭ ਗੋਈ। ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ, ਜੋ ਸਭ ਸੇ ਕਾ ਜਾਣੋਈ। ਆਸਾ ਮਹੱਲਾ ਚੌਥਾ। ਤੂੰ ਕਰਤਾ ਸਚਿਆਰ ਮਹਿੰਡਾ ਸਾਈਂ, ਜੋ ਤੋ ਭਾਵੈ ਸੋਈ ਥੀਸੀ। ਜੋ ਤੂੰ ਦੇਹੇ ਸੋਈ ਹਉ ਪਾਈ ਰਹਾਉ। ਸਭ ਤੇਰੀ ਤੂੰ ਸਭਨੇ ਧਿਆਇਆ, ਜਿਸਨੂੰ ਕਿਰਪਾ ਕਰੈ ਤਿਨ ਨਾਮ ਰਤਨ ਪਾਇਆ। ਗੁਰਮੁਖ ਲਾਦਾ ਮਨ ਮੁਖ ਗਵਾਇਆ, ਤੁਧ ਆਪ ਵਿਛੋੜਿਆ ਆਪ ਮਿਲਾਇਆ। ਤੂੰ ਦਰਿਆਓ ਸਭ ਤੁਝ ਹੀ ਮਾਹੇ, ਤੁਝ ਬਿਨ ਦੂਜਾ ਕੋਈ ਨਾਹੀਂ। ਜੀ ਜੰਤ ਸਭ ਤੇਰਾ ਖੇਲ, ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ। ਜਿਸਨੂੰ ਤੂੰ ਜਾਣਾ ਹੈ ਸੋਈ ਜਨ ਜਾਣੈ, ਹਰ ਗੁਣ ਸਦਹੀ ਆਖ ਵਖਾਣੈ। ਜਿਨ ਹਰਿ ਸੇਵਿਆ ਤਿਨ ਸੁਖ ਪਾਇਆ, ਸਹਜੇ ਹੀ ਹਰਿ ਨਾਮ ਸਮਾਇਆ। ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਅਵਰ ਨ ਕੋਏ। ਤੂੰ ਕਰ ਕਰ ਵੇਖੈ ਜਾਣੈ ਸੋਏ, ਜਨ ਨਾਨਕ ਗੁਰਮੁਖ ਪ੍ਰਗਟ ਹੋਏ। ਆਸਾ ਮਹੱਲਾ ਪਹਿਲਾ। ਤਿਤ ਸਰਵਰੜੈ ਭਾਈ ਲੈ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ। ਪੰਕ ਜੋ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤੈਂ ਡੂਬੀ ਅਲੇ। ਮਾਨ ਏਕ ਨਾ ਚੇਤਸ ਮੂੜ ਮਨਾ, ਹਰ ਬਿਸ਼ਰਤ ਤੇਰੇ ਗੁਣ ਗਲਿਆ ਰਹਾਉ।
ਨਾ ਹਉ ਜਤੀ ਸਤੀ ਨਹੀਂ ਪੜਿਆ, ਮੂਰਖ ਮੁਗਦਾ ਜਨਮ ਭਇਆ। ਪ੍ਰਣਵਤ ਨਾਨਕ ਤਿਨ ਕੀ ਸ਼ਰਣਾ, ਜਿਨ ਤੂੰ ਨਾਹੀ ਵਿਸਰਿਆ। ਆਸਾ ਮਹੱਲਾ ਪੰਜਵਾ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਰੰਜਾਮ ਲਾਗ ਭਵ ਜਲ ਤਰਨ ਕੈ, ਜਨਮ ਮ੍ਰਿਥਾ ਜਾਤ ਰੰਗ ਮਾਇਆ ਕਹਿ ਰਹਾਓ। ਜਾਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸ਼ਰਨ ਪਰੇ ਕੀ ਰਾਖੋ ਸਰਮਾ। ਪਾਤਸ਼ਾਹੀ ਦਸਵੀਂ ਕਵਿਓ ਬਾਚ ਬੇਨਤੀ ਚਾਉ ਪਾਈ। ਹਮਰੀ ਕਰੋ ਹਾਥ ਦੇ ਰਛਾ, ਪੂਰਨ ਹੋਏ ਚਿੱਤ ਕੀ ਇੱਛਾ। ਤਬ ਚਰਨਨ ਮਨ ਰਹੇ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ। ਹਮਰੇ ਦੁਸ਼ਟ ਸਵੇ ਤੁਮ ਕਾਵਹੋ, ਆਪ ਹਾਥ ਦੇ ਮੋਹਿ ਬਚਾਵਹੋ। ਸੁਖੀ ਵਸੈ ਮੋਰ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਮੋਰ ਅੱਛਾ ਨਿਜ ਕਰਦੈ ਕਰੀਐ, ਸਭ ਵੈਰਨ ਕੋ ਵਾਸ ਸੰਘਰੀਐ। ਪੂਰਨ ਹੋਏ ਹਮਾਰੀ ਆਸਾ, ਤੋਰ ਭਜਨ ਕੀ ਰਹੇ ਪਿਆਸਾ। ਤੁਮਹਿ ਛਾੜ ਕੋਈ ਅਵਰ ਨਾ ਧਿਆਉ, ਜੋ ਬਰ ਚਾਹੂੰ ਸੋ ਤੁਮ ਤੇ ਪਾਉ। सेवक सिख हमारे तारिय है, चुन चुन शत्रु हमारे मारिय है। आप हाथ दे मुझे बरिया है, मरण काल का त्रास निवरिया है। हो जो सदा हमारे पश्या, श्रीयस तुझ जू करी हो रक्षा। राख ले हो मैं रख नहारे, साहिब संत सहाय प्यारे। दीन बंध दुष्टन के हंता, तुम हो पुरी चतुर्दश कंता। काल पाए ब्रह्मा बपतरा, काल पाए शिवजू अवतरा। काल पाए कार विष्णु प्रकाशा, सकल काल का किया तमाशा। जवन काल जोगी शिव कियो, वेदराज ब्रह्मा जू थियो। जवन काल सब लोग सवारा, नमस्कार है ताहे हमारा। जवन काल सब जगत बनायो, देव दैंत जशन उपजायो। आद अंत के अवतारा, सोई गुरु समझियो हमारा। नमस्कार तिसही को हमारी, सकल प्रजा जन आप सवारी। सेवकन को शिव गुण सुख दियो, शत्रन को पल मुँह बद कियो। घट घट के अंतर की जानत, भले बुरे की पीर पिशानत। चिंटी ते कुंचर अस्थूला, सब पर कृपा दृष्ट कर फूला। संतन दुख पाए ते दुखी, सुख पाए साधन के सुखी। एक एक की पीर पिशान, घट घट के पट पट की जान। जब उद करख करा करतारा, प्रजा धरत तब देह अपारा। जाव्या करख करत हो कब हूँ, तुम मैं मिलत दे धर सब हूँ। जेते बदन सृष्ट सब धारें, आप अपनी भुज उच्चारें। तुम सब ही ते रहत निरालम, जानत वेद भेद अरे आलम। निरंकार निर्विकार निर्लंब, आद अनील अनाद संभ। ताका मूढ़ उचारत भेदा, जाको भेव न पावत बेदा। ताको कर पाहन अनुमानत, महामूढ़ कछ भेद न जानत। महादेव को कहत सदा शिव, निरंकार का चिंत न पिव। आप अपनी बुध जेती, वर्णत भिन्न भिन्न तोय तेती। तुमरा लखा न जाए पसारा, केह विध सजा प्रथम संसारा। एक रूप अनूप स्वरूपा, रंग भयो राव कई भूपा। अंडज जेरज सेतज कीनी, उत्पुज खान बहुर रच दीनी। कहूँ फूल राजा हुए बैठा, कहूँ सिमट भयो शंकर इकट्ठा। सगरी सृष्ट दिखाए अचंभव, आद जुगाद स्वरूप सियम भव। अब रक्षा मेरी तुम करो, सिख उभार असिख संघरो। दुष्ट जिते उठवत उत्पाता, शकल मलेश करो रण घाता। जे अस धुज तब शरणी परे, तिनके दुष्ट दुखत हुए मरे। पुरख जवन पग परे तिहारे, तिनके तुम संकट सब टारे। जो काल को एक बार त्यह, ताके काल निकट न है ऐ। रक्षा होए ताहे सब काला, दुष्ट अरिष्ट टरें तत्काला। कृपा दृष्ट तन जाहे निहर हों, ताके ताप तन कमो हर हों। रिद्ध सिद्ध कर्म सब होई,
दुष्ट स्याह शिव शके न कोई, एक बार चिंत में संभारा, काल फास्ते ताहे उबारा। जिन नर नाम तिहारो कहा, दारिद दुष्ट दोख ते रहा। खड़ग केत मैं शरण तिहारी, आप हाथ दे ले हो उबारी। सर्ब ठौर मोह सहाई, दुष्ट दोख ते लेहो बचाई। सर्ब ठौर मोह सहाई, दुष्ट दोख ते लेहो बचाई। सवैया पाए गहें जब ते तुमरे, तब ते को आँख तरे नहीं आन्यो। राम रहीम पुराण कुरान, अनेक कहे मत एक न मान्यो। सिमरत शास्त्र वेद सब बहु भेद, कहे हम एक न जान्यो। श्री असपान कृपा तुमरी कार, मैं न कहो सब तोहे बखान्यो। दोहरा सगल द्वार को छाड़ के, गयो तुहारो द्वार। बाहें गहें की लाज अस, गोविंद दास तुहार। सगल द्वार को छाड़ के, गयो तुहारो द्वार। बाहें गहें की लाज अस, गोविंद दास तुहार। राम कली महला तीजा, आनंद एक ओंकार सतगुर प्रसाद। आनंद भया मेरी माए, सतगुरु मैं पाया। सतगुर तां पाया सहज सेती, मन वजियां वाधाइयां। राग रतन परवार परिया, शब्द गावने आईया। शब्दों तां गावो हरि केरा, मान जिनी वसाया। कहे नानक आनंद होआ, सतगुरु मैं पाया ए मन मेरिया। तू सदा रहो हर नाले, हर नाल रहो तू मन मेरे। दुख सब विसारना, अंगीकार ओहो करे तेरा। कारज सब सवारना, सबना गल्लां समरथ सुआमी। सो क्यों मनहु विसारे, कहे नानक मन मेरे। सदा रहो हर नाले, साचे साहिबा क्या नाही कर तेरा। घर तां तेरा सब किश है, जिस दे सो पावे। सदा सिफत सलाह तेरी, नाम मन वसावे। नाम जिनके मन वसिया, वाजे शब्द कनेरे। कहे नानक सच्चे साहिब क्या नाही घर तेरे। साचा नाम मेरा आधारो, साच नाम आधार मेरा। जिन भुखा सब गवाइयां, कर शांत सुख मन आए वसिया। जिन इच्छा सब पुजाइयां, सदा कुर्बान किता गुर विटों। जिस दियां एह वडियाइयां, कहे नानक सुनो संतो। शब्द धरो प्यारो, साचा नाम मेरा आधारो। वाजे पंच शब्द तित घर सुभागै। घर सुभागै शब्द वाजे, कला जित कर धारिया। पंच दूत तुद वस कीते, काल कंटक मारिया। धुर करम पाया तुद जिन को, से नाम हर के लागे। कहे नानक तह सुख हुआ, तित कर अनहद वाजे। आनंद सुनो बड़ भागी हो, सगल मनोरथ पूरे। पार ब्रह्म प्रभ पाया, उतरे सगल विसूरे। दुख रोग संताप उतरे, सुनी सच्ची बाणी। संत साजन भये सरसे, पूरे गुर ते जानी। सुनते पुनीत कहते पवित, सतगुर रहया भार पूरे। बिनवंत नानक गुर चरण लागे, वाजे अनहद तूरे। सुनते पुनीत कहते पवित, सतगुर रहया भार पूरे। बिनवंत नानक गुर चरण लागे, वाजे अनहद तूरे। मुंदामणी महला पंजवा। थाल विच तिन वस्तु पईओ, सत संतोख विचारो।
अमृत नाम ठाकुर का पयो, जिसका सबस आधारो। जे को खावै जे को पुंचै, तिसका हुए उदारो। एह वस्त तजी न जाई, नित नित रख उर तारो। तम संसार चरण लग तरियै, सब नानक ब्रह्म पसारो। सलोक महला पंजवा, तेरा कीता जातो नाही। मैनो जोग कीतोई, मैं निर्गुणियारे को गुण नाही। आपे तरस पयोई, तरस पया मेहरा मत होई। सतगुर सजन मिले, आनक नाम मिलै तां जीवा। तन मन थीवै हरिया। वाहिगुरु जी का खालसा, वाहिगुरु जी की फतेह। वाहिगुरु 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 जी। वाहिगुरु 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 जी। वाहिगुरु वाहिगुरु जी। वाहिगुरु वाहिगुरु जी। वाहिगुरु वाहिगुरु जी। वाहिगुरु तनासरी महला पहला आरती। एक ओंकार सतगुरु प्रसाद। गगन में थाल राव चंद दीपक बने तार का मंडल झलक मोती। धूप मलयान लो पावन चवरो करे। सगल बन राय फुलंत ज्योति। कैसी आरती होए पाव खंडना तेरी आरती। आलहत शब्द वाजंत पेरी रहाओ। सहस तव नैन नन नैन है तोहे को। सहस मूरत नाना एक तो ही। सहस पद बेमल नन एक पद गंध बिन। सहस तव गंध एव चलत मोही। सब में जोत जोत है सोए तिसके चानन। सब में चानन हो गुर साखी जोत परगट होए। जो तिस पावै सो आरती होए।
हर चरण कमल मकरंद लोभित मलो आन दिन मोहे आहि प्यास कृपा जल दे नानक सारंग को होए जाते तेरे नाम नाम तेरो आरती मदन मुरारे हर के नाम बिन झूठे सगल पसारे नाम तेरो आसन नाम तेरो रसा नाम तेरा केसरो ले छिटकार नाम तेरा अंबुला नाम तेरो चंदनो कास जप नाम ले तुझ को तेरो किया तुझे क्या यार पा नाम तेरा तू ही जावर ढोलारे 10 8 8 सठे चारे खाणी एह बर्तन है सगल संसार कह रविदास नाम तेरो आरती सतनाम है हर भोग तुहारे धूप दीप कृत साध आरती वार न जाओ कमलापति मंगला हर मंगला नित मंगल राजा राम राय को उत्तम तियारा निर्मल बाती तू ही निरंजन कमलापति राम भगत रामानंद दाने पूरन परमानंद बखान मदन मूरत पैतार गोविंदे सैन पणे पद सोन संध्या तेरी देव देवा कर आद पत आद समाई सिद्ध समाद अंत नहीं पाया लाग रहे सरनाई ले हो आरती हो पुरख निरंजन सतगुर पूजो पाई ठाडा ब्रह्मा निगम विचारे अलख न लखया जाई तत तेल नाम किया बाती दीपक दे उजियारा जोत लाए जगदीश जगाया बूझे बूझन हारा पंचे अनाहत बादे संगे सारंग पाली कबीर दास तेरी आरती कीनी निरंकार निर्वाणी गोपाल तेरा आरता गोपाल तेरा आरता गोपाल तेरा आरता गोपाल आरता जो जन तुम्हारी भगत करन ते तिनके काज सवारता ताल सीधा मांगो की हमरा खुशी करे नित जी पानिया साधन नीका आनाद मांगो सत सीका कौ पैस मांगो लावेरी एक ताजन कर की हल चंगी जन तंदा ले वै मंगी गोपाल तेरा आरता गोपाल तेरा आरता।
प्रभ ते को आख तरे नहीं आने राम रहीम पुराण पुराण अनेक मत एक ना माने सिमरत शास्त्र वेद सबे बहु वेद कहे हम एक ना जाने सिरियस पाल कृपा तुमरी कर मैं ना कयो सब तो है बखाने बखाने दोहरा सगल द्वार को छाड़ के गहो तुहारो द्वार बाहे गहे की लाज अस गोविंद दास तुहार दोहरा सगल द्वार को गहो तुहारो द्वार बाहे गहे की लाज अस गोविंद दास तुहार थिर कर बैसो हर दल प्यारे सतगुर तुमरे काज सवारे थिर कर बैसो हर दल तुमरे काज सवारे दुष्ट दूत परमेश्वर मारे धन की पैद रखी करतारे बादशाह सब वस कर दीने अमृत नाम महारस निर्भय पद भगवान साध संगत मेल कीनो दान शरण परे प्रभु अंतर्यामी नानक ओट पकड़ी प्रभु स्वामी फिर कर बैसो हर जन प्यारे सतगुर तुम्हारे काज सवारे फिर कर बैसो हर जन प्यारे सतगुर तुम्हारे काज सवारे सवारे थान सुहाव सदा प्रभु तेरा सदा सदा प्रभु तेरा रंग तेरे आपारा रंग तेरे आपारा रंग तेरे आपारा रंग तेरे आपारा तेरे आ भगता को बलिहारा तेरे आ भगता को बलिहारा जिसनो कृपा करे मेरे प्यारे सोई तुझे पछाड़े तेरी सेवा तुझते होए और न तुझा घटा भक्त तेरा सोई तुझ पावे जिसनो तू रंग भरता जिसनो तू रंग भरता
सदा प्रभु तेरा, थान सुहावा सदा प्रभु तेरा, रंग तेरे आपारा, रंग तेरे आपारा, रंग तेरे आपारा, तेरे आपारा तेरे आ भगता को, भगता को बलिहारा तेरे आ भगता को, भगता को बलिहारा। स्वामी मेरा तू समरथ स्वामी मेरा, स्वामी मेरा मेरा स्वामी मेरा, तू समरथ स्वामी मेरा, हो क्या जाना तेरी पूजा। तेरा महल या कुछ मेरे प्यारे, बिल्कुल तेरा है पाना। कहो नानक पे पाया दुआरे, रख ले हो मुगदिया जाना, रख ले हो मुगदिया जाना। थान सुहावा सदा प्रभु तेरा, थान सुहावा सदा प्रभु तेरा। रंग तेरे आपारा, रंग तेरे आपारा, रंग तेरे आपारा, रंग तेरे आपारा। तेरे आ भगता को, भगता को बलिहारा तेरे आ भगता को, भगता को बलिहारा। धान सुहावा सदा प्रभु तेरा, धान सुहावा सदा प्रभु तेरा, धान सुहावा सदा प्रभु तेरा, धान सुहावा सदा प्रभु तेरा। रंग तेरे आपारा, रंग तेरे आपारा, रंग तेरे आपारा, रंग तेरे आपारा। तेरे आ भगता को, भगता को बलिहारा तेरे आ भगता को, भगता को बलिहारा तेरे आ भगता को, भगता को बलिहारा, भगता को बलिहारा, भगता को बलिहारा। वाहिगुरु जी का खालसा, वाहिगुरु जी की फतेह।
ਵਾਹਿਗੁਰੂ। बहुत बहुत धन्यवाद भाई साहब भाई बलदेव सिंह जी, हजूरी रागी सचखंड श्री हरमंदर साहिब, जिन्हों ने आप संगतां नूं बहुत ही प्यार सत्कार नाल गुरु की पावन बाणी जिथे आरती सरवण करवाई है, उथे एक शब्द बड़े प्यार सत्कार नाल वो साझा करके गए। साध संगत जी, अज आपां सिख पंथ दे महान जरनैल जिन्हां दा सिख धर्म विच बहुत सत्कार है, मेरे कहण तो भाव सरदार जस्सा सिंह जी रामगढ़िया, उन्हां दे 300 साला जन्म दिहाड़े 3जी शताब्दी नूं सिख पंथ की पार्लीमेंट सुप्रीम जथेबंदी श्रोमणी गुरुद्वारा प्रबंधक कमेटी दिल्ली दियां समूह संगतां और इसे तरह समुचा गुरु खालसा पंथ रल मिल के अज दिल्ली की धरती ते मना रहा है। कल तो फतेह मार्च गुरुद्वारा रकाबगंज साहब तो शुरू किए गए सन और असी कल भी वेख्या है कि दिल्ली दियां संगतां ने जगह जगह पर सड़कों ते लंगरां राहीं और वख-वख तरीकों नाल तन मन धन राहीं फतेह मार्च विच शमूलीयत करके वड्डा सहयोग बख्शिया है। जिथे अज दे ये महान गुरमत समागम श्रोमणी गुरुद्वारा प्रबंधक कमेटी वालों किए जा रहे हैं, उथे मैं अति धन्यवादी भी हाँ। श्रोमणी अकाली दल दिल्ली स्टेट के प्रधान सरदार परमजीत सिंह जी सरना, सरदार मनजीत सिंह जी जीके और इसे तरह समूह उन्हां दे मैंबर साहिबान सहयोगी जिन्हां ने इन्हां गुरमत समागमां नूं सफल बनाउण विच सानूं बहुत वड्डा सहयोग बख्शिया है। अज दे इस महान समागम नूं संगतां जिथे इस अस्थान ते जुड़ के बैठ के सरवण कर रही ने, उथे वख-वख टीवी चैनलों के माध्यम राही भी देशां विदेशों में संगत हाजरी लवा रही है। सो जिथे आप जी ने भाई साहब भाई बलदेव सिंह जी उन्हां दे जथे पासों कीर्तन सरवण किया है, आओ मैं सत्कार सहित बेनती करांगा गुरबाणी विरसा संभाल सतसंग टकसाल बीबी नरिंदर कौर जी अते उन्हां दे नाल सहयोगी भैणां वो रल के गुरु साहब की बाणी का कीर्तन करनगियां। मैं जथे दे चरनां च बेनती करांगा कि 15 मिनट का समा है, आप जी ने समय दे विच रह के समाप्ति करनी। इन्हां तो बाद भाई साहब भाई सिमरप्रीत सिंह जी हजूरी रागी सचखंड श्री हरमंदर साहब वो संगतां नूं गुरु की पावन बाणी का कीर्तन सरवण करवाउणगे। वाहिगुरू जी का खालसा, वाहिगुरू जी की फतेह। वाहिगुरू जी की फतेह। वह प्रगट्या मर्द अगमड़ा वरे आम अकेला, वाह वाह गोबिंद सिंह आपे गुर चेला, वाह वाह गोबिंद सिंह आपे गुर चेला। खालसा मेरो रूप है खालसा मेरो रूप है खालसा मेरो रूप है खालसे मैं हूँ कर
करो निवास खालस में हो करो निवास खालसा मेरो रूप है खालसा मेरो रूप है खालस में हो करो निवास खालस में हो करो निवास खालसा मेरो रूप है खालसा मेरो रूप है खालसा मेरो मुख है अंगा खालसे के हो सद सद संगा खालसा मेरो मुख है अंगा खालसे के हो सद सद संगा खालसे के सद संगा खालसा मेरो रूप है खालसा मेरो रूप है खालसे में हो करो निवास खालसे में हो करो निवास खालसा मेरो इष्ट सुहृद खालसा मेरो कहियत बिरद खालसा मेरो इष्ट सुहृद खालसा मेरो कहियत बिरद खालसा पचर पाता खालसा मेरो सुख हलादा खालसा मेरो पचर पाता खालसा मेरो सुख हलादा खालसा मेरो रूप है खालसा मेरो रूप है खालसे में हो करो निवास खालसे में हो करो निवास खालसा मेरो रूप है खालसा मेरो खालसा मेरो मित्र सखाए खालसा मात पिता सुखदाई खालसा मेरो मित्र सखाए खालसा मात पिता सुखदाई खालसा मेरी सोबासिला खालसा बंद सखात डीला खालसा मेरी सोबासिला खालसा बंद
ढीला खालसा बंद सका सद ढीला खालसा मेरो रूप है खालसा मेरो रूप है खालसे मैं हो करुणेवान खालसे मैं हो करुणेवान खालसा मेरो रूप है खालसा मेरो रूप है खालसे मैं हो करुणेवान खालसे मैं हो करुणेवान खालसा मेरो रूप है खालसे मैं हो करुणेवान गगन दमामा बाजो पर निशाने का खेत जो माडे ओ सूरमा खेत जो माडे ओ सूरमा अब जूझन को दाओ सूरा सो पहचानिए सूरा सो पहचानिए जो लड़े दीन के पुरजा पुरजा कट मरे पुरजा पुरजा कट मरे कबूना छाड़े के पहला मरण कबूल पहला मरण कबूल जीवन की चढ़ास हो सबना की रेणुका हो सबना की रेणुका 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 हो ससुरा की रेणुका तो आओ हमारे पास तो आओ हमारे पास जो तो प्रेम खेलन का चाहो सिर तर तली गली मेरिया जो तो प्रेम खेलन का चाहो सिर तर तली गली मेरिया एक मार्ग पैर करी इत मार्ग पैर करी इत मार्ग पैर करी सिर दी जय कान न की जय कान न की जय सिर दी जय कान न की जय सिर दी जय कान न की जय सिर बोले तू करता तू हुआ मुझ में रहा न हो कभी तू करता तू हुआ मुझ में रहा न हो जब आपा पर का मिट गया जब आपा पर का मिट
तू करता तू हुआ, मुझ में रहा ना कभी। तू करता तू हुआ, मुझ में रहा ना। मेरा मुझ में कुछ नहीं, जो कुछ है सो तेरा कबीर। मेरा मुझ में कुछ नहीं, जो कुछ है सो तेरा। तेरा तुझको सौंपते, तेरा तुझको सौंपते, क्या लागे मेरा। तू करता तू हुआ, मुझ में रहा ना कभी। तू करता तू हुआ, मुझ में रहा ना। जब आपा बरता मिट गया, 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 जब देखा तक तू करता तू हुआ, मुझ में रहा ना कभी। तू करता तू हुआ, मुझ में रहा ना कभी। तू करता तू हुआ, मुझ में रहा ना, मुझ में रहा ना, मुझ में रहा ना। वाहिगुरु जी का खालसा, वाहिगुरु जी की फतेह। वाहिगुरु। साध संगत जी, आप जी ने बड़े ही प्यार सत्कार नाल गुरबाणी विरसा संभाल सतसंग टकसाल बीबी नरिंਦਰ कौर जी ਅਤੇ ਉਹਨਾਂ ਦੇ ਨਾਲ ਵੀਰਾਂ ਭੈਣਾਂ ਨੇ ਰਲ ਕੇ ਸ਼ਬਦ ਪੜ੍ਹੇ ਨੇ। ਆਪ ਜੀ ਨੇ ਬੜੇ ਪਿਆਰ ਸਤਕਾਰ ਨਾਲ ਸਰਵਣ ਕੀਤਾ ਹੈ। ਬਹੁਤ ਬਹੁਤ ਧੰਨਵਾਦ। ਅੱਜ ਦਾ ਇਹ ਮਹਾਨ ਗੁਰਮਤਿ ਸਮਾਗਮ ਸਰਦਾਰ ਜੱਸਾ ਸਿੰਘ ਜੀ ਰਾਮਗੜੀਆ ਸਿੱਖ ਪੰਥ ਦੇ ਮਹਾਨ ਜਰਨੈਲ, ਜਿਨ੍ਹਾਂ ਨੇ ਸਿੱਖ ਧਰਮ ਦੇ ਵਿਕਾਸ ਵਿੱਚ ਔਰ ਸਿੱਖ ਰਾਜ ਦੇ ਵੇਲੇ ਅਹਿਮ ਯੋਗਦਾਨ ਪਾਇਆ, ਉਹਨਾਂ ਦੀ ਤੀਜੀ ਸ਼ਤਾਬਦੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਲੀ ਦੀਆਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ, ਸਮੁੱਚੇ ਖਾਲਸਾ ਪੰਥ ਦੇ ਸਹਿਯੋਗ ਨਾਲ ਬਹੁਤ ਚੜ੍ਹਦੀ ਕਲਾ ਨਾਲ ਮਨਾਇਆ ਜਾ ਰਿਹਾ ਹੈ। ਮੈਂ ਧੰਨਵਾਦੀ ਹਾਂ ਜਿੱਥੇ ਆਪ ਜੀ ਬੜੇ ਪਿਆਰ ਸਤਿਕਾਰ ਨਾਲ ਅੱਜ ਦੇ ਇਸ ਗੁਰਮਤਿ ਸਮਾਗਮ ਵਿੱਚ ਪਹੁੰਚ ਰਹੇ ਹੋ, ਉੱਥੇ ਕਾਰ ਸੇਵਾ ਵਾਲੇ ਮਹਾਂਪੁਰਖ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਜਿਨ੍ਹਾਂ ਨੇ ਗੁਰੂ ਕੇ ਲੰਗਰਾਂ ਦੀ ਸੇਵਾ ਬਹੁਤ ਪਿਆਰ ਸਤਿਕਾਰ ਨਾਲ ਕੀਤੀ ਹੈ ਔਰ ਚੜ੍ਹਦੀ ਕਲਾ ਨਾਲ ਗੁਰੂ ਕੇ ਲੰਗਰ ਚੱਲ ਰਹੇ ਹਨ। ਸਾਧ ਸੰਗਤ, ਇਹ ਸਾਰੇ ਸਮਾਗਮ ਬਹੁਤ ਚੜ੍ਹਦੀ ਕਲਾ ਨਾਲ ਚੱਲਣੇ ਨੇ
ਦੇਰ ਰਾਤ ਤੱਕ ਆਪਾਂ ਇਸੇ ਤਰ੍ਹਾਂ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਬੈਠ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਤੋਂ ਪਹੁੰਚੇ ਹੋਏ ਰਾਗੀ ਜਥੇ, ਢਾਡੀ ਜਥੇ ਔਰ ਸਾਧ ਸੰਗਤ ਪੰਥ ਦੇ ਸਤਿਕਾਰਤ ਸ਼ਖਸੀਅਤਾਂ ਨੂੰ ਆਪਾਂ ਚੜ੍ਹਦੀ ਕਲਾ ਦੇ ਨਾਲ ਸਰਵਣ ਕਰਾਂਗੇ। ਸੋ ਬੇਨਤੀ ਹੈ ਕਿ ਬੜੇ ਹੀ ਪਿਆਰ ਸਤਿਕਾਰ ਨਾਲ ਸਾਰੀ ਸੰਗਤ ਇਸੇ ਤਰ੍ਹਾਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਆਪਾਂ ਇਹਨਾਂ ਸਮਾਗਮਾਂ ਵਿੱਚ ਵੱਧ ਚੜ੍ਹ ਕੇ ਸ਼ਮੂਲੀਅਤ ਕਰੀਏ। ਹੁਣ ਮੈਂ ਅਦਬ ਤੇ ਸਤਿਕਾਰ ਸਹਿਤ ਬੇਨਤੀ ਕਰਾਂਗਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਸਿਮਰਪ੍ਰੀਤ ਸਿੰਘ ਜੀ, ਉਹ ਆਪ ਸੰਗਤਾਂ ਨੂੰ 8:15 ਵਜੇ ਤੱਕ ਸਤਿਗੁਰਾਂ ਦੀ ਇਲਾਹੀ ਬਾਣੀ ਦਾ ਕੀਰਤਨ ਸਰਵਣ ਕਰਵਾਉਣਗੇ। ਇਹਨਾਂ ਤੋਂ ਬਾਅਦ ਭਾਈ ਸਾਹਿਬ ਭਾਈ ਜਸਕਰਨ ਸਿੰਘ ਜੀ ਪਟਿਆਲੇ ਵਾਲੇ, ਉਹ ਸਾਡੇ ਕੋਲ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ। ਸੋ ਆਓ ਇੱਕ ਚੜ੍ਹਦੀ ਕਲਾ ਦਾ ਜਕਾਰਾ ਲਾਈਏ ਤਾਂ ਕਿ ਪਤਾ ਲੱਗੇ ਕਿ ਆਪਾਂ ਸਿੱਖ ਪੰਥ ਦੇ ਮਹਾਨ ਜਰਨੈਲ ਸਰਦਾਰ ਜੱਸਾ ਸਿੰਘ ਜੀ ਰਾਮਗੜੀਆ, ਉਹਨਾਂ ਦੀ ਮਿੱਠੀ ਪਿਆਰੀ ਯਾਦ ਵਿੱਚ ਜੁੜ ਕੇ ਬੈਠੇ ਹਾਂ। ਬੋਲੇ ਸੋ ਨਿਹਾਲ। ਭਾਈ ਸਾਹਿਬ ਭਾਈ ਸਿਮਰਪ੍ਰੀਤ ਸਿੰਘ ਜੀ, ਹਜ਼ੂਰੀ ਰਾਗੀ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਇਹ ਵੀਰੇ ਪ੍ਰੋਗਰਾਮ ਵਾਹਿਗੁਰੂ। ਖੋਲ ਦੋ ਜੀ। ਵਾਹਿਗੁਰੂ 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 ਵਾਹਿਗੁਰੂ। ਧੰਨ ਵਾਹਿਗੁਰੂ ਜੀ। ਵਾਹਿਗੁਰੂ ਸਾਹਿਬ ਜੀ। धन वाहेगुरु जी। इसकी डिले खोल दो, थोड़ी डिले खोल दो। साहिब जी श्री वाहेगुरु जी। वाहेगुरु। पूरी आवाज वाहेगुरु गुरु वाहेगुरु गुरु डिले खोल दो। वाहेगुरु वाहेगुरु साहिब जी। धन वाहेगुरु
वाहे गुरु जी श्री वाहे हे गुरु। ये भी सेम कर लो, और आवाज खोल के रखियो। सूरबीर बचन के बली, कौलाबपुरी संती छली, डगमग छाड़ रे मन बौरा। आप तो जरे मरे सिद्ध पाए, लीनो हाथ संधौरा डगमग छाड़ रे मन बोरा, छाड़ रे मन बोरा। रोह के रुहेले रोह के रुहेले, माग देश के मघेले भी बांग से बुंदेले पाप पुंज को मलत है। रोह के रुहेले, माग देश के मघेले, वीर बांग से बुंदेले पाप पुंज को मलत है। रोह के रुहेले, माग देश के मघेले, वीर बांग सी बुंदेले पाप पुंज को मलत है। वीर बांग सी बुंदेले पाप पुंज को मलत है। वीर बांग सी बुंदेले पाप पुंज को मलत है। बांग के बंगाली फिर हाथ के तिरंगा वाली, दिल्ली के दिल वाली तेरी आज्ञा में चलते हैं। बांग के बंगाली फिर हाथ के तिरंगा वाली, दिल्ली के दिल वाली तेरी आज्ञा में चलते हैं। रोह के रुहेले, माग देश के मघेले, वीर बांग सी बुंदेले पाप पुंज को मलत है। रोह के रुहेले, माग देश के मघेले, वीर बांग सी बुंदेले पाप पुंज को मलत है। वीर बांग सी बुंदेले पाप पुंज को मलत है। वीर बांग सी बुंदेले पाप पुंज को मलत है। बांग के बंगाली फिर हंग के फिरंगा वाली,
दिल्ली के दिल वाली तेरी आज्ञा में चलत है। भंग के बंगाली फिर हंग के फिरंगा वाली, दिल्ली के दिल वाली तेरी आज्ञा में चलत है। भंग के बंगाली। गोखा गावे चीन मचीन के शीस ने आवे, तिब्बती तिहाए गोखा गुन गावे चीन मचीन के शीस ने आवे, तिब्बती तिहाए देख देखो दौलत है। जिन्हें तो हितायो तिन्हें पूर्ण प्रताप पा, सर्वधन धाम फल फूल फलत है। जिन्हें तो हितायो तिन्हें पूर्ण प्रताप पायो, सर्वधन धाम फल फूल फलत है। सर्वधन धाम फल फूल फलत है। सर्वधन धाम फल फूल फलत है। भंग के बंगाली फिर हंग के फिरंगा वाली, दिल्ली के दिल वाली तेरी आज्ञा में चलत है। भंग के बंगाली फिर हंग के फिरंगा वाली, दिल्ली के दिल वाली तेरी आज्ञा में चलत है। भंग के बंगाली फिर हंग के फिरंगा वाली, दिल्ली के दिल वाली तेरी आज्ञा में चलत है। दिल्ली के दिल वाली तेरी आज्ञा में चलत है। दिल्ली के दिल वाली तेरी आज्ञा में चलत है। भैया इसको डिले छोड़ दो, सारे साउंड की डिले छोड़ दो, तबला छोड़ के जो मॉनिटर भी छाड़ दो, मॉनिटर भी छाड़ दो। आउटपुट ही नहीं आती कोई। वाहे गुरु, ठीक है, अभी सेम कर दो ऐसे थे। वाहे गुरु गुरु वाहे गुरु जी
श्री वाहेगुरु। ਸਾਹਿਬ ਗੁਰਦੇਵ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਸੁਭਾਏਮਾਨ ਗੁਰੂ ਕੀ ਸਾਰੀ ਸੰਗਤ ਜੀ, ਜਿਵੇਂ ਸਾਨੂੰ ਸਾਰਿਆਂ ਨੂੰ ਪਤਾ ਹੈ, ਕੌਮ ਦੇ ਮਹਾਨ ਜਰਨੈਲ ਬਾਬਾ ਜੱਸਾ ਸਿੰਘ ਜੀ ਰਾਮਗੜੀਆ, ਜਿਨ੍ਹਾਂ ਦੀ ਯਾਦ ਦੇ ਵਿੱਚ, ਜਿਨ੍ਹਾਂ ਦੇ ਪਿਆਰ ਦੇ ਵਿੱਚ ਅਸੀਂ ਸਾਰੇ ਬੈਠੇ ਹਾਂ। ਐਸੇ ਮਹਾਨ ਯੋਧੇ, ਬੇਸ਼ੱਕ ਅੱਜ ਉਹਨਾਂ ਦਾ ਜਿਹੜਾ ਇਹ ਸਮਾਗਮ ਹੋ ਰਿਹਾ ਹੈ, ਕਿਸੇ ਨੇ ਬੜਾ ਸੋਹਣਾ ਲਿਖਿਆ ਹੈ, ਕਹਿੰਦੇ ਜਿਸ ਕਾ ਦਿਨ ਮਨਾਤੇ ਹੋ ਉਸकी रमज को पहचानो और उसकी बात भी मानो। ਸ਼ਖਸ ਨੂੰ ਨਹੀਂ, ਸ਼ਖਸੀਅਤ ਨੂੰ ਯਾਦ ਕੀਤਾ ਜਾਂਦਾ ਹੈ। ਤੇ ਬਾਬਾ ਜੀ ਦੀ ਸ਼ਖਸੀਅਤ ਮਹਾਨ ਯੋਧੇ, ਜਰਨੈਲ ਜਿਹੜਾ ਕਮਾਂਡ ਕਰਦਾ ਕੌਮ ਨੂੰ, ਜਰਨੈਲ ਆਪ ਯੋਧੇ ਵੀ ਸਨ। ਤੇ ਐਸੇ ਯੋਧਿਆਂ ਦੀ ਯਾਦ ਦੇ ਵਿੱਚ ਬੈਠੇ ਹੋਈਏ ਤੇ ਉਹਨਾਂ ਦੀਆਂ ਵਾਰਾਂ ਗਾਉਂਦੇ ਹੋਈਏ, ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੀ ਜਰਨੈਲੀ ਨੂੰ ਯਾਦ ਕਰਦੇ ਹੋਈਏ ਤੇ ਚਿੱਤ ਕਰਦਾ ਵੀ ਕੀਰਤਨ ਜ਼ੋਰ ਲਾ ਕੇ ਕਰੀਏ, ਕਿਉਂਕਿ ਜਦੋਂ ਜੰਗ ਦੇ ਮੈਦਾਨ ਨੂੰ ਯਾਦ ਕਰੀਏ ਇਹਨਾਂ ਤੇ ਕਦੀ ਵੀ ਕਿਰਪਾਨ ਹੌਲੀ ਨਹੀਂ ਚੱਲਦੀ। ਕਿਰਪਾਨ ਦਾ ਕੰਮ ਹੈ, ਜ਼ੋਰ ਦੀ ਝਟਕਾ ਮਾਰਦੀ ਹੈ ਤੇ ਸੀਸ ਧੜ ਨਾਲੋਂ ਅੱਡ ਕਰ ਦਿੰਦੀ। ਤੇ ਜੇ ਹੌਲੀ ਜੀ ਮਾਰਾਂਗੇ ਨਾ ਤੇ ਉਹ ਜਰਨੈਲ ਨਹੀਂ, ਉਹ ਯੋਧਾ ਨਹੀਂ, ਉਹ ਤੇ ਡਰਾਉਣ ਵਾਲੀ ਗੱਲ ਬਣਦੀ ਹੈ। ਤੇ ਇਸ ਕਰਕੇ ਚਿੱਤ ਕਰਦਾ ਵੀ ਜ਼ੋਰ ਲਾ ਕੇ ਗਾਈਏ। ਪਰ ਸੱਚ ਦੇ ਵਿੱਚ ਭਾਜੀ ਸਾਊਂਡ ਖੋਲ ਦਿਓ। ਐਸੇ ਜਰਨੈਲ ਦਾ ਦਿਹਾੜਾ ਅਸੀਂ ਮਨਾ ਰਹੇ ਹਾਂ ਤੇ ਐਡਾ ਖੁੱਲ੍ਹਾ ਮੈਦਾਨ ਹੈ, ਇੰਨੀ ਸੰਗਤ ਹੈ ਤੇ ਆਪ ਜੀ ਸਾਰੇ ਪਹੁੰਚੇ ਹੋ। ਸਿੱਖ ਪੰਥ ਦੀਆਂ ਮਾਇਨਾਤ ਸ਼ਖਸੀਅਤਾਂ ਉਹ ਸਾਰੇ ਇਸ ਸਮਾਗਮ ਦੇ ਵਿੱਚ ਉਚੇਚੇ ਤੌਰ 'ਤੇ ਹਾਜ਼ਰੀਆਂ ਭਰ ਰਹੇ ਨੇ। ਤੇ ਇਸ ਕਰਕੇ ਅਸੀਂ ਇਹ ਵੀ ਜ਼ਰੂਰ ਯਤਨ ਕਰੀਏ ਵੀ ਇਹਨਾਂ ਕਾਰਜਾਂ ਇਹ ਵੀ ਜ਼ਰੂਰੀ, ਕਿਉਂਕਿ ਕੀਰਤਨ ਦਾ ਕੰਮ ਹੈ। ਭਾਜੀ ਥੋੜਾ ਖੋਲ ਦਿਓ। डगमग छाड़ रे छाड़ रे मन बोरा, डगमग छाड़ रे, छाड़ रे। अब तो जरे मरे सिद्ध पाइए, लीनो हाथ सिंदूर, डगमग छाड़ रे मन बोरा, मन रे छाडो भरम प्रगट होए नाचो, या माया के डांडे। मन रे छाडो भरम प्रगट होए नाचो, या माया के डांडे, या माया के डांडे। सूर के सन्मुख रणते डर पे, सती के साजे बांडे, सती के साजे बांडे। अब बात रे मरे सिद्ध पाइए, लीनो हाथ संदूरा। अब बात रे मरे सिद्ध पाइए, लीनो हाथ संदूरा।
डगमग छाड़ रे मन भौरा, छाड़ रे मन भौरा, डगमग छाड़ रे मन भौरा, छाड़ रे मन भौरा। अब तो रे मरे सिद्ध पाइए लीनो हाथ संदौरा, अब तो रे मरे सिद्ध पाइए लीनो हाथ संदौरा, डगमग छाड़ रे मन भौरा, छाड़ रे मन भौरा, डगमग छाड़ रे मन भौरा, छाड़ रे मन भौरा। याबिद जगत बिगुता, याबिद जगत बिगुता, काम क्रोध माया के लीले, याबिद जगत बिगुता, याबिद जगत बिगुता। कहे कबीर राजा राम न छोड़ो, सगले ऊंचते ऊंचा, सगले ऊंचते ऊंचा। अब तो रे मरे सिद्ध पाइए लीनो हाथ संदौरा, अब तो रे मरे सिद्ध पाइए लीनो हाथ ऊंचा सगले ऊंचते ऊंचा, छाड़ रे मन भौरा, डगमग छाड़ रे। अब तो जरे मरे सिद्ध पाए लीनो हाथ संधोरा, डगमग छाड़ रे मन भौरा, डगमग छाड़ रे मन भौरा, डगमग छाड़ रे, डगमग छाड़ रे मन भौरा, डगमग छाड़ रे। अब तो जरे मरे सिद्ध पाइए, अब तो मरे सिद्ध पाइए, अब तो जरे मरे सिद्ध पाइए, अब तो जरे सिद्ध पाइए लीनो हाथ संधौरा, लीनो हाथ संधौरा,
रहे उस माए, चरण कमल चित रहे उस माए, चरण कमल चित रहे उस माए, चरण कमल चित रहे उस माए। अब हम चली ठाकुर बहार, अब हम चली ठाकुर बहार, जब हम शरण प्रभु की आई, जब हम शरण प्रभु की आई। राग प्रभु भावे मार, राग प्रभु भावे मार, राग प्रभु भावे मार, राग प्रभु भावे मार। हे रब हे सस हे करुणानिध, हे रब हे सस हे करुणानिध। मेरी अबै बिनती सुन लीजै, मेरी अबै बिनती सुन लीजै। आप मांगत हाकम दे कछ चाहत हाथ मैं सोई कीजै। शास्त्र सोअत हिरण भीतर जूझ मरादा साथ पतीजै। सब सहाय सदा रग महे कृपा कर शावर है बर दीजै। गरत मामा पादियो पर निशान कहा, खेत कमांड सूरमा अब जूझन को दा। प्रेम खिलन का जा सिर धर गली गली मेरी आ। मानुक पैर तरी जै सिर दी जगान नागी जै। सूरा सु पहचानिए ढोल दीन के हेत, पुरजा पुरजा कट मेरे कबू न छाड़े खेत। कां तुही काली तुही देगी अरतीर, तुही निशानी जीत की आज तुही अजमीर। खंड बिहंडन कांदल खंडन, अतरन मंडन बर बंडन कुछ दांडी खंडन। तेज प्रचंडन ज्योति मंडन पहाड़ प्रवक सुख संता करणम। दुर्मत दरणम किल विकारणम आसरणम जय जय जयकारण। श्रेष्ठ उबारण मां प्रतिपारण जयते गण, मां प्रतिपारण जयते गण। देवो पर मोहे है शुभकार मन दे कब हूँ न डरो। न डरो हर सो जब जाए लड़ो, निश्चय कर अपनी जीत करो। हर सिख हो अपने ही मन को है, लालच हो गुण तो उचरा। जब आप योद निदान बने अत हिरण में तब जूझ मरो, अत हिरण में तब जूझ मरो, अत हिरण में जूझ मरो। वाहिगुरु जी का खालसा, वाहिगुरु जी की फतेह। बोले सो निहाल। साਧ ਸੰਗਤ ਜੀ, ਜਕਾਰੇ ਦਾ ਜਵਾਬ ਚੜ੍ਹਦੀ ਕਲਾ ਨਾਲ ਨਹੀਂ ਆਇਆ। ਆਪਾਂ ਪੰਥ ਦੇ ਮਹਾਨ ਜਰਨੈਲ ਸਰਦਾਰ ਜੱਸਾ ਸਿੰਘ ਜੀ ਰਾਮਗੜੀਆ, ਉਹਨਾਂ ਦੇ ਜਨਮ ਦੀ 3 ਸ਼ਤਾਬਦੀ ਦੇ ਸੰਬੰਧ ਵਿੱਚ ਜੁੜ ਕੇ ਬੈਠੇ ਹਾਂ। ਇਸ ਕਰਕੇ ਮੈਂ ਦੁਬਾਰਾ ਜਕਾਰਾ ਲਾ ਰਿਹਾ। ਗੂੰਜਾਂ ਪਾ ਦਿਓ, ਪਤਾ ਲੱਗ ਜੇ ਪੂਰੀ ਦਿੱਲੀ ਵਿੱਚ ਕਿ ਅੱਜ ਪੰਥ ਦੇ ਮਹਾਨ ਜਰਨੈਲ ਸਰਦਾਰ ਜੱਸਾ ਸਿੰਘ ਜੀ ਰਾਮਗੜੀਆ, ਉਹਨਾਂ ਦੀ ਇਹ ਮਹਾਨ ਸ਼ਤਾਬਦੀ ਮਨਾਈ ਜਾ ਰਹੀ ਹੈ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ। ਖਾਸ ਕਰਕੇ ਦਿੱਲੀ ਦੀ ਸਮੂਹ ਸਾਧ ਸੰਗਤ ਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਇਹ ਮਹਾਨ ਗੁਰਮਤਿ ਸਮਾਗਮ ਉਲੀਕੇ ਗਏ ਨੇ, ਉਹਦੇ ਵਿੱਚ ਅੱਜ ਦਿੱਲੀ ਦੀ ਸਮੂਹ ਸੰਗਤ ਨੇ ਬਹੁਤ ਵੱਡਾ ਮਾਣ ਸਤਿਕਾਰ ਪਿਆਰ ਬਖਸ਼ਿਆ। ਕੱਲ ਵੀ ਜਦੋਂ ਫਤਿਹ ਮਾਰਚ ਗੁਰਦੁਆਰਾ ਰਕਾਬਗੰਜ ਸਾਹਿਬ ਤੋਂ ਸ਼ੁਰੂ ਕੀਤਾ ਸੀ, ਅਸੀਂ ਜਗ੍ਹਾ ਜਗ੍ਹਾ ਤੇ ਵੇਖਿਆ ਕਿ ਦਿੱਲੀ ਦੀਆਂ ਸੰਗਤਾਂ ਨੇ ਕਮਾਲ ਕਰ ਦਿੱਤੀ। ਤੇ ਚਾਹੀਦਾ ਵੀ ਹੈ, ਕਿਉਂਕਿ ਜਿਨ੍ਹਾਂ ਜਰਨੈਲਾਂ ਨੇ ਦਿੱਲੀ ਫਤਿਹ ਕੀਤੀ ਹੋਵੇ ਤੇ ਉਹਨਾਂ ਮਹਾਨ ਜਰਨੈਲਾਂ ਦੀ ਯਾਦ ਵਿੱਚ ਇਹ ਸਮਾਗਮ ਹੋਵੇ, ਤੇ ਫਿਰ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਸੰਗਤ ਨੂੰ ਚਾਅ ਤੇ ਹੁੰਦਾ ਹੀ ਹੈ ਨਾ, ਉਤਸ਼ਾਹ ਤਾਂ ਬਣਦਾ ਹੀ ਹੈ। ਇਸ ਕਰਕੇ ਤੁਸੀਂ ਅੱਜ ਵੀ ਬਹੁਤ ਵੱਡੀ ਗਿਣਤੀ ਵਿੱਚ ਹਾਜ਼ਰੀ ਭਰ ਰਹੇ ਹੋ, ਭਾਵੇਂ ਕਿ ਵੱਡੀ ਗਿਣਤੀ 'ਚ ਸੰਗਤਾਂ ਪੰਡਾਲ ਵਿੱਚ ਜੁੜ ਕੇ ਬੈਠੀਆਂ ਨੇ, ਪਰ ਬਾਕੀ ਜਿਹੜੀਆਂ ਸੰਗਤਾਂ ਬਾਹਰ ਇੱਧਰ ਉੱਧਰ ਫਿਰ ਰਹੀਆਂ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਸਤਿਕਾਰ ਸਹਿਤ
ਆਪਾਂ ਪੰਡਾਲ ਵਿੱਚ ਆ ਕੇ ਸੱਜਣ ਦੀ ਕਿਰਪਾਲਤਾ ਕਰੀਏ। ਇੱਕ ਬੇਨਤੀ ਜਿਹੜੀ ਪ੍ਰਧਾਨ ਜੀ ਨੇ ਵੀ ਕਰ ਦਿੱਤੀ ਸਰਨਾ ਸਾਹਿਬ ਨੇ ਕਿ ਮੈਂਬਰ ਸਾਹਿਬਾਨ ਤੋਂ ਬਿਨਾਂ ਕੋਈ ਵੀ ਅਧਿਕਾਰੀ ਕਿਰਪਾ ਕਰਕੇ ਕੋਈ ਵੀ ਵੀਰ ਭੈਣ ਸਟੇਜ ਤੇ ਨਾ ਬੈਠੇ। ਆਪਾਂ ਸਾਹਮਣੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਨੂੰ ਮੁੱਖ ਰੱਖਦਿਆਂ ਬੜੇ ਪਿਆਰ ਸਤਿਕਾਰ ਨਾਲ ਜੁੜ ਕੇ ਬੈਠਣ ਦਾ ਯਤਨ ਕਰੀਏ। ਸੋ ਆਓ ਜਿੱਥੇ ਆਪਾਂ ਭਾਈ ਸਾਹਿਬ ਭਾਈ ਸਿਮਰਪ੍ਰੀਤ ਸਿੰਘ ਜੀ ਉਹਨਾਂ ਦੇ ਜਥੇ ਤੋਂ ਗੁਰੂ ਕੀ ਪਾਵਨ ਬਾਣੀ ਦਾ ਕੀਰਤਨ ਸਰਵਣ ਕੀਤਾ ਹੈ, ਉੱਥੇ ਆਪ ਜੀ ਨੂੰ ਭਾਈ ਜਸਕਰਨ ਸਿੰਘ ਜੀ ਪਟਿਆਲੇ ਵਾਲੇ ਜਿਨ੍ਹਾਂ ਤੇ ਗੁਰੂ ਸਾਹਿਬ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਹੈ, ਉਹ ਆਪ ਜੀ ਨੂੰ ਕੀਰਤਨ ਰਾਹੀਂ ਨਿਹਾਲ ਕਰਨਗੇ। ਮੈਂ ਧੰਨਵਾਦੀ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਲੁਧਿਆਣੇ ਵਾਲੇ, ਉਹ ਵਿਸ਼ੇਸ਼ ਤੌਰ ਤੇ ਅੱਜ ਦੇ ਇਹਨਾਂ ਮਹਾਨ ਗੁਰਮਤਿ ਸਮਾਗਮਾਂ ਵਿੱਚ ਪਹੁੰਚੇ ਨੇ। ਮੈਂ ਸਮੁੱਚੇ ਪ੍ਰਬੰਧ ਵੱਲੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥ ਦੀ ਨੁਮਾਇੰਦਾ ਜਥੇਬੰਦੀ ਹੈ ਔਰ ਪੂਰੇ ਸੰਸਾਰ ਦੇ ਅੰਦਰ ਨੁਮਾਇੰਦਗੀ ਕਰਦੀ ਹੈ ਸਾਧ ਸੰਗਤ। ਪੂਰੇ ਸੰਸਾਰ ਦੇ ਅੰਦਰ ਕਦੇ ਵੀ ਕਿਸੇ ਸਿੱਖ ਨੂੰ ਕੰਡਾ ਵੀ ਕਿਉਂ ਨਾ ਚੁਭੇ, ਉਹਦਾ ਦਰਦ ਤੇਜਾ ਸਿੰਘ ਸਮੁੰਦਰੀ ਹਾਲ ਤੱਕ ਪਹੁੰਚਦਾ ਹੈ। ਔਰ ਅੱਜ ਸਰਦਾਰ ਜੱਸਾ ਸਿੰਘ ਜੀ ਰਾਮਗੜੀਆ ਪੰਥ ਦੇ ਮਹਾਨ ਜਰਨੈਲ, ਉਹਨਾਂ ਦੇ ਜਨਮ ਦੀ 3 ਸ਼ਤਾਬਦੀ ਆਈ ਹੈ ਤੇ ਇਹ ਪੰਥ ਦੀ ਮਹਾਨ ਸੰਸਥਾ ਵੱਲੋਂ ਆਪ ਸੰਗਤਾਂ ਦੇ ਸਹਿਯੋਗ ਨਾਲ ਮਨਾਈ ਜਾ ਰਹੀ ਹੈ। ਮੈਂ ਧੰਨਵਾਦੀ ਹਾਂ ਸ਼੍ਰੋਮਣੀ ਅਕਾਲੀ ਦਲ ਦਿੱਲੀ ਦੇ ਪ੍ਰਧਾਨ ਸਰਦਾਰ ਪਰਮਜੀਤ ਸਿੰਘ ਜੀ ਸਰਨਾ, ਸਰਦਾਰ ਮਨਜੀਤ ਸਿੰਘ ਜੀ ਜੀਕੇ, ਉਹਨਾਂ ਦੇ ਬਾਕੀ ਸਹਿਯੋਗੀ ਮੈਂਬਰ ਸਾਹਿਬਾਨ ਜਿਨ੍ਹਾਂ ਵਿਸ਼ੇਸ਼ ਤੌਰ ਤੇ ਬਹੁਤ ਵੱਡਾ ਸਹਿਯੋਗ ਬਖਸ਼ਿਆ, ਮਾਣ ਤੇ ਸਤਿਕਾਰ ਬਖਸ਼ਿਆ। ਔਰ ਇਹ ਸਾਡਾ ਨੈਤਿਕ ਤੌਰ ਤੇ ਫਰਜ਼ ਵੀ ਹੈ ਕਿ ਅਸੀਂ ਉਸ ਪੰਥ ਦੇ ਮਹਾਨ ਜਰਨੈਲ ਨੂੰ ਪਿਆਰ ਦੇ ਨਾਲ ਸਜਦਾ ਕਰੀਏ, ਯਾਦ ਕਰੀਏ। ਉੱਥੇ ਹੀ ਮੈਂ ਵੱਖ-ਵੱਖ ਟੀਵੀ ਚੈਨਲਾਂ ਦਾ ਵੀ ਧੰਨਵਾਦੀ ਹਾਂ ਜਿਹੜੇ ਅੱਜ ਦੇ ਮਹਾਨ ਗੁਰਮਤਿ ਸਮਾਗਮ ਨੂੰ ਪੂਰੀ ਦੁਨੀਆ ਦੇ ਵਿੱਚ ਲਾਈਵ ਦਿਖਾ ਰਹੇ ਹਨ। ਸੋ ਆਓ ਮੈਂ ਬਹੁਤਾ ਸਮਾਂ ਨਾ ਲਵਾਂ, ਇੱਕ ਜਕਾਰੇ ਨਾਲ ਮੈਂ ਭਾਈ ਸਾਹਿਬ ਭਾਈ ਜਸਕਰਨ ਸਿੰਘ ਜੀ ਪਟਿਆਲੇ ਵਾਲੇ ਉਹਨਾਂ ਨੂੰ ਤੁਹਾਡੇ ਰੂਬਰੂ ਕਰਨਾ ਹੈ। ਪਰ ਉਸ ਤੋਂ ਪਹਿਲਾਂ ਮੈਂ ਇਹ ਵੀ ਧੰਨਵਾਦ ਕਰਾਂ ਬਾਲਾ ਪ੍ਰੀਤਮ ਸੇਵਕ ਜਥਾ, ਬਾਲਾ ਪ੍ਰੀਤਮ ਬਾਲ ਸੇਵਕ ਜਥਾ ਹਰੀਨਗਰ ਦੇ ਬੱਚੇ ਪਹੁੰਚੇ, ਪਰ ਬਹੁਤ ਜ਼ਿਆਦਾ ਕਿਉਂਕਿ ਸਮਾਂ ਨਹੀਂ ਹੈ, ਇਸ ਕਰਕੇ ਸਮਾਂ ਸੰਕੋਚਵਾਂ ਹੋਣ ਕਰਕੇ ਅਸੀਂ ਸਮਾਂ ਨਹੀਂ ਦੇ ਸਕੇ, ਪਰ ਸਤਿਗੁਰੂ ਮਹਾਰਾਜ ਉਹਨਾਂ ਦੀ ਹਾਜ਼ਰੀ ਦਰ ਪ੍ਰਵਾਨ ਕਰਨ। ਆਓ ਮੈਂ ਇੱਕ ਜਕਾਰੇ ਨਾਲ ਭਾਈ ਸਾਹਿਬ ਜੀ ਨੂੰ ਤੁਹਾਡੇ ਰੂਬਰੂ ਕਰਾਂ। ਬੋਲੇ ਸੋ ਨਿਹਾਲ। ਇੱਕ ਬੇਨਤੀ ਹੈ ਕਿ ਜਿਹੜੀ ਸੰਗਤ ਕੁਰਸੀਆਂ ਤੇ ਬੈਠੀ ਹੈ ਉਹ ਕਿਰਪਾ ਕਰਕੇ ਥੋੜਾ ਜਿਹਾ ਆਪਾਂ ਪੰਡਾਲ ਤੋਂ ਜਾਂ ਤੇ ਬਾਹਰ ਬੈਠ ਜਾਈਏ, ਤੇ ਜੇ ਹੋ ਸਕੇ ਤੇ ਆਪਾਂ ਕਿਰਪਾ ਕਰਕੇ ਥੱਲੇ ਹੀ ਸੱਜਣ ਦੀ ਕਿਰਪਾਲਤਾ ਕਰੀਏ। ਇਹ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ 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 ਵਾਹਿਗੁਰੂ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਓ, ਜਨ ਕੇ ਸੰਗ ਚਿਤ ਆਵੇ ਨਾ। ਆਪ ਮੁਕਤ ਮੁਕਤ ਕਰੇ ਸੰਸਾਰ, ਆਪ ਮੁਕਤ मुक्त करे संसार। नानक तिस जन को सदा नमस्कार। गुर सिखा की हार तोड़ दे, हम पापी पी गत पाए। गुर सिखा की हर तोड़ दे, हम पापी पी गत पाए। सारी संगत गुर सिखा की हर तोड़ दे, हम पापी
की हर तोड़ दे, हम पापी भी गत पाए। गुरसिखा की हर तोड़ दे, हम पापी भी गत पाए। सतगुर पुरख हर ध्याइंदा, सत संगत मेल मिलाए। सतगुर पुरख हर ध्याइंदा, सत संगत सतगुर पाए। सत संगत सतगुर सेवदे, हर मेले गुर मिलाए। गुर सिखा की हर तोड़ दे, हम पापी भी गत पाए। गुर सिखा की हर तोड़ दे, हम पापी भी गत पाए। ए बहुतल जगत संसार है, गुर बोहित नाम तराए। गुर सिखी पाना मनिया, गुर पूरा पार लंघाए। गुर सिखा की हर तोड़ दे, हम पापी भी गत पाए। गुर सिखा की हर तोड़ दे, हम पापी भी गत पाए। तोर मस्तक हर तब लिखिया, गुर नानक मिलिया आए। तोर मस्तक हर प्रभ लिखिया, गुर नानक मिलिया आए। गुर सिखा की हर तोड़ दे, हम पापी भी गत पाए। जपो गुर सिखा की हर तोड़ दे, हम पापी भी गत पाए। जम कंकर मान पितारियन, हर दरगे गए सजाए। गुर सिखा नू शाबाश है, हर टुटा मेल मिलाए। गुर सिखा नो शाबाश है, गुर तुठा मेल मिलाए। गुर तुठा मेल मिलाए। गुर सिखा नो शाबाश है, हर टूटा मेल मिलाए। गुर सिखा की हर तोड़ दे, हम पापी भी गत पाए। गुर सिखा की हर तोड़ दे,
आँखां बीरता जी की, आँखां बीरता जी की, गुर सजन दे मिलाए लियो, गुर सजन दे मिलाए लियो। जो दिसे गुर सिकड़ा तिस निव निव लागो पाए दियो। जो दिसे गुर सिकड़ा तिस निव निव लागो पाए दियो। वाहिगुरु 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 वाहिगुरु। जो दिसे गुर सिकड़ा तिस निव निव लागो पाए जियो। जो दिसे गुर सिकड़ा तिस निव निव लागो पाए जियो। सोई दस उपदेसड़ा मेरा मन अनंत ना काहू जाए जियो। ए मन ते तू एव सा मैं मार्ग ते बताए जियो। मैं मार्ग दे बताए दियो। जो दिसे गुर सिकड़ा तिस निव निव लागो पाए दियो। जो दिसे गुर सिकड़ा तिस निव निव लागो पाए दियो। हाँ आया दूरों चल के मैं तकी तो शरणाए दियो। मैं तकी तो शरणाए जियो। हाँ आया दूरों चल के, हो आया दूरों चल के मैं तकी तो शरणाए जियो, शरणाए जियो। हो आया दूरों चल के मैं तकी तो शरणाए जियो। मैं आशा रखी चेत में मेरा सब दुख गवाए जियो। मेरा सब दुख गवाए दियो। जो दिसे गुर सिकड़ा तिस निव निव लागो पाए दियो। जो दिसे गुर सिकड़ा तिस निव निव लागो पाए दियो। इत मार्ग चले भाई अरे
लागे मन की मातड़ी विसारे दूजा पाजियो विसारे दूजा पाजियो ज्योति से तुलसी कड़ा इस निव निव लागो पाए दियो ज्योति से तुलसी कड़ा इस निव निव लागो पाए दियो वाहिगुरु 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 ज्योति से गुरसी कड़ा इस निव निव लागो पाए दियो ज्योति से गुरसी कड़ा इस निव निव लागो पाए दियो त्यों पावे हर दरसावड़ा मैं लगे ततीवा जियो हो आपो बोल ना जानदा मैं कहया सब कमाल जियो हर भगत खजाना बख्शिया गुरु नानक की आप साजियो गुरु नानक की आप साजियो ज्योति से तुलसी कड़ा इस निव निव लागो पाए दियो ज्योति से तुलसी कड़ा इस निव निव लागो पाए दियो मैं बाहुर ना तृष्णा ओखड़ी हावता त्रिभुत अगाए दियो जो गुर दिसै सीखड़ा तिस निव निव लागो पाए दियो ज्योति से गुर सिखड़ा जो गुर दिसै सिखड़ा तिस निव निव लागो पाए दियो तिस निव निव लागो पाए दियो जो गुर दिसै सिखड़ा तिस निव निव लागो पाए दियो तिस निव निव लागो पाए दियो जो दिसै तुलसी कड़ा इस निव निव लागो पाए दियो जो दिसै तुलसी कड़ा तिस निव निव लागो पाए दियो इस निव निव लागो पाए दियो इस निव निव लागो पाए दियो साध संगत जी केवल 4-5 मिनट समा दास दा बाकी है आओ सारी संगत रल के उस महान जरनैल नूं करिए नमस्कार सारी संगत रल के उन्हां के मुख सद उजले उन्हां नूं सब जगत करे नमस्कार।
ਪ੍ਰਬੰਧਕਾਂ ਵੱਲੋਂ ਹੁਕਮ ਹੋਇਆ ਕਿ 10-15 ਮਿੰਟ ਸਮਾਂ ਤੁਸੀਂ ਲਾਣਾ ਹੋਰ। ਤੋ ਆਓ ਸਰਨਾ ਸਾਹਿਬ ਬੈਠੇ ਹੈ ਪਿਆਰ ਦੇ ਵਿੱਚ, ਸਿੰਘ ਸਾਹਿਬ ਜੀ ਵੀ ਪਹੁੰਚੇ ਨੇ ਉਚੇਚੇ ਤੌਰ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ। ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਲੁਧਿਆਣੇ ਵਾਲੇ, ਜੀ ਆਇਆਂ ਨੂੰ। ਤੋ ਆਓ ਉਹਨਾਂ ਮਹਾਨ ਜਰਨੈਲਾਂ ਨੂੰ, ਬਾਬਾ ਜੱਸਾ ਸਿੰਘ ਜੀ ਰਾਮਗੜੀਆ ਜੀ ਨੂੰ ਕਰੀਏ ਨਮਸਕਾਰ ਸ਼ਬਦ ਰਾਹੀਂ। ਜਿੰਨੀ ਸੰਗਤ ਬੈਠੀ ਹੈ ਮੇਰੀ ਸਾਰਿਆਂ ਨੂੰ ਅਦਬ ਸਹਿਤ ਬੇਨਤੀ ਹੈ। ਮੈਂ ਤਕਰੀਬਨ 13-14 ਸਾਲਾਂ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਕੀਰਤਨ ਜਦੋਂ ਵੀ ਹਾਜ਼ਰੀ ਭਰੀ ਦੀ ਹੈ, ਇਹਨਾਂ ਸ਼ਬਦਾਂ ਦੇ ਨਾਲ ਸੰਗਤ ਪਿਆਰ ਕਰਦੀ ਹੈ। ਆਓ ਅੱਜ ਜਿੰਨੀ ਸੰਗਤ ਆਪ ਜੀ ਜੁੜੇ ਹੋ, ਮੇਰੀ ਸਨੀਮਰ ਆਪ ਜੀ ਨੂੰ ਬੇਨਤੀ ਹੈ, ਕਰੀਏ ਨਮਸਕਾਰ ਉਸ ਮਹਾਨ ਜਰਨੈਲ ਨੂੰ ਸ਼ਬਦੀ ਰੂਪ ਵਿੱਚ ਦਿਓ ਸਾਰੇ ਅਸੀਸ, ਕਰੋ ਕਿਰਪਾ ਜੀ। ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਉਹਨਾਂ ਕੇ ਮੁਖ ਸਦ ਉਜਲੇ, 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 ਉਹਨਾਂ ਕੇ ਮੁਖ ਸਦ ਉਜਲੇ। ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਜੀਓ ਪਿੰਡ ਸਭ ਤਿਸ ਕਾ, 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 ਸਭ ਸੇ ਦਿਆਦਾ, ਸਭ ਸੇ ਦਿਆਦਾ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ, ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਨਾਨਕ ਗੁਰਮੁਖ ਸੇਵੀਐ, ਨਾਨਕ ਗੁਰਮੁਖ ਸੇਵੀਐ,
ਜਗਤ ਕਰੇ ਨਮਸਕਾਰ ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ ਸਭ ਜਗਤ ਕਰੇ ਨਮਸਕਾਰ ਸਭ ਜਗਤ ਕਰੇ ਨਮਸਕਾਰ ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ बलिहारी तिनको वाहिगुरू हो बलिहारी तिनको हो बलिहारी तिनको वाहिगुरू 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 जगत करे नमस्कार उन्हां सब जगत करे नमस्कार सब जगत करे नमस्कार सब जगत करे नमस्कार सब जगत करे नमस्कार उन्हां सब जगत करे नमस्कार उन्हां सब जगत करे नमस्कार उन्हां के मुख सारी उजले उन्हां के मुख सारी उजले पढ़ो उन्हां के मुख सारी उजले उन्हां के मुख साथी उजले उन्हां के मुख साथी उजले उन्हां के मुख साथी उजले सब जगत करे नमस्कार पढ़ो सब जगत करे नमस्कार उन्हां सब जगत करे नमस्कार उन्हां सब
ਜਗਤ ਕਰੇ ਨਮਸਕਾਰ ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ ਵਾਹਿਗੁਰੂ। ਕੁਟਾਨਪੁਰ ਸ਼ੁਕਰਾਨਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਆਪ ਸਾਰੀਆਂ ਸੰਗਤਾਂ ਦਾ, ਇੱਥੋਂ ਦੇ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਸਾਰਿਆਂ ਦਾ ਹਾਰਦਿਕ ਤੌਰ ਤੇ ਧੰਨਵਾਦ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਤਿਕਾਰਯੋਗ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਅਤੇ ਸਰਦਾਰ ਪਰਮਜੀਤ ਸਿੰਘ ਜੀ ਸਰਨਾ, ਜਿਨ੍ਹਾਂ ਦੇ ਉਪਰਾਲੇ ਸਦਕਾ ਇਹ ਸੋਹਣਾ ਸਮਾਗਮ ਸਤਿਗੁਰ ਸੇਵਾਵਾਂ ਲੈ ਰਹੇ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਫਤਿਹ ਦੀ ਸਾਂਝ ਕਰਦਾ ਜੀ। ਬੁਲਾਓ ਫਤਿਹ। ਜਿੰਨੀ ਸੰਗਤ ਬੈਠੀ ਹੈ, ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਵੀ ਪਹੁੰਚੇ ਨੇ, ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਹੋਰ ਜਿੰਨੀ ਸੰਗਤ ਆਈ ਹੈ, ਮੈਂ ਸਾਰਿਆਂ ਨੂੰ ਅਦਬ ਸਹਿਤ ਬੇਨਤੀ ਕਰਾਂ, ਫਤਿਹ ਦੀ ਸਾਂਝ ਸਾਰੇ ਫਤਿਹ ਵਿੱਚ ਕਰਿਓ। ਅੱਜ ਮਹਾਨ ਜਰਨੈਲ ਜਥੇਦਾਰ ਜੱਸਾ ਸਿੰਘ ਜੀ ਰਾਮਗੜੀਆ, ਗੁਰੂ ਕੇ ਪਿਆਰਿਓ, ਉਹਨਾਂ ਦੀ ਪਾਵਨ ਸ਼ਤਾਬਦੀ ਨੂੰ ਮੁੱਖ ਰੱਖਦੇ ਹੋਏ ਬੈਠੇ ਹੋ, ਸਾਰੇ ਫਤਿਹ ਦੀ ਸਾਂਝ ਪਾਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਹਾਰਦਿਕ ਤੌਰ ਤੇ ਧੰਨਵਾਦ ਭਾਈ ਸਾਹਿਬ ਭਾਈ ਜਸਕਰਨ ਸਿੰਘ ਜੀ ਪਟਿਆਲੇ ਵਾਲੇ, ਜਿਨ੍ਹਾਂ ਨੇ ਆਪ ਸੰਗਤਾਂ ਨੂੰ ਸਤਿਗੁਰਾਂ ਦੀ ਪਾਵਨ ਬਾਣੀ ਦਾ ਕੀਰਤਨ ਸਰਵਣ ਕਰਵਾਇਆ ਹੈ। ਸਾਧ ਸੰਗਤ ਜੀ, ਅੱਜ ਆਪਾਂ ਸਿੱਖ ਪੰਥ ਦੇ ਮਹਾਨ ਜਰਨੈਲ ਸਰਦਾਰ ਜੱਸਾ ਸਿੰਘ ਜੀ ਰਾਮਗੜੀਆ, ਉਹਨਾਂ ਦੀ ਸ਼ਤਾਬਦੀ, ਤੀਜੀ ਸ਼ਤਾਬਦੀ ਚੜ੍ਹਦੀ ਕਲਾ ਦੇ ਨਾਲ ਦਿੱਲੀ ਦੀ ਧਰਤੀ ਤੇ ਮਨਾ ਰਹੇ ਹਾਂ। ਸਰਦਾਰ ਜੱਸਾ ਸਿੰਘ ਜੀ ਰਾਮਗੜੀਆ, ਉਹਨਾਂ ਦਾ ਜਨਮ 5 ਮਈ 1723 ਨੂੰ ਹੁੰਦਾ ਹੈ। ਇਹਨਾਂ ਦੇ ਵਡੇਰੇ ਪਿੰਡ ਸੁਰ ਸਿੰਘ ਦੇ ਸਨ। ਉਸ ਤੋਂ ਬਾਅਦ ਲਾਹੌਰ ਦੇ ਨੇੜੇ ਇੱਕ ਨਗਰ ਹੈ ਇਚੋਗਿਲ, ਉਸ ਨਗਰ ਤੋਂ ਇਹਨਾਂ ਦੇ ਦਾਦਾ ਜੀ ਬਾਬਾ ਹਰਦਾਸ ਜੀ, ਇਹਨਾਂ ਦੇ ਪਿਤਾ ਜੀ ਗਿਆਨੀ ਭਗਵਾਨ ਸਿੰਘ ਜੀ, ਜਿਨ੍ਹਾਂ ਨੇ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਤੋਂ ਲੈ ਕੇ ਔਰ ਬਹੁਤ ਵੱਡੀ ਸੇਵਾ ਉਹਨਾਂ ਨੇ 17ਵੀਂ ਸਦੀ ਦੇ ਦੌਰ ਅੰਦਰ ਨਿਭਾਈ ਹੈ। ਇਸ ਦਿੱਲੀ ਨੂੰ ਜਦੋਂ ਯੋਧੇ ਜਰਨੈਲਾਂ ਨੇ ਫਤਿਹ ਕੀਤਾ, ਉਹਦੇ ਵਿੱਚ ਵੀ ਸਰਦਾਰ ਜੱਸਾ ਸਿੰਘ ਜੀ ਰਾਮਗੜੀਆ ਉਹਨਾਂ ਦੀ ਅਹਿਮ ਭੂਮਿਕਾ ਸੀ। ਰਾਮ ਰੌਣੀ ਦਾ ਕਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਉਹਨਾਂ ਨੇ ਸਥਾਪਿਤ ਕੀਤਾ। ਅੱਜ ਆਪਣਾ ਨੈਤਿਕ ਤੌਰ ਤੇ ਫਰਜ਼ ਸਮਝਦਿਆਂ ਹੋਇਆਂ ਸਿੱਖ ਪੰਥ ਦੀ ਮਹਾਨ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਲੀ ਦੀਆਂ ਸੰਗਤਾਂ ਸਮੁੱਚੇ ਖਾਲਸਾ ਪੰਥ ਦੇ ਸਹਿਯੋਗ ਨਾਲ ਅੱਜ ਇਹ ਮਹਾਨ ਗੁਰਮਤਿ ਸਮਾਗਮ ਚੜ੍ਹਦੀ ਕਲਾ ਦੇ ਨਾਲ ਹੋ ਰਿਹਾ ਹੈ। ਬਹੁਤ ਸਾਰੇ ਪੰਥਕ ਆਗੂ, ਜਿਵੇਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਇਸੇ ਤਰ੍ਹਾਂ ਸਰਦਾਰ ਬਲਵਿੰਦਰ ਸਿੰਘ ਜੀ ਭੁੰਦੜ, ਸਾਬਕਾ ਮੈਂਬਰ ਰਾਜ ਸਭਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਾਨਯੋਗ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਸੀਨੀਅਰ ਮੀਤ ਪ੍ਰਧਾਨ ਸਰਦਾਰ ਬਲਦੇਵ ਸਿੰਘ ਜੀ ਕਾਇਮਪੁਰੀ, ਔਰ ਭਾਈ ਸਾਹਿਬ ਭਾਈ ਰਾਮ ਸਿੰਘ ਜੀ, ਰਜਿੰਦਰ ਸਿੰਘ ਜੀ ਮਹਿਤਾ, ਸਮੂਹ ਸੰਗਤ ਜਿੱਥੇ ਵੱਡੀ ਗਿਣਤੀ ਵਿੱਚ ਹਾਜ਼ਰੀ ਭਰ ਰਹੀ ਹੈ, ਉੱਥੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਸਰਦਾਰ ਪਰਮਜੀਤ ਸਿੰਘ ਜੀ ਸਰਨਾ, ਜੋ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਦੇ ਪ੍ਰਧਾਨ ਨੇ, ਔਰ ਇਸੇ ਤਰ੍ਹਾਂ ਸਰਦਾਰ ਮਨਜੀਤ ਸਿੰਘ ਜੀ ਕੇ, ਇਹਨਾਂ ਵੱਲੋਂ ਬਹੁਤ ਵੱਡਾ ਸਹਿਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਖਸ਼ਿਆ ਗਿਆ। ਮੈਂ ਧੰਨਵਾਦੀ ਹਾਂ। ਸੰਤ ਬਾਬਾ ਤੇਜਾ ਸਿੰਘ ਜੀ ਐਮਏ ਖੁੱਡੇ ਵਾਲੇ ਪਹੁੰਚੇ ਨੇ, ਹੋਰ ਵੀ ਬੇਅੰਤ ਸੰਗਤਾਂ, ਧਾਰਮਿਕ ਸ਼ਖਸੀਅਤਾਂ ਪਹੁੰਚੀਆਂ ਨੇ। ਇਤਨਾ ਸਮਾਂ ਨਹੀਂ, ਮੈਂ ਸਤਿਕਾਰ ਸਹਿਤ ਬੇਨਤੀ ਕਰਾਂਗਾ। ਬਹੁਤ ਹੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ, ਮੁੱਖ ਗ੍ਰੰਥੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਉਹ ਆਪ ਜੀ ਦੇ ਨਾਲ ਵਿਚਾਰਾਂ ਦੀ ਸਾਂਝ ਪਾਉਣਗੇ। ਇਸ ਤੋਂ ਬਾਅਦ ਪੰਥਕ ਵਿਚਾਰਾਂ ਹੋਣਗੀਆਂ ਔਰ ਅਗਲੀ ਜਿਹੜੀ ਕਾਰਵਾਈ ਹੈ ਉਹ ਸਾਡੇ ਸਤਿਕਾਰਯੋਗ ਸਰਦਾਰ ਪਰਮਜੀਤ ਸਿੰਘ ਜੀ ਸਰਨਾ ਉਹ ਨਿਭਾਉਣਗੇ। ਸਿੰਘ ਸਾਹਿਬ ਜੀ ਦਾ ਸਤਿਕਾਰ ਹੋ ਰਿਹਾ ਹੈ। ਬੋਲੇ ਸੋ ਨਿਹਾਲ। ਆਓ ਜੀ, ਬੜੇ ਪਿਆਰ ਸਤਿਕਾਰ ਸਹਿਤ ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ, ਉਹਨਾਂ ਪਾਸੋਂ ਗੁਰਮਤਿ ਵਿਚਾਰਾਂ ਸਰਵਣ ਕਰੀਏ ਜੀ। ਉਸ ਤੋਂ ਬਾਅਦ ਸਾਧ ਸੰਗਤ ਮੈਂ ਬੇਨਤੀ ਕਰਾਂਗਾ, ਗਿਆਨੀ ਤਰਸੇਮ ਸਿੰਘ ਜੀ ਮੋਰਾਂ ਵਾਲੀ, ਭਾਈ ਸਤਿੰਦਰਬੀਰ ਸਿੰਘ ਜੀ ਹਜੂਰੀ ਰਾਗੀ, ਕਿਉਂਕਿ ਪੰਥਕ ਵਿਚਾਰਾਂ ਤੋਂ ਬਾਅਦ ਆਪਣੇ ਕੋਲ ਚੜ੍ਹਦੀ ਕਲਾ ਵਾਲੇ ਜਥੇ ਹੋਰ ਵੀ ਨੇ। ਇਸ ਕਰਕੇ ਆਪਾਂ ਦੇਰ ਰਾਤ ਤੱਕ ਇਹ ਗੁਰਮਤਿ ਸਮਾਗਮ ਚੱਲਣੇ ਨੇ ਤੇ ਚੜ੍ਹਦੀ ਕਲਾ ਨਾਲ ਆਪਾਂ ਇਹਨਾਂ ਗੁਰਮਤਿ ਸਮਾਗਮਾਂ ਵਿੱਚ ਸ਼ਿਰਕਤ ਕਰਨੀ ਹੈ। ਬੜੇ ਪਿਆਰ ਨਾਲ ਸਰਵਣ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਅੰਦਰ ਨਾਮ ਨਿਧਾਨ ਹੈ,
गुरबाणी विचार तिनके मुख सद उजले तित सच्चै दरबार। वाहिगुरु जी का खालसा वाहिगुरु जी की फतेह। सतगुरां दी पावन पवित्र हजूरी दे अंदर सुभाईमान गुरु सवारे प्रेमी सतसंगी जनों, वडभागे हो आप जी सतगुरां दी पावन हजूरी विच सत संगत करन दा सुभाग आप जी नूं प्राप्त होया। श्रोमणी गुरुद्वारा प्रबंधक कमेटी वालों सिख कौम दे महान जरनैल सरदार जस्सा सिंह रामगढ़िया दे 300 साला जन्मदिन की शताब्दी नूं ये अज दे विशेष गुरमत समागम समर्पित हैं। सतगुरां दी हजूरी विच श्रोमणी अकाली दल दे प्रधान सरदार सुखबीर सिंह जी, श्रोमणी गुरुद्वारा प्रबंधक कमेटी के प्रधान साहब एडवोकेट सरदार हरजिंदर सिंह जी धामी, बाकी होर पतवंते सज्जन, दिल्ली श्रोमणी अकाली दल के प्रधान सरदार परमजीत सिंह जी शर्मा, सरदार मनजीत सिंह जी जीके, जिन्हों ने सहयोग दिता है ते अज दे ये विशेष गुरमत समागम किए जा रहे हैं। बेनती करांगा गुरबाणी नूं पढ़िए, भाई गुरदास जी नूं पढ़िए, जिथे सतगुरां ने सानू भगती की दात दिती है, नाल शक्ति की दात भी दिती। गुरु हरगोबिंद जी महाराज का समय समर्थ रामदास सवाल करदा है, तुसी गुरु नानक पातशाह की जोत के मालक हो, तुहानू 2 तलवारां धारण करनियां क्यों पईयां? सतगुरां ने जवाब दिता सी, एक जरवारे की पखिया ते गरीब की रखिया वास्ते आ। जदों हमलावर हिंदुस्तान की इज्जत पत नूं लुटन वास्ते आंदे सी, जिहड़ा पंजाब है इनू पैदान समझिया जांदा सी, पर साडे बजुर्गां ने साडे वडेरियां ने जिथे गुरबाणी नूं संभालिया, उथे नाल ही गुरु पातशाह की दिती हुई दात जिहड़ी शस्त्र है इनू भी अपने जीवन के अंदर संभालिया। ते जरवाने जिहड़े हमले करन वास्ते आंदे सी, आबरू इज्जत पत लुटन वास्ते आंदे सी, सारे जिन्ने भी साडे बजुर्ग ने, भावें जस्सा सिंह आलूवालिया, भावें नवाब कपूर सिंह या उन्हां दे संगी साथी, इन्हां सारियां ने हमेशा वास्ते उन्हां दे राह भी बंद कीते। पर जस्सा सिंह रामगढ़िया दा आपा जीवन पढ़िए, सब तो वड्डी गल ये, जदों पंथ मुसीबत विच आया ते उन्हां अपना आप त्याग के सब कुछ नूं एक पासे करके पंथ दे नाल खड़े होके पंथ दी इमदाद कीती। उस भीड़ा दे टाइम जदों बिल्कुल इउं लगदा सी कि पंथ दुश्मन दी लपेट विच आ जावेगा। दूजी बेनती, जे जस्सा सिंह आलूवालिया नूं माली सिंह जिहड़ा सी सरदार जस्सा सिंह दा भरा, जे उन्हां नूं कैद करके लिआया है ते जस्सा सिंह रामगढ़िया ने बड़ी निमरता दे नाल पहला मुआफी मंगी ते फिर जिहड़ा एक बनदा सत्कार सी अपने वल्लों दे के सरदार
ਜੱਸਾ ਸਿੰਘ ਆਲੂਵਾਰੀਆ ਨੂੰ ਤੋਰਿਆ। ਮੇਰੀ ਬੇਨਤੀ ਹੈ ਕਿ ਅੱਜ ਉਹਨਾਂ ਦਾ ਜਨਮ ਦਿਹਾੜਾ ਮਨਾਉਂਦਿਆਂ ਹੋਇਆਂ 300 ਸਾਲਾ ਸ਼ਤਾਬਦੀ ਮਨਾਉਂਦਿਆਂ ਹੋਇਆਂ ਬਸ ਗੁਰੂ ਅੱਗੇ ਅਰਦਾਸ ਕਰੀਏ, ਪੰਥ ਇੱਕ ਹੋ ਜਾਵੇ, ਗ੍ਰੰਥ ਦੇ ਨਾਲ ਜੁੜ ਕੇ ਅਸੀਂ ਸਾਰੀ ਚੜ੍ਹਦੀ ਕਲਾ ਦੇ ਵਿੱਚ ਵਿਚਰੀਏ ਤੇ ਜਿਹੜੀ ਮੰਗ ਕਰਦੇ ਆ ਨਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਇਸ ਸਿਧਾਂਤ ਦੀ ਅਸੀਂ ਪਾਲਣਾ ਕਰ ਸਕੀਏ। ਸਾਡਾ ਮਨਾਇਆ ਹੋਇਆ ਜਿਹੜਾ ਹੈ ਦਿਹਾੜਾ ਸਕਾਰਥ ਹੋ ਜਾਵੇਗਾ। ਜਿੱਥੇ ਮੈਂ ਸਤਿਗੁਰਾਂ ਦਾ ਧੰਨਵਾਦ ਕਰਦਾ, ਆਪ ਸੰਗਤਾਂ ਦਾ ਧੰਨਵਾਦ, ਖਾਸ ਤੌਰ ਤੇ ਸ਼ਰਨਾ ਸਾਹਿਬ ਸਰਦਾਰ ਮਨਜੀਤ ਸਿੰਘ ਜੀ ਕੇ ਸਤਿਕਾਰਯੋਗ ਪ੍ਰਧਾਨ ਸਾਹਿਬ ਜਿਨ੍ਹਾਂ ਨੇ ਡਿਊਟੀ ਲਾਈ, ਆਪ ਸੰਗਤਾਂ ਦੇ ਦਰਸ਼ਨ ਕਰਨ ਦਾ ਸੁਭਾਗ ਜਿਹੜਾ ਹੈ ਉਹ ਪ੍ਰਾਪਤ ਹੋਇਆ ਹੈ ਜੀ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਬੋਲੇ ਸੋ ਨਿਹਾਲ। ਸਾਧ ਸੰਗਤ ਜੀ, ਜਕਾਰੇ ਦੀ ਆਵਾਜ਼ ਪੂਰੀ ਚੜ੍ਹਦੀ ਕਲਾ ਨਾਲ ਨਹੀਂ ਆਈ। ਆਪਾਂ ਪੰਥ ਦੇ ਮਹਾਨ ਜਰਨੈਲ ਸਰਦਾਰ ਜੱਸਾ ਸਿੰਘ ਜੀ ਰਾਮਗੜੀਆ, ਉਹਨਾਂ ਦੀ 3ਜੀ ਸ਼ਤਾਬਦੀ ਚੜ੍ਹਦੀ ਕਲਾ ਨਾਲ ਮਨਾ ਰਹੇ ਹਾਂ। ਮੈਂ ਦੁਬਾਰਾ ਜਕਾਰਾ ਲਾਵਾਂਗਾ, ਚੜ੍ਹਦੀ ਕਲਾ ਨਾਲ ਤੁਸੀਂ ਜਵਾਬ ਦੇਣਾ, ਗੂੰਜਾਂ ਪਾ ਦਿਓ। ਬੋਲੇ ਸੋ ਨਿਹਾਲ। ਸੋ ਸਾਧ ਸੰਗਤ, ਚੱਲ ਰਹੇ ਗੁਰਮਤਿ ਸਮਾਗਮਾਂ ਦੀ ਲੜੀ ਤਹਿਤ ਪੰਥਕ ਵਿਚਾਰਾਂ ਦਾ ਕੁਝ ਸਮਾਂ ਹੈ। ਮੈਂ ਅਗਲੀ ਸਟੇਜ ਦੀ ਕਾਰਵਾਈ ਕਰਨ ਵਾਸਤੇ ਸਤਿਕਾਰ ਸਹਿਤ ਬੇਨਤੀ ਕਰਾਂਗਾ, ਸ਼੍ਰੋਮਣੀ ਅਕਾਲੀ ਦਲ ਦਿੱਲੀ ਦੇ ਪ੍ਰਧਾਨ ਸਰਦਾਰ ਪਰਮਜੀਤ ਸਿੰਘ ਜੀ ਸਰਨਾ, ਉਹ ਕਿਰਪਾ ਕਰਕੇ ਮਾਈਕ ਤੇ ਆਉਣਗੇ ਤੇ ਆਪ ਸੰਗਤਾਂ ਨੂੰ ਅਗਲਾ ਪ੍ਰੋਗਰਾਮ ਦੇਣਗੇ। ਇਹਨਾਂ ਤੋਂ ਬਾਅਦ ਪੰਥਕ ਵਿਚਾਰਾਂ ਤੋਂ ਬਾਅਦ ਸਾਡੇ ਕੋਲ, ਜਿਵੇਂ ਮੈਂ ਪਹਿਲਾਂ ਦੱਸਿਆ, ਹਜੂਰੀ ਰਾਗੀ ਜਥੇ ਔਰ ਗਿਆਨੀ ਤਰਸੇਮ ਸਿੰਘ ਜੀ ਮੋਰਾਂ ਵਾਲੀ ਪੰਥਕ ਢਾਡੀ ਜਥਾ, ਉਹਨਾਂ ਨੇ ਆਪਾਂ ਨੂੰ ਵੀਰ ਰਸ ਦੀਆਂ ਢਾਡੀ ਵਾਰਾਂ ਸਰਵਣ ਕਰਾਉਣੀਆਂ ਨੇ। ਇਸ ਕਰਕੇ ਤੁਸੀਂ ਇਸੇ ਤਰ੍ਹਾਂ ਚੜ੍ਹਦੀ ਕਲਾ ਨਾਲ ਸਹਿਯੋਗ ਦੇਣਾ। ਆਓ ਜੀ, ਸਰਦਾਰ ਪਰਮਜੀਤ ਸਿੰਘ ਜੀ ਸਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। परम सत्कारयोग गुरु रूप साध संगत, अज दिल्ली के इस पंथक स्टेज ते सभायमान सिख कौम के महान सत्कारयोग प्रधान श्रोमणी अकाली दल सरदार सुखबीर सिंह बादल, प्रधान श्रोमणी गुरुद्वारा प्रबंधक कमेटी सरदार हरजिंदर सिंह जी धामी, उन्हां दी सारी टीम, सरदार रजिंदर सिंह जी मेहता सीनियर मीत प्रधान साहब और संत बाबा हरबंस सिंह जी की जगह ते बैठे विराजमान संत जी महाराज और समुचे सिख संगत, वाहिगुरू जी का खालसा, वाहिगुरू जी की फतेह। मैं अपनी गल शुरू करने तो पहला सरदार मनजीत सिंह नूं कहांगा भाई उस स्टेज ते अपने साथियों नाल आ जाण। सब तो पहला मैं दिल्ली की समुची सिख संगत नूं तहे दिल तो शुक्रगुजार हाँ, वधाई देंदा हाँ, जिन्हां कल दे नगर कीर्तन दे विच इस विच शामिल हो के पार्टिसिपेट करके और रकाबगंज तो लैके फतेहनगर तक जो श्रद्धा और सत्कार तुसी गुरु प्रति प्रगट किया है, श्रोमणी गुरुद्वारा प्रबंधक कमेटी के सदे ते इतनी वड्डी गिनती च आए हो, श्रोमणी अकाली दल के प्रधान सरदार सुखबीर सिंह जी के सदे ते इतनी वड्डी गिनती च आए हो, मैं दिल दीआं गहराइयां तो तुहाडा धन्नवाद करता हाँ। गल ये कि साढ़े ते कई गल्लां दी जिहड़े नुकताचीनी करते हैं, मैं वो गल नहीं करनी चाहता। मैं जब छोटा सी ते अपने लीडरां दे लैक्चर सुनने वास्ते अजमन खान पार्क या गांधी ग्राउंड दे विच जाया करता सी। उस वक्त ज्ञानी करतार सिंह, सरदार गोपाल सिंह कौमी बड़े सहज अवस्था च बोलते सन, बहुत ही
ਗੰਭੀਰ ਗੱਲਾਂ ਜਿਹੜੀਆਂ ਸਨ ਉਹ ਆਪਣੀ ਸਪੀਚ ਕਰ ਜਾਂਦੇ ਸਨ। ਜਦ ਸਰਦਾਰ ਜੱਸਾ ਸਿੰਘ ਰਾਮਗੜੀਆ ਦੇ ਸਮਾਗਮ ਸ਼ੁਰੂ ਹੋਏ ਤੇ ਪਤਾ ਲੱਗਿਆ ਕਿ ਸ਼੍ਰੋਮਣੀ ਕਮੇਟੀ ਇਹ ਪ੍ਰੋਗਰਾਮ ਲੀਕ ਰਹੀ ਹੈ ਔਰ ਸਰਦਾਰ ਸੁਖਬੀਰ ਸਿੰਘ ਉਹਨਾਂ ਨੇ ਉਹ ਚੇਚਾ ਇੰਟਰਸਟ ਲੈ ਕੇ ਪ੍ਰਧਾਨ ਸਾਹਿਬ ਨੂੰ ਬੇਨਤੀ ਕੀਤੀ ਕਿ ਇਹ ਸਮਾਗਮ ਦਿੱਲੀ ਔਰ ਸਾਰੀਆਂ ਜਗ੍ਹਾ ਤੇ ਇਤਨਾ ਬਿਹਤਰੀਨ ਕਰਨਾ ਕਿ ਆਉਣ ਵਾਲੀਆਂ ਸਦੀਆਂ ਦੇ ਵਿੱਚ ਇਸ ਸਮਾਗਮ ਦੀ ਮਹਿਮਾ ਬਾਰੇ ਉਪਮਾ ਬਾਰੇ ਇਤਿਹਾਸਕਾਰ ਵੀ ਲਿਖਣ ਔਰ ਸਿੰਘ ਇਤਿਹਾਸ ਵਿੱਚ ਪੜ੍ਹ ਕੇ ਆਪਣੇ ਵਿਚਾਰ ਹੀ ਕਰ ਸਕਣ। ਪਰ ਜਦ ਮੈਨੂੰ ਪਤਾ ਲੱਗਾ ਕਿ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਅੰਮ੍ਰਿਤਸਰ ਤੋਂ ਦਿੱਲੀ ਆ ਰਹੀ ਹੈ ਤੇ ਮੈਨੂੰ ਕੋਈ ਹੈਰਾਨਗੀ ਨਹੀਂ ਹੋਈ। ਮੈਨੂੰ ਜਿਹੜੀ ਸਪੀਚ ਮੈਂ ਗਾਂਧੀ ਗਰਾਊਂਡ ਵਿੱਚ ਜਾਂ ਅਜਮਲ ਖਾਨ ਪਾਰਕ ਵਿੱਚ ਸੁਣੀ ਸੀ ਸਰਦਾਰ ਗੋਪਾਲ ਸਿੰਘ ਕੌਮੀ ਦੀ, ਤਾਂ ਉਹ ਸਪੀਚ ਮੈਨੂੰ ਯਾਦ ਆ ਗਈ। ਉਹਨਾਂ ਨੇ ਕਿਹਾ ਸੀ ਕਿ ਪੰਥ ਦੀ ਲੜਾਈ ਦਿੱਲੀ ਦੇ ਵਿੱਚ ਬੈਠੇ ਹੋਮ ਮਿਨਿਸਟਰ ਪੰਡਤ ਪੰਥ ਨਾਲ ਹੈ। ਇਹ ਪੰਥ ਔਰ ਪੰਥ ਦੀ ਲੜਾਈ ਜਿਹੜੀ ਹੈ ਇਹ ਹਮੇਸ਼ਾ ਰਹਿੰਦੀ ਰਹੇਗੀ, ਪਰ ਇਸ ਲੜਾਈਆਂ ਦੇ ਵਿੱਚ ਕਿਸੇ ਜਾਤੀ ਵਿਅਕਤੀ ਦੀ ਜਿੱਤ ਕਦੇ ਨਹੀਂ ਹੋਣ ਲੱਗੀ। ਪੰਥ ਹਮੇਸ਼ਾ ਜੇਤੂ ਹੋ ਕੇ ਬਾਹਰ ਆਏਗਾ। ਉਹਨਾਂ ਦੀ ਕਹੀ ਹੋਈ ਗੱਲ ਅੱਜ ਤੋਂ 50 ਸਾਲ 60 ਸਾਲ ਹੋ ਗਏ, ਮੈਂ ਨਹੀਂ ਹੁਣ ਹਿਸਾਬ ਲਾਉਂਦਾ, ਉਹ ਗੱਲ ਕੱਲ ਮੈਨੂੰ ਯਾਦ ਆ ਗਈ ਵੀ ਇਸ ਨਵੇਂ ਜਿਹੜੇ ਲੀਡਰ ਬਣੇ ਹਨ ਔਰ ਜਿਹੜੇ ਖਾਲੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀ ਗੱਲ ਨਹੀਂ ਕਰ ਰਹੇ, ਉਹ ਸ਼੍ਰੋਮਣੀ ਕਮੇਟੀ ਨੂੰ ਵੀ ਕਮਜ਼ੋਰ ਕਰਨ ਦੀ ਗੱਲ ਕਰ ਰਹੇ ਨੇ। ਸਿੱਖ ਪੰਥ ਆਪਸ ਵਿੱਚ ਵਿਤਕਰਾ ਜਿਹੜਾ ਮਰਜ਼ੀ ਹੋਵੇ, ਪਰ ਸਮੁੱਚਾ ਪੰਥ ਨਾ ਕਦੀ ਅਕਾਲੀ ਦਲ ਨੂੰ ਖਤਮ ਹੋਣ ਦੇਗਾ, ਨਾ ਕਦੀ ਸ਼੍ਰੋਮਣੀ ਕਮੇਟੀ ਨੂੰ ਕਮਜ਼ੋਰ ਹੋਣ ਦੇਗਾ। ਇਸ ਦੇ ਲਈ ਜਿਤਨਾ ਕੁਝ ਉਹਨਾਂ ਦੇ ਵਿੱਚ ਜ਼ੋਰ ਹੈ ਲਾ ਲੈਣ। ਜਿੰਨੇ ਮਰਜ਼ੀ ਅਕਾਲੀ ਦਲ ਨੂੰ ਬੇਦਾਵਾ ਦੇ ਗਏ ਲੀਡਰ ਜਿੱਥੇ ਮਰਜ਼ੀ ਚਲੇ ਜਾਣ, ਪਰ ਇਸ ਸਿੱਖ ਕੌਮ ਦਾ ਇਤਿਹਾਸ ਹੈ ਬੇਦਾਵਾ ਦੇਣ ਵਾਲੇ ਸ਼ਹੀਦੀਆਂ ਪ੍ਰਾਪਤ ਕਰਕੇ ਪੰਥ ਨਾਲ ਜੁੜਦੇ ਹਨ, ਸ਼ਹੀਦੀਆਂ ਦੇ ਕੇ ਪੰਥ ਨਾਲ ਜੁੜਦੇ ਹਨ। ਤੁਸੀਂ ਜਿਹੜੇ ਬੇਦਾਵਾ ਦੇ ਗਏ ਹੋ, ਹੁਣ ਤੁਹਾਨੂੰ ਸ਼ਹੀਦੀਆਂ ਦੇਣ ਦੀ ਲੋੜ ਨਹੀਂ, ਪਰ ਪੰਥ ਨਾਲ ਖੜੇ ਹੋਣ ਦੀ ਲੋੜ ਹੈ। ਆਪਣੇ ਇਤਿਹਾਸ ਤੋਂ ਜਾਣੂ ਕਰ ਲਓ, ਆਪਣੇ ਇਤਿਹਾਸ ਤੋਂ ਜਾਣੂ ਹੋ ਜਾਓ। ਅੱਜ ਮੈਂ ਇਹ ਕਹਿ ਦੇਣਾ ਹੀ ਚਾਹੁੰਦਾ, ਸਿੱਖ ਕੌਮ ਤਾਂ ਬਚੇਗੀ ਜੇ ਅਕਾਲੀ ਦਲ ਪੋਲੀਟੀਕਲ ਤੌਰ ਤੇ ਔਰ ਸ਼੍ਰੋਮਣੀ ਕਮੇਟੀ ਧਾਰਮਿਕ ਤੌਰ ਤੇ ਆਪਣੀਆਂ ਪੁਰਾਣੀਆਂ ਲੀਹਾਂ ਤੇ ਖੜੀ ਹੋਏਗੀ। ਕੱਲ ਦਿੱਲੀ ਦੀ ਸੰਗਤ ਨੇ ਫੈਸਲਾ ਕਰ ਦਿੱਤਾ ਕਿ ਸ਼੍ਰੋਮਣੀ ਕਮੇਟੀ ਨੂੰ ਕਮਜ਼ੋਰ ਕਰਨ ਵਾਲਿਆਂ ਨੂੰ ਅਸੀਂ ਸਹਿਣ ਨਹੀਂ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਵਾਲਿਆਂ ਨੂੰ ਕੋਈ ਕਹੇ ਅਸੀਂ ਸਰਦਾਰ ਸੁਖਬੀਰ ਸਿੰਘ ਨੂੰ ਕਮਜ਼ੋਰ ਕਰਕੇ ਅਕਾਲੀ ਦਲ ਨੂੰ ਢਾਹ ਕੇ ਪੰਜਾਬ 'ਚ ਰਾਜ ਕਰ ਲਾਂਗੇ, ਭੁੱਲ ਜਾਓ। ਜੋ ਹਸ਼ਰ, ਇਹ ਗੱਲ ਮੈਂ ਕਹਿ ਦੇਣੀ ਚਾਹੁੰਦਾ, ਅਤੀਕ ਤੇ ਅਸ਼ਰਫ ਦਾ ਹੋਇਆ ਹੈ, ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਨੌਜਵਾਨ ਸਿੱਖੀ ਦੀ ਗੱਲ ਕਰਨਗੇ, ਪੰਥ ਦੀ ਗੱਲ ਕਰਨਗੇ, ਉਹਨਾਂ ਨਾਲ ਵੀ ਹੋ ਸਕਦਾ ਹੈ। ਪਰ ਜੇ ਇਹ ਲੋ ਲੀਡਰ ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਤਾਕਤਵਰ ਹੋਏ ਤਾਂ ਕਿਸੇ ਦੀ ਹਿੰਮਤ ਨਹੀਂ ਸਿੱਖਾਂ ਨਾਲ ਇਸ ਤਰ੍ਹਾਂ ਦਾ ਕੋਡ ਬਲੇਡ ਕਰ ਜਾਣ, ਕਿਸੇ ਦੀ ਹਿੰਮਤ ਨਹੀਂ। ਔਰ ਇੱਕ ਗੱਲ ਹੋਰ ਵੀ ਮੈਂ ਕਹਿ ਦੇਣੀ ਚਾਹੁੰਦਾ, ਇਹ ਦੋਨੋਂ ਸੰਸਥਾਵਾਂ ਦੇ ਬਗੈਰ ਕੋਈ ਬੰਦੀ ਸਿੰਘਾਂ ਨੇ ਰਿਹਾ ਨਹੀਂ ਹੋਣਾ। ਜਿਹੜੇ ਅੱਜ ਡਿਬਰੂਗੜ੍ਹ ਪਹੁੰਚਾ ਦਿੱਤੇ ਗਏ, ਉਹਨਾਂ ਰਿਹਾ ਨਹੀਂ ਹੋਣਾ। ਉਹਨਾਂ ਦੀ NSA ਤਦ ਟੁੱਟੇਗੀ ਜਦ ਸਰਦਾਰ ਸੁਖਬੀਰ ਸਿੰਘ ਤੇ ਸਰਦਾਰ ਹਰਜਿੰਦਰ ਸਿੰਘ ਧਾਮੀ ਉਹਨਾਂ ਨੂੰ ਛੁਡਾਉਣ ਦੀ ਅਗਵਾਈ ਕਰਨਗੇ, ਅਗਵਾਈ ਕਰ ਰਹੇ ਹਨ।
ਇਹ ਗੱਲ ਹੋਰ ਵੀ ਮੈਂ ਕਹਿ ਦੇਣੀ ਚਾਹੁੰਦਾ, ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਮਾਸਟਰ ਜੀ ਗੱਲ ਕਹਿੰਦੇ ਸਨ, राज बिना ना धर्म चले हैं, धर्म बिना सब दले मले हैं। ये साड़ी दुर्गति जिहड़ी हुई है ना, ये पिछले 7 सालों में सेंटर में साड़ी कोई राज नहीं, कोई मिनिस्टर नहीं। पर यह गल मैं कह देनी चाहता समुची सिख कौम नूं कि 2024 दे विच जितने भी उम्मीदवार अकाली दल खड़ा करे, हज़ारां दी गिणती भी जिता के तुसीं उन्हां नूं पार्लीमेंट च भेजना है। फिर असीं देखांगे बगैर सिखां दे किहड़ा दिल्ली दे विच हुकूमत बनांदा है, देखांगे किहड़ा हुकूमत बनांदा है। और सिखां दे बगैर हुकूमत नहीं बनेगी, हुकूमत विच सिखां दे नुमाइंदे आउणगे, फिर असीं देखांगे सिखां नाल जास्ती कौन करदा है। इस वास्ते मैं एक गल बेनती करनी चाहता, बतेरियां ताकतां लगी हुई हैं, पर अज सिख कौम गुरु अगे अरदास करके ज्ञानी जगतार सिंह ने अरदास की है ना, पंथ नूं चढ़दी गल्लां च लैके जाना। उन्होंने तुहानूं बेनती की है ते गुरु अगे अरदास की है। ये हैड ग्रंथी साहिबान दे ये लफज अंजाई ना समझना, पर मैं ज़्यादा ना कहता होया इतनी गल जरूर कर देना चाहता कि दिल्ली का हर सिख श्रोमणी अकाली दल नाल खड़ा है, श्रोमणी गुरुद्वारा पंथक कमेटी नाल खड़ा है। दिल्ली के इतिहास दे विच बहुत सारे प्रधान आए, बड़े बड़े सत्कारयोग प्रधान आए, पर दिल्ली के सिखां की नबज पहुँचाने वाला सरदार हरजिंदर सिंह धामी आया है, जिसने नगर कीर्तन करके और अज का समागम करके दिल्ली के सिखां नूं जो देन दी है, ये दिल्ली के सिख तय जिंदगी तक नहीं भुलणगे, तय जिंदगी तक नहीं भुलणगे। मैं ज़्यादा समा ना लवा, ज़्यादा ला गया 5 मिनट, क्योंकि मैं बेनती की थी सरदार मनजीत सिंह जी के होरां ने जिहड़ा ने पिछले 15 दिनों साडे नाल दिन रात कीता, वो बोलणगे। मैनूं सुनिया मिलिया भुंदड़ साहब का बई बीबी रंजीत कौर भी 2 मिनट जरूर बोलेगी, मैं तो जेड़े भी लफज कहणगे मेरे ते सिर मथे देन। इस वास्ते मैं ज़्यादा ना लफज कहता होया मैं एक बेनती होर कर देनी चाहता, भावें धार्मिक स्टेज है तो भावें पंथक स्टेज है। इस जलंधर दे विच दिल्ली दे सिखां दे कोई रिश्तेदार रहिंदे ने, वो अगले दिनों दे विच जलंधर जाके अकाली दल नूं जिताउण वाली गल करन ते असीं समझांगे कि जिहड़ा काम सरदार हरजिंदर सिंह धामी ने, सरदार सुखबीर सिंह बादल ने इत्थे कर विखाया, कोई किसी का कर्जा नहीं ला सकता। कोई कहे जिहड़ा साडे ते एहसान सरदार हरजिंदर सिंह धामी ते प्रधान साहब ने चाढ़िया, असीं तां जिंदगी नहीं ला सकते। पर चलो गुरसिख का तिल फुल भी गुरु प्रवान करता है, अपना तुल फुल भी प्रवान कराओ और गुरु महाराज नूं फतेह लैके देवे सानू। हुण मैं बेनती करांगा सरदार मनजीत सिंह जी के नूं कि वो समय की पाबंदी रखते हुए 5 मिनट वास्ते अपने विचार रखणगे। वाहिगुरू जी का खालसा, वाहिगुरू जी की फतेह। गुरु महाराज दी निੱਘੀ गोच बैठे समूह साध संगत फतेह दी सांझ करिए। वाहिगुरू जी का खालसा, वाहिगुरू जी की फतेह। मंच ते बैठे श्रोमणी गुरुद्वारा प्रबंधक कमेटी के प्रधान साहब, उन्हां दी सारी टीम, महापुरुष बाबा बचन सिंह जी, श्रोमणी अकाली दल के प्रधान साहब सार सुखबीर सिंह बादल, सार परमजीत सिंह सरना जी और
ਰਾਮਗੜੀਆ ਫੈਡਰੇਸ਼ਨ ਦੇ ਪ੍ਰਧਾਨ ਸਾਰ ਸੁਖਦੇਵ ਸਿੰਘ ਰਿਆਜ਼ ਜੀ, ਹੈੱਡ ਗ੍ਰੰਥੀ ਦਰਬਾਰ ਸਾਹਿਬ, ਸਤਿਕਾਰਯੋਗ ਔਰ ਮੇਰੇ ਸਾਹਮਣੇ ਬੈਠੀ ਸੰਗਤ, ਮੈਂ ਸਮਝਦਾ ਕਿ ਅੱਜ ਇੱਕ ਇਤਿਹਾਸ ਰਚਿਆ ਗਿਆ ਦਿੱਲੀ ਦੇ ਵਿੱਚ। ਇਤਿਹਾਸ ਇਹ ਰਚਿਆ ਗਿਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਜਿਹੜੇ ਪ੍ਰੋਗਰਾਮ ਉਲੀਕੇ ਨੇ, ਇਹ ਜਿਹੜੇ ਸਮਾਗਮਾਂ ਦੇ ਪ੍ਰੋਗਰਾਮ ਦੀ ਤਿਆਰੀ ਕਰਾਈ ਹੈ ਇੱਥੇ, ਉਹਦੇ ਦਿੱਲੀ ਦੀ ਸੰਗਤ ਨੇ ਜਿਵੇਂ ਹੁੰਗਾਰਾ ਭਰਿਆ। ਕੱਲ ਨਗਰ ਕੀਰਤਨ ਇੰਨੀ ਗਰਮੀ ਦੇ ਵਿੱਚ 20 ਕਿਲੋਮੀਟਰ ਲੰਬਾ, ਔਰ ਜਿਸ ਤਰੀਕੇ ਸੰਗਤ ਨੇ ਉਸ ਨੂੰ ਪਿਆਰ ਬਖਸ਼ਿਆ, ਗੁਰੂ ਮਹਾਰਾਜ ਦੇ ਦਰਸ਼ਨ ਕੀਤੇ, ਸ਼ਸਤਰਾਂ ਦੇ ਦਰਸ਼ਨ ਕੀਤੇ, ਵਧਾਈ ਦੇ ਪਾਤਰ ਨੇ। ਅੱਜ ਜਥੇਦਾਰ ਅਕਾਲ ਤਖਤ ਸਾਹਿਬ ਇੱਥੇ ਮੌਜੂਦ ਨਹੀਂ, ਉਹਨਾਂ ਦੇ ਕਿਤੇ ਬਾਹਰ ਪ੍ਰੋਗਰਾਮ ਸੀ, ਉਹਨਾਂ ਨੇ ਆਪਣਾ ਸੁਨੇਹਾ ਭੇਜਿਆ, ਆਪਣੀ ਫਤਿਹ ਭੇਜੀ ਹੈ, ਕੌਮ ਨੂੰ ਚੜ੍ਹਦੀ ਕਲਾ ਦਾ ਸੁਨੇਹਾ ਦਿੱਤਾ ਹੈ। ਮੈਂ ਸਮਝਦਾ ਕਿ 2014 'ਚ ਪਹਿਲੀ ਦਫਾ ਲਾਲ ਕਿਲੇ ਫਤਿਹ ਦਿਵਸ ਮਨਾਇਆ ਗਿਆ ਸੀ। 1783 ਦਾ ਇਤਿਹਾਸ ਲੈ ਕੇ ਆਏ ਸੀ। 1783 ਦਾ ਇਤਿਹਾਸ ਕਿਸੇ ਨੂੰ ਨਹੀਂ ਪਤਾ ਸੀ। 30 ਹਜ਼ਾਰੀ, ਪੁਲ ਮਠਾਈ, ਮੋਰੀ ਗੇਟ, ਲੇਕਿਨ ਅੱਜ ਬੱਚੇ ਨੂੰ ਉਸ ਪਤਾ ਲੱਗ ਗਿਆ। ਸਾਨੂੰ ਡਰ ਲੱਗਦਾ ਨਾ, ਸਾਨੂੰ ਡਰ ਲੱਗਦਾ ਸੋਸ਼ਲ ਮੀਡੀਆ ਤੋਂ। ਇਹ ਸੋਸ਼ਲ ਮੀਡੀਆ ਇੱਕ ਐਸਾ ਹਥਿਆਰ ਹੈ ਕਿ ਤੁਸੀਂ ਆਪਣਾ ਇਤਿਹਾਸ ਜਿਹੜਾ ਸਰਕਾਰਾਂ ਨੇ ਅੱਜ ਤੱਕ ਦਬਾ ਕੇ ਰੱਖਿਆ, ਜਿਹੜੇ ਸਰਕਾਰਾਂ ਨੇ ਕਦੀ ਲਾਲ ਕਿਲੇ ਦੇ ਇਤਿਹਾਸ 'ਚ 1783 ਲਿਆਂਦਾ ਹੀ ਨਹੀਂ। ਇਹ ਤਾਂ ਇੱਕ ਚੀਜ਼ ਦੀ ਮੈਂ ਗੱਲ ਕਰ ਰਿਹਾ, ਪੈਰ ਪੈਰ ਤੇ ਸਿੱਖਾਂ ਦਾ ਇਤਿਹਾਸ ਪਿਆ ਜਿਸ ਨੂੰ ਅਣਗੌਲਿਆ ਗਿਆ। ਨਵੀਂ ਗੱਲ ਹੁਣ ਆਈ ਹੈ ਕਿ NCERT ਨੇ ਜਿਹੜਾ ਨਵਾਂ ਕੈਰੀਕੁਲਮ ਛਾਪਿਆ ਉਹਦੇ ਵਿੱਚ ਮੁਗਲਾਂ ਦਾ ਇਤਿਹਾਸ ਕੱਢ ਦਿੱਤਾ। ਮੈਨੂੰ ਨਹੀਂ ਸਮਝ ਆਈ ਇਹ ਕਿਉਂ। ਜੇ ਮੁਗਲਾਂ ਦਾ ਇਤਿਹਾਸ ਤੁਸੀਂ ਕੱਢਿਆ ਤੇ ਇਹ ਸਮਝ ਲਓ ਕਿ ਤੁਸੀਂ ਸਿੱਖਾਂ ਦਾ ਇਤਿਹਾਸ ਵੀ ਕੱਢ ਦਿੱਤਾ। ਔਰ ਖਾਲੀ ਸਿੱਖਾਂ ਦਾ ਨਹੀਂ ਕੱਢਿਆ, ਤੁਸੀਂ ਰਾਜਪੂਤਾਂ ਦਾ ਵੀ ਇਤਿਹਾਸ ਕੱਢ ਦਿੱਤਾ, ਔਰ ਤੁਸੀਂ ਮਰਾਠਿਆਂ ਦਾ ਵੀ ਇਤਿਹਾਸ ਕੱਢ ਦਿੱਤਾ। ਇਹ ਤਿੰਨ ਕੌਮਾਂ ਐਸੀਆਂ ਹੋਈਆਂ ਨੇ ਜਿਹੜੀਆਂ ਕੌਮਾਂ ਨੇ ਮੁਗਲ ਨਾਲ ਲੋਹਾ ਲਿਆ ਸੀਗਾ, ਔਰ ਦਸਮ ਪਿਤਾ ਜਿਨ੍ਹਾਂ ਨੇ ਸਰਬੰਸ ਵਾਰ ਦਿੱਤਾ। ਸਮਾਂ ਬਹੁਤਾ ਨਹੀਂ, ਲੇਕਿਨ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵਾਂ, ਅਗਰ ਆਪਣੇ ਇਤਿਹਾਸ ਨਾਲ ਆਪਣੀ ਆਉਣ ਵਾਲੀ ਪਨੀਰੀ ਨੂੰ ਜਾਣੂ ਨਹੀਂ ਕਰਾਇਆ, ਜਿਸ ਤਰੀਕੇ ਦੇ ਹਮਲੇ ਸਾਡੇ ਤੇ ਗੋਰਿਆਂ ਨੇ ਕੀਤੇ, ਸਾਡੇ ਤੇ ਮੁਗਲਾਂ ਨੇ ਕੀਤੇ, ਆਜ਼ਾਦੀ ਤੋਂ ਬਾਅਦ ਜਿਹੜੀਆਂ ਸਰਕਾਰਾਂ ਆਈਆਂ ਉਹ ਸਾਨੂੰ ਸਿੱਖ ਮੰਨਣ ਨੂੰ ਤਿਆਰ ਨਹੀਂ। ਪੰਜਾਬ ਦੇ ਮਸਲੇ ਆਪਣੀ ਜਗ੍ਹਾ ਖੜੇ ਨੇ। ਅਨੰਦਪੁਰ ਸਾਹਿਬ ਦੇ ਰੈਜ਼ੋਲੂਸ਼ਨ ਨੂੰ ਖਾਲਿਸਤਾਨੀ ਦਿਖਾਣਾ ਸ਼ੁਰੂ ਕਰ ਦਿੱਤਾ। ਐਸੇ ਹਮਲੇ ਸਾਡੇ ਤੇ ਹੋਏ ਨੇ, ਜੇ ਆਪਾਂ ਨੇ ਇਸ ਦਾ ਜਵਾਬ ਇਕੱਠੇ ਹੋ ਕੇ ਨਹੀਂ ਦਿੱਤਾ ਤੇ ਬਹੁਤ ਵੱਡਾ ਨੁਕਸਾਨ ਕੌਮ ਦਾ ਆਉਣ ਵਾਲੇ ਸਮੇਂ 'ਚ ਹੋਏਗਾ। ਅੱਜ ਇੱਕ ਧਾਰਮਿਕ ਪ੍ਰੋਗਰਾਮ ਉਲੀਕਿਆ SGPC ਨੇ, ਅੱਗੇ ਬੰਦੀ ਸਿੰਘਾਂ ਨੂੰ ਛੋੜਨ ਵਾਸਤੇ ਇੱਕ ਸਾਂਝੀ ਕਮੇਟੀ ਬਣਾਈ ਸੀ। ਮੈਂ ਆਪਣੀ ਪਾਰਟੀ ਲੈ ਕੇ ਚੱਲਦਾ ਵਾਂ, ਲੇਕਿਨ ਇੱਕ ਗੱਲ ਕੀਤੀ ਸੀ ਕਿ ਜੇ ਧਾਰਮਿਕ ਸਮਾਗਮ ਹੋ ਜਾਣ, ਜੇ ਪੰਥ ਵਾਸਤੇ ਕੋਈ ਜਦੋਜਹਿਦ ਕਰਨੀ ਪਵੇ, ਜਦੋਂ ਸ੍ਰੀ ਅਕਾਲ ਤਖਤ ਸਾਹਿਬ ਜਾਂ ਸ਼੍ਰੋਮਣੀ ਕਮੇਟੀ ਆਵਾਜ਼ ਦੇਗੀ, ਅਸੀਂ ਤਿਆਰ ਹਾਂ। ਇੱਕ ਗੱਲ ਸਮਝ ਲੈਣਾ, ਬਾਹਰਲੇ ਮੁਲਕਾਂ ਦੇ ਵਿੱਚ ਵੀ ਸਾਡੇ ਭਰਾ ਵੀ ਕਈ ਐਸੀਆਂ ਗੱਲਾਂ ਕਰਦੇ ਨੇ ਜਿਹਦੇ ਨਾਲ ਸਾਡਾ ਨੁਕਸਾਨ ਹੁੰਦਾ ਹੈ। ਮੈਂ ਦੱਸਣਾ ਚਾਹਨਾ, ਤੁਸੀਂ ਲੱਖਾਂ ਕਰੋੜਾਂ ਰੁਪਏ ਲਾ ਕੇ ਬਾਹਰ ਗਏ ਹੋ। ਅਗਰ ਬਾਹਰ ਗਏ ਹੋ ਤੇ ਆਪਣੀ ਆਉਣ ਵਾਲੀ ਪਨੀਰੀ ਨੂੰ ਐਜੂਕੇਟ ਕਰੋ। ਹਿੰਦੁਸਤਾਨ 'ਚ ਬੈਠੇ ਜਿੰਨੇ ਸਿੱਖ ਆਉਣ ਵਾਲੇ ਸਮੇਂ 'ਚ ਆਪਣੇ ਬੱਚਿਆਂ ਨੂੰ IAS, IFS, IPS ਦੀ ਤਿਆਰੀ ਕਰਾਓ, ਕਿਉਂਕਿ ਕੌਮਾਂ ਨੇ ਜਿਸ ਤਰੀਕੇ ਨਾਲ ਸਾਡੀ ਕੌਮ ਨੂੰ ਖਤਮ ਕਰਨ ਦੇ ਮਨਸੂਬੇ ਸਰਕਾਰਾਂ ਬਣਾਉਂਦੀਆਂ ਨੇ, ਉਹ ਅੱਜ ਹਥਿਆਰਾਂ ਦਾ ਯੁੱਗ ਨਹੀਂ, ਕਲਮ ਦਾ ਯੁੱਗ ਹੈ। ਯਹੂਦੀਆਂ ਨੂੰ ਵੀ ਇਦਾਂ ਹੀ ਮਾਰਿਆ ਸੀ ਹਿਟਲਰ ਨੇ। 60 ਲੱਖ ਯਹੂਦੀ ਉਹਨੇ 4 ਸਾਲ 'ਚ ਮਾਰ ਦਿੱਤੇ ਸੀ, ਔਰ ਯਹੂਦੀਆਂ ਦੀ ਆਬਾਦੀ ਸਾਡੇ ਤੋਂ ਵੀ ਘੱਟ ਹੈ।
ਅੱਜ ਨੋਟ ਕਰੋ कि अज तक किन्ने नोबल प्राइज मिले ने और चो यहूदियों को किन्ने मिले ने। अज इजराइल दे विच 40 तो वध इस्लामिक कंट्रियां ने कोई वेख नहीं सकता। अज दुनिया ते सोने का भाव यहूदी कटते ने, जूस कटते ने। अमरीका कोई फैसला नहीं लै सकता जब तक यहूदियों की लॉबी पास ना कर दे। ये एजुकेशन की ताकत है। अज लोड़ है जिथे कौमी मसलियां ते सानू सियासत छड़ के इकट्ठे होण दी, दूजे पासे अपनी कौम नू एजुकेट करन दी। बंदूक तलवार जिहड़ी है, किरपान जिहड़ी है साडी ट्रेडिशन है, हथियार साडे ट्रेडिशन ने, असी रखने जरूर ने, लेकिन ये हथियार जिहड़े ने ये किसी नू मारन वास्ते नहीं, किसी गरीब दे उत्ते हमला करन दे नहीं, किसी दी जर जोरू ते कब्जा करने वास्ते नहीं। ये जदों चुकने पैणगे उदों मजलूम दी रक्षा वास्ते करना, असी देश दी रक्षा वास्ते करदे हां। मैं सत श्री अकाल। आखिरी गल कह के मैं खत्म करांगा क्योंकि लाइव जा रहा। सानू हर तरीके नाल वखवादी खालिस्तानी पेश करने की कोशिश होती है। मैं अज एक आंकड़ा देन लगा तुहाडे कोल। सानू आख्या जाता है कि आनंदपुर साहब रेजोल्यूशन हक की गल करते हैं तो खालिस्तानी ने, जे अपने पानिया की गल करते हैं, पंजाब के मसलिया की गल करते हैं, आर्टिकल 25 की गल करते हैं, असी खालिस्तानी हाँ। मैं एक आंकड़ा दिना जो राज सभा पेश होया, उहदे पेश होया कि सब तो ज्यादा फौजियां दी विडोज केड़ी स्टेट च ने। ये टाइम्स ऑफ इंडिया फ्रंट पे छपया, ये 10 दिन पुरानी गल दस रहा। सब तो वड्डा सूबा उत्तर प्रदेश, 22 करोड़ की आबादी है, लेकिन 22 करोड़ की आबादी दे विचों यूपी दे विच जिहड़ियां विडोज ने वो सिर्फ 1815 ने। मैं बाकी सूबे छड़ दवां, मैं पंजाब ते आना वा। पंजाब नूं कहंदे हो ना असीं वखवादी हां, साडी संघी घुटदे जिहड़ी सरकार आंदी है कि पंजाब नूं नहीं पड़ देना। असीं पंजाब की आबादी 2.5 करोड़, यूपी की आबादी 22 करोड़, ते पंजाब दे विच सब तो ज्यादा अगर विडोज वजदियां ने वो 2.5 करोड़ के सूबे पंजाब दे विच 2245 विडोज ने, जबकि 22 करोड़ वाले 1800 कुछ ने। ये सबूत नहीं कि सिख कौन ने, जिन्नियां लाशां तिरंगे च लिपट के आंदियां ने पंजाब दे विच किसी सूबे च नहीं जांदियां। और जेडे अनविआहे बच्चे 19 साल 18 साल 20 साल 22 साल दे गोलियां खा के बॉर्डर ते शहीद होंदे ने, वो पंजाब सब तो अगे है। अज कंट्रोवर्सी चलाती जी, किसी ने झंडा बनाया सी मूंह ते, उन्होंने अंदर नहीं जान दिता दरबार साहब दे। दरबार साहब की एक मर्यादा है, दरबार साहब की मर्यादा कोई तोड़ नहीं सकता। मैं समझदा कि सानू वखवादी कहण वाले ना साडे आंकड़े पढ़ लैण। मैं पुरानी गल छड्डती, फांसियां किन्नियां होईयां आजादी च, जेलां च किन्ने गए, होर कुर्बानियां, काला पानी किन्ना होया। लेकिन मैं अज की गल दस रहा कि सब तो ज्यादा अगर लाशां किसी जगह आंदियां ने तो वो पंजाब च आंदियां ने, जिहदी आबादी 10% है यूपी के मुकाबले। मैं एक जकारा छड्डांगा, हथ खड़े करके अज एक प्रण लैके जाना समागम चो। आने वाले समय अपनी आने वाली पनीरी नूं एजुकेट करोगे, और जे तुसी अपनी पनीरी नूं एजुकेट कर लिया, ये वड्डी तो वड्डी सरकार नूं तुहाडे अगे झुकना पएगा। मैं जकारा छड्डांगा, और जे जकारे का जवाब देना ताकि वो जस्सा सिंह रामगढ़िया जिन्हां ने वो तखत पट के जाके दरबार साहब के चरणा सुटिया सी, उन्होंने भी असीं श्रद्धांजलि देवांगे। बोले सो निहाल। वाहिगुरू जी का खालसा, वाहिगुरू जी की फतेह। परम सत्कारयोग गुरु रूप साध संगत, वाहिगुरू जी का खालसा, वाहिगुरू जी की फतेह। कई गल्लां मैं कोई प्रोफैसर तो है नहीं याद रखांगा ते भुलदा रहांगा, पर एक गल मैं कह देनी चाहता वां। अज इस दे महान पंथक दीवान दे विच
ਜਿਹੜੀਆਂ NCERT ਦੀਆਂ ਕਿਤਾਬਾਂ ਦੇ ਵਿੱਚ ਹਿੰਦੁਸਤਾਨ ਦੀ ਸਰਕਾਰ ਨੇ ਅਨੰਦਪੁਰ ਮਤੇ ਨੂੰ ਸਿੱਖਾਂ ਦਾ ਵੱਖਵਾਦੀ ਮਤਾ ਦੱਸਿਆ ਹੈ, ਅਸੀਂ ਇਹਦੀ ਘੋਰ ਨਿੰਦਾ ਕਰਦੇ ਹਾਂ। ਮੈਂ ਸਰਕਾਰ ਨੂੰ ਇਹ ਗੱਲ ਕਹਿ ਦੇਣੀ ਚਾਹੁੰਦਾ, ਸਿੱਖਾਂ ਨੇ ਖਾਲਿਸਤਾਨ ਲੈਣ ਵਾਸਤੇ ਕੁਰਬਾਨੀਆਂ ਨਹੀਂ ਕੀਤੀਆਂ। ਅਸੀਂ ਉਹ ਲੋਕ ਜਿਹੜੇ ਆਪਣੇ ਪਰਿਵਾਰਾਂ ਨੂੰ ਸ਼ਹੀਦ ਕਰਵਾ ਕੇ, ਘਰ-ਬਾਰ ਛੱਡ ਕੇ, 100 ਸਾਲ ਦੇ ਵਪਾਰ ਨੂੰ ਛੱਡ ਕੇ ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਵਾਸਤੇ ਇੱਥੇ ਆਏ ਹਾਂ। ਸਾਨੂੰ ਕੋਈ ਲਾਲਚ ਨਹੀਂ ਸੀ। ਉਸ ਵਕਤ ਤੁਹਾਨੂੰ ਯਾਦ ਨਹੀਂ ਆਇਆ? ਕੁਰਬਾਨੀ ਦਿੱਤੀ ਬੰਗਾਲ ਨੇ, ਕੁਰਬਾਨੀ ਦਿੱਤੀ ਪੰਜਾਬ ਨੇ। ਅੱਜ ਤੁਸੀਂ ਆਪਣੇ ਮਹਾਤਮਾ ਗਾਂਧੀ, ਜਵਾਹਰ ਲਾਲ ਨਹਿਰੂ, ਸਰਦਾਰ ਪਟੇਲ ਜਿੰਨੇ ਲੀਡਰ ਹਨ ਉਹਨਾਂ ਦਾ ਇਤਿਹਾਸ ਪੜ੍ਹ ਕੇ ਦੇਖ ਲਓ, ਕਿਹੜੇ ਕਿਹੜੇ ਵਾਅਦੇ ਉਹਨਾਂ ਨੇ ਸਿੱਖਾਂ ਨਾਲ ਕੀਤੇ, ਉਹਨਾਂ 'ਚ ਕੋਈ ਪੂਰਾ ਕੀਤਾ? ਪੰਜਾਬੀ ਸੂਬਾ ਲੈਣ ਵਾਸਤੇ 20 ਸਾਲ ਸਾਨੂੰ ਮੋਰਚੇ ਲਾਣੇ ਪੈ ਗਏ, ਉਹ ਵੀ ਤੁਸੀਂ ਲੰਗੜਾ ਦੇਤਾ। ਤੁਸੀਂ ਸਿੱਖਾਂ ਕੋਲੋਂ ਰਾਜਧਾਨੀ ਖੋਹ ਲਈ, ਪਾਣੀ ਖੋਰਿਆ, ਤੇ ਅਨੰਦਪੁਰ ਦਾ ਮਤਾ ਕਿਉਂ ਨਾ ਮੰਗਦੇ? ਅਨੰਦਪੁਰ ਦਾ ਮਤਾ ਖਾਲੀ ਅਕਾਲੀ ਦਲ ਨੇ ਨਹੀਂ ਮੰਗਿਆ। ਅਨੰਦਪੁਰ ਦਾ ਮਤਾ ਆਪਣੇ ਅਨੁਸਾਰ ਤਾਮਿਲਨਾਡੂ ਨੇ ਮੰਗਿਆ, ਕੇਰਲਾ ਨੇ ਮੰਗਿਆ, ਆਂਧਰਾ ਨੇ ਮੰਗਿਆ। ਉਹ ਸਟੈਂਡ ਕਰਦੇ ਹਨ। ਜਦ ਸਰਦਾਰ ਸੁਖਬੀਰ ਸਿੰਘ ਓਪੋਜੀਸ਼ਨ ਦਾ ਲੀਡਰ ਬਣੇਗਾ ਨਾ, ਫਿਰ ਸਾਰਿਆਂ ਨੂੰ ਲੈ ਕੇ ਜਾਏਗਾ ਪ੍ਰਾਈਮ ਮਿਨਿਸਟਰ ਕੋਲ, ਸਾਨੂੰ ਵੱਧ ਅਧਿਕਾਰ ਲੈ ਕੇ ਦੇ। ਇਸ ਵਾਸਤੇ ਆਉਣ ਵਾਲੇ ਸਮੇਂ ਵਿੱਚ ਅਸੀਂ ਸ਼੍ਰੋਮਣੀ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਹੱਥ ਮਜ਼ਬੂਤ ਕਰੀਏ। ਮੈਨੂੰ ਪਤਾ ਲੱਗਾ ਕਿ ਇਸ ਸਮਾਗਮ ਵਿੱਚ ਰਾਜਕੁਮਾਰੀ ਕੋਕਲਾ ਜੀ ਆਏ ਹਨ ਆਪਣੇ ਕਾਰਪੋਰੇਟਰ ਦੇ ਨਾਲ, ਜੋ ਉਹਨਾਂ ਨੇ ਸੇਵਾ ਕੀਤੀ ਹੈ ਇਸ ਜਗ੍ਹਾ ਦੀ। ਮੈਂ ਦਿਲ ਦੀ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ। ਹੁਣ ਮੈਂ ਬੀਬੀ ਰਣਜੀਤ ਕੌਰ ਨੂੰ ਬੇਨਤੀ ਕਰਾਂਗਾ ਕਿ 2 ਮਿੰਟ ਦਾ ਮਤਲਬ ਕਿ 2 ਮਿੰਟ, ਕਿਉਂਕਿ ਪ੍ਰਧਾਨ ਸਾਹਿਬ ਨੇ ਜਾਣਾ ਹੈ। ਮੈਂ ਪ੍ਰਧਾਨ ਸਾਹਿਬ ਕੋਲੋਂ ਇਜਾਜ਼ਤ ਲੈ ਕੇ ਕਿਹਾ, ਮੈਂ ਕਿਹਾ ਤੁਸੀਂ ਬੋਲ ਕੇ ਚਲੇ ਜਾਓਗੇ ਤੇ ਬੀਬੀ ਕਹੇਗੀ ਪ੍ਰਧਾਨ ਚਲਾ ਗਿਆ ਤੇ ਮੈਨੂੰ ਬੁਲਾਇਆ ਨਹੀਂ, ਬਾਅਦ ਬੁਲਾਇਆ ਹੈ। ਤੇ ਇਸ ਵਾਸਤੇ ਮੈਂ ਪਹਿਲੇ ਬੁਲਾ ਕੇ, ਮੇਰੀ ਕੋਈ ਸ਼ਿਕਾਇਤ ਨਾ ਕਰੋ, ਪਰ ਵਕਤ ਦੀ ਪਾਬੰਦੀ ਤੁਸੀਂ ਰੱਖਣੀ ਹੈ। बहुत ही सत्कारयोग साध संगत जी और स्टेज ते बैठे हुए पतवंते सज्जन और सामने बैठी साध संगत जी, आपां गज वज के फतेह दी सांझ करिए। वाहिगुरू जी का खालसा, वाहिगुरू जी की फतेह। मैं पहले तो दिल्ली की संगत का बहुत बहुत धन्यवाद करती हाँ। कल सारी संगत ने उस महान जरनैल, वो जरनैल महाराजा जस्सा सिंह रामगढ़िया जी, जो कि 5 जरनैलों चों एक जरनैल, जिन्हों की 3जी जन्म शताब्दी 5 मई को आ रही है। और धन्यवाद करती हैं श्रोमणी कमेटी का, जिन्हों ने जो प्रोग्राम है उसका आगाज़ कल दिल्ली तो किया। दिल्ली में जो महान खालसा फतेह मार्च निकलिया है, वो सारिया संगतां ने वध चढ़ के हिस्सा लिया। खास करके यूथ के बच्चे जोड़े से बहुत ज़्यादा सी, आप सब का धन्यवाद करते हैं। और मैं श्रोमणी कमेटी का बहुत बहुत धन्यवाद करती हाँ धामी साहब का। मैं हुणे न्यूज़ पढ़ी है कि डिब्रूगढ़ जेल में जेड़े NSA के चक्कर च बंद किए हुए हैं, उन्होंने हुण उन्होंने परिवार के मैंबर मिल सकते हैं। बहुत बहुत धन्यवाद करते हैं श्रोमणी गुरुद्वारा प्रबंधक कमेटी का, श्रोमणी अकाली दल का, जो हमेशा सिखा वास्ते खड़े ने। और मैनू 2 मिनट का टाइम दिता है बस, तो मैं सारी संगत नूं बहुत बहुत इस दिन की बधाई देनी हाँ। और मैं कहनी हाँ कि सारी संगत गज वज के इस तरह ही अपने महान जरनैलों के आपां दिन मनाइए। और जो असीं दिन मनावांगे तां ही साडी पनीरी नूं, साडे बच्चों नूं पता लगेगा। और कल ऐसे मैदान विच खालसाई खेडां होण जा रही हैं, तो मैं बेनती करदी हां कि सारी संगत अपने बच्चों नाल इत्थे जरूर पहुँचो और खालसाई खेडां देखो। जो आनंदपुर साहब नहीं जा सके वो नज़ारा इत्थे देखोगे तुसीं। इन्ना कुछ कहंदे मैं सारी संगत नूं बधाई दिंदे होए फतेह दी सांझ करदी हां। वाहिगुरू जी का खालसा, वाहिगुरू जी की फतेह। 2 मिनट लगाए थे। परम सत्कारयोग गुरु रूप साध संगत, अज सरदार प्रकाश सिंह जी बादल सिख कौम के भीषम पितामह ते महान लीडर, अज तबीयत उन्होंने थोड़ी ढिली हो गई सी। इतने वड्डे पोलिटिकल लीडर के फर्जंद
ਸਰਦਾਰ ਸੁਖਬੀਰ ਸਿੰਘ ਬਾਦਲ ਆਪਣੇ ਪਿਤਾ ਦੀ ਤਬੀਅਤ ਢਿੱਲੀ ਹੋਣ ਤੇ ਸਾਰੇ ਪ੍ਰੋਗਰਾਮ ਰੱਦ ਕਰ ਦਿੰਦੇ ਹਨ। ਪਰ ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਇਸ ਮੌਕੇ ਤੇ ਉਹ ਅਕਾਲ ਪੁਰਖ ਆਪ ਸਹਾਈ ਹੋ ਕੇ ਆਪ ਡਾਕਟਰ ਬਣ ਕੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਤਬੀਅਤ ਠੀਕ ਕਰਨਗੇ। ਤੁਸੀਂ ਗੁਰੂ ਤੇ ਭਰੋਸਾ ਰੱਖੋ ਔਰ ਜਿਹੜੀ ਤੁਸੀਂ ਇਹ ਪ੍ਰੋਗਰਾਮ ਧਾਮੀ ਸਾਹਿਬ ਨਾਲ ਮਿਲ ਕੇ ਬਣਾਇਆ ਹਨ ਉਸ ਦੇ ਲਈ ਤੁਹਾਡਾ ਹਾਜ਼ਰ ਹੋਣਾ, ਦਿੱਲੀ ਦੀ ਸੰਗਤ ਨੂੰ ਸੰਦੇਸ਼ ਦੇਣਾ, ਇਹ ਤੁਹਾਡਾ ਫਰਜ਼ ਹੈ। ਮੈਂ ਸ਼ੁਕਰਗੁਜ਼ਾਰ ਹਾਂ ਉਸ ਅਕਾਲ ਪੁਰਖ ਦਾ। ਭੁੰਦੜ ਸਾਹਿਬ ਖੁਸ਼ਕਿਸਮਤੀ ਨਾਲ ਸਾਡੇ ਨਾਲ ਹੀ ਸਨ, ਅਸੀਂ ਉਹਨਾਂ ਦੇ ਘਰ ਸਾਂ ਤੇ ਉਹਨਾਂ ਨੇ ਬੇਨਤੀ ਕਰਨ ਤੇ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਆਏ ਨੇ। ਇਹਨਾਂ ਨੇ ਬੋਲਦਿਆਂ ਸਾਰ ਵਾਪਸ ਜਾਣਾ ਹੈ ਤਾਂ ਕਿ ਕੋਈ ਲੋੜ ਪਵੇ ਤਾਂ ਉਹ ਆਪਣੇ ਪਿਤਾ ਪਾਸ ਹਾਜ਼ਰ ਰਹਿਣ। ਮੈਂ ਬੇਨਤੀ ਕਰਾਂਗਾ ਹੁਣ ਸਿੱਖ ਕੌਮ ਦੇ ਜਰਨੈਲ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਉਹ ਆਉਣ, ਆਪਣੇ ਵਿਚਾਰ ਰੱਖਣ ਤੇ ਮੈਂ ਮਨਜੀਤ ਸਿੰਘ ਨੂੰ ਕਹਿੰਦਾ ਕਿ ਕਿਰਪਾਨ ਕਿੱਥੇ ਜੀਕੇ ਤੇ ਚੱਕਣ ਚਲਾ ਗਿਆ। ਸੋ ਪ੍ਰਧਾਨ ਸਾਹਿਬ ਜੀ ਦੇ ਬੋਲਣ ਤੋਂ ਪਹਿਲਾਂ ਸਰਦਾਰ ਪਰਮਜੀਤ ਸਿੰਘ ਜੀ ਸਰਨਾ ਉਹ ਸਨਮਾਨ ਕਰਨਗੇ। ਉਹਨਾਂ ਨਾਲ ਸਰਦਾਰ ਮਨਜੀਤ ਸਿੰਘ ਜੀ ਜੀਕੇ, ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਸਾਰੇ ਅੱਗੇ ਹੋ ਕੇ ਕਿਰਪਾ ਕਰਕੇ ਸਾਹਮਣੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਉਹਨਾਂ ਦਾ ਸਨਮਾਨ ਕਰਨਗੇ। ਨਾਲ ਹੀ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਬੋਲੇ ਸੋ ਨਿਹਾਲ। ਸੋ ਆਓ ਬੜੇ ਪਿਆਰ ਸਤਿਕਾਰ ਨਾਲ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਆਪ ਜੀ ਦੇ ਰੂਬਰੂ ਹੋ ਰਹੇ ਨੇ। ਉਹਨਾਂ ਦੇ ਬੋਲਣ ਤੋਂ ਪਹਿਲਾਂ ਇੱਕ ਚੜ੍ਹਦੀ ਕਲਾ ਦਾ ਜੈਕਾਰਾ ਲਾਵਾਂਗੇ ਜੀ। ਬੋਲੇ ਸੋ ਨਿਹਾਲ। ਗੁਰੂ ਮਹਾਰਾਜ ਦੀ ਪਾਵਨ ਤੇ ਪਵਿੱਤਰ ਹਜ਼ੂਰੀ 'ਚ ਬਿਰਾਜਮਾਨ ਗੁਰੂ ਰੂਪੀ ਸਾਧ ਸੰਗਤ ਜੀ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਸਿੱਖ ਪੰਥ ਦੇ ਮਹਾਨ ਜਰਨੈਲ ਜੱਸਾ ਸਿੰਘ ਰਾਮਗੜੀਆ ਜੀ ਦੀ 300 ਸਾਲਾ ਸ਼ਤਾਬਦੀ ਨੂੰ ਮਨਾਉਣ ਵਾਸਤੇ ਅੱਜ ਸਮਾਗਮ ਰੱਖਿਆ ਹੈ। ਕੀਰਤਨ ਦਰਬਾਰ, ਕੀਰਤਨ ਸੁਣੇ ਜਾਣਗੇ। ਜਿਹੜੀਆਂ ਕੌਮਾਂ ਆਪਣੇ ਇਤਿਹਾਸ ਨੂੰ ਯਾਦ ਰੱਖਦੀਆਂ, ਜਿਹੜੀਆਂ ਕੌਮਾਂ ਆਪਣੇ ਲੀਡਰਾਂ ਦੇ ਇਤਿਹਾਸ ਨੂੰ ਯਾਦ ਰੱਖਦੀਆਂ, ਉਹੀ ਕੌਮਾਂ ਅੱਗੇ ਵਧਦੀਆਂ। ਸਿੱਖ ਕੌਮ ਦਾ, ਸਿੱਖ ਧਰਮ ਦਾ ਇਤਿਹਾਸ ਦੇਖੋ, ਬੜਾ ਕੁਰਬਾਨੀ ਵਾਲਾ ਇਤਿਹਾਸ ਹੈ। ਇੱਕੋ ਇੱਕ ਮਿਸਾਲ ਹੋਊਗੀ ਕਿ ਆਪਣੇ ਗੁਰੂ ਸਾਹਿਬਾਨ ਨੇ ਕਿਸੇ ਹੋਰ ਧਰਮ ਵਾਸਤੇ, ਬਚਾਉਣ ਵਾਸਤੇ ਆਪਣੀ ਸ਼ਹਾਦਤ ਦੇ ਦਿੱਤੀ। ਇਹ ਜੀ ਮਿਸਾਲ ਕਿਤੇ ਨਹੀਂ ਹੈ। ਮੈਂ ਪਾਰਲੀਮੈਂਟ 'ਚ ਸਾਡੀ ਡਿਬੇਟ ਚੱਲ ਰਹੀ ਸੀ ਤੇ ਮੈਨੂੰ ਮੌਕਾ ਮਿਲਿਆ ਉੱਥੇ ਬੋਲਣ ਦਾ, ਤੇ ਗੱਲਾਂ ਚੱਲ ਰਹੀਆਂ ਸੀ ਕਿ ਆਹ ਪਾਰਟੀ ਕਮਿਊਨਲ ਹੈ, ਆਹ ਪਾਰਟੀ ਕਮਿਊਨਲ ਹੈ। ਮੈਂ ਉੱਥੇ ਗੱਲ ਕੀਤੀ, ਮੈਂ ਕਿਹਾ ਸਭ ਤੋਂ ਸੈਕੂਲਰ ਧਰਮ ਸਿੱਖ ਧਰਮ ਹੈ। ਆਪਾਂ ਰੋਜ਼ ਅਰਦਾਸ ਕਰਦੇ ਹਾਂ, ਆਪਾਂ ਇਕੱਲੇ ਸਿੱਖਾਂ ਦੀ ਚੜ੍ਹਦੀ ਕਲਾ ਵਾਸਤੇ ਨਹੀਂ, ਆਪਾਂ ਸਰਬੱਤ ਦੇ ਭਲੇ ਵਾਸਤੇ ਅਰਦਾਸ ਕਰਦੇ ਹਾਂ। ਮੈਂ ਪਾਰਲੀਮੈਂਟ ਦੱਸਿਆ, ਮੈਂ ਕਿਹਾ ਸਾਡੇ ਗੁਰੂਆਂ ਨੇ ਥੋੜੀ ਦੂਜੇ ਧਰਮਾਂ ਨੂੰ ਬਚਾਉਣ ਵਾਸਤੇ ਆਪਣਾ ਸੀਸ ਦਿੱਤਾ। ਮੈਂ ਕਿਹਾ ਦੁਨੀਆ ਦੱਸੋ ਇਹ ਜੀ ਕਿਤੇ ਮਿਸਾਲ ਹੈ। ਤੇ ਜਦੋਂ ਗੱਲਾਂ ਹੁੰਦੀਆਂ ਟੀਵੀ 'ਚ ਪਿੱਛੇ ਚੱਲ ਰਿਹਾ ਸੀ ਖਾਲਿਸਤਾਨ ਖਾਲਿਸਤਾਨ ਖਾਲਿਸਤਾਨ, ਤੇ ਅੱਜ NCERT ਦੀ ਜਿਹੜੀ ਕਿਤਾਬ ਜਿਵੇਂ ਹੁਣ ਸਰਨਾ ਸਾਹਿਬ ਨੇ, ਮਨਜੀਤ ਜੀ ਕੇ ਨੇ ਜ਼ਿਕਰ ਕੀਤਾ, ਉੱਥੇ ਲਿਖਿਆ ਗਿਆ ਆਨੰਦਪੁਰ ਸਾਹਿਬ ਰੈਜ਼ੋਲੂਸ਼ਨ ਖਾਲਿਸਤਾਨ ਹੈ। ਝੂਠਾ ਪ੍ਰਚਾਰ।
ਸਿੱਖ ਪੰਥ ਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ। ਆ ਦੇਸ਼ ਸਾਡਾ ਹੈ, ਅਸੀਂ ਆਜ਼ਾਦ ਕਰਾਇਆ ਹੈ। ਜੇ ਆਜ਼ਾਦੀ ਦਾ ਇਤਿਹਾਸ ਦੇਖ ਲਓ, ਅੰਗਰੇਜ਼ਾਂ ਨੇ ਜੇ ਫਾਂਸੀ ਦਿੱਤੇ 80-90% ਤੋਂ ਵੱਧ ਸਿੱਖ ਸੀ ਜਿਨ੍ਹਾਂ ਨੂੰ ਦਿੱਤੇ। ਕਾਲਾ ਪਾਣੀ ਦੀ ਜੇਲ੍ਹ ਤੁਹਾਨੂੰ ਭੇਜਿਆ। ਜੇ ਕਿਤੇ ਬੰਬ ਡਿੱਗੇ ਤੇ ਪੰਜਾਬ ਤੇ ਹੀ ਡਿੱਗਦੇ ਸੀ। ਜਦੋਂ ਪਾਰਟੀਸ਼ਨ ਹੋਈ, ਪਾਕਿਸਤਾਨ ਤੋਂ ਆਪਾਂ ਦੇਸ਼ ਦਾ ਅਲੱਗ ਹੋਇਆ, ਤੇ ਆਪਣੇ ਭੈਣ ਭਰਾ ਪਰਿਵਾਰ ਕਿਵੇਂ ਉੱਥੋਂ ਉੱਜੜ ਕੇ ਆਏ, ਕਿਵੇਂ ਕਿੰਨੇ ਸ਼ਹੀਦ ਕੀਤੇ ਗਏ। ਤੁਸੀਂ ਕਹਿੰਦੇ ਕੋਈ ਮੱਧ ਪ੍ਰਦੇਸ਼ ਦਾ ਕੋਈ ਸ਼ਹੀਦ ਹੋਇਆ ਜਾਂ ਕੋਈ ਹੋਰ ਕਿਸੇ ਨੂੰ ਪਤਾ ਲੱਗਿਆ? ਜੇ ਦੇਸ਼ ਨੂੰ ਅੰਨ ਦੀ ਲੋੜ ਹੈ, ਪੰਜਾਬ ਦੇ ਬਹਾਦਰ ਕੌਮ ਨੇ ਸਾਰੇ ਭੰਡਾਰ ਭਰ ਦਿੱਤੇ। ਆਪਣੀ ਪੰਥ ਦੀਆਂ 3 ਇੰਸਟੀਟਿਊਸ਼ਨਸ ਹੈ। ਮੈਂ ਸਾਰੀ ਖਾਲਸਾ ਪੰਥ ਨੂੰ ਬੇਨਤੀ ਕਰਨਾ ਹੈ, ਉਸ ਇੰਸਟੀਟਿਊਸ਼ਨਸ ਨੂੰ ਬਚਾ ਕੇ ਰੱਖੋ। ਸ਼੍ਰੀ ਅਕਾਲ ਤਖਤ ਸਾਹਿਬ ਆਪਣੀ ਸੁਪਰੀਮ ਅਥਾਰਟੀ ਹੈ। ਖਾਲਸਾ ਪੰਥ ਦਾ ਪਾਰਲੀਮੈਂਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਤੇ ਖਾਲਸਾ ਪੰਥ ਦੀ ਫੌਜ ਸ਼੍ਰੋਮਣੀ ਅਕਾਲੀ ਦਲ ਹੈ। ਅੱਜ ਕੋਸ਼ਿਸ਼ਾਂ ਹੋ ਰਹੀਆਂ ਕਿ ਤੁਹਾਡੀ ਤਾਕਤ ਨੂੰ ਕਮਜ਼ੋਰ ਕਰਨ ਦਾ ਤਾਕਤ ਦਿੱਤਾ ਗਿਆ ਹੈ। ਮਤਲਬ ਕੀ ਹੈ ਕਿ ਆ ਇੰਸਟੀਟਿਊਸ਼ਨਸ ਨੂੰ ਕਮਜ਼ੋਰ ਕਰ ਦਿਓ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਾਰਲੀਮੈਂਟ ਦੇ ਐਕਟ 1920 ਚ ਬਣੀ, 102 ਸਾਲ ਪੁਰਾਣੀ, ਅੰਗਰੇਜ਼ ਵੀ ਨਹੀਂ ਕੁਝ ਕਰ ਸਕੇ, ਤੇ ਅੱਜ ਦੇ ਹੁਕਮਰਾਨਾਂ ਨੇ ਤੋੜ ਦਿੱਤੀ। ਮਤਲਬ ਕਿ ਇसी ਕਮਜ਼ੋਰ ਕਰ ਦਿਓ। ਅੱਜ ਜਿਨ੍ਹਾਂ ਨੂੰ ਕਾਬਜ਼ ਕੀਤਾ ਹਰਿਆਣਾ ਕਮੇਟੀ ਬਣਾ ਕੇ, ਤੁਸੀਂ ਸਾਰੇ ਜਾਣਦੇ ਹੋ ਉਹਨਾਂ ਦਾ ਪਿਛੋਕੜ ਕੀ ਹੈ। ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਗਈ, ਉਦੋਂ ਬਣੀ ਸੀ ਜਦੋਂ ਮਹੰਤਾਂ ਦਾ ਗੁਰੂ ਘਰਾਂ ਉੱਤੇ ਕਾਬਜ਼ ਸੀ, ਇਹ ਜਿਹੀਆਂ ਬੇਅਦਬੀਆਂ ਕਰਦੇ ਸੀ, ਤੇ ਆਪਣੇ ਬਜ਼ੁਰਗਾਂ ਨੇ ਸੋਚਿਆ ਕਿ ਆਪਾਂ ਇਕੱਠੇ ਹੋਈਏ, ਗੁਰੂ ਘਰਾਂ ਦੀ ਸੇਵਾ ਆਪਣੇ ਕੰਟਰੋਲ 'ਚ ਲਈਏ। ਉਦੋਂ ਦੀ ਲੀਡਰਸ਼ਿਪ ਨੇ ਇਕੱਠੇ ਹੋ ਕੇ ਮਹੰਤਾਂ ਨੂੰ ਤੋਂ ਆਜ਼ਾਦ ਕਰਾਏ, ਗੁਰੂ ਘਰ ਤੇ ਆਪਣੀ ਸੇਵਾ ਸੰਭਾਲੀ। ਜਦੋਂ ਸੇਵਾ ਸੰਭਾਲੀ ਤੇ ਉਦੋਂ ਉਸ ਟਾਈਮ ਦੀ ਲੀਡਰਸ਼ਿਪ ਨੇ ਸੋਚਿਆ ਕਿ ਆਪਾਂ ਨੂੰ ਇੱਕ ਫੌਜ ਚਾਹੀਦੀ ਹੈ, ਜਿਹੜਾ ਕੋਈ ਹਮਲਾ ਕਰੇ ਤੇ ਉਹ ਅੱਗੇ ਲੜਾਈ ਲੜ ਸਕੇ। ਆ ਫੌਜ ਕੋਈ ਤਲਵਾਰਾਂ ਵਾਲੀ ਫੌਜ ਨਹੀਂ, ਬੰਦੂਕਾਂ ਵਾਲੀ ਨਹੀਂ, ਸਿਆਸੀ ਤਾਕਤ। ਕਿਉਂਕਿ ਆਪਣੇ ਗੁਰੂ ਸਾਹਿਬਾਨ ਨੇ ਆਪਾਂ ਨੂੰ ਮੀਰੀ ਪੀਰੀ ਦਾ ਸਿਧਾਂਤ ਦਿੱਤਾ ਹੈ। ਮਤਲਬ ਕਿ ਧਰਮ ਤਾਂ ਵੱਧ ਸਕਦਾ ਜੇ ਤੁਹਾਡੇ ਕੋਲੇ ਸਿਆਸੀ ਤਾਕਤ ਹੋਏ। ਉਹੀ ਨਿਸ਼ਾਨਾ ਦੇਖਦੇ ਹੋਏ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਗਠਨ ਹੋਇਆ, ਉਦੋਂ ਦੀ ਲੀਡਰਸ਼ਿਪ ਨੇ 1 ਮਹੀਨੇ ਬਾਅਦ ਸ਼੍ਰੋਮਣੀ ਅਕਾਲੀ ਦਲ ਨੂੰ ਜਨਮ ਦਿੱਤਾ। ਸ਼੍ਰੋਮਣੀ ਅਕਾਲੀ ਦਲ ਤੁਹਾਡੀ ਆਪਣੀ ਪਾਰਟੀ ਹੈ, ਤੁਹਾਡੇ ਬਜ਼ੁਰਗਾਂ ਦੀ ਖੂਨ ਪਸੀਨੇ ਨਾਲ ਸੀਜੀ ਹੋਈ ਪਾਰਟੀ ਹੈ। ਆ ਕਿਸੇ ਦੀ ਜਾਇਦਾਦ ਨਹੀਂ, ਨਾ ਸੁਖਬੀਰ ਸਿੰਘ ਬਾਦਲ ਦੀ ਹੈ, ਨਾ ਕਿਸੇ ਦੀ। ਅੱਜ ਮੈਨੂੰ ਦਾਸ ਨੂੰ ਸੇਵਾ ਮਿਲੀ ਹੈ, ਕੱਲ ਕਿਸੇ ਹੋਰ ਨੂੰ ਸੇਵਾ ਦਿੱਤੀ ਜਾਊਗੀ। ਪਰ ਜੇ ਆਪਣੀ ਇੰਸਟੀਟਿਊਸ਼ਨਸ ਤਗੜੀਆਂ, ਫਿਰ ਤੁਹਾਨੂੰ ਫਿਕਰ ਕਰਨ ਦੀ ਲੋੜ ਨਹੀਂ। ਖਾਲਸਾ ਪੰਥ ਜਿੱਥੇ ਦੁਨੀਆ 'ਚ ਤੇ ਪੰਜਾਬ ਤੇ ਦੇਸ਼ ਦੇ ਅੰਦਰ ਬਸ ਰਿਹਾ ਹੈ, ਅਸਲੀ ਉਹਨਾਂ ਦੇ ਪੇਕੇ ਪੰਜਾਬ ਹੈ। ਪੰਜਾਬ ਆਪਣਾ ਘਰ ਹੈ। ਸਿਆਣੇ ਕਹਿੰਦੇ ਜੇ ਪੇਕੇ ਤਗੜੇ ਹੈ ਤੇ ਫਿਰ ਬਾਅਦ ਇਸ ਫਿਕਰ ਕਰਨ ਦੀ ਲੋੜ ਨਹੀਂ। ਪਰ ਜਿੰਨੀਆਂ ਵੀ ਹੁਣ ਪਾਰਟੀਆਂ ਲੱਗੀਆਂ, ਤੁਹਾਨੂੰ ਕਮਜ਼ੋਰ ਕਰਨ ਨੇ। ਸ਼੍ਰੋਮਣੀ ਅਕਾਲੀ ਦਲ ਦੀ ਜਦੋਂ ਵੀ ਸਰਕਾਰ ਆਈ, ਮੁੱਖ ਮੰਤਰੀ ਬਾਦਲ ਸਾਹਿਬ ਦੀ ਸੋਚ ਸੀ, ਜਿਵੇਂ ਅੱਜ ਆਪਾਂ ਸਮਾਗਮ ਕਰ ਰਹੇ ਹਾਂ, ਜਿੰਨੀਆਂ ਵੀ ਸ਼ਤਾਬਦੀਆਂ ਆਈਆਂ, ਕਰੋੜਾਂ ਰੁਪਏ ਲਾ ਕੇ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਨੇ ਬੜੇ ਧੂਮਧਾਮ ਨਾਲ ਸ਼ਤਾਬਦੀਆਂ ਮਨਾਈਆਂ। ਕਿਉਂ? ਕਿਉਂਕਿ ਇਹਨਾਂ ਸ਼ਤਾਬਦੀਆਂ ਮਨਾਉਣ ਦੇ ਸਮੇਂ ਜਿਹੜੇ ਨੌਜਵਾਨ ਬੱਚੇ ਹੈ, ਜਦੋਂ ਦੇਖਦੇ ਆ ਇਤਿਹਾਸ ਬਾਰੇ, ਜਦੋਂ ਸੁਣਦੇ ਆ ਸਾਰੀਆਂ ਗੱਲਾਂ ਸੁਣਦੇ ਆ, ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਇਤਿਹਾਸ ਕੀ ਹੈ। ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਨੇ ਜਦੋਂ ਦੀ ਸਰਕਾਰ ਬਣੀ ਇਹ ਤੋਂ ਪਹਿਲੇ
फैसला किया कि पंजाब सरकार तरफों पूरे खालसा पंथ का जो इतिहास है उन्होंने संभालना है। असी उदों 600 करोड़ रुपया ला के विरासते खालसा बनाया, आनंदपुर साहब बनाया। छोटे घल्लूघरा की यादगार बनाई, वड्डे घल्लूघरा की यादगार बनाई। इत्थे बहुत संगत बैठे होने लोग जिन्होंने पता नहीं वड्डे घल्लूघरा बारे, जो 30,000 तो वध सिंह सिंघणियां नूं शहीद किया गया सी, वो यादगार बनाई। बाबा बंदा सिंह बहादुर जी की यादगार बनाई। तुसी दसो अकली श्रोमणी अकाली दल की सरकार ने बनाई है, एक भी कोई कांग्रेस या किसी ने सोच भी नहीं सकते कि बनानी है। जिवें मैं कहा कि सैकुलर नेचर खालसा पंथ ही है, श्रोमणी अकाली दल गुरुआं दे दसे रास्ते दे चलने वाली पार्टी है। भगवान वाल्मीकि जी की पवित्र स्थान भी बादल साहब ने बनाया, गुरु रविदास जी महाराज का पवित्र स्थान भी थोड़ी श्रोमणी अकाली दल की सरकार ने बनाया। दुर्गा नाम मंदिर के चारों तरफ भी पूरी डेवलपमेंट श्रोमणी अकाली दल की सरकार ने कराया, और किसी सरकार ने नहीं कराया। अज आपां नूं पछाणन की लोड़ है किहड़े पंथ दे नाल है, किहड़े पंथ दे दोषी है। पहरावा पंथ वर्गा पाउणगे, दिखाउणगे, गल्लां करनगे खालसा पंथ दी, पर है खालसा पंथ दे दुश्मन। उन्हां एजेंसियां उन्हां ताकतां नाल रले है जिहड़ी थोड़ी अपनी कौम नूं कमजोर करना चाहुंदी है। इस करके आपां नूं पछाणन दी लोड़ है। मैं धन्नवादी हां एडवोकेट धामी साहब का, जो SGPC के प्रधान है। जो गल चली इत्थे बैठे सरना साहब नाल असीं सारी विचारां कर रहे सी कि महाराज जस्सा सिंह रामगढ़िया जी की शताब्दी आ रही है, किवें मनाईए, क्योंकि अपनी जिंदगी विच इक्को ही मौका है आप शताब्दी मनाउण दा। ते जो गल्लां होईयां, मैं इन्हां नूं बेनती की कि मैं श्रोमणी गुरुद्वारा प्रबंधक कमेटी के प्रधान साहब नूं बेनती करांगा कि पूरे धूमधाम नाल मनाउणी चाहिदी है शताब्दी, पैसे की कमी नहीं होनी चाहिदी है। ते सारी संगतां रामगढ़िया एसोसीएशन है सारी, सरना साहब मनजीत जी के सारे इकट्ठे होए असी ते फैसला किया। ते बड़ी खुशी है कि सारे ने इकट्ठे होकर बड़े धूमधाम नाल शताब्दी मना रहे हैं। जो नगर कीर्तन पंजाब जो 15 दिन मतलब पंजाब असी कह सेवा सानू दिओ, उत्थे भी पूरा इंतजाम हो रहा, क्योंकि ये फायदे है। क्योंकि जो जिमें जिमें आ काफला जाऊगा आप नगर कीर्तन अपने पूरे पंजाब या हरियाणे जिथे भी जाएगा, जो बच्चे जुड़नगे, जो लोग जुड़नगे, उन्होंने इतिहास पता होगा कि किवें खालसा पंथ के जरनैलों ने किवें बहादरी नाल जुल्म के खिलाफ लड़ाई लड़ी। देखो मुगलों ने अपने देश ते कब्जा किया, मुगलों ने इत्थे आके लुटिया कुटिया, सारे जुल्म किए। आ खालसा कौम है जिन्होंने मुगलों के उत्ते आके कब्जा किया। आ थोड़ी बहादरी है। इस करके मैं सारी संगत का धन्यवाद करदा, तुसी अज सारा समा कढ़ के तुसी इस प्रोग्राम च आए हो श्रोमणी अकाली दल के प्रधान होने के नाते, क्योंकि श्रोमणी अकाली दल एक परिवार है, कौम का परिवार है। उहदे मुखी के नाते मैं सारिਆਂ ਨੂੰ जी आए कहना ते धन्यवाद करदा है ते फतेह आज करके आगे लेना है। वाहिगुरू जी का खालसा, वाहिगुरू जी की फतेह। परम सत्कारयोग गुरु रूप साध संगत, वाहिगुरू जी का खालसा, वाहिगुरू जी की फतेह। मैं धन्नवादी हाँ। सिर्फ 12-13 मिनट बोलने वास्ते, ये दिल्ली दे संगत दे दर्शन करने वास्ते
ਸਰਦਾਰ ਸੁਖਬੀਰ ਸਿੰਘ ਪ੍ਰਧਾਨ ਆਏ ਤੇ ਵਾਪਸ ਆਪਣੇ ਪਿਤਾ ਦਾ ਹਾਲ ਪੁੱਛਣ ਜਾ ਰਹੇ ਹਨ। ਮੈਂ ਸਭ ਤੋਂ ਪਹਿਲਾਂ ਧੰਨਵਾਦੀ ਹਾਂ ਆਲ ਇੰਡੀਆ ਰਾਮਗੜੀਆ ਫੈਡਰੇਸ਼ਨ ਉਹਨਾਂ ਦੇ ਪ੍ਰਧਾਨ ਸਰਦਾਰ ਸੁਖਦੇਵ ਸਿੰਘ ਰਿਆਤ ਦਾ, ਜਿਨ੍ਹਾਂ ਨੇ ਇਸ ਸਮਾਗਮ ਨੂੰ ਕਰਾਉਣ ਲਈ ਸ਼੍ਰੋਮਣੀ ਕਮੇਟੀ ਕੋਲ ਔਰ ਪ੍ਰਧਾਨ ਸਾਹਿਬ ਬਾਦਲ ਸਾਹਿਬ ਕੋਲ ਤੇ ਉਹਨਾਂ ਕੋਲ ਕਈ ਵਾਰ ਗਏ। ਤੇ ਮੈਂ ਇਹ ਸਮਝਦਾ ਕਿ ਜਿਸ ਤਰ੍ਹਾਂ ਦਾ ਉਹ ਸਰਦਾਰ ਜੱਸਾ ਸਿੰਘ ਰਾਮਗੜੀਏ ਬਾਰੇ ਪ੍ਰੋਗਰਾਮ ਚਾਹੁੰਦੇ ਸਨ, ਉਸ ਤੋਂ ਬਹੁਤ ਅੱਛਾ ਨਿਬੜਿਆ। ਇਸ ਪ੍ਰੋਗਰਾਮ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਸਾਡੇ ਨਾਲ ਸੰਬੰਧਿਤ ਮੈਂਬਰ ਸਾਹਿਬਾਨ ਦਾ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਉਹਨਾਂ ਦਾ ਪਰਸਨਲੀ ਨਾਂ ਲੈਣ ਤੋਂ ਪਹਿਲਾਂ ਮੈਂ ਧੰਨਵਾਦੀ ਹਾਂ ਨਾਮਧਾਰੀ ਦਰਬਾਰ ਦਾ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਪ੍ਰਵਾਨ ਕਰਕੇ ਲੰਗਰ ਵੀ ਲਾਏ, ਸਟਾਲ ਵੀ ਲਾਏ ਤੇ ਅੱਜ ਹਾਜ਼ਰੀ ਵੀ ਭਰ ਰਹੇ ਹਨ। ਮੈਂ ਧੰਨਵਾਦ ਕਰਨਾ ਚਾਹੁੰਦਾ ਸਰਦਾਰ ਰਾਣਾ ਪਰਮਜੀਤ ਸਿੰਘ ਉਹਨਾਂ ਦਾ। ਪਹਿਲਾ ਨਾਮ ਹੈ ਇਸ ਲਈ ਉਹਨਾਂ ਦਾ ਲਿਆ ਕਿ ਜਦ ਨਗਰ ਕੀਰਤਨ ਉਹਨਾਂ ਦੇ ਇਲਾਕੇ 'ਚ ਗਿਆ ਤਾਂ ਫਿਰ ਉੱਥੇ ਗੁਰੂ ਦੀ ਬੜੀ ਬਖਸ਼ਿਸ਼ ਸੀ। ਦੂਜਾ ਨਾਂ ਮੈਂ ਲੈਣਾ ਚਾਹੁੰਦਾ ਸਰਦਾਰ ਤਜਿੰਦਰ ਸਿੰਘ ਗੋਪੇ ਦਾ, ਜਿਸ ਨੇ ਇਸ ਜਗ੍ਹਾ ਦੇ ਵਿੱਚ ਭਾਰੀ ਔਕੜਾਂ ਦੇ ਬਾਵਜੂਦ ਔਰ ਆਪਣੇ ਇਲਾਕੇ ਦੇ ਵਿੱਚ ਜਿਸ ਸ਼ਾਨੋ ਸ਼ੌਕਤ ਨਾਲ ਆਸ-ਪਾਸ ਦੀਆਂ ਸਿੰਘ ਸਭਾਵਾਂ ਨੂੰ ਬੁਲਾ ਕੇ ਨਜ਼ਰਗੜ੍ਹ ਰੋਡ ਤੇ ਲੈ ਕੇ ਆਏ, ਉਹਨਾਂ ਦਾ ਧੰਨਵਾਦੀ ਹਾਂ। ਉਸ ਤੋਂ ਬਾਅਦ ਸਰਦਾਰ ਮੈਂ ਵਾਰਿਸ ਇਸ ਵਾਸਤੇ ਲੈ ਰਿਹਾ ਸ਼ੁਰੂ ਤੋਂ ਘੁੰਮਣ ਸਾਹਿਬ ਦਾ, ਸਰਦਾਰ ਅਮਰੀਕ ਸਿੰਘ ਜੀ ਵਿਕਾਸਪੁਰੀ, ਸਰਦਾਰ ਜਤਿੰਦਰ ਸਿੰਘ ਸੋਨੂ, ਜਿਨ੍ਹਾਂ ਨੇ ਬਹੁਤ ਬਿਹਤਰੀਨ ਕੰਮ ਕੀਤਾ। ਸਾਡੀ ਵੀ ਗਰਮੀ ਸਹੀ, ਬਾਕੀਆਂ ਦੀ ਵੀ ਗਰਮੀ ਸਹੀ। ਸਰਦਾਰ ਕੁਲਤਾਰਨ ਸਿੰਘ, ਸਰਦਾਰ ਆਪਣਾ ਨਾਮ ਭੁੱਲ ਰਿਹਾ ਇਸ ਵਕਤ, ਇਹਨਾਂ ਮੈਨੂੰ ਦੱਸੋ। ਸਰਦਾਰ ਬਲਦੇਵ ਸਿੰਘ ਰਾਣੀ ਬਾਗ, ਸਰਦਾਰ ਕਰਤਾਰ ਸਿੰਘ ਚਾਵਲਾ, ਸਰਦਾਰ ਜਤਿੰਦਰ ਸਿੰਘ ਸਾਨੀ, ਸਰਦਾਰ ਸੁਰਿੰਦਰ ਸਿੰਘ ਬੱਬਰ, ਸਰਦਾਰ ਸੁਰਿੰਦਰ ਸਿੰਘ ਦਾਰਾ, ਸਰਦਾਰ ਸਤਨਾਮ ਸਿੰਘ ਜੱਗਾ, ਸਰਦਾਰ ਸਤਨਾਮ ਸਿੰਘ ਖੀਵਾ, ਸਰਦਾਰ ਮਨਜੀਤ ਸਿੰਘ ਤੇ ਕਰਤਾ ਧਰਤਾ ਸਨ, ਸਰਦਾਰ ਮਨਜੀਤ, ਸਰਦਾਰ ਖੀਵਾ ਸਾਹਿਬ, ਮਹਿੰਦਰ ਸਿੰਘ ਸਾਹਿਬ। ਕੋਈ ਇੱਕ ਅੱਧ ਰਹਿ ਗਿਆ ਤਾਂ ਮੈਨੂੰ ਮਾफ़ ਕਰ ਦੇਣ, ਪਰ ਮੈਂ ਮਠਾਰੂ ਤੇ SGPC ਦਾ ਨਾ ਉਹ ਪ੍ਰਧਾਨ ਸਾਹਿਬ ਧੰਨਵਾਦ ਕਰਨਗੇ। ਮੈਂ ਇਹਨਾਂ ਸਾਰਿਆਂ ਦਾ ਧੰਨਵਾਦੀ ਹਾਂ ਤੇ ਉਹ ਮੈਂ ਭੁੱਲ ਗਿਆ ਸੀ ਤਾਂ ਮੈਂ ਕਿਹਾ ਚਲੋ ਮੈਂ ਹੁਣ ਬਹੁਤਾ ਵਕਤ ਨਹੀਂ ਲੈਣਾ ਚਾਹੁੰਦਾ ਤੇ ਮੈਂ ਬੇਨਤੀ ਕਰਾਂਗਾ 2 ਮਿੰਟ ਸਰਦਾਰ ਬਲਵਿੰਦਰ ਸਿੰਘ ਜੀ ਭੁੱਲਰ, ਬਹੁਤ ਸੀਨੀਅਰ ਅਕਾਲੀ ਲੀਡਰ, ਉਹ ਆਪਣੇ 2 ਮਿੰਟ ਲਈ ਵਿਚਾਰ ਰੱਖਣਗੇ। ਉਸ ਤੋਂ ਬਾਅਦ ਸਿੱਖ ਕੌਮ ਦੀ ਮਹਾਨ ਸ਼ਖਸੀਅਤ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ। ਜਤਿੰਦਰ ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਸਤਿਗੁਰੂ ਮਹਾਰਾਜ ਜੀ ਹਜ਼ੂਰੀ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਸਾਰੀ ਦਿੱਲੀ ਦੇ ਕੋਨੇ-ਕੋਨੇ ਤੋਂ ਇਸ ਸਮਾਗਮ 'ਚ ਪਹੁੰਚੀ ਹੋਈ ਸੰਗਤ, ਸਟੇਜ ਤੇ ਬਿਰਾਜਮਾਨ ਸਿੱਖ ਕੌਮ ਦੀ ਮਹਾਨ ਪਾਰਲੀਮੈਂਟ, ਉਹਦੇ ਪ੍ਰਧਾਨ ਸਾਹਿਬ ਧਾਮੀ ਸਾਹਿਬ, ਹੁਣੇ ਬੋਲ ਕੇ ਗਏ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਜੀ ਸਾਹਿਬ, ਪਹਿਲਾਂ GK ਸਾਹਿਬ, ਸਰਨਾ ਸਾਹਿਬ ਜੀ ਬੋਲ ਚੁੱਕੇ ਨੇ। ਸਾਰੇ SGPC
ਤੇ ਸਾਰੀਆਂ ਧਾਰਮਿਕ ਸੰਸਥਾਵਾਂ ਸਾਰੀਆਂ ਮਿਲ ਕੇ ਜਿਸ ਤਰ੍ਹਾਂ ਇਹ ਪ੍ਰੋਗਰਾਮ ਕਰ ਰਹੀਆਂ ਨੇ। ਮੈਂ ਕੱਲ੍ਹ ਵੀ ਕੀਰਤਨ ਦਰਬਾਰ ਦੇ ਵਿੱਚ ਸ਼ਾਮਲ ਸੀ, ਬਹੁਤ ਸਹਿਯੋਗ ਵੱਡਾ ਸੰਗਤ ਨੇ ਦਿੱਤਾ। ਅੱਜ ਵੀ ਸਾਰੇ ਮਿਲ ਕੇ ਜੋ ਇਹ ਸਮਾਗਮ ਹੋ ਰਿਹਾ ਹੈ, ਧਾਰਮਿਕ ਸਮਾਗਮ, ਇਸ 'ਚ ਵੀ ਬਹੁਤ ਵੱਡੀ ਸੰਗਤ ਦਾ ਉਤਸ਼ਾਹ ਹੈ। ਪਹਿਲਾਂ ਇਸ ਦੀ ਮੈਂ ਸਾਰੀ ਕੌਮ ਨੂੰ ਵਧਾਈ ਦਿੰਦਾ। ਤੁਸੀਂ ਕਹੋਗੇ ਵਧਾਈ ਤਾਂ ਪਹਿਲਾਂ ਹੀ ਬਹੁਤ ਦਿੱਤੀ ਗਈ, ਤੁਸੀਂ ਕਿਉਂ ਬਾਰ-ਬਾਰ ਦਿੰਦੇ ਹੋ? ਅਸੀਂ ਬਾਰ-ਬਾਰ ਤਾਂ ਦਿੰਦੇ ਹਾਂ ਕਿ ਬਹੁਤ ਦੇਰ ਤੋਂ ਅਸੀਂ ਦੇਖ ਰਹੇ ਹਾਂ। ਮੈਂ ਵੀ ਐਮਰਜੈਂਸੀ ਦੀਆਂ ਜੇਲ੍ਹਾਂ ਕੱਟਣ ਵਾਲਾ, ਇਹ ਦਿੱਲੀ DGP ਸੀ ਜਿਹੜੀ ਬਣੀ, 22 ਸਾਲ ਦੀ ਉਮਰ ਸੀ। ਉਸ ਜੇਲ੍ਹ 'ਚ ਪਹਿਲੀ ਜਿਹੜਾ ਜਥਾ ਸੀ ਸੰਤ ਬਾਬਾ ਫਤਿਹ ਸੋ ਲੈ ਕੇ ਆਇਆ, ਉਹਦੇ 'ਚ ਮੈਂ ਆਇਆ ਹੋਇਆ ਸੀ। ਪਹਿਲੀ ਜੇਲ੍ਹ ਮੈਂ ਉਹ ਕੱਟੀ ਇਸ ਬਣਾਉਣ ਵਾਸਤੇ। ਇਸ ਕਰਕੇ ਅੱਜ ਤੱਕ ਦਾ ਜੋ ਸਾਰਾ ਇਤਿਹਾਸ ਦੇਖ ਰਹੇ ਹਾਂ, ਆਜ਼ਾਦੀ ਦਾ ਇਤਿਹਾਸ ਦੇਖ ਰਹੇ ਹਾਂ ਕਿ ਸਿੱਖ ਕੌਮ ਦੀਆਂ ਜਿੰਨੀਆਂ ਇਸ ਦੇਸ਼ ਵਾਸਤੇ ਕੁਰਬਾਨੀਆਂ ਨੇ, ਆਜ਼ਾਦੀ ਵਾਸਤੇ, ਜਿੰਨੀਆਂ ਇਸ ਦੇਸ਼ ਦੀ ਗੁਲਾਮੀ, ਜੋ 700 ਸਾਲ ਇਸ ਦੇਸ਼ ਨੂੰ ਗੁਲਾਮ ਮੁਗਲਾਂ ਨੇ, ਖਿਲਜੀਆਂ ਨੇ, ਹੋਰ ਕੌਮਾਂ ਨੇ ਰੱਖਿਆ, ਵਿਦੇਸ਼ੀਆਂ ਨੇ, ਉਹਨਾਂ ਨੂੰ ਪਹਿਲੀ ਵਾਰ ਚੈਲੰਜ ਕਿਹਨੇ ਕੀਤਾ? ਸਾਡੇ ਗੁਰੂ ਨੇ, ਸਾਡੇ ਗੁਰੂ ਨਾਨਕ ਦੇਵ ਜੀ ਨੇ। ਸਾਡੀਆਂ ਸ਼ਹੀਦੀਆਂ ਸਾਡੇ ਗੁਰੂਆਂ ਨੇ, ਗੁਰੂ ਅਰਜਨ ਦੇਵ ਜੀ ਨੇ, ਗੁਰੂ ਤੇਗ ਬਹਾਦਰ ਜੀ ਨੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ, ਸਾਰਾ ਪਰਿਵਾਰ ਵਾਰਿਆ। ਇਹਨਾਂ ਸ਼ਹੀਦੀਆਂ ਤੋਂ ਬਾਅਦ ਜਦ ਫਿਰ ਇਸ ਦੇਸ਼ ਨੂੰ ਆਈ ਦੁਆਰਾ ਲੋੜ ਆਜ਼ਾਦੀ ਵਾਸਤੇ ਅੰਗਰੇਜ਼ ਤੋਂ, ਤਾਂ ਸਾਡੇ ਬਜ਼ੁਰਗਾਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ। ਪਰ ਦੁੱਖ ਹੈ ਕਿ ਅੱਜ ਜਿਸ ਤਰ੍ਹਾਂ ਅੱਜ ਤੁਸੀਂ ਇਹ ਦਿਨ ਮਨਾਏ ਜਾ ਰਹੇ ਨੇ, ਇਹਨਾਂ ਦਿਨ ਮਨਾਉਣ ਵਾਸਤੇ ਜਾਂ ਅਸੀਂ ਜਦੋਂ ਕੋਈ ਪੰਜਾਬੀਆਂ ਵਾਸਤੇ ਜਾਂ ਅਸੀਂ ਦੇਸ਼ ਵਾਸਤੇ ਕੋਈ ਅਧਿਕਾਰ ਮੰਗਦੇ ਹਾਂ, ਜੋ ਆਜ਼ਾਦੀ ਤੋਂ ਪਹਿਲਾਂ ਫੈਸਲੇ ਕੀਤੇ ਗਏ ਸੀ ਸਾਡੇ ਵਿਧਾਨ 'ਚ ਫੈਡਰਲ ਸਿਸਟਮ ਦੇ, ਉਹ ਖਤਮ ਕਰਤਾ, ਯੂਨਿਟਰੀ ਟਾਈਪ ਰਾਜ ਚੱਲ ਪਿਆ, ਤਾਂ ਸਾਨੂੰ ਖਾਲਿਸਤਾਨੀ ਕਿਹਾ ਜਾਂਦਾ, ਅੱਤਵਾਦੀ ਕਿਹਾ ਜਾ ਰਿਹਾ। ਮੈਨੂੰ ਯਾਦ ਹੈ 1978 ਦਾ ਜਦੋਂ ਆਲ ਇੰਡੀਆ ਸਿੱਖ ਕਾਨਫਰੰਸ ਹੋਈ ਲੁਧਿਆਣੇ, ਪ੍ਰਧਾਨ ਜਗਦੇਵ ਸਿੰਘ ਤਲਵੰਡੀ ਸਾਹਿਬ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਮੁੱਖ ਮੰਤਰੀ ਸਾਹਿਬ, ਟੌਰਾ ਸਾਹਿਬ ਸੀ SCPC ਦੇ ਪ੍ਰਧਾਨ, ਤੇ ਮਾਰਕਸੀ ਸਰਜੀਤ ਉਸ ਵੇਲੇ ਹੁੰਦੇ ਸੀ, ਚੰਦਰ ਸ਼ੇਖਰ ਜੀ ਹੁੰਦੇ ਸੀ ਜਿਹੜੇ ਬਾਅਦ 'ਚ ਪ੍ਰਧਾਨ ਮੰਤਰੀ ਬਣੇ। ਜੋ ਅਨੰਦਪੁਰ ਦਾ ਮਤਾ ਸੀ ਉਸ ਨੂੰ ਦੁਆਰਾ 78 ਦੀ ਉਸ ਕਾਨਫਰੰਸ ਦੁਆਰਾ ਦੁਹਰਾਇਆ ਗਿਆ। ਉਸ ਸਟੇਜ 'ਤੇ ਚੰਦਰ ਸ਼ੇਖਰ ਜੀ ਵੀ ਬੈਠੇ ਸੀ, ਉਸ ਤੋਂ ਬਾਅਦ 'ਚ ਬਣਨ ਵਾਲੇ ਪ੍ਰਧਾਨ ਮੰਤਰੀ। ਮਾਰਕਸੀ ਕਮਿਊਨਿਸਟ ਸਰਜੀਤ ਵੀ ਬੈਠੇ ਸੀ, ਜੋ ਆਲ ਇੰਡੀਆ ਮਾਰਕਸੀ ਪਾਰਟੀ ਦਾ ਜਨਰਲ ਸੈਕਟਰੀ ਸੀ। ਤੇ ਸਾਰੇ ਸਿੱਖ ਜਗਤ ਦੀ ਕੌਮ ਇਕੱਠੀ ਹੋਈ ਸੀ ਤੇ ਦੁਆਰਾ ਉਹ ਮਤਾ ਜਿਹੜਾ ਸੀ 78 ਦਾ ਪਾਸ ਕੀਤਾ ਗਿਆ। ਉਹਦੇ ਸੂਬਿਆਂ ਨੂੰ ਅਧਿਕਾਰ ਨੇ ਤਾਂ ਕਿ ਸੂਬੇ ਦਿੱਲੀ ਅੱਗੇ ਮੰਗਤੇ ਨਾ ਬਣੇ ਰਹਿਣ ਹਮੇਸ਼ਾ ਆਪਦੀਆਂ ਮੰਗਾਂ ਵਾਸਤੇ। ਇਹ ਗੱਲਾਂ ਕਰਦੇ ਹਾਂ ਜਦੋਂ ਅੱਜ ਅਸੀਂ ਨਹੀਂ, ਉਸ ਵੇਲੇ ਦੀ ਕਾਂਗਰਸ ਪਾਰਟੀ ਵੀ ਸਾਨੂੰ ਖਾਲਿਸਤਾਨੀ ਕਹਿੰਦੀ ਸੀ। ਅੱਜ ਕਾਂਗਰਸੀ ਵੀ ਉਹੀ ਗੱਲਾਂ ਕਰ ਰਹੇ ਨੇ ਕਿ ਸਾਨੂੰ ਵੱਧ ਅਧਿਕਾਰ ਚਾਹੀਦੇ, ਜਿੱਥੇ ਜਿੱਥੇ ਇਹਨਾਂ ਦੇ ਅਧਿਕਾਰ ਨੇ, ਜਿੱਥੇ ਜਿੱਥੇ ਇਹਨਾਂ ਦੇ ਰਾਜ ਨੇ। ਅੱਜ ਦੂਸਰੇ ਵੀ ਜਿੰਨੀਆਂ ਰਾਜਨੀਤਿਕ ਪਾਰਟੀਆਂ ਨੇ, ਬੰਗਾਲ ਵਾਲੇ, ਤਾਮਿਲਨਾਡੂ ਵਾਲੇ, ਕੇਰਲਾ ਵਾਲੇ, ਜਿੰਨੇ ਵੀ ਉੜੀਸਾ ਵਾਲੇ, ਸਾਰੇ ਉਹੀ ਮਤਾ ਮੰਗਦੇ ਨੇ ਜਿਹੜਾ ਮਤਾ ਅਸੀਂ ਪਾਸ ਕੀਤਾ ਹੈ। ਕਿਉਂਕਿ ਕੌਮ ਜਾਗਰਤ ਕੌਮ ਹੈ, ਇਸ ਦੇਸ਼ ਵਾਸਤੇ ਹਮੇਸ਼ਾ ਕੁਰਬਾਨੀ ਕੀਤੀ ਹੈ। ਅੱਜ ਸਰਦਾਰ ਜੱਸਾ ਸੋ ਰਾਮਗੜ੍ਹੀ ਦਾ ਜੋ ਦਿਨ ਮਨਾ ਰਹੇ ਹਾਂ, ਅੱਜ ਇਹ ਉਹ ਦਿਨ ਹੈ ਜਿਸ ਵੇਲੇ ਕੌਮ ਦੀ ਜੋ ਦੇਸ਼ ਦੇ ਉੱਤੇ ਪੱਤ ਲੁੱਟੀ ਜਾ ਰਹੀ ਸੀ, ਦੇਸ਼ ਨੂੰ ਸਿਰ ਤੇ ਕਿਸ ਵੇਲੇ ਮੁੱਲ ਪੈ ਰਹੇ ਸੀ ਸਿੱਖਾਂ ਦੇ, ਉਸ ਵੇਲੇ ਉਸ ਸਰਕਾਰ ਜ਼ਾਲਮ ਦਾ ਜੇ ਤਖਤ ਪੁੱਟ ਕੇ ਲਗਾਏ ਤਾਂ ਸਾਰ ਜੱਸਾ ਸੋ ਦੀ ਅਗਵਾਈ ਦੇ ਵਿੱਚ ਜਿਹੜਾ ਉਹ ਲੜਾਈ ਆਈ 1783 ਦੀ, ਉਹ ਤਖਤ ਜਿੱਤ ਕੇ ਅੰਮ੍ਰਿਤਸਰ ਸਾਹਿਬ ਜਾ ਕੇ ਉਹ ਰੱਖਿਆ ਹੋਇਆ ਅੱਜ ਵੀ ਉਸ ਦਾ ਨਾਂ ਨਿਸ਼ਾਨ। ਤੇ ਜਦੋਂ ਆ ਕੇ ਬੇਗਮਾਂ ਨੇ ਆ ਕੇ ਕਿਹਾ, ਥਾਲ ਲੈ ਕੇ ਭੇਟਾ ਕਰਕੇ ਕਿ ਅਸੀਂ ਤੁਹਾਡੀਆਂ ਭੈਣਾਂ, ਤੇ ਸਿੱਖ ਤਾਂ ਭੈਣਾਂ ਨੂੰ ਸਭ ਕੁਝ ਦੇ ਦਿੰਦੇ ਨੇ, ਤਾਂ ਕਿਹਾ ਜਾਓ ਛੱਡਿਆ ਰਾਜ, ਜਾਓ ਆਪਦਾ ਰਾਜ ਦੁਆਰਾ ਕਰੋ। ਤੇ ਸਿੱਖਾਂ ਨੇ ਕਿਹਾ ਕਿ ਅਸੀਂ ਗੁਰੂ ਘਰ ਦੀ ਸੇਵਾ ਕਰਨੀ ਹੈ, ਉਹ ਅਸੀਂ ਜ਼ਰੂਰ ਕਰਕੇ ਜਾਵਾਂਗੇ। ਤਾਂ ਗੁਰੂ ਘਰ ਦੀ ਸੇਵਾ ਲਈ, ਲੇਕਿਨ ਰਾਜ ਠੁਕਰਾਇਆ। ਤੇ ਕਿਹਦੇ ਆਖੇ ਦਿੱਤਾ? ਬੇਗਮਾਂ ਦੇ ਆਖੇ। ਪਰ ਦਿੱਲੀ ਦੇ ਕਿਸੇ ਦੀ ਬੇਪਤੀ ਨਹੀਂ ਕੀਤੀ, ਕਿਸੇ ਨੂੰ ਕੋਈ ਤੰਗ ਨਹੀਂ ਕੀਤਾ, ਕੋਈ ਨਜਾਇਜ਼ ਮਾਰਿਆ ਨਹੀਂ। ਇਹ ਸਿੱਖ ਕੌਮ ਹੈ, ਇਹ ਉਸ ਦਾ ਜਰਨੈਲ ਹੈ ਜਿਸ ਨੂੰ ਅੱਜ ਸਿੱਖ ਕੌਮ ਦੀ ਆਉਣ ਵਾਲੀ ਪੀੜ੍ਹੀ ਨੂੰ, ਬੱਚਿਆਂ ਨੂੰ ਯਾਦ ਕਰਾਇਆ ਜਾ ਰਿਹਾ ਕਿ ਬੱਚਿਓ, ਸਰਨਾ ਸਾਹਿਬ ਹੋਰਾਂ ਦਾ, ਸਾਰੇ ਜੋ ਇਹ GK ਸਾਹਿਬ ਹੋਰੀ, ਸਾਰੀ SGPC, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਮਹਿਤਾ ਸਾਹਿਬ ਹੋਰੀ, ਸਾਰੇ ਇਹ ਗਰੇਵਾਲ ਸਾਹਿਬ ਹੋਰੀ, ਧਾਮੀ ਜੀ ਮੈਥੋਂ ਬਾਅਦ ਬੋਲਣਗੇ, ਸਾਰੇ ਲੱਗੇ ਰਹੇ ਹੈ ਕਿ ਕਿਸ ਤਰ੍ਹਾਂ ਇਸ ਨੂੰ ਕਾਮਯਾਬ ਕਰਨਾ ਹੈ। ਲੇਕਿਨ ਅਸੀਂ ਤਾਂ ਮਿਹਨਤ ਕੀਤੀ, ਕਾਮਯਾਬ ਤੁਸੀਂ ਸੰਗਤ ਨੇ ਕੀਤਾ। ਮੈਂ ਤੁਹਾਨੂੰ ਸੰਗਤ ਨੂੰ ਬਹੁਤ ਵਧਾਈ ਦਿੰਦਾ। ਤੇ ਨਾਲ ਦਿੱਲੀ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਦਿੱਲੀ ਵਾਲਿਓ, ਇਹ ਦੇਸ਼ ਸਾਡਾ ਹੈ। ਭਾਵੇਂ ਪ੍ਰਧਾਨ ਜੀ ਕਹਿ ਗਏ ਨੇ, ਮੈਂ ਵੀ ਦਿਖਾਉਣਾ
ਕਿ ਸਾਨੂੰ 50 ਸਾਲ ਲੜਦਿਆਂ ਨੂੰ 60 ਸਾਲ ਹੋ ਗਏ। ਇੰਨੀਆਂ ਜੇਲ੍ਹਾਂ ਵੀ ਅਸੀਂ ਕੱਟ ਲੀਆਂ। ਬਾਲ ਸਾਹਿਬ ਨੇ 18 ਸਾਲ ਕੱਟੀ ਆਜ਼ਾਦੀ ਤੋਂ ਬਾਅਦ। 8 ਸਾਲ ਦੇ ਕਰੀਬ ਮੇਰੀ ਜੇਲ੍ਹ ਹੈ, ਬਾਕੀ ਸਾਡੇ ਨੇ ਕਿਸੇ ਨੇ 10 ਕਿਸੇ ਨੇ 12 ਸਾਲ ਕੱਟੀਆਂ ਨੇ। ਪਰ ਇਹ ਦੇਸ਼ ਸਾਡਾ ਹੈ, ਇਸ ਦੇਸ਼ ਦੀ ਤਰੱਕੀ ਵਾਸਤੇ ਅਸੀਂ ਕੱਟਦੇ ਹਾਂ। ਭਾਵੇਂ ਉਹ ਬਾਰਡਰ ਹੈ, ਅੱਜ ਚੀਨ ਦੀ ਬਾਰਡਰ ਹੈ, ਪਾਕਿਸਤਾਨ ਦੀ ਬਾਰਡਰ ਹੈ, ਸਭ ਤੋਂ ਵੱਧ ਕੁਰਬਾਨੀਆਂ ਸਾਡੇ ਨੌਜਵਾਨ ਦੇ ਰਹੇ ਨੇ। ਪੰਜਾਬ ਦੀ ਧਰਤੀ ਦੇ ਨੌਜਵਾਨ ਦੇ ਰਹੇ ਨੇ, ਹਰਿਆਣਾ ਦੀ ਧਰਤੀ ਦੇ ਨੌਜਵਾਨ ਦੇ ਰਹੇ ਨੇ। ਜੇ ਅਨਾਜ ਅਮਰੀਕਾ ਤੋਂ ਮੰਗਾਉਂਦੇ ਸੀ, ਅੱਜ ਅਮਰੀਕਾ ਜਾਂ ਦੂਜੇ ਦੇਸ਼ਾਂ 'ਚ ਵਾਪਸ ਜਾ ਰਿਹਾ, ਯੂਕਰੇਨ ਵਗੈਰਾ ਨੂੰ। ਜਿਹੜੇ ਦੇਸ਼ ਭੁੱਖੇ ਮਰ ਰਹੇ ਤਾਂ ਪੰਜਾਬ ਦੀ ਧਰਤੀ ਤੋਂ ਪੈਦਾ ਹੋ ਕੇ ਜਾ ਰਿਹਾ ਹੈ। ਤੁਸੀਂ ਉਸ ਧਰਤੀ ਦਾ ਪਾਣੀ ਖੋਹਦੇ ਹੋ, ਉਹਨਾਂ ਪੰਜਾਬੀ ਬਹਾਦਰਾਂ ਦੀ ਰਾਜਧਾਨੀ ਖੋਹਦੇ ਹੋ। ਉਹ ਜਿਹੜੇ ਪੰਜਾਬੀ ਬਹਾਦਰ ਨੇ, ਮਾੜੀ ਜੀ ਕੋਈ ਗੱਲ ਕਰਦੇ ਆ ਫੜ ਕੇ ਡਿਬਰੂਗੜ੍ਹ ਜੇਲ੍ਹ ਛੱਡਦੇ ਹੋ। ਜੇ ਅਸੀਂ ਆਪਣੀ ਅਰਥ ਵਾਸਤੇ ਕੋਈ ਕੁਰਬਾਨੀ ਕਰਦੇ ਆ, ਸਾਡੇ 30-30 ਸਾਲ ਦੇ ਜੇਲ੍ਹਾਂ 'ਚ ਬੈਠੇ ਨੇ। ਅਸੀਂ ਮੰਗਦੇ ਆ ਕਿ ਬੰਦੀ ਸਿੱਖ ਰਿਹਾ ਕਰੋ। ਅਸੀਂ ਮੰਗਦੇ ਆ ਕਿ ਇੰਨੇ ਸਿੱਖ ਕਿਉਂ ਲਾਏ ਨੇ? ਕਹਿੰਦੇ ਹੋ ਤੁਸੀਂ ਅੱਤਵਾਦੀ ਹੋ। ਤੇ ਜੇ ਰਾਜੀਵ ਗਾਂਧੀ ਦੇ ਕਾਤਲ ਛੱਡੇ ਜਾ ਸਕਦੇ ਨੇ ਤੇ ਸਾਡਾ ਕੀ ਕਸੂਰ ਹੈ? ਅਸੀਂ ਤਾਂ ਇਸ ਦੇਸ਼ ਵਾਸਤੇ ਕੁਰਬਾਨੀਆਂ ਕੀਤੀਆਂ ਨੇ। ਸੋ ਇਸ ਕਰਕੇ ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ, ਕਿਉਂਕਿ ਬਹੁਤ ਦੇਰ ਹੋ ਗਿਆ। ਕੀਰਤਨ ਦਰਬਾਰ ਵੀ ਦੁਆਰਾ ਚੱਲਣਾ। ਸੋ ਮੈਂ ਤੁਹਾਨੂੰ ਸਾਰਿਆਂ ਨੂੰ ਦੁਆਰਾ ਵਧਾਈ ਦੇ ਕੇ ਸਭ ਦਾ ਧੰਨਵਾਦ ਕਰਕੇ ਗੁਰੂ ਪਾਸ ਅਰਦਾਸ ਕਰਦਾ ਕਿ ਆਓ, ਮੈਂ ਸਾਰੇ ਵੀਰਾਂ ਨੂੰ ਕਹਿਣਾ ਚਾਹੁੰਦਾ, ਜਿਸ ਵੇਲੇ ਕਿਸੇ ਵੇਲੇ ਸਿੱਖਾਂ ਤੇ ਬਹੁਤ ਵੱਡਾ ਅੰਮ੍ਰਿਤਸਰ ਸਾਹਿਬ ਘੇਰਾ ਪੈ ਗਿਆ ਸੀ ਰਾਮ ਨੌਮੀ ਦੇ ਕਿਲੇ 'ਚ, ਜੋ ਕਿਸੇ ਵੇਲੇ ਖਿਲਾਫ ਹੋਏ ਸੀ ਉਹ ਆ ਕੇ ਨਾਲ ਮਾਫੀ ਮੰਗ ਕੇ ਲੱਗੇ ਸੀ। ਆਓ ਅੱਜ ਸਾਰੇ ਗੁਰੂ ਘਰ ਦੀ ਸ਼ਰਨ 'ਚ ਆ ਕੇ ਆਓ ਅਕਾਲੀ ਦਲ ਤਕੜਾ ਕਰੀਏ, SGPC ਤਕੜੀ ਕਰੀਏ। ਫਿਰ ਕੋਈ ਕੌਮ ਨੂੰ ਚੈਲੰਜ ਕਰਾ ਨਹੀਂ। ਆ ਮੰਗਾਂ ਸਾਰੀਆਂ ਆਪਣੀ ਆਪ ਹੀ ਦਿੱਲੀ ਮੰਨ ਲੇਗੀ। ਭਰਾ ਨੂੰ ਭਰਾ ਲੜਾ ਰਹੇ ਨੇ, ਸਮਝੋ ਦਿੱਲੀ ਦੀ ਚਾਲ ਨੂੰ। ਇਸ ਚਾਲ ਨੂੰ ਫੇਲ ਕਰੋ। ਆਓ ਗੁਰੂ ਦੀ ਤਾਬਿਆ ਇਕੱਠੇ ਹੋ ਕੇ ਫਿਰ ਸਿੱਖ ਕੌਮ ਦੀ ਚੜ੍ਹਦੀ ਕਲਾ ਵਾਸਤੇ ਇਹ ਜਿਹੜਾ ਕੰਮ ਕਰੀਏ। ਅਸਲੀ ਸ਼ਰਧਾਂਜਲੀ, ਅਸਲੀ ਦਿਨ ਤਾਂ ਹੀ ਸੋ ਰਾਮਗੜ੍ਹੀਏ ਦਾ ਸਰਦਾਰ ਦਾ ਆਪਾਂ ਮਨਾਇਆ ਸਫਲ ਹੋਏਗਾ ਜੇ ਕੌਮ 'ਚ ਏਕਤਾ ਆਏਗੀ ਔਰ ਕੌਮ ਦੀ ਚੜ੍ਹਦੀ ਕਲਾ ਵਾਸਤੇ ਆਪਾਂ ਸਾਰੇ ਜਦੋਜਹਿਦ ਕਰਾਂਗੇ। ਸਭ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। परम सत्कारयोग गुरु रूप साध संगत, सिख कौम दे महान कीर्तनीय घट्टो घट मेरी नज़र विच भाई सतिंदर वीर सिंह जी आ गए हैं। वो अपने साज तैयार करन, पर उन्हां तो पहला श्रोमणी गुरुद्वारा पंथक कमेटी के प्रधान सरदार हरजिंदर सिंह जी धामी संगतां नूं संबोधन करनगे। मैं धन्नवादी हाँ बाबा बचन सिंह जी का, बाबा सुरिंदर सिंह जी का। बाबा जी जो सेवा कर रहे हैं वो लामिसाल है। मैं धन्नवादी हाँ निहंग मुखी बाबा बलबीर सिंह जी का ते उन्हां दे सारे साथियों का। तो मैं उन्होंने बेनती की है कि दिल्ली की संगत नूं तुसी कल वो नज़ारा विखाना है जो आनंदपुर साहब विखाते सो। हुण मैं बेनती करांगा, बड़े ही मुत्तां बाद मेरी नज़र दे विच, मेरे ख्याल दे विच टोड़ा साहब तो बाद श्रोमणी गुरुद्वारा पंथक कमेटी नूं कोई प्रधान मिलिया है ਤਾਂ ਉਹ सरदार हरजिंदर सिंह धामी ਨੂੰ। मक्कड़ साहब बतेरी सेवा की है, पर साड़ी उस वक्त बड़ी खड़ा बैठी सी बड़ी आपस में। पर सरदार हरजिंदर सिंह धामी जी का जिस तरह नाम सुनिया उस तो वध सेवा कर रहे हैं। और मैं ये भी बेनती की है इन्हों कि दिल्ली में श्रोमणी गुरुद्वारा पंथक कमेटी का धर्म प्रचार केंद्र वो खोलिया जाए। इतों के संगतां दे लई मैं हाले जगह का नाम नहीं लेना, पर मैं ये कह देना चाहता कि तुहाडे लई खासकर हरिनगर, तिलक नगर, जनकपुरी, विकासपुरी, फतेह नगर, सुभाष नगर, इन्हों जो ये देन जा रहे हैं आने वाले समय वो इतिहासक तत्त होएगा। हुण ज़्यादा वक्त ना लैंदा होया मैं दिल्ली दी संगतां वालों इन्हां दा मान सत्कार करदा हाँ। मेरे नाल अगर सरदार कुलतारण सिंह आ जाण, सरदार कुलतारण सिंह जी वो प्रधान जी दे नाल आ जाण। जतिंदर सानी, जतिंदर सिंह सानी जी बोले सो निहाल। मैं धन्नवादी हाँ श्रोमणी पंथ अकाली बुढ़ा दल के मुखी संत बाबा बलबीर सिंह जी पहुंचे ने। संत बाबा अवतार सिंह जी सुर सिंह वाले वो अमरीका होने करके उन्होंने बाबा निहाल सिंह जी जथेदार उन्होंने भेजा है।
ਉਹਨਾਂ ਦਾ ਵੀ ਧੰਨਵਾਦ। ਇਸੇ ਤਰ੍ਹਾਂ ਹੋਰ ਵੀ ਸੰਤ ਮਹਾਂਪੁਰਸ਼ ਬਾਬਾ ਬਚਨ ਸਿੰਘ ਜੀ ਦਿੱਲੀ ਵਾਲੇ ਪਹੁੰਚੇ ਨੇ, ਸੁਖਦੇਵ ਸਿੰਘ ਜੀ ਰੈਤ ਪ੍ਰਧਾਨ ਆਲ ਇੰਡੀਆ ਰਾਮਗੜੀਆ ਫੈਡਰੇਸ਼ਨ, ਉਹਨਾਂ ਦਾ ਵੀ ਧੰਨਵਾਦ। ਬਾਕੀ ਸਭ ਦੀ ਹਾਜ਼ਰੀ ਪ੍ਰਧਾਨ ਜੀ ਨੇ ਲਵਾ ਦਿੱਤੀ ਹੈ। ਪ੍ਰਭਜੋਤ ਸਿੰਘ ਜੀ ਗੁਲਾਟੀ, ਉਹਨਾਂ ਦਾ ਧੰਨਵਾਦ। ਆਓ ਮੈਂ ਬੇਨਤੀ ਕਰਾਂਗਾ ਸੰਤ ਬਾਬਾ ਅਮਰਦੀਪ ਸਿੰਘ ਜੀ ਡੇਰਾ ਬਾਬਾ ਕਰਮ ਸਿੰਘ ਸਾਹਿਬ, ਉਹ ਪਹੁੰਚੇ ਨੇ, ਧੰਨਵਾਦ। ਆਓ ਮੈਂ ਸਤਿਕਾਰ ਸਹਿਤ ਬੇਨਤੀ ਕਰਾਂਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹ ਆਪ ਜੀ ਦੇ ਰੂਬਰੂ ਹੋਣਗੇ। ਇਹਨਾਂ ਤੋਂ ਬਾਅਦ ਸਾਡੇ ਸਤਿਕਾਰਯੋਗ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਸਤਿੰਦਰਬੀਰ ਸਿੰਘ ਜੀ ਕੀਰਤਨ ਕਰਨਗੇ, ਭਾਈ ਮਨਪ੍ਰੀਤ ਸਿੰਘ ਕਾਨਪੁਰੀ ਵੀ ਕੀਰਤਨ ਕਰਨਗੇ, ਤਰਸੇਮ ਸਿੰਘ ਮੋਰਾਂ ਵਾਲੀ ਢਾਡੀ ਵਾਰਾਂ ਸਰਵਣ ਕਰਾਉਣਗੇ। ਸੰਗਤ ਨੂੰ ਬੇਨਤੀ ਹੈ ਵੀ ਇਸੇ ਤਰ੍ਹਾਂ ਸੱਜੇ ਰਹਿਣਾ। ਆਓ ਪ੍ਰਧਾਨ ਸਾਹਿਬ ਦੇ ਵਿਚਾਰ ਸਰਵਣ ਕਰੀਏ। ਗੁਰਚਰਨ ਸਿੰਘ ਜੀ ਰਾਜੂ, ਉਹ ਵੀ ਪਹੁੰਚੇ, ਧੰਨਵਾਦ। ਬੋਲੇ ਸੋ ਨਿਹਾਲ। ਪੰਥ ਦੇ ਮਹਾਨ ਜਰਨੈਲ ਜਥੇਦਾਰ ਜੱਸਾ ਸਿੰਘ ਜੀ ਰਾਮਗੜੀਆ, ਤਿਨਾਂ ਦੀ 300 ਸਾਲਾ ਜਨਮ ਸ਼ਤਾਬਦੀ ਨੂੰ ਸਮਰਪਿਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਗੋਦ ਵਿੱਚ ਜੁੜ ਬੈਠੀ ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦੀ ਅਪਾਰ ਕਿਰਪਾ ਤੇ ਬਖਸ਼ਿਸ਼, ਸਿੱਖ ਪੰਥ ਦੇ ਬਾਨੀ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਭਾਈ ਗੁਰਦਾਸ ਜੀ ਅਨੁਸਾਰ ਜਦੋਂ ਇਹ ਜਗਤ ਤੇ ਗੁਰੂ ਪੰਥ ਦੀ ਇਸ ਧਰਤੀ ਤੇ ਨੀਂਹ ਪੱਥਰ ਰੱਖਿਆ, ਸਤਿਗੁਰਾਂ ਨੇ ਸਭ ਤੋਂ ਅਜੋਗਾ, ਸਭ ਤੋਂ ਅਦੁੱਤੀ ਸਿਧਾਂਤ ਸਾਨੂੰ ਗੁਰਸ਼ਬਦ ਦਾ ਬਖਸ਼ਿਸ਼ ਕੀਤਾ ਸੀ। ਉਹ ਪਵਿੱਤਰ ਧਰਤੀ ਨਨਕਾਣਾ ਸਾਹਿਬ ਦੀ, ਜਿੱਥੇ ਸਤਿਗੁਰਾਂ ਨੇ ਪ੍ਰਕਾਸ਼ਮਾਨ ਹੋਏ, ਤੇ ਉਹ ਪਵਿੱਤਰ ਧਰਤੀ ਸੁਲਤਾਨਪੁਰ ਲੋਧੀ, ਜਿੱਥੇ ਸਤਿਗੁਰੂ ਜੀ ਨੇ ਮੂਲ ਮੰਤਰ ਦਾ ਆਚਾਰਨ ਕਰਕੇ ਇਹ ਗੁਰਸ਼ਬਦ ਨੂੰ ਪ੍ਰਗਟ ਕੀਤਾ ਇਸ ਧਰਤੀ ਦੇ ਉੱਤੇ। ਔਰ ਗੁਰੂ ਸਾਹਿਬ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ ਕਿ ਇਸ ਵੱਖਰੇ ਨਿਰਾਲੇ ਪੰਥ ਦੇ ਵਿੱਚ ਵਿਲੱਖਣਤਾ ਕੀ ਭਰੀ, ਇਹਨੂੰ ਸੰਤ ਤੇ ਸਿਪਾਹੀ ਦਾ ਰੂਪ ਵੀ ਦਿੱਤਾ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਬਾਬਰ ਨੂੰ ਜਾਬਰ ਕਹਿ ਕੇ ਵੀ ਮੁਖਾਤਬ ਕੀਤਾ। ਗੁਰੂ ਸਾਹਿਬ ਜੀ ਨੇ ਉਸ ਵੇਲੇ ਦੇ ਜਿਹੜੇ ਵੱਖ-ਵੱਖ ਵੰਡੀਆਂ ਦੇ ਵਿੱਚ ਵੰਡ ਹੋਏ ਧਰਮ ਸੀ, ਉਹਨਾਂ ਨੂੰ ਜਾ ਕੇ ਸਤਿਗੁਰੂ ਜੀ ਨੇ ਸਿੱਖਿਆ ਵੀ ਬਖਸ਼ਿਸ਼ ਕੀਤੀ। ਔਰ ਗੁਰੂ ਪਾਤਸ਼ਾਹ ਜੀ ਦੀ ਪੰਜਵੀਂ ਜੋਤ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਆਪਣੀ ਸ਼ਹੀਦੀ ਦੇ ਕੇ ਇਸ ਸਿੱਖ ਪੰਥ ਦੀ ਫੁਲਵਾੜੀ ਨੂੰ ਹੋਰ ਸਿੰਜਿਆ। ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਕਿਰਪਾ ਕਰਕੇ ਦੂਸਰਿਆਂ ਲਈ, ਜਿਹੜੇ ਅੱਜ ਆਪਾਂ ਰਾਜ ਸੱਤਾ ਦੇ ਪੁਜਾਰੀ ਹਾਂ, ਜੇ ਸ਼ਾਇਦ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ, ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਇਹ ਅੱਜ ਤੇ ਖੇਡ ਨਾ ਵਰਤਾਈ ਹੁੰਦੀ ਤੇ ਸ਼ਾਇਦ ਇਸ ਧਰਤੀ ਦੀ ਖੇਡ ਕੁਝ ਹੋਰ ਹੁੰਦੀ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਆਪਣਾ ਬਲੀਦਾਨ ਦੇ ਕੇ ਇਸ ਧਰਤੀ ਦੇ ਉੱਤੇ ਹੋ ਰਹੇ ਜ਼ੁਲਮ ਤੇ ਸਤੰਭ ਨੂੰ ਠੰਡ ਪਾਈ। ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕੋਈ ਨਿੱਜ ਲਈ ਨਹੀਂ ਲੜਾਈਆਂ ਲੜੀਆਂ, ਜਿੰਨੀਆਂ ਵੀ ਲੜਾਈਆਂ ਲੜੀਆਂ ਉਹ ਕੇਵਲ ਤਾਂ ਕੇਵਲ ਸਿੱਖ ਪੰਥ ਦੀ ਨਰੋਈ ਸਿਰਜਣਾ ਕਰ ਲਈ ਲੜੀਆਂ, ਤੇ ਸਾਰਿਆਂ ਦੇ ਵਿੱਚੋਂ ਸਤਿਗੁਰੂ ਜੀ ਨੇ ਜਿੱਤ ਪ੍ਰਾਪਤ ਕੀਤੀ। ਤੇ ਉਸ ਤੋਂ ਬਾਅਦ ਦਾ ਜਿਹੜਾ ਸਮਾਂ 1708 ਤੋਂ ਬਾਅਦ, ਜੇ ਆਪਾਂ ਬਾਬਾ ਬੰਦਾ ਸਿੰਘ ਬਹਾਦਰ ਦਾ ਸਮਾਂ ਦੇਖੀਏ, ਸਭ ਤੋਂ ਵਧੀਆ ਸ਼ਾਂਤੀ ਪੂਰਵਕ ਉਹ ਸਮਾਂ ਸੀ ਜਿੰਨਾ ਚਿਰ ਵੀ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇਹ ਸਿੱਖ ਪੰਥ ਦੇ ਵਿੱਚ ਇਹ ਖਾਲਸੇ ਰਾਜ ਦਾ ਜਿਹੜੇ ਝੰਡਾ ਝੁਲਾਇਆ, ਬੁਲੰਦ ਕੀਤਾ, ਸਭ ਤੋਂ ਸ਼ਾਂਤੀ ਪੂਰਵਕ ਉਹ ਸਮਾਂ ਸੀ ਜਿਹੜਾ ਭਾਵੇਂ 10-12 ਸਾਲ ਹੀ ਰਿਹਾ, ਪਰ ਸਿੱਖ ਪੰਥ ਦੇ ਬਾਨੀ ਸਾਹਿਬ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਉਸ ਪਵਿੱਤਰ ਸਿਧਾਂਤ ਨੂੰ ਉਜਾਗਰ ਕੀਤਾ। ਜੇ ਮਹਾਰਾਜਾ ਰਣਜੀਤ ਸਿੰਘ ਜੀ ਦਾ ਸਮਾਂ ਦੇਖੀਏ, ਭਾਵੇਂ ਲਗਭਗ 38-40 ਸਾਲ ਬਣਦੇ ਆ, ਪਰ ਇੱਕ ਉਹਦੇ ਵਿੱਚ ਬੜੀ ਵੱਡੀ ਜਿਹੜੀ ਵਿਲੱਖਣਤਾ ਸੀ, 100% ਲਿਟਰੇਸੀ ਰੇਟ ਸੀ, ਪੜ੍ਹੇ ਲਿਖੇ ਲੋਕ 100% ਸੀ, ਕੋਈ ਚੋਰੀ ਨਹੀਂ ਸੀ, ਕੋਈ ਠੱਗੀ ਨਹੀਂ ਸੀ, ਆਪਣੇ ਆਪਣੇ ਧਰਮਾਂ ਦੇ ਵਿੱਚ ਮੁਸਲਮਾਨ ਪੱਕਾ ਸੀ, ਹਿੰਦੂ ਹਿੰਦੂ 'ਚ ਪੱਕਾ ਸੀ, ਸਿੱਖ ਸਿੱਖੀਜ਼ਮ 'ਚ ਪੱਕਾ ਸੀ।
उस वेले उस तो बाद फिर इस धरती की जो दुर्दशा असीं कीती, चाहे वो रजवाड़े बाहरों मुसलमानों के रूप में आए, चाहे गोरियां के रूप दे विच आए, पर मैं एक अक्सर कहना हुन्ना कि गुलाम देश दे विच सिखां ने 1920 दे विच किहड़ी गल तो मोर्चे शुरू किए। उस पवित्र तरन ताਰਨ की धरती के उत्ते जिस वेले एक जुडिशरी का जज जिहदी बेटी नाल उत्थे दुर्व्यवहार किया गया, आके काल तख्त के उत्ते अरदास की कि गुरु के सिखो मेरे नाल गुरु घर च आ होया, 2 मरदे मुजाहिद उस धरती ते जाके शहीद होए ते और वो धरती तरन ताਰਨ दी दा पहला कब्जा लिया। उस तो बाद फिर आपां देखदे हां कि इत्थे चाबियां दे मोर्चे, दूसरे मोर्चे शुरू होए। ननकाना साहब दा मोर्चा उन्हां नूं भी चेते करिए, निज ਲਈ नहीं सी, गुरु घरां ਲਈ सी ते ਉਹਦੇ ਵਿੱਚ भी फतेह प्राप्त की। आ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੁਣੇ ਤੁਹਾਡੇ ਨਾਲ ਸਾਂਝ ਪਾ ਕੇ ਗਏ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਇਹ 14 ਨਵੰਬਰ 1920 ਨੂੰ ਇਹਦੀ ਸਥਾਪਨਾ ਕੀਤੀ। ਬਜ਼ੁਰਗ ਸਾਡੇ ਬੜੇ ਸਿਆਣੇ ਸੀ, ਹਠੀ ਤਪੀ ਜਪੀ ਸੀਗੇ, ਸਾਤੋਂ ਵੱਧ ਉਹ ਗੁਰਮਤਿ ਦੇ ਵਿੱਚ ਗਰਸੇ ਹੋਏ ਸੀ। ਉਹਨਾਂ ਨੇ ਫਿਰ 13 ਦਸੰਬਰ 1920 ਨੂੰ ਸ਼੍ਰੋਮਣੀ ਅਕਾਲੀ ਦਲ ਦੀ ਇਹ ਜਥੇਬੰਦੀ ਖੜੀ ਕਰਕੇ ਤਿੰਨਾਂ ਦਾ ਸਮੇਲ ਇੱਕ ਤਾਂ ਲਾਇਆ। ਦੋਨਾਂ ਜਥੇਬੰਦੀਆਂ ਦੀ ਸਰਪ੍ਰਸਤੀ ਸ਼੍ਰੀ ਅਕਾਲ ਤਖਤ ਸਾਹਿਬ ਕਰਦੇ ਆ। ਔਰ ਉਹ ਗੋਰਿਆਂ ਨੇ ਉਸਲੇ ਭਾਂਪ ਲਿਆ ਸੀ ਕਿ ਸਿੱਖਾਂ ਦਾ ਇਤਿਹਾਸ ਨਿਰਾਲਾ, ਸਿੱਖਾਂ ਦੀ ਪਹਿਚਾਣ ਵੱਖਰੀ। ਤਦ ਇੱਕਦਮ ਸਮਝੌਤਾ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਬਣਾਇਆ। ਅਸੀਂ ਉਸ ਵੇਲੇ ਗੁਲਾਮ ਭਾਵੇਂ ਸੀ। ਧਰਮ ਦੀ ਆਜ਼ਾਦੀ ਸਾਨੂੰ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਸੀ। ਪਰ ਅੱਜ ਮੈਨੂੰ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ 1947 ਤੋਂ ਬਾਅਦ ਜੇ ਸਾਡੇ ਤੇ ਸਿੱਧਾ ਹਮਲਾ ਅੱਜ ਤੱਕ ਕਿਸੇ ਨੇ ਨਹੀਂ ਕੀਤਾ। ਅੱਜ ਸਿੱਧੇ ਹਮਲੇ ਹੋ ਰਹੇ ਆ, ਉਹ ਕਿਸ ਰੂਪ ਵਿੱਚ ਹੋ ਰਹੇ ਆ? ਮਹਾਰਾਸ਼ਟਰ ਧਰਤੀ ਦੇ ਉੱਤੇ ਤਖਤ ਸ੍ਰੀ ਹਜੂਰ ਸਾਹਿਬ ਉਹ ਖੋਲਿਆ ਗਿਆ, ਉੱਥੇ ਨੋਮੀਨੇਸ਼ਨ ਕਰਕੇ ਉਹ ਇੱਕ ਬੋਰਡ ਬਣਾ ਦਿੱਤਾ ਗਿਆ। ਪਟਨਾ ਸਾਹਿਬ ਦੇ ਵਿੱਚ ਵੀ ਇਸੇ ਤਰਜ਼ ਦੇ ਉੱਤੇ ਕਾਰਜ ਕੀਤਾ ਗਿਆ। ਤੇ ਮੈਂ ਆ ਦਿੱਲੀ ਦੇ ਵਿੱਚ ਤਾਂ ਆਪ ਮੈਂਬਰ ਵੀ ਹਾਂ। ਮੈਂ ਕੁਝ ਕਹਿਣਾ ਨਹੀਂ ਚਾਹੁੰਦਾ, ਕਹਿਣਗੇ ਸਿਆਸੀ ਰੋਟੀਆਂ ਸੇਕਦਾ, ਪਰ ਕਹਿਣੋਂ ਰਿਹਾ ਵੀ ਨਹੀਂ ਜਾਂਦਾ। ਜਿਨ੍ਹਾਂ ਨੇ ਵੀ ਦਿੱਲੀ ਦੇ ਤਖਤ ਵੱਲ ਕਦੇ ਝਾਕ ਰੱਖੀ ਉਹ ਕਦੇ ਕਾਮਯਾਬ ਨਹੀਂ ਹੋਏ। ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਤਖਤ ਵੱਲ ਝਾਕ ਰੱਖਦੇ ਸੀ ਉਹ ਹਮੇਸ਼ਾ ਹੀ ਤਕੜੇ ਹੋਏ। ਸਭ ਤੋਂ ਵੱਡੀ ਮਾਰ ਹਰਿਆਣੇ ਦੀ ਕਮੇਟੀ, ਜਿਹੜੀਆਂ ਅਸੀਂ ਅੱਜ ਤੋਂ 6 ਮਹੀਨੇ ਪਹਿਲਾਂ ਗੱਲਾਂ ਕਰਦੇ ਸੀ ਕਿ ਸਰਕਾਰੀ ਦਖਲਅੰਦਾਜ਼ੀ ਚਾਹੇ ਦਿੱਲੀ ਕਮੇਟੀ ਦੇ ਵਿੱਚ, ਚਾਹੇ ਸਰਕਾਰੀ ਦਖਲਅੰਦਾਜ਼ੀ ਹਰਿਆਣੇ ਦੇ ਵਿੱਚ। ਅੱਜ ਹਰਿਆਣੇ ਦੇ ਵਿੱਚ ਉਹ ਸੰਤ ਦਾਦੂਵਾਲ ਕਿਵੇਂ ਕਹਿ ਰਿਹਾ ਖੁਦ ਕੇ ਕਿ ਇਹ ਜਿਹੜਾ ਸੰਤ ਕਰਮਜੀਤ ਸਿੰਘ ਸਰਕਾਰੀ ਇਹ ਪ੍ਰਧਾਨ ਆ, ਅੱਜ ਆਟੋ ਪਾਟ ਪਈੂ ਆ। ਇੱਥੇ ਵੀ ਤੁਹਾਡੇ ਪੈ ਜਾਣੀ ਆ। ਆ ਮਰਦੇ ਮੁਜਾਹਿਦ ਬੈਠੇ ਸਰਦਾਰ ਪਰਮਜੀਤ ਸਿੰਘ ਸਰਨਾ, ਨਾਲ ਬੈਠੇ ਸਰਦਾਰ ਮਨਜੀਤ ਸਿੰਘ ਜੀ ਕੇ, ਸਾਡੇ 2 ਮੈਂਬਰ, ਕਿਉਂਕਿ ਸਾਰੇ ਮੈਂਬਰ ਇਹਨਾਂ ਦੇ ਨਾਲ ਹੀ ਆ। ਬੀਬੀ ਰਣਜੀਤ ਕੌਰ, ਸਰਦਾਰ ਸੁਖਵਿੰਦਰ ਸਿੰਘ ਬੱਬਰ ਵੀ ਬੈਠੇ ਆ। ਇਹ ਸਾਰਾ ਸਮਾਂ ਇੱਕੋ ਜਿਹਾ ਨਹੀਂ, ਕਦੇ ਇੱਕ ਸੁਰਤਾ ਨਾਲ ਚੱਲਦਾ। ਆ 2 ਵਾਰ ਦੇਖੋ ਤਸਵੀਰਾਂ ਜਿਹੜੀਆਂ ਬੁੱਤਾਂ ਦੇ ਰੂਪ ਦੇ ਵਿੱਚ ਲੱਗੀਆਂ ਆ। ਇੱਕ ਹਾਥੀ ਤੇ ਉਹ ਸਾਡਾ ਪੰਥ ਦਾ ਜਰਨੈਲ ਬੈਠਾ, ਜਿਹੜਾ ਉਸ ਰਾਜ ਤਖਤ ਦੇ ਉੱਤੇ ਕੁਰਸੀ ਤੇ ਬੈਠਾ। ਦੂਸਰੇ ਪਾਸੇ ਉਹ ਹਾਥੀ ਜਿਹਦੇ ਨਾਲ 4 ਉਹ ਥੰਮ ਬਣੇ ਆ, ਨਾਲ ਤਖਤ ਬਣਿਆ। ਜਿਹੜਾ ਇਹ ਤਖਤ ਸੀਗਾ ਇੱਥੇ ਦਿੱਲੀ ਦਾ, ਉਹ ਅੱਜ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਧਰਤੀ ਤੇ ਸੁਸ਼ੋਭਿਤ ਆ। ਤੇ ਦਿੱਲੀ ਵਾਲੇ ਜਿਹੜੇ ਉਸ ਵੇਲੇ ਤਸ਼ੱਦਦ ਕਰਦੇ ਸੀ ਉਹ ਕਿਤੇ ਲੱਭਦੇ ਨਹੀਂ। ਆ 300 ਸਾਲਾਂ ਬਾਅਦ ਆਜ਼ਾਦ ਸਾਡੀ ਹੋਂਦ ਬਣਾਉਣ ਵਾਲੇ, ਸਿੱਖ ਰਾਜ ਦੀ ਨੀਂਹ ਰੱਖਣ ਵਾਲੇ, ਉਹ ਅੱਜ ਉਹਨਾਂ ਦੀ ਆਪਾਂ ਇੱਥੇ ਸ਼ਤਾਬਦੀ ਮਨਾ ਰਹੇ ਹਾਂ। 300 ਸਾਲਾਂ ਦੇ ਵਿੱਚ ਤਾਂ ਲੋਕ ਬਹੁਤ ਕੁਝ ਭੁੱਲ ਜਾਂਦੇ ਆ, ਪਰ ਸਿੱਖ ਪੰਥ ਦੀ ਵਿਲੱਖਣਤਾ ਆ। ਇਹ ਆਪਣੇ ਸ਼ਹੀਦਾਂ ਨੂੰ, ਆਪਣੇ ਜਰਨੈਲਾਂ ਨੂੰ, ਉਹ ਸਾਰਿਆਂ ਨੂੰ ਯਾਦ ਰੱਖਦੇ ਆ। ਮੈਂ ਤਾਂ ਇਸ ਕਰਕੇ ਵੀ ਭਟਭਾਗਾ ਸਮਝਦਾ। 100 ਸਾਲਾ ਸ਼੍ਰੋਮਣੀ ਅਕਾਲੀ ਦਲ ਦਾ, 100 ਸਾਲਾ ਸ਼੍ਰੋਮਣੀ ਕਮੇਟੀ ਦਾ, 100 ਸਾਲਾ ਫਿਰ ਨਨਕਾਣਾ ਸਾਹਿਬ ਦਾ, 100 ਸਾਲਾ ਫਿਰ ਉਹ ਤਰਨ ਤਾਰਨ ਦੀ ਧਰਤੀ ਦਾ, 400 ਸਾਲਾ ਸਤਿਗੁਰੂ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ, 8-10 ਸ਼ਤਾਬਦੀਆਂ, 50 ਸਾਹਿਬ ਦਾ ਆਪਾਂ ਹੁਣੇ ਸ਼ਤਾਬਦੀ ਮਨਾ ਕੇ ਹਟੇ ਆ। ਉਹ ਹਿੱਸੇ ਆਈਆਂ। ਗੁਰੂ ਸਾਹਿਬ ਕਿਰਪਾ ਕਰਨ ਕੌਮਾਂ ਉਹ ਜਿਉਂਦੀਆਂ
ਜਿਹੜੇ ਆਪਣੇ ਇਤਿਹਾਸ ਦੇ ਉੱਤੇ ਮਾਣ ਕਰਦੀਆਂ ਕੌਮਾਂ ਉਹ ਜਿਉਂਦੀਆਂ ਜਿਹੜਾ ਇਤਿਹਾਸ ਰਿਪੀਟ ਵੀ ਕਰ ਜਾਂਦੀਆਂ। ਸਿੱਖ ਪੰਥ ਦੀ ਵਿਲੱਖਣਤਾ ਹੀ ਇਹ ਆ ਕਿ ਇਤਿਹਾਸ ਨੂੰ ਪੜ੍ਹਦਾ ਵੀ ਆ, ਜੇ ਲੋੜ ਪਈ ਤਾਂ ਇਤਿਹਾਸ ਨੂੰ ਰਿਪੀਟ ਵੀ ਕਰ ਦਿੰਦਾ। ਅੱਜ ਦਿੱਲੀ ਦੇ ਤਖਤਾਂ ਤੇ ਰਾਜ ਕਰਨ ਵਾਲੇ ਉਹਨਾਂ ਦਾ ਕੋਈ ਨਾਂ ਲੈਣ ਨੂੰ ਤਿਆਰ ਨਹੀਂ, ਤੇ ਸਾਡੇ ਜਰਨੈਲ ਜਿਹੜੇ ਦਿੱਲੀ ਫਤਿਹ ਕਰਦੇ ਸੀ ਉਹ ਅੱਜ ਚੰਦ ਤੇ ਚਾਨਣ ਮਨਾਰੇ ਵਾਂਗੂ ਚਮਕ ਰਹੇ ਆ। ਕੱਲ ਨੂੰ ਵੀ ਚਾਨਣ ਮਨਾਰੇ ਵਾਂਗੂ ਚਮਕਣਗੇ। ਮੈਂ ਬਹੁਤ ਲੰਬਾ ਸਮਾਂ ਨਾ ਬੋਲਾਂ, ਕਿਉਂਕਿ ਭਾਈ ਸਤਿੰਦਰਵੀਰ ਸਿੰਘ ਜੀ ਸਾਡਾ ਬਹੁਤ ਹੀ ਸਤਿਕਾਰਤ ਜਥਾ। ਇਹ ਮੈਂ ਹੁਣ ਮੂੰਹ ਤੇ ਨਹੀਂ ਕਹਿੰਦਾ, ਜਿੱਥੋਂ ਵੀ ਮੰਗ ਹੁੰਦੀ ਕਹਿੰਦੇ ਜੀ ਉਹਨਾਂ ਨੂੰ ਭੇਜੋ। ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਤਰਸੇਮ ਸਿੰਘ ਜੀ ਮੋਰਾਂ ਵਾਲੀ, ਜਿਹੜੇ ਨਿਹੰਗ ਸਿੰਘਾਂ ਦੇ ਵੀ ਨਾਲ ਬਾਬਾ ਬੁੱਢਾ ਦਲ ਦੇ ਨਾਲ ਵੀ ਆਪਣਾ ਸਹਿਯੋਗ ਰੱਖਦੇ ਆ, ਉਹਨਾਂ ਨੇ ਵੀ ਤੁਹਾਡੇ ਨਾਲ ਸਾਂਝ ਪਾਉਣੀ ਆ। ਔਰ ਉਹਨਾਂ ਤੋਂ ਇਲਾਵਾ ਡਾਕਟਰ ਮਨਪ੍ਰੀਤ ਸਿੰਘ ਜੀ, ਜਿਹੜੇ ਬਹੁਤ ਵਧੀਆ ਹੁਣ ਮੌਜੂਦਾ ਸਮੇਂ 'ਚ ਕੀਰਤਨ ਦੀਆਂ ਉਹਨਾਂ ਧੁਨੀਆਂ ਦੇ ਵਿੱਚ ਤੁਹਾਨੂੰ ਨਾਲ ਜੋੜਨਗੇ, ਉਹਨੇ ਵੀ ਤੁਹਾਡੇ ਨਾਲ ਸਾਂਝ ਪਾਉਣੀ ਆ। ਮੈਂ ਧੰਨਵਾਦ ਕਰਦਾ ਆਪਣੇ ਵੀਰ ਸਰਦਾਰ ਪਰਮਜੀਤ ਸਿੰਘ ਜੀ ਸ਼ਰਨ, ਸਰਦਾਰ ਹਰਵਿੰਦਰ ਸਿੰਘ ਜੀ ਸ਼ਰਨ, ਸਰਦਾਰ ਮਨਜੀਤ ਸਿੰਘ ਜੀ ਜੀਕੇ ਸਾਹਿਬ, ਉਹਨਾਂ ਦੇ ਨਾਲ ਸਰਦਾਰ ਸੁਖਦੇਵ ਸਿੰਘ ਜੀ ਰਿਆਤ, ਜਿਨ੍ਹਾਂ ਨੇ ਬਹੁਤ ਵੱਡਾ ਆਪਣਾ ਯੋਗਦਾਨ ਪਾਇਆ। ਉਹਨਾਂ ਤੋਂ ਇਲਾਵਾ ਸਾਡੇ ਬਹੁਤ ਹੀ ਸਤਿਕਾਰਯੋਗ ਭੂਰੀ ਵਾਲੇ ਮਹਾਪੁਰਸ਼ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਜਿਨ੍ਹਾਂ ਨੇ ਬਹੁਤ ਵੱਡਾ ਯੋਗਦਾਨ ਲੰਗਰ 'ਚ ਪਾਇਆ। ਸਾਡੇ ਸਤਿਕਾਰਯੋਗ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ, ਜਿਹੜਾ ਨੇ ਸਾਰੀ ਉਮਰ ਅਕਾਲੀ ਦਲ ਦੇ ਵਿੱਚ ਔਰ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ ਨਾਲ ਗੁਜ਼ਾਰੀ ਆ, ਉਹਨਾਂ ਦਾ ਵੀ ਧੰਨਵਾਦ। ਉਹਨਾਂ ਦੇ ਨਾਲ ਸਾਡੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਰਦਾਰ ਬਲਦੇਵ ਸਿੰਘ ਜੀ ਕੈਂਪੁਰੀ, ਸਰਦਾਰ ਰਜਿੰਦਰ ਸਿੰਘ ਜੀ ਮਹਿਤਾ, ਭਾਈ ਰਾਮ ਸਿੰਘ ਜੀ, ਹੋਰ ਵੀ ਸਾਰੇ ਬਹੁਤ ਸਾਰੇ ਮੈਂਬਰ ਸਹਿਬਾਨ, ਤੇ ਅਚੇਚੇ ਤੌਰ ਤੇ ਸਾਰੇ ਸਕੱਤਰ ਸਹਿਬਾਨ ਬਾਖੂਬੀ ਜਿਨ੍ਹਾਂ ਨੇ ਆਪਣੀ ਡਿਊਟੀਆਂ ਨਿਭਾਈਆਂ। ਕੱਲ ਦੇ ਪ੍ਰੋਗਰਾਮ ਦੇ ਵਿੱਚ ਵੀ, ਅੱਜ 'ਚ ਵੀ, ਕੱਲ ਨੂੰ ਖੇਡਾਂ ਆ, ਪਰਸੋਂ ਨੂੰ ਫਿਰ ਉਹ ਸਾਡਾ ਮਾਰਚ ਸ਼ੁਰੂ ਹੋਣਾ, ਜਿਹਨੂੰ ਦਿੱਲੀ ਫਤਿਹ ਦਿਵਸ ਕਹਿੰਦੇ ਆ। ਉਹ ਜਾ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਤਿੰਨੇ ਤਖਤ ਕੇਸਗੜ੍ਹ ਸਾਹਿਬ, ਤਖਤ ਦਮਦਮਾ ਸਾਹਿਬ, ਤਖਤ ਅਕਾਲ ਤਖਤ ਸਾਹਿਬ ਤੇ ਪਹੁੰਚਣਗੇ। ਉਹਨਾਂ ਦਾ ਧੰਨਵਾਦ। ਮੇਰਾ ਵੀਰ ਸਰਦਾਰ ਮਠਾਰੂ ਸਾਹਿਬ, ਉਹਨਾਂ ਦਾ ਵੀ ਧੰਨਵਾਦ ਕਰਦਾ। ਅਚੇਚੇ ਤੌਰ ਤੇ ਧੰਨਵਾਦ ਕਰਦਾ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ 96 ਕਰੋੜੀ, ਸੰਤ ਬਾਬਾ ਬਲਵੀਰ ਸਿੰਘ ਜੀ ਆ ਸਾਡੇ ਵਿੱਚ ਸੁਸ਼ੋਭਿਤ ਆ, ਫੌਜਾਂ ਨਾਲ ਸੁਸ਼ੋਭਿਤ ਆ। ਇਹਨਾਂ ਦੀ ਖਾਲਸਾਈ ਦਿੱਖ ਜਿਹੜੀ ਆ ਉਹੋ ਹੀ ਸਾਡੇ ਕੋਲ ਵਿਰਾਸਤ ਆ ਬਹੁਤ ਵੱਡੀ। ਇਹ ਬਾਣੀ ਤੇ ਬਾਣੇ ਦੇ ਨਾਲ ਗਰਸੇ ਹੋਏ। ਕੱਲ ਨੂੰ ਇੱਥੇ ਵੱਡਾ ਮਹਾਨ ਇਹਨਾਂ ਨੇ ਤੁਹਾਨੂੰ ਗੱਤਕੇ ਦੇ ਜੌਹਰ ਦਿਖਾਲਣੇ ਆ। ਪਰਸੋਂ ਨੂੰ ਨਗਰ ਕੀਰਤਨ ਦੀ ਪ੍ਰੰਭਤਾ ਹੋਣੀ ਆ। ਇਹ ਸਾਰੀਆਂ ਫੌਜਾਂ ਉਹਦੇ ਵਿੱਚ ਸ਼ਮੂਲੀਅਤ ਕਰਨਗੀਆਂ। ਸੋ ਉਹਨਾਂ ਦਾ ਵੀ ਧੰਨਵਾਦ। ਰਾਣਾ ਜੀ ਧਰਮ ਪ੍ਰਚਾਰ ਦੇ ਉਹ ਵੀ ਉਚੇਚੇ ਤੌਰ ਤੇ ਪਹੁੰਚੇ ਆ। ਤੇ ਸਾਡੀ ਮਹਾਨ ਸੰਸਥਾ ਬਾਬਾ ਵਿਧੀ ਚੰਦ ਦੀ ਉਹ ਸੰਪਰਦਾ ਦੇ ਮੁਖੀ ਸੰਤ ਬਾਬਾ ਅਵਤਾਰ ਸਿੰਘ ਜੀ ਭਾਵੇਂ ਬਾਹਰ ਗਏ ਹੋ ਆ, ਉਹਨਾਂ ਵੱਲੋਂ ਬਾਬਾ ਨਿਹਾਲ ਸਿੰਘ ਜੀ ਸਾਡੇ ਕੋਲ ਉਚੇਚੇ ਤੌਰ ਤੇ ਪਹੁੰਚੇ ਆ। ਬਾਬਾ ਨਿਹਾਲ ਸਿੰਘ ਜੀ ਹਰੀਆਂ ਬੇਲਾਂ, ਉਹਨਾਂ ਵੱਲੋਂ ਵੀ ਸਵੇਰੇ ਫੌਜਾਂ ਪਹੁੰਚ ਗਈਆਂ, ਸ਼ਾਇਦ ਪਹੁੰਚ ਵੀ ਗਈਆਂ ਹੋਣ। ਸਾਰੀਆਂ ਨਿਹੰਗ ਸਿੰਘਾਂ ਦੀ ਜਿਹੜੀ ਜ਼ਿੰਮੇਵਾਰੀ ਸੰਤ ਬਾਬਾ ਬਲਵੀਰ ਸਿੰਘ ਨੇ ਲਈ ਸੀ, ਔਰ ਇਹ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਹਮੇਸ਼ਾ ਹੀ ਆਪਣਾ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਆ। ਬਹੁਤ ਸਾਰੀਆਂ ਹੋਰ ਸ਼ਖਸੀਅਤਾਂ ਵੀ ਇੱਥੇ ਸਟੇਜ ਤੇ ਸੁਸ਼ੋਭਿਤ ਆ। ਸੰਤ ਬਾਬਾ ਤੇਜਾ ਸਿੰਘ ਜੀ ਚੇਚੇ ਤੌਰ ਤੇ ਆਏ, ਉਹ ਮੇਰਾ ਖਿਆਲ ਚਲੇ ਗਏ ਆ। ਭੋਗਲ ਸਾਹਿਬ ਬੈਠੇ ਆ। ਅੰਤ ਦੇ ਵਿੱਚ ਦਿੱਲੀ ਦੀਆਂ ਸਮੂਹਿਕ ਤੌਰ ਤੇ ਸਾਰੀਆਂ ਜਿੰਨੀਆਂ ਵੀ ਸੰਗਤਾਂ ਦੂਰ ਦਰੇਡਿਓਂ ਆਈਆਂ। ਕੱਲ ਦਾ ਠੀਕ ਕਿਹਾ ਸਰਨਾ ਸਾਹਿਬ ਨੇ, ਜਥੇਦਾਰ ਹੀਰਾ ਸਿੰਘ ਗਾਬੜੀਆ ਮੈਨੂੰ ਕੱਲ ਕਹਿੰਦੇ ਸੀ ਕਿ ਦਿੱਲੀ ਦੀਆਂ ਸੰਗਤਾਂ ਨੇ ਬਹੁਤ ਵੱਡਾ ਭਰਵਾਂ ਸਵਾਗਤ ਕੀਤਾ। ਤੁਸੀਂ ਵਧਾਈ ਦੇ ਪਾਤਰ ਆ ਉਸ ਮਹਾਨ ਜਰਨੈਲ ਨੂੰ, ਜਿਸ ਮਹਾਨ ਜਰਨੈਲ ਨੇ ਸਿੱਖ ਪੰਥ ਵਿੱਚ ਵਿਲੱਖਣ ਲੀਹਾਂ ਪਾਈਆਂ। ਉਹਨੂੰ ਨਮਸਕਾਰ ਕਰਦੇ, ਉਹਦੇ ਪਵਿੱਤਰ ਯਾਦ ਵਿੱਚ ਜੁੜੇ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੰਤ ਦੇ ਵਿੱਚ ਇੱਕ ਬੇਨਤੀ ਕਰੂੰਗਾ। ਸਤਿਗੁਰ ਗੁਰੂ ਦਸਮ ਪਾਤਸ਼ਾਹ ਜੀ ਨੇ ਇੱਕ ਸਰਲ ਵਿਧੀ ਸਾਡੇ ਲਈ ਤਿਆਰ ਕੀਤੀ ਸੀ। ਉਹ ਕਿਹੜੀ ਵਿਧੀ ਸੀ? ਪੀਵੋ ਪਹਲ ਖੰਡੇ ਧਾਰ ਹੋਏ ਜਨਮ ਸਹੇਲਾ। ਆ 13 ਅਪ੍ਰੈਲ ਹੁਣ ਚਲੇ ਗਈ। 13 ਅਪ੍ਰੈਲ ਪੰਜਾਬ ਦੀ ਧਰਤੀ ਤੇ ਕਿਹੜੀ ਇਹ ਰਾਜਨੀਤੀ ਖੇਡੀ ਗਈ ਕਿ ਲੋਕ ਬੜਾ ਲੰਮਾ ਸਮਾਂ ਸਾਲ ਉਡੀਕਦੇ ਆ। ਮੈਂ ਤਖਤ ਕੇਸਗੜ੍ਹ ਤੋਂ ਅੰਮ੍ਰਿਤਪਾਨ ਕਰੂੰਗਾ, ਮੈਂ ਤਖਤ ਦਮਦਮੇ ਤੋਂ ਅੰਮ੍ਰਿਤਪਾਨ ਕਰੂੰਗਾ।
ਮੌਕੇ ਦੀਆਂ ਸਰਕਾਰਾਂ ਨੇ ਇੱਕ ਐਸਾ ਜਾਦੂ ਚਲਾਇਆ ਕਿ 13 ਅਪ੍ਰੈਲ ਨੂੰ ਸਾਰੀਆਂ ਪੁਲਿਸ ਦੀਆਂ ਕੰਪਨੀਆਂ ਗੁਰਦੁਆਰਿਆਂ 'ਚ ਭੇਜ ਦਿੱਤੀਆਂ। ਲੋਕਾਂ ਦੇ ਵਿੱਚ ਕਾਂਬਾ ਛਿੜ ਗਿਆ ਤੇ ਮੈਂ ਸਮਝਦਾ ਇਹ ਸਾਡਾ ਖਾਲਸਾਈ ਜਨਮ ਦਿਨ ਸੀ। ਇਸ ਦਿਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਜਾਤਾਂ ਪਾਤਾਂ ਖਤਮ ਕੀਤੀਆਂ। ਅਸਲ ਡੈਮੋਕ੍ਰੇਸੀ ਆਪਾਂ ਕਹਿੰਦੇ ਨੇ, ਉਹ ਡੈਮੋਕ੍ਰੇਸੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਦੱਬੇ ਤੇ ਲਤਾੜਾਂ ਨੂੰ ਖੰਡੇ ਬਾਟੇ ਦੀ ਪਹੁਲ ਦੇ ਕੇ ਇੱਕ ਉਹਨਾਂ ਨੂੰ ਪਾਤਸ਼ਾਹੀ ਤੇ ਬਾਦਸ਼ਾਹੀ ਬਖਸ਼ਿਸ਼ ਕੀਤੀ ਸੀ ਬਾਣੀ ਤੇ ਬਾਣੇ ਦੇ ਰੂਪ ਦੇ ਵਿੱਚ। ਤੇ ਉਹਨੂੰ ਵੀ ਆਪਾਂ ਐਸ ਪਿਛਲੇ ਸਮੇਂ ਦੇ ਵਿੱਚ ਤਹਿਸ਼ ਨਹਿਸ਼ ਕਰਨ ਦਾ ਯਤਨ ਕੀਤਾ। ਗੁਰੂ ਸਾਹਿਬ ਕਿਰਪਾ ਕਰਨ, ਬਖਸ਼ਿਸ਼ ਕਰਨ। ਆ ਜਿਹੜਾ ਸਮਾਂ ਚੱਲ ਰਿਹਾ ਇਹ ਭਿਆਨਕ ਇਸ ਕਰਕੇ ਚੱਲ ਰਿਹਾ, ਛੋਟੀਆਂ ਛੋਟੀਆਂ ਗੱਲਾਂ ਦੇ ਵਿੱਚ ਆਪਾਂ ਲੜਦੇ ਹਾਂ, ਸਰਕਾਰਾਂ ਨਜਾਇਜ਼ ਫਾਇਦਾ ਲੈਂਦੀਆਂ। ਮੈਂ ਧੰਨਵਾਦ ਕਰਦਾ ਬਾਬਾ ਬਚਨ ਸਿੰਘ ਜੀ, ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬਾ ਹਰਵੰਸ ਸਿੰਘ ਜੀ ਦੇ ਸ਼ੇਸ਼ ਉਹ ਵੀ ਪਹੁੰਚੇ ਆ। ਸੋ ਅੰਤ ਦੇ ਵਿੱਚ ਫਿਰ ਦੁਬਾਰਾ ਤੋਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਤੇ ਮੈਂ ਇਹ ਵੀ ਬੇਨਤੀ ਕਰਾਂ ਕਿ 5 ਮਈ ਨੂੰ ਉਸ ਵੱਡੇ ਸਮਾਗਮ ਦੇ ਵਿੱਚ ਨਾਲੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਉਸ ਪਵਿੱਤਰ ਧਰਤੀ ਦੀ ਚਰਨ ਛੋਹ ਲਾਇ ਕੇ ਜਿੱਥੇ ਗੁਰੂ ਸਾਹਿਬ ਜੀ ਨੇ ਤੁਹਾਨੂੰ ਮਨੁੱਖਤਾ ਦਾ ਕੇਂਦਰ ਬਖਸ਼ਿਸ਼ ਕੀਤਾ ਸੀ। ਮੈਂ ਕਹਿਣਾ ਨਹੀਂ ਸੀ ਚਾਹੁੰਦਾ, ਹੁਣ ਇੱਕ ਗੱਲ ਮੈਂ ਹੋਰ ਕਹਿ ਦਿਆਂ। ਅੱਜ ਸਵੇਰੇ ਅੰਮ੍ਰਿਤ ਵੇਲੇ ਇੱਕ ਵੀਡੀਓ ਜੇ ਚਾਲੂ ਕੀਤੀ ਗਈ, ਆ ਮਰਿਆਦਾ ਆ ਗੁਰੂ ਪਾਤਸ਼ਾਹ ਦੀ ਹਾਜ਼ਰੀ 'ਚ ਆਉਣ ਦੀ ਕਿ ਸਿਰ ਨੰਗਾ ਨਾ ਹੋਵੇ, ਅਦਬ ਤੇ ਸਤਿਕਾਰ ਹੋਵੇ। ਹਰੇਕ ਗੱਲ ਨੂੰ ਇਸ ਢੰਗ ਨਾਲ ਆਪਾਂ ਚੱਲਦੇ ਆਂ ਵੀ ਸ਼ਾਇਦ ਸਿੱਖ ਜਿਹੜੇ ਆ ਇਹ ਕਿਸੇ ਹੋਰ ਪਾਸੇ ਨੂੰ ਚੱਲਦੇ। ਉਹ ਗੁਰੂ ਰਾਮਦਾਸ ਪਾਤਸ਼ਾਹ ਦੀ ਨਗਰੀ, ਉੱਥੇ ਜਿਹੜਾ ਜਾਂਦਾ ਉਹ ਜੇ ਨੀਵਾਂ ਹੋ ਕੇ ਜਾਂਦਾ ਸਤਿਗੁਰੂ ਜੀ ਉੱਚਾ ਕਰਦੇ ਆ, ਜਿਹੜਾ ਉੱਚਾ ਹੋ ਕੇ ਜਾਵੇ ਉਹ ਫਿਰ ਸਤਿਗੁਰੂ ਜੀ ਮੈਂ ਤਾਂ ਮੂੰਹੋਂ ਨਹੀਂ ਕੁਝ ਵੀ ਕਹਿਣਾ ਚਾਹੁੰਦਾ। ਕੁਛ ਆਪਾਂ ਮੀਡੀਆ ਵਾਲੇ ਵੀ ਆਪਾਂ ਸਬਰ ਕਰੀਏ। ਨੈਸ਼ਨਲ ਮੀਡੀਆ ਸਵੇਰ ਦਾ ਕਿਵੇਂ ਉਹਨੂੰ ਚਲਾ ਰਿਹਾ, ਜਦ ਉਹਦੀ ਮਰਿਆਦਾ ਗੁਰੂ ਪਾਤਸ਼ਾਹ ਦੀ, ਗੁਰੂ ਚੌਥੇ ਪਾਤਸ਼ਾਹ ਨੇ ਉੱਥੇ ਸਤਿਗੁਰੂ ਜੀ ਨੇ ਕਿਰਪਾ ਕੀਤੀ, ਚਾਰੇ ਬੂਹੇ ਖੁੱਲੇ, ਕਿਸੇ ਨੂੰ ਨਹੀਂ ਰੋਕਿਆ ਜਾਂਦਾ। ਪਵਿੱਤਰ ਸਰੋਵਰ 'ਚ ਇਸ਼ਨਾਨ ਕਰਨ ਨੂੰ ਨਹੀਂ ਰੋਕਿਆ ਜਾਂਦਾ। ਸੱਚਖੰਡ 'ਚ ਕੀਰਤਨ ਸਰਵਣ ਕਰੋ, ਰੋਕਿਆ ਨਹੀਂ ਜਾਂਦਾ। ਪ੍ਰਸ਼ਾਦ ਇੱਕੋ ਜਿਹਾ ਦਿੱਤਾ ਜਾਂਦਾ। ਲੰਗਰ ਦੇ ਵਿੱਚ ਕੋਈ ਇਹੋ ਜਿਹੀ ਤਰੁੱਠੀ ਨਹੀਂ ਨਾ ਹੋਵੇ। ਉੱਥੇ ਸਾਰੀ ਪੰਗਤ ਇੱਕ ਥਾਂ ਬਹਿੰਦੀ ਆ। ਆਪਾਂ ਉਸ ਧਰਤੀ ਲਈ ਵੀ ਆਪਾਂ ਜਾਰੋ ਲਾਪੇ ਕਰਨ ਰਾਜਨੀਤੀ ਨਾ ਕਰੀਏ। ਉਹੋ ਜਿਹੀਆਂ ਗੱਲਾਂ ਸਿੱਖ ਪੰਥ ਇਹਦੀ ਸਿਰਜਣਾ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਉਸ ਵੇਲੇ ਕੀਤੀ ਸੀ ਜਦੋਂ ਬਾਬਰ ਨੂੰ ਜਾਬਰ ਕਹਿ ਕੇ। ਅੱਜ ਤਾਂ ਆਪਾਂ ਆਜ਼ਾਦ ਭਾਰਤ ਦੇ ਵਿੱਚ ਆ। ਉਦੋਂ ਦਾ ਅਹਿਸਾਸ ਕਰੋ ਜਦੋਂ ਮੁਸਲਮਾਨਾਂ ਦਾ ਰਾਜ ਸੀ। ਉਸ ਵੇਲੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਲੀਹਾਂ ਪਾਈਆਂ ਸੀ ਕਿ ਆਪਾਂ ਗੁਰ ਸ਼ਬਦ ਦੀ ਪੂਜਾ ਕਰਕੇ ਗੁਰੂ ਪੰਥ ਤੇ ਗੁਰੂ ਗ੍ਰੰਥ ਗੁਰੂ ਦਸਮ ਪਾਤਸ਼ਾਹ ਨੇ ਕਿਹਾ ਸੀ ਮੇਰੀ ਆਤਮਾ ਗੁਰੂ ਗ੍ਰੰਥ ਦੇ ਵਿੱਚ, ਮੇਰਾ ਸਰੀਰ ਗੁਰੂ ਪੰਥ ਦੇ ਵਿੱਚ। ਤੇ ਆਓ ਅੱਜ ਆਪਾਂ ਸਾਰੇ ਗੁਰੂ ਪੰਥ ਗੁਰੂ ਗ੍ਰੰਥ ਦੇ ਪੁਜਾਰੀ ਬਣੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। परम सत्कारयोग गुरु रूप साध संगत, मैं धन्नवादी हाँ। इस वक्त हुई संगत लगातार गुरु दे हाज़री भर रही है। मैं धन्नवादी हाँ सिख कौम की महान शख्सियत सरदार हरजिंदर सिंह जी धामी जी का, जिन्होंने अपने वलवलियां नाल अपने विचार प्रगट किए हैं। मैं एक गल कह देनी चाहता, ये जोड़े सरकारी साध है ना, इन्हों का तो नां लैना ही पाप है। कितना ये जे साधा कोलों सानू डरन की लोड़ नहीं हैगी। घट्टो घट्ट दिल्ली बैठा होया मैं तो इन्हों का सारा सजरा नशड़ जानदा। 5 मिनट बैठो जी, 5 मिनट। इन्हों सारिਆਂ ਦਾ सजरा नशड़ जानदा। ਅੱਜ ਇਹ ਜਿਹੜਾ ਸਮਾਗਮ ਪਿਛਲੇ ਦਿਨ ਤੋਂ ਹੋ ਰਿਹਾ ਹੈ, ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੁਹਿਰਦ ਸਕੱਤਰ ਸਭਾਨ ਨੂੰ ਨਾ ਭੇਜਦੀ ਤਾਂ ਸ਼ਾਇਦ ਇਹ ਪ੍ਰਬੰਧ ਸਾਡੇ ਲਈ ਕਰਨਾ ਔਖਾ ਹੋ ਜਾਂਦਾ। ਧਰਮ ਪ੍ਰਚਾਰ ਦੇ ਸਕੱਤਰ ਸਰਦਾਰ ਬਲਵਿੰਦਰ ਸਿੰਘ ਜੀ, ਸਰਦਾਰ गुरिंदर सिंह जी, सरदार विजय सिंह जी, सर सिमरजीत सिंह जी,
ਸਰਦਾਰ ਤੇਜਿੰਦਰ ਸਿੰਘ ਜੀ ਪੋੜਾ, ਇਹਨਾਂ ਦੇ ਦਫ਼ਤਰ ਵਿੱਚ ਕੱਲ ਦਿੱਲੀ ਦੇ ਸਿੰਘਾਂ ਵੱਲੋਂ ਇਹਨਾਂ ਦਾ ਮਾਣ ਸਤਿਕਾਰ ਕੀਤਾ ਜਾਏਗਾ। ਜੋ ਤਿਰਫੁਲ ਹਾਜ਼ਰ ਹੋਏ ਉਹਨੂੰ ਪ੍ਰਵਾਨ ਕਰ ਲੈਣਾ। ਬਾਬਾ ਜੋਗ ਸਿੰਘ ਜੀ ਬੰਦਰੀ ਕਰਨੇ ਵਾਲੇ ਵੀ ਆਏ ਹਨ, ਬਾਬਾ ਕੁਲਵਿੰਦਰ ਸਿੰਘ ਜੀ ਵੀ ਆਏ ਹਨ, ਤੇ ਜਮਨਾ ਪਾਰ ਤੋਂ ਬਾਬਾ ਰਾਜੂ ਜੀ ਵੀ ਆਏ ਨੇ। ਉਹਨਾਂ ਦਾ ਵੀ ਧੰਨਵਾਦ ਹੈ। ਉਹ ਹਮੇਸ਼ਾ ਸਿੱਖ ਪੰਥ ਵਾਸਤੇ ਭਾਵੇਂ ਰਹਿਣ ਜਿੱਥੇ ਮਰਜੀ, ਪਰ ਉਹਨਾਂ ਦਾ ਦਿਲ ਹਮੇਸ਼ਾ ਪੰਥ ਨਾਲ ਹੈ, ਸਰੀਰ ਪੰਥ ਨਾਲ ਹੈ। ਇਸ ਲਈ ਉਹਨਾਂ ਦੀ ਆਮਦ ਦਾ ਧੰਨਵਾਦ। ਔਰ ਸਭ ਤੋਂ ਖੁਸ਼ੀ ਦੀ ਗੱਲ ਹੈ, ਦਿੱਲੀ ਦੇ ਪ੍ਰਸਿੱਧ ਸ਼ਖਸੀਅਤ ਗੁਰੂ ਰਾਮਦਾਸ ਦੇ ਸੇਵਕ ਗੁਰੂ ਰਾਮਦਾਸ ਵੱਲੋਂ ਨਵਾਜੇ ਸ਼ਾਹ ਸਾਹਿਬ ਵੀ ਹਾਜ਼ਰੀ ਭਰ ਰਹੇ ਹਨ। ਮੈਂ ਮਾਫੀ ਚਾਹਾਂਗਾ ਸੰਤ ਹਰਜੀ ਪਾਸੋਂ, ਨਰੈਣ ਜੀ ਪਾਸੋਂ, ਬਈ ਉਹਨਾਂ ਦੇ ਕੀਰਤਨ ਸੁਣ ਲੈ ਵੀ ਸੰਗਤਾਂ ਤਿਆਰ ਬੈਠੀਆਂ ਹਨ। ਦੇਰੀ ਦੀ ਮੈਂ ਮਾਫੀ ਮੰਗਦਾ, ਪਰ ਉਹਨਾਂ ਹਾਜ਼ਰੀ ਜ਼ਰੂਰ ਲਵਾਉਣੀ ਹੈ। ਮੈਂ ਮੋਰਾਵਾਲੀ ਜੀ ਦਾ ਧਵਾਨ ਹਾਂ, ਪਰ ਇੱਕ ਗੱਲ ਸਮਝ ਲਓ, ਅੱਜ ਤੁਸੀਂ ਜਿਹੜਾ ਆਪਣਾ ਭਾਸ਼ਣ ਦੇਣਾ ਹੈ, ਜਿਹੜੇ ਢੜ ਸਾਰਗੀ ਤੁਸੀਂ ਕਰਨੀ ਹੈ, ਉਹ ਬਸ ਦੁਨੀਆ ਯਾਦ ਰੱਖੇ, ਦਿੱਲੀ ਤੁਹਾਨੂੰ ਬਾਰ-ਬਾਰ ਬੁਲਾਏ। ਮੈਂ ਤੁਹਾਡੇ ਦਰਸ਼ਨ 10 ਸਾਲਾਂ ਬਾਅਦ ਕਰ ਰਿਹਾ, ਗੁਰੂ ਫਤਿਹ ਕਰੇ, ਬਾਰ-ਬਾਰ ਦਰਸ਼ਨ ਕਰਾਏ। ਮੈਂ ਹੁਣ ਸਿੱਖ ਕੌਮ ਦੇ ਮਹਾਨ ਕੀਰਤਨੀ ਹੈ ਭਾਈ ਸਤਿੰਦਰ ਵੀਰ ਸਿੰਘ ਜੀ, ਜਿਨ੍ਹਾਂ ਦਾ ਮਨੋਹਰ ਕੀਰਤਨ, ਰਸ ਭਿੰਨਾ ਕੀਰਤਨ ਦਿੱਲੀ ਦੀ ਸੰਗਤ ਦੇ ਹਿਰਦਿਆਂ 'ਚ ਵਸਿਆ ਹੋਇਆ ਹੈ। ਉਹਨਾਂ ਨੂੰ ਮੈਂ ਕਰਾਂਗਾ ਕਿ ਉਹ 2 ਸ਼ਬਦ ਸੁਣਾਉਣ, ਉਸ ਤੋਂ ਬਾਅਦ ਸੰਤ ਹਰਜੀ ਤੇ ਨਰੈਣ ਜੀ ਕੀਰਤਨ ਸੁਣਾਉਣਗੇ। ਕਿਹਨੂੰ? ਉਹ ਕਹਿੰਦਾ ਮੈਂ ਬੋਲਣਾ ਦਊਂਗਾ। ਉਹਨਾਂ ਦਾ ਸਤਿਕਾਰ ਕਰਾ ਦੇਣਾ। ਜਾ ਹੋਏ। ਮੈਂ ਸੀਨੀਅਰ ਮੀਰ ਪ੍ਰਧਾਨ ਕੈਲਪੁਰ ਜੀ ਨੂੰ ਕਹਿੰਦਾ ਉਹ ਆ ਕੇ ਉਹ ਵੀ ਸੁਰਪਾ ਦੀ ਬਖਸ਼ਿਸ਼ ਲੈਵਾ। ਪ੍ਰਧਾਨ ਸਾਹਿਬ ਤੇ ਕਰਨ ਵਾਲੀ ਕੇ बेहतरीन बर्फ भी करोगे तो ठंड नहीं लगेगी। ਸਰਦਾਰ ਰਜਿੰਦਰ ਸਿੰਘ ਮਹਿਤਾ ਤੇ ਭਾਈ ਰਾਮ ਸਿੰਘ ਜੀ ਉਹ ਵੀ ਸਨਮਾਨ ਲੈ ਲੈਣ। ਮੈਂ ਬੇਨਤੀ ਕਰਾਂਗਾ ਉਹਨਾਂ ਦਾ ਵੀ ਸਨਮਾਨ। ਕੀਰਤਨ ਸੁਣਾਉਣ ਦਾ ਯਾਰ। ਠੀਕ ਹੈ ਜੀ। ਸੋ ਇਹਨਾਂ ਤੋਂ ਬਾਅਦ ਸਨਮਾਨ ਹੋਵੇਗਾ, ਪ੍ਰਧਾਨ ਜੀ ਵੱਲੋਂ ਹੁਕਮ ਆਇਆ ਹੈ। ਆਓ ਬੜੇ ਪਿਆਰ ਨਾਲ ਗੁਰੂ ਕੀ ਪਾਵਨ ਬਾਣੀ ਦਾ ਕੀਰਤਨ ਸਰਵਣ ਕਰੀਏ ਜੀ। ਬੋਲੇ ਸੋ ਨਿਹਾਲ। गुरु आप लिए लड़ लाए दर दरवेश से, तिन तन जने दी माओ आए सफल से, तिन तन जने दी माओ आए सफल से। वाहो वाहो करे से जन सोहणे, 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 वाहो वाहो करे से जन सोहणे। तिनको परजा पूजन आई, तिनको परजा पूजन आई, तिनको परजा पूजन आई, तिनको परजा पूजन आई। वाहो वाहो करे से जन सोहणे,
सेई जन सोहणे वाहो वाहो करे सेई जन सोहणे वाहो वाहो करे सेई जन सोहणे वाह वाह करती रसना शब्द सुहाई वाह वाह करती रसना शब्द सुहाई पूरे शब्द प्रभ मिलिया आई पूरे शब्द प्रभ मिलिया तिनको परजा पूजन आई तिनको परजा पूजन आई तिनको परजा पूजन आई तिनको परजा पूजन आई वाहो वाहो करे सेई जन सोहणे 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 वड भागिया वाहो वाहो मोह पढ़ाई वड भागिया वाहो वाहो मोह पढ़ाई वाहो वाहो कर्म पराप्त होवे वाह वाह कर्म पराप्त हो नानक दार सकै शोभा पाई नानक दार सकै शोभा पाई तिनको परजा पूजन आई तिनको परजा पूजन आई तिनको परजा पूजन आई तिनको परजा पूजन आई वाहो वाहो करे सेई जन सोहणे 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 तिनको परजा पूजन आई तिनको परजा पूजन आई तिनको परजा पूजन आई तिनको परजा पूजन वाहो वाहो करे सेई जन सोहणे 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 वाहे गुरु कर कृपा तेरे गुण गावा कर कृपा तेरे गुण गावा कर कृपा तेरे गुण गावा कर
कर कृपा तेरे गुण गावा, कर कृपा तेरे गुण गावा, कर कृपा तेरे गुण गावा। नानक नाम जपत सुख पावा, नानक नाम जपत सुख पावा, जपत सुख पावा। कर कृपा तेरे गुण गावा, कर कृपा तेरे गुण गावा, कर कृपा तेरे गुण गावा, कर कृपा तेरे गुण गावा। तू वड दाता अंतर जामी, तू वड दाता अंतर जामी, सब में रविया पूरन प्रभ स्वामी। सब में रविया पूरन प्रभ स्वामी, मेरे प्रभ प्रीतम नाम आधारा। मेरे प्रभ प्रीतम नाम आधारा, हाँ सुन सुन जीवा नाम तुम्हारा। हाँ सुन सुन जीवा नाम तुम्हारा, हाँ सुन सुन जीवा नाम तुम्हारा, हाँ सुन सुन जीवा नाम तुम्हारा। कर कृपा तेरे गुण गावा, कर कृपा तेरे गुण गावा, कर कृपा तेरे गुण गावा, कर कृपा तेरे गुण गावा। तेरी शरण सतगुर मेरे पूरे, तेरी शरण, तेरी शरण सतगुर मेरे पूरे, तेरी शरण, तेरी शरण सतगुर मेरे पूरे। मन निर्मल होए संता तुरे, तेरी शरण, तेरी शरण सतगुर मेरे पूरे। तेरी शरण सतगुर मेरे पूरे, मन निर्मल होए संता तुरे। मन निर्मल होए संता तुरे, चरण कमल हृदय उर
चरण कमल हृदय उतारे, तेरे दर्शन को जाए बलहारे। तेरे दर्शन को जाए बलहारे, तेरे दर्शन को जाए बलहारे, तेरे दर्शन को जाए बलहारे। कर कृपा तेरे गुण गावा, कर कृपा तेरे कर कृपा तेरे गुण गावा। नानक नाम जपत सुख पावा, नानक नाम जपत सुख पावा, जपत सुख पावा। कर कृपा तेरे गुण गावा, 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 कर कृपा तेरे गुण गावा। वाहिगुरु। खालसा अकाल पुरख की फौज, खालसा अकाल पुरख की फौज, खालसा अकाल पुरख की फौज, खालसा अकाल पुरख की फौज। प्रगट्यो खालसा परमात्म की मौज, प्रगट्यो खालसा परमात्म की मौज। खालसा अकाल पुरख की फौज, खालसा अकाल पुरख की फौज। जब लग खालसा रहे न्यारा, जब लग खालसा रहे न्यारा, तब लग तेज दिया मैं सारा, तब लग तेज दिया मैं सारा। जब इहदह बिफरन की रीत, जब इहदह बिफरन की रीत, मैं न करूं इनकी परतीत, मैं न करूं इनकी परतीत, मैं न करूं इनकी परतीत, मैं न करूं इनकी परतीत। खालसा अकाल पुरख की फौज, खालसा अकाल पुरख की फौज, खालसा अकाल पुरख की फौज, खालसा अकाल पुरख की फौज। प्रगट्यो खालसा परमात्म की मौज, प्रगट्यो खालसा परमात्म की मौज। खालसा अकाल पुरख की फौज, खालसा अकाल पुरख की फौज, खालसा अकाल पुरख की फौज, खालसा अकाल पुरख की फौज। वाहिगुरु। पर मुसलमान जो जुग जुग अटल चवर छत्र तक दी मालिक ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਇਕੱਤਰ ਹੋ ਬੈਠੇ ਗੁਰੂ ਕੀ ਪਿਆਰੀ ਸੰਗਤ, ਵਡਭਾਗੀ ਹੋ ਜੋ ਪੰਥ ਦੇ ਮਹਾਨ ਜਰਨੈਲ ਸਰਦਾਰ ਜੱਸਾ ਸਿੰਘ ਜੀ ਰਾਮਗੜੀਆ, ਤਿੰਨਾਂ ਦਾ 300 ਸਾਲਾ ਜਨਮ ਦਿਹਾੜਾ ਸ਼ਤਾਬਦੀ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਉਣਾ ਕਰ ਰਹੇ ਹੋ। ਸਤਿਗੁਰੂ ਜੀ ਰਹਿਮਤ ਕਰਨ। ਸਮੁੱਚੀ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਤਿਗੁਰੂ ਜੀ ਰਹਿਮਤ ਕਰਨ, ਇਸੇ ਤਰ੍ਹਾਂ ਆਪਣੇ ਦਰ ਕਰਦੀਆਂ ਸੇਵਾਵਾਂ ਲੈਂਦੇ ਰਹਿਣ। ਸਮੁੱਚੇ ਪ੍ਰਬੰਧ ਦਾ, ਸਮੁੱਚੀ ਸੰਗਤ ਦਾ ਧੰਨਵਾਦ। ਕੋਟਨ ਕੋਟ ਸ਼ੁਕਰਾਨਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਆਂ ਦਾ, ਜਿਨ੍ਹਾਂ ਨੇ ਅਪਾਰ ਬਖਸ਼ਿਸ਼ ਕਰਕੇ ਸਤਿਗੁਰੂ ਜੀ ਦੇ ਦਰ ਕਰਦੀਆਂ ਸੇਵਾਵਾਂ ਲਈਆਂ। ਭੁੱਲ ਚੁੱਕ ਦੀ ਖਿਮਾ। ਗੱਜ ਵੱਜ ਕੇ ਗੁਰੂ ਫਤਿਹ ਬੁਲਾਵੋ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜਗਾਰੇ ਕੀ ਆਵੇ ਨਿਹਾਲ ਹੋ ਜਾਵੇ, ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀ ਹਾਂ ਭਾਈ ਸੁਰਿੰਦਰਬੀਰ ਸਿੰਘ ਜੀ ਦੇ। ਦਿਲ ਤੇ ਮੇਰਾ ਸੀ ਇਤਨਾ ਪ੍ਰੋਗਰਾਮ ਕਾਮਯਾਬ ਹੋਇਆ ਤੇ ਗੁਰੂ ਦਾ ਸ਼ੁਕਰਾਨਾ ਸ਼ਬਦ ਪੜ੍ਹ ਕੇ ਕਰ ਦਈਏ। ਤੇ ਮੈਂ ਚਾਹੁੰਦਾ ਸੀ ਵੀ ਇੱਕ ਸ਼ਬਦ ਜਿਹਦੀਆਂ ਤੁਕਾਂ ਅਖੀਰ 'ਚ ਸਤਿਗੁਰ ਢਾਕ ਲਿਆ, ਮੋਹ ਪਾਪੀ ਪੜਦਾ ਤੇਰਾ ਸਭ ਸਦਕਾ। ਚਲੋ ਫਿਰ ਕਦੀ ਦਿੱਲੀ ਆਏ ਤੇ ਇਹਨਾਂ ਕੋਲੋਂ ਅੱਜ ਦੀ ਗੈਰ ਹਾਜ਼ਰੀ ਲਵਾਵਾਂਗੇ। ਹੁਣ ਮੈਂ ਸਿੱਖ ਕੌਮ ਦੇ ਪ੍ਰਤਿਸ਼ਠ ਪਰਿਵਾਰ ਸ਼੍ਰੀਮਾਨ ਸੰਤ ਸੁਜਾਨ ਸਿੰਘ ਜੀ ਦੇ ਪੋਤਰੇ ਸੰਤ ਦਤਾਰ ਸਿੰਘ ਜੀ ਤੇ ਸੰਤ ਨਰਾਇਣ ਪ੍ਰਕਾਸ਼ ਸਿੰਘ ਜੀ ਹੁਣ ਕੀਰਤਨ ਦੀ ਹਾਜ਼ਰੀ ਭਰਨਗੇ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਵੀ ਕਰਦਾ ਵਾਂ ਤੇ ਇਹਨਾਂ ਤੋਂ ਮਾਫੀ ਵੀ ਮੰਗਦਾ ਵਾਂ ਕਿ ਇਹਨਾਂ ਨੂੰ ਬਹੁਤ ਦੇਰ ਬਿਠਾ ਕੇ ਇਹਨਾਂ ਦਾ ਵਾਰੀ ਆਈ ਹੈ। ਪਰ ਅੱਜ ਸਾਰੇ ਰਾਗੀ ਸਿੰਘਾਂ ਪਾਸੋਂ ਸਾਨੂੰ ਮਾਫੀ ਮੰਗਣੀ ਪੈਣੀ ਹੈ। ਕੋਈ ਗੱਲ ਨਹੀਂ, ਇਹ ਪ੍ਰੋਗਰਾਮ ਹੁੰਦੇ ਰਹਿੰਦੇ ਨੇ, ਆਉਂਦੇ ਰਹਿੰਦੇ ਨੇ। ਪਰ ਅੱਜ ਸਾਨੂੰ ਖੁਸ਼ੀ ਹੈ ਕਿ ਇਸ ਦੀਵਾਨ ਦੇ ਵਿੱਚ 20ਵੀਂ ਸਦੀ ਦੇ ਮਹਾਨ ਕੀਰਤਨੀਏ ਸੰਤ ਸੁਜਾਨ ਸਿੰਘ ਜੀ ਦੇ ਪੋਤਰੇ ਅੱਜ ਇਸ ਮਹਾਨ ਸਟੇਜ ਤੋਂ ਕੀਰਤਨ ਕਰ ਰਹੇ ਹਨ, ਜਿਹੜੀ ਇਤਿਹਾਸਕ ਹੋ ਨਿਬੜੇਗੀ। ਇਧਰੋਂ ਆ ਜਾਣਾ ਕਾਕਾ, ਇਧਰੋਂ ਆ। ਹਾਂਜੀ ਦੇਖੋ, ਬੋਲਣਾ ਤੇ ਦੇਖੋ ਇੱਕੋ ਹੀ ਗੱਲ ਹੈਗੀ ਜੇ ਮੋਹਰਾ ਮਾਲੀ ਜੀ, ਹਿੰਦੁਸਤਾਨ ਦੀ ਜਿਹੜੀ ਸਰਕਾਰ ਮਰਜ਼ੀ ਹੋਵੇ, ਤੁਸੀਂ ਮੈਨੂੰ ਕਿਸੇ ਦਾ ਮਰਜ਼ੀ ਸੱਕਾ ਬਣਾਉਂਦੇ ਹੋਵੋ, ਪਰ ਮੈਂ ਪੰਥ ਨਾਲ ਰਿਹਾ ਤੇ ਸਰਕਾਰਾਂ ਦੇ ਉਲਟ ਰਿਹਾ। ਇੱਕ ਗੱਲ ਸੁਣ ਲਓ। ਪਰ ਹੁਣ ਤੁਹਾਡੇ ਸਾਰਿਆਂ ਦਾ ਫਰਜ਼ ਹੈ, ਜੋ ਮਰਜ਼ੀ ਹੋ ਜਾਏ, ਪਰ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਉੱਥੇ ਲੈ ਕੇ ਜਾਣਾ ਜਿੱਥੇ 100 ਸਾਲ ਪਹਿਲੇ ਸਨ। ਉਸ ਤੋਂ ਉੱਪਰ ਲੈ ਕੇ ਜਾਣਾ ਹੈ, ਕਿਉਂਕਿ ਉਚਾਈਆਂ ਜਿਹੜੀਆਂ ਉਹ ਨਾਪੀਆਂ ਨਹੀਂ ਜਾ ਸਕਦੀਆਂ। ਪਹਿਲੇ ਜਿਹੜੀਆਂ ਉਚਾਈਆਂ ਉਹਨਾਂ ਨੂੰ ਉਹਨਾਂ ਤੋਂ ਅਸੀਂ ਉੱਪਰ ਉੱਠਣਾ ਹੈ। ਇਹ ਗੁਰੂ ਦੀ ਬਖਸ਼ਿਸ਼ ਨਾਲ ਤੁਹਾਡੇ ਵਰਗੀਆਂ ਸ਼ਖਸੀਅਤਾਂ ਕੌਮ ਨੂੰ ਦੱਸਣ। ਤੁਸੀਂ ਵੀ ਅੱਜ ਆਪਣੇ ਪ੍ਰਸੰਗ ਦੇ ਵਿੱਚ ਕੌਮ ਨੂੰ ਕਹਿਣਾ, ਪੰਥ ਦੇ ਲੜ ਲੱਗੋਗੇ, ਪੰਥ ਨੂੰ ਤਗੜਾ ਕਰੋਗੇ ਤੇ ਦੁਨੀਆ ਦੀਆਂ ਖੁਸ਼ੀਆਂ ਪ੍ਰਾਪਤ ਕਰੋਗੇ, ਦੁਨੀਆ ਦੀਆਂ ਰਹਿਮਤਾਂ ਪ੍ਰਾਪਤ ਕਰੋਗੇ। ਮੈਂ ਹੁਣ ਸਾਂਝੀ ਨੂੰ ਬੇਨਤੀ ਕਰਦਾ ਕਿ ਉਹ ਆਪਣੇ ਪਰਿਵਾਰ ਦੀ ਹਾਜ਼ਰੀ ਵੀ ਲਵਾਵਣ ਤੇ ਜਿਹੜੀ ਆਸ-ਪਾਸ ਪਸ਼ੋਰੀ ਬਰਾਦਰੀ ਦੀ ਸੰਗਤ ਇਹਨਾਂ ਦੇ ਹਮੇਸ਼ਾ ਕੀਰਤਨ ਦੇ ਦੀਵਾਨੇ ਰਹੇ, ਉਹਨਾਂ ਨੂੰ ਵੀ ਤੁਸੀਂ ਆਪਣੇ ਕੀਰਤਨ ਰਾਹੀਂ ਆਨੰਦ ਤੇ ਪ੍ਰਸੰਨ ਕਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮਾਗਮ ਸਿੱਖ ਪੰਥ ਦੇ ਮਹਾਨ ਜਰਨੈਲ ਕੇਵਲ ਇੱਕ ਸ਼ਖਸੀਅਤ ਨਹੀਂ, जितने जरनैल होए, जितने शहीद होए, जितने संत महापुरख महात्मा होए, अज मानो सारा सिख पंथ उन्हां दे शुकराने विच इस समागम विच आन जुड़िया है। इस समागम उन्हां दे शुकराने विच है जिन्हां ने समय समय कौम दी अगवाई कीती, शहीदियां पाईयां, नाम जपिया, नाम जपाया। उन्हां दा मरातबा बाणी आख रही है। सोडी सुल्तान गुरु रामदास सच्चे पातशाह एक मंग मंग रहे हैं। हर कियां कथा कहानियां गुरमीत सुनाइयां, बलिहारी गुर आपने गुर को बल जाइयां। आए मिल गुर सिख आए मिल। ऐसे गुरसिखां दा सानू नित नित मिलाप होवे, क्योंकि ओ गुरु नू प्यारे हन। तू मेरे गुरु के प्यारे, तू मेरे गुरु के प्यारे।
सिख आए मिल
आए मिल, आए मिल गुर सिख आए मिल, आए मिल गुर सिख आए मिल, आए मिल गुर सिख आए मिल, गुर सिख आए मिल, गुर सिख आए मिल, आए मिल गुर सिख आए मिल, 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 तू मेरे गुरु के प्यारे, मेरे गुरु के प्यारे, प्यारे, तू मेरे गुरु के प्यारे, प्यारे मेरे गुरु के प्यारे। जिस वेले संगत नाल मोहर ला दवे ना, और स्टेज ते बैठे होए कोई गुणी जन जिन्हां ने अपना जीवन गुरु नूं अर्पण कीता है, वो भी मोहर ला देवन ते समझिए साडी हाजरी प्रवान हो गई। एक बार सारे मोहरां लाओ जी। तू मेरे गुरु के प्यारे, मेरे गुरु के तू मेरे गुरु के प्यारे, तू मेरे गुरु के प्यारे, गुर सिख आए मिल, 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 तू मेरे गुरु के प्यारे, मेरे गुरु के प्यारे, तू मेरे गुरु के प्यारे, मेरे गुरु के प्यारे, प्यारे, तू मेरे गुरु के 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 श्री अकाल। आए मिल गुर सिख आए मिल, तू मेरे गुरु के प्यारे, महापुरख परम पूज श्रीमान संत सुजान सिंह जी महाराज, महान तपस्वी पूर्ण ब्रह्म ਗਿਆਨੀ ਧੰਨ ਧੰਨ ਬਾਬਾ ਆਨੰਦ ਸਿੰਘ ਜੀ ਮਹਾਰਾਜ ਦਾ ਬਚਨ ਝੋਲੀ ਪਾਉਂਦੇ ਸਨ ਬਈ ਦਰਗਾਹ ਵਿੱਚ ਕੇਵਲ ਦੋ ਸ਼ਖਸੀਅਤਾਂ ਜਾ ਸਕਦੀਆਂ ਹਨ ਗੁਰੂ ਕੀ ਦਰਗਾਹ ਵਿੱਚ। ਇੱਕ ਜਿਨ੍ਹਾਂ ਨੇ ਨਾਮ ਜਪਿਆ ਵਾ ਨਾਮ ਜਪਾਇਆ, ਵਾ ਦੂਸਰਾ जिसने कौम पंथ दी खातर शहादत दिती है। गुरु की संगत जपो श्री वाह।
ਔਰ ਸ਼ਹਾਦਤ ਵੀ ਉਹੀ ਦੇ ਸਕਦਾ ਹੈ ਜਿਸ ਨੇ ਪਹਿਲਾਂ ਬਲ ਇਕੱਤਰ ਕੀਤਾ ਹੈ, ਗੁਰੂ ਚਰਨਾਂ ਵਿੱਚ ਬੈਠ ਕੇ ਤੇ ਜਪਿਆ ਹੈ ਸ੍ਰੀ ਵਾਹਿਗੁਰੂ। ਇਹ ਬਲ ਇਕੱਤਰ ਕਰਨਾ ਹੈ, ਇਹ ਗੁਰੂ ਦਾ ਬਖਸ਼ਿਆ ਬਲ ਹੈ। ਸਿੱਖ ਜਰਨੈਲਾਂ ਵਿੱਚ ਮਹਾਂਪੁਰਖਾਂ ਦੇ ਰਸਨਾ ਤੇ ਇਹ ਗੁਰੂ ਦਾ ਮੰਤਰ, ਗੁਰੂ ਦੀ ਬਖਸ਼ਿਸ਼, ਗੁਰੂ ਦਾ ਬਖਸ਼ਿਆ ਬਲ, ਇਹ ਅੱਜ ਸੰਗਤਾਂ ਫੈਜ਼ਯਾਬ ਹੋ ਰਹੀਆਂ ਹਨ, ਸ਼ੁਕਰਾਨਾ ਕਰ ਰਹੀਆਂ ਹਨ। ਸਾਡੀ ਇਤਨੀ ਹਾਜ਼ਰੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। परम सत्कारयोग गुरु रूप साध संगत, वाहिगुरु जी का खालसा, वाहिगुरु जी की फतेह। मैं दिल दियां गहराइयां तो अपने वालों, प्रबंधकों वालों, सरदार मनजीत सिंह वालों, संत हरजी महाराज का, संत नैन जी का, सिख कौम की महान कीर्तनीय संत सुजान सिंह जी के परिवार ने आज कीर्तन किया, निहालो निहाल कर दिता है। उम्मीद है ये जी हम पंथक स्टेजा ते आप फिर भी हाज़री भरोगे। मैं इस तो पहला कि भाई तरसेम सिंह जी मोहरा वाली जी नूं कहां वो तैयार होवन। मैं जिन्हां वर्करां ने भावें वो श्रोमणी अकाली दल दिल्ली नाल संबंधित सन, भावें वो सर मनजीत सिंह की जागो पार्टी नाल संबंधित सन, सारिਆਂ ਦੇ ਨਾਂ ਲੈਣੇ मैं ठीक नहीं समझदा। गुरु जानी जान है वो आप जानते हैं, पर सारिਆਂ ਦਾ मैं दिल ਦੀਆਂ ਗਹਿਰਾਈਆਂ ਤੋਂ ਆਪਣੇ ਵੱਲੋਂ ਤੇ ਮਨਜੀਤ ਸਿੰਘ ਵੱਲੋਂ ਉਹਨਾਂ ਦਾ ਧੰਨਵਾਦ ਕਰਦਾ। ਭਾਈ ਤਰਸੇਮ ਸਿੰਘ ਜੀ ਨੂੰ ਬੇਨਤੀ ਕਰਦਾ ਕਿ ਉਹ ਆਪਣੇ ਸਾਜ਼ ਨਵਾਜ਼ ਠੀਕ ਕਰਨ। ਉਸ ਤੋਂ ਪਹਿਲਾਂ 2 ਮਿੰਟ ਲਈ ਭਾਈ ਸੁਖਜੀਤ ਸਿੰਘ ਜੀ ਕਨਈਆ ਜਿਹੜੇ ਪ੍ਰਧਾਨ ਹਨ, ਪ੍ਰਚਾਰਕ ਹਨ, ਪ੍ਰਧਾਨ ਹਨ ਬਾਬਾ ਬੁੱਢਾ ਦਲ ਦੇ, ਉਹ 2 ਮਿੰਟ ਵਿੱਚ ਸਮੁੰਦਰ ਨੂੰ ਕੁਝ ਵਿੱਚ ਬੰਦ ਕਰ ਦੇਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 12 ਤੋਂ 3 ਕਹਿ ਰਹੇ ਨੇ ਗੱਤਕਾ ਦਾ ਕੰਪੀਟੀਸ਼ਨ ਹੈ। फतेह सतगुरु की जगत स्यो बुलाऊं, सबन को शब्द वाहे वाहे दृढ़ाऊं। करूं खालसा पंथ तीसर परवेसा, जगे सिंह जोधे धरे नील भेसा। चवर शवर तख्त दे मालक धन गुरु ग्रंथ साहिब दी पावन हजूरी दे अंदर जुड़ बैठे गुरु स्वरूप गुरु खालसा जी, गज के फतेह बुलाओ जी। वाहिगुरु जी का खालसा, वाहिगुरु जी की फतेह। खालसा जी मैं रवाल सर दी धरती तो आरंभ करांगा। जिस वक्त साहिबे कमाल गुरु गोबिंद सिंह महाराज जी की चढ़त वेखी है पहाड़ी राजियां ने, बजय निशान जंग को तरह न तीर अंग को। धन गुरु गोबिंद सिंह महाराज ने नगारियां ते चोभां लाइयां, पहाड़ी राजियां दी मीटिंग रवालसर दी धरती ते होई। धन गुरु गोबिंद सिंह महाराज नूं पुछया पहाड़ी राजियां ने कि की कला वरताउण लगे हो इस संसार दे तख्ते ते। धन गुरु गोबिंद सिंह जी ने बचन किता, रवाल सर ते आ जुड़े राजे जो बाई धार दे। दशमेश सतगुरु कहा उस वक्त सब नूं ललकार के, ऐसा पंथ सजावांगा सब दुष्ट दोखी मार के। देगो तेगो फतेह नुसरत दियां निश्चय धार के। धन गुरु गोबिंद सिंह ने रवाल सर दी धरती ते बेनती की कि खालसा जी पहाड़ी राजा नूं ਇਹ आदेश किया कि इस धरती दे तख्ते दे उत्ते मैं ऐसा अकाली पंथ सजावांगा कि ओ खालसाई गुरु कीआं लाडलियां फौजां धरती दे किसे भी तख्त ते किसे भी कोने ते खड़े हो जाण। धन गुरु गोबिंद सिंह कहंदे जिवें सागर ते बूंद कदे वखरे नहीं हो सकते, इसे तरह गुरु गोबिंद सिंह दे लाल जिस भी थां ते जाके खड़ जाणगे, गुरु गोबिंद सिंह उन्हां तो वखरे नहीं होवेगा, उन्हां नाल मोढे नाल मोढा ला के खड़ जावेगा। मैं बेनती करां, एक कारण सी श्रोमणी पंथ अकाली बुढ़ा दल पंजवां तख्त दे जथेदार सिंह साहिब बाबा जस्सा सिंह आलूवालिया सुल्तान उल कौम तिन्हां दी अगवाई दे विच दिल्ली दे तख्त नूं जदों जित्तिया गया, समां सी इसे तख्ते ताउस तो गुरु तेग बहादुर सच्चे पातशाह जी नूं शहीद करन दा फतवा दिता।
ਇਸੇ ਤਖਤੇ ਤਾਊਸ ਤੋਂ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲ ਦਾਸ ਨੂੰ ਖਤਮ ਕਰਨ ਦੇ ਆਦੇਸ਼ ਦਿੱਤੇ। ਸਮਾਂ ਆਇਆ ਜਥੇਦਾਰ ਬਾਬਾ ਜੱਸਾ ਸਿੰਘ ਆਹਲੂਵਾਲੀਆ ਨੇ ਫਤਿਹ ਕੀਤੀ। ਉਸ ਵਕਤ ਬਾਬਾ ਜੱਸਾ ਸਿੰਘ ਰਾਮਗੜੀਆਂ ਨੂੰ ਇਹ ਆਦੇਸ਼ ਕੀਤਾ ਬਾਬਾ ਜੱਸਾ ਸਿੰਘ ਆਹਲੂਵਾਲੀਆ ਜੀ ਨੇ ਕਿ ਖਾਲਸਾ ਜੀ ਇਹ ਤਖਤ ਸਦਾ ਗੁਰੂ ਖਾਲਸਾ ਪੰਥ ਦੀ ਆਵਾਜ਼ ਨੂੰ ਦਬਾਉਂਦਾ ਰਿਹਾ ਹੈ। ਹੁਣ ਸਮਾਂ ਹੈ ਇਸ ਤਖਤੇ ਤਾਊਸ ਦੀ ਸਿੱਲ ਨੂੰ ਪੁੱਟ ਕਰਕੇ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਹਾਜ਼ਰ ਕਰੀਏ। ਤੇ ਬਾਬਾ ਜੱਸਾ ਸਿੰਘ ਰਾਮਗੜੀਆ ਨੇ ਬਚਨ ਕੀਤਾ ਕਿ ਜਥੇਦਾਰ ਜੀ ਜਿਸ ਦੀ ਅਗਵਾਈ ਆਪ ਵਰਗਾ ਜਰਨੈਲ ਕਰਦਾ ਹੋਵੇ, ਆ ਦਿੱਲੀ ਤਖਤ ਦੀ ਕੀ ਗੱਲ ਹੈ, ਬ੍ਰਹਮੰਡ ਦੇ ਵਿੱਚ ਜਿੰਨੇ ਵੀ ਤਖਤ ਨੇ ਇੱਕ ਵਾਰ ਹੁਕਮ ਕਰ ਦਿਓ ਸਾਰੇ ਦੇ ਸਾਰੇ ਤਖਤ ਉਹ ਗੁਰੂ ਰਾਮਦਾਸ ਦੇ ਚਰਨਾਂ ਦੇ ਵਿੱਚ ਲਿਜਾ ਕੇ ਹਾਜ਼ਰ ਕਰ ਦਿਆਂਗੇ। ਬੇਨਤੀ ਕਰਾਂ, ਆ ਪਾਣੀਪਤ ਫਿਲਮ ਭਾਰਤ ਦੀ ਧਰਤੀ ਤੇ ਰਿਲੀਜ਼ ਕੀਤੀ ਗਈ ਸੀ। ਜਿਸ ਪਾਣੀਪਤ ਫਿਲਮ ਦੇ ਅੰਦਰ ਅਹਿਮਦ ਸ਼ਾਹ ਅਬਦਾਲੀ ਦਾ ਇਤਿਹਾਸ ਦੱਸਿਆ ਗਿਆ, ਤੁਸੀਂ ਉਹ ਫਿਲਮ ਵੇਖੀ ਹੋਵੇਗੀ। ਉਹਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਨੂੰ ਬਹੁਤ ਵੱਡਾ ਸੂਰਮਾ ਕਿਹਾ। ਕਿਉਂਕਿ ਉਹਨੂੰ ਰਾਜਪੂਤ ਹਰਾ ਨਹੀਂ ਸਕੇ, ਪਰ ਭਾਰਤ ਦੀ ਹਕੂਮਤ ਦੱਸਣਾ ਭੁੱਲ ਗਈ ਕਿ ਵੱਡੇ ਘੱਲੂਘਾਰੇ ਵਿੱਚ 80,000 ਲਾਸ਼ਾਂ ਦੇ ਇਕੱਠ ਦੇ ਵਿੱਚ ਬਾਬਾ ਜੱਸਾ ਸਿੰਘ ਆਹਲੂਵਾਲੀਆ ਨੇ ਜਦੋਂ ਤੇਗ ਬਾਈ, ਅਬਦਾਲੀ ਦੀਆਂ ਲੱਤਾਂ ਕੰਬ ਗਈਆਂ। ਕਹਿੰਦੇ ਪਹਿਲੀ ਵਾਰ ਸੰਧੀ ਵਾਸਤੇ ਉਹਨੇ ਤੰਬੂ ਲਵਾਇਆ। ਬਾਬਾ ਜੱਸਾ ਸਿੰਘ ਆਹਲੂਵਾਲੀਆ ਦੇ ਸਾਹਮਣੇ ਸੋਨੇ ਦੀਆਂ ਥਾਲਾਂ ਦੇ ਵਿੱਚ ਡਰਾਈ ਫਰੂਟ, ਕਾਜੂ, ਕਿਸ਼ਮਿਸ਼ ਪਾ ਕੇ ਰੱਖੇ, ਸੋਨੇ ਦੀਆਂ ਮੋਹਰਾਂ ਰੱਖੀਆਂ। ਪਰ ਬਾਬਾ ਜੱਸਾ ਸਿੰਘ ਆਹਲੂਵਾਲੀਆ ਨੇ ਆਪਣੇ ਖਜ਼ਾਨੇ ਵਿੱਚੋਂ ਛੋਲੇ ਦੀਆਂ ਮੁੱਠਾਂ ਵਿਖਾ ਕੇ ਕਿਹਾ ਸੀ, ਅਬਦਾਲੀ ਇਹ ਖਾਲਸਾ ਪੰਥ ਹੈ, ਇਹ ਹਕੂਮਤਾਂ ਅੱਗੇ ਨਹੀਂ ਝੁਕਦਾ, ਤੇਰੇ ਨਾਲ ਹੁਣ ਸਾਡੀ ਤੇਗ ਗੱਲ ਕਰੇਗੀ, ਜ਼ਬਾਨ ਨਹੀਂ ਗੱਲ ਕਰੇਗੀ। ਮੈਂ ਇਤਨੀ ਬੇਨਤੀ ਆਪ ਸਭ ਸੰਗਤਾਂ ਦੇ ਚਰਨਾਂ ਵਿੱਚ ਕਰਾਂ ਕਿ ਅੱਜ ਬੜਾ ਵੱਡਾ ਦਿਨ ਹੈ। ਬਾਬਾ ਜੱਸਾ ਸਿੰਘ ਆਹਲੂਵਾਲੀਆ ਦੇ ਬਚਨ ਸਨ ਕਿ ਜਦੋਂ ਗੱਲ ਪੰਥ ਤੇ ਆ ਜਾਵੇ, ਮਿਸਲ ਵੰਡ ਅਬ ਕਬੋ ਨਾ ਪਾਵੋ, ਰਲ ਮਿਲ ਤੁਰ ਖੜ ਪੰਥ ਬਚਾਵੋ। ਜਦੋਂ ਹਕੂਮਤਾਂ ਸਿੱਖ ਪੰਥ ਦੀਆਂ ਸੰਸਥਾਵਾਂ ਨੂੰ ਖਤਮ ਕਰਨਾ ਚਾਹੁੰਦੀਆਂ, ਅੱਜ ਸਿੱਖ ਪੰਥ ਦੇ ਜਰਨੈਲ ਇਕੱਠੇ ਹੋਏ ਆ। ਤੇ ਮੈਂ ਇੱਕ ਬੇਨਤੀ ਕਰਾਂਗਾ, ਚੜ੍ਹਦੀ ਕਲਾ ਦਾ ਜਕਾਰਾ ਗਜਾਈਏ। ਉਹ ਬੁੱਢੇ ਦਲ ਦੇ ਜਰਨੈਲ ਕਿਤੇ ਗਏ ਨਹੀਂ, ਅੱਜ ਵੀ ਸਾਡੇ ਵਿੱਚ ਨੇ। ਅੱਜ ਚੜ੍ਹਦੀ ਕਲਾ ਨਾਲ ਜਕਾਰਾ ਗਜਾ ਕੇ ਹਕੂਮਤ ਨੂੰ ਇਹ ਗੱਲ ਦਸੀਏ ਕਿ ਹਕੂਮਤਾਂ ਬਹੁਤ ਆਈਆਂ, ਹਕੂਮਤਾਂ ਜ਼ੁਲਮ ਕਰਕੇ ਜਾਂਦੀਆਂ ਰਹੀਆਂ, ਪਰ ਜਿਨ੍ਹਾਂ ਹਕੂਮਤਾਂ ਨੇ ਜ਼ੁਲਮ ਕੀਤੇ ਉਹਨਾਂ ਹਕੂਮਤਾਂ ਦੇ ਤਖਤ ਤਾਂ ਬਹੁਤੀ ਦੇਰ ਨਹੀਂ ਰਹੇ, ਪਰ ਗੁਰੂ ਗੋਬਿੰਦ ਸਿੰਘ ਦੇ ਸਾਜੇ ਖਾਲਸੇ ਦਾ ਤਖਤ ਉਹ ਸਦੀਆਂ ਤੱਕ ਕਾਇਮ ਰਹੇਗਾ ਤੇ ਸਦਾ ਹੀ ਜਕਾਰੇ ਗਜਾਉਂਦਾ ਰਹੇਗਾ। ਸਤਿ ਸ੍ਰੀ ਅਕਾਲ। ਸ਼੍ਰੋਮਣੀ ਸੇਵਾ ਰਤਨ, ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਬਲਬੀਰ ਸਿੰਘ ਜੀ 96 ਕਰੋੜੀ 14ਵੇਂ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ 5ਵਾਂ ਤਖਤ ਵੱਲੋਂ ਸਮੁੱਚੇ ਨਿਹੰਗ ਸਿੰਘ ਦਲਾਂ ਪੰਥਾਂ ਵੱਲੋਂ ਆਪ ਸਭ ਸੰਗਤ ਨੂੰ ਫਤਿਹ ਗਜਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਨਹੀਂ ਤੁਹਾਡਾ ਨਾਂ, ਤੁਹਾਡਾ ਕੱਲ ਦਾ ਰੱਖਿਆ। ਮੈਂ 5 ਜਕਾਰਿਆਂ ਨਾਲ ਹੀ ਸਾਰ ਲੈਣਾ। ਮਨ ਜੋ ਕਿਹਾ ਗਿਆ ਨਾ ਨਹੀਂ ਕੋਈ ਨਹੀਂ। ਗੱਜ ਕੇ ਜਕਾਰੇ ਗਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਪਾਵੇ। ਸ੍ਰੀ ਅਕਾਲ। ਗੱਜ ਕੇ ਜਕਾਰੇ ਗਜਾਵੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਨ ਨੂੰ ਪਾਵੇ। ਸ੍ਰੀ ਅਕਾਲ। ਗੱਜ ਕੇ ਜਕਾਰੇ ਗਜਾਵੇ, ਧੰਨ ਧੰਨ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਜੀ ਦੇ ਮਨ ਨੂੰ ਪਾਵੇ। ਸ੍ਰੀ ਅਕਾਲ। ਗੱਜ ਕੇ ਜਕਾਰੇ ਗਜਾਵੇ, ਧੰਨ ਧੰਨ ਬਾਬਾ ਜੱਸਾ ਸਿੰਘ ਜੀ ਰਾਮਗੜੀਆ ਜੀ ਦੇ ਮਨ ਨੂੰ ਪਾਵੇ। ਸ੍ਰੀ ਅਕਾਲ। ਜਕਾਰੇ ਗਜਾਵੇ, ਬਾਬਾ ਤਾਰਾ ਸਿੰਘ ਜੀ ਕੇ ਬਾਜੀ ਦੇ ਮਨ ਨੂੰ ਪਾਵੇ। ਸ੍ਰੀ ਅਕਾਲ। ਸੇਵਾ ਵੀ ਕਰ ਦਿੰਦਾ। ਗੱਜ ਕੇ ਜਕਾਰੇ ਗਜਾਵੇ, ਬਾਬਾ ਮਾਨ ਸਿੰਘ ਜੀ ਸ਼ੁਕਰ ਚੱਕੀਆ ਜੀ ਦੇ ਮਨ ਨੂੰ ਪਾਵੇ। ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦੀ ਹਾਂ ਨਿਹੰਗ ਮੁਖੀ ਬਾਬਾ ਬਲਬੀਰ ਸਿੰਘ ਜੀ ਦੇ। ਮੈਂ ਸਭ ਤੋਂ ਪਹਿਲਾਂ ਰਾਜਕੁਮਾਰੀ ਕੋਕਲਾ ਜੀ ਜਿਹੜੇ ਇਸ ਇਲਾਕੇ ਦੇ ਐਮਐਲਏ ਹਨ, ਔਰ ਉਹਨਾਂ ਦੇ ਨਾਲ ਉਹਨਾਂ ਦੇ ਕਾਰਪੋਰੇਟਰ ਲਾਡੀ ਜੀ ਆਏ ਹਨ। ਮੈਂ ਮਨਜੀਤ ਸਿੰਘ ਜੀਕੇ ਨੂੰ ਬੇਨਤੀ ਕਰਾਂਗਾ, ਜਿਹੜੀ ਸੇਵਾ ਇਹਨਾਂ ਨੇ ਇਸ ਜਗ੍ਹਾ ਤੇ ਕੀਤੀ ਹੈ,
ਸਮੁੱਚੇ ਪੰਥ ਵੱਲੋਂ ਇਹਨਾਂ ਦਾ ਮਾਣ ਸਤਿਕਾਰ ਕੀਤਾ ਜਾਵੇ। ਸਰਦਾਰ ਮਨਜੀਤ ਸਿੰਘ, ਮੈਂ ਕੋਕਲਾ ਜੀ ਨੂੰ ਕਹਾਂਗਾ ਕਿ ਉਹ ਚੱਲ ਢਿੱਲੋਂ ਸੇ ਯਾਰ, ਮੈਨੂੰ ਇਹ ਯਾਦ ਹੈ ਉਹਨਾਂ ਦਾ ਸਤਿਕਾਰ ਕਰਦੇ ਦੇ ਬਈ ਕਰ ਦੇ। ਆਓ ਜੀ, ਪਹਿਲੀ ਗਰਮੀ ਹੁਣ ਮੈਂ ਭਾਈ ਤਰਸੇਮ ਸਿੰਘ ਜੀ ਮੋਰਾਂਵਾਲੀ ਜੀ ਨੂੰ ਬੇਨਤੀ ਕਰਾਂਗਾ, ਵਾਹਿਗੁਰੂ ਜੀ, ਜਿਨ੍ਹਾਂ ਦੀ ਡੀਟਸ ਸੰਗਤਾਂ ਬੈਠੀਆਂ ਹਨ। ਉਹ ਮੈਂ ਕੋਈ ਟਾਈਮ ਨਹੀਂ ਜੀ, 40 ਲਾਣ 45 ਲਾਣ 50 ਲਾਣ ਮੈਂ ਕਿਉਂ ਭੈੜਾ ਪੜਾ। ਉਸ ਤੋਂ ਬਾਅਦ ਕਾਨਪੁਰੀ ਸਾਹਿਬ ਕੀਰਤਨ ਕरेंगे, संगत सुनती है। दमालियां दी शान वक्री, सिंघां दे दमालियां दी शान वक्री।
जुड़ के बैठे हो। और कल रोज तो तुसी सारिਆਂ ने ਉਹ ਦ੍ਰਿਸ਼ ਵੇਖਿਆ ਕਿਵੇਂ ਗੁਰੂ का ਖਾਲਸਾ ਪੰਥ ਦਿੱਲੀ ਨੂੰ ਫਤਿਹ ਕਰਦਾ। ਫਿਰ ਦਿੱਲੀ ਦਾ ਤਖਤ ਹਾਥੀਆਂ ਤੇ ਬੰਨ ਕੇ ਘੋੜਿਆਂ ਨਾਲ ਖਿੱਚ ਕੇ ਲੈ ਕੇ ਜਾ ਰਿਹਾ। ਉਹ ਕੌਣ ਸੀ? ਉਹ ਦਮਾਲਿਆਂ ਵਾਲੇ ਸੀ। ਉਹ ਕੌਣ ਸਨ? ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦੇ ਚੌਥੇ ਜਥੇਦਾਰ ਸਾਹਿਬ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿੱਚ ਜਥੇਦਾਰ ਸਾਹਿਬ। ਬੁੱਢੇ ਦਲ ਦੇ 10 ਜਥੇਦਾਰ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ। ਅਕਾਲ ਬੁੰਗਾ ਉਸ ਤਖਤ ਨੂੰ ਆਖਿਆ ਜਾਂਦਾ। ਔਰ ਗੁਰੂ ਪਿਆਰਿਓ, ਹੁਣ ਜਦੋਂ ਗੁਰੂ ਕਾ ਖਾਲਸਾ ਪੰਥ ਨਾ ਨਿਸ਼ਾਨ ਧੂਈ ਜਾਂਦਾ ਤੇ ਜਿਹੜੇ ਖੜੇ ਵੇਖਦੇ ਨਾ, ਅੱਜ ਅਸੀਂ ਕਹਿ ਰਹੇ ਨਾ, ਉਹ ਕਹਿ ਰਹੇ ਸੀ, ਕਹਿੰਦੇ ਵਾਹ ਰੇ ਵਾਹ कितने खूबसूरत हैं, चेहरों पे जलाल ही बखरा है। ਅਸੀਂ ਤੁਹਾਨੂੰ ਪੰਜਾਬੀ ਚ ਸੁਣਾ ਰਹੇ ਹਾਂ। ਤੇ ਜਿਹੜੇ ਬੋਲੀ ਵਾਲਾ ਜੇ ਕੋਈ ਸਨਾਤਨੀ ਵੀਰ ਵੇਖਦਾ, ਕਹਿੰਦੇ हे राम बहुत सोहने, ਇਹ ਬਹੁਤ ਖੂਬਸੂਰਤ। ਤੇ ਜੇ ਕੋਈ ਮੁਸਲਮਾਨ ਉਹ ਸੁਭਾਨ ਅੱਲਾ ਕਰਦਾ ਸੀ। ਖਾਲਸੇ ਪੰਥ ਦਾ ਪ੍ਰਤਾਪ ਹੀ ਐਸਾ। ਇਹ ਸੱਚ ਹੈ ਜਿਹੜਾ ਪੰਥ ਦੀ ਤਾਬਿਆ ਆ ਜਾਏ ਜਾਂ ਪੰਥ ਦੀ ਆਗਿਆ ਵਿੱਚ ਆ ਜਾਏ, ਉਹਨੂੰ ਮਨ ਚੰਦੀਆਂ ਦਾਤਾਂ ਬਰਕਤਾਂ ਮਿਲਦੀਆਂ। 2014 ਰਾਣਾ ਜੀ ਚੇਅਰਮੈਨ ਸੀ ਤੁਸੀਂ ਤੇ ਪ੍ਰਧਾਨ ਸਨ ਮਨਜੀਤ ਸਿੰਘ ਜੀ ਕੇ। ਉਦੋਂ ਆਪਾਂ ਦਿੱਲੀ ਫਤਿਹ ਦਿਵਸ ਸ਼ੁਰੂ ਕੀਤਾ। ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਜੀ, 96 ਕਰੋੜੀ ਜੀ, ਸਾਰੀਆਂ ਫੌਜਾਂ ਲੈ ਕੇ, ਨਿਹੰਗ ਸਿੰਘ, ਭੁਜੰਗ ਸਿੰਘ, ਅਰਾਕੇ। ਜਦੋਂ ਦਿੱਲੀ ਦੇ ਵਿੱਚ ਇਹ ਪੰਥ ਬੜਿਆ ਨਾ, ਅੱਖੀ ਵੇਖਿਆ ਤੇ ਕੰਨੀ ਸੁਣਿਆ। ਇਹ ਹੈ ਉਹ ਜਿਨ੍ਹਾਂ ਨੇ ਦਿੱਲੀ ਫਤਿਹ ਕੀ। ਆ ਨੇ ਉਹ ਅੱਜ ਵੀ ਸਤਿਕਾਰਯੋਗ ਸਰਦਾਰ ਮਨਜੀਤ ਸਿੰਘ ਜੀ, ਪਰਮਜੀਤ ਸਿੰਘ ਜੀ ਸਰਨਾ ਸਾਹਿਬ ਵੀਰੋ, ਜਰਨੈਲ ਉਹਨਾਂ ਨੂੰ ਮੰਨਿਆ ਜਾਂਦਾ। ਜਦੋਂ ਪੰਥ ਉੱਤੇ ਸੱਚਮੁੱਚ ਵਿਪਤਾ ਬਣ ਆਵੇ, ਜਦੋਂ ਸਰਕਾਰਾਂ ਬੇਅਸੂਲੀਆਂ ਹੋ ਜਾਵਣ, ਇਹ ਚੇਤੇ ਰੱਖਿਓ, ਰਾਜ ਕਰਨ ਵਾਲਾ ਉਹ ਪ੍ਰਵਾਨ ਚੜ੍ਹਦਾ। ਉਹ ਰਾਜ ਕਰਦਾ ਹੈ ਜਿਹੜਾ ਸਲੂਕ ਦੇ ਨਾਲ। ਉਹ ਰਾਜਾ ਤੇ ਉਸ ਦਾ ਰਾਜ ਕਾਹਦਾ ਹੋਏ? ਰਾਜ ਕਰੇ ਜੋ ਗੋਲੀ ਬੰਦੂਕ ਦੇ ਨਾਲ। ਉਹ ਰਾਜਾ ਕਾਹਦਾ? ਜਿਹੜਾ ਲੋਕਾਂ ਨੂੰ, ਪਬਲਿਕ ਨੂੰ ਤੰਗ ਕਰੇ। ਉਹਦੇ ਰਾਜੇ ਸੀ ਕਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ। ਉਹਨਾਂ ਨੂੰ ਰੱਤ ਪਿੱਤ ਕੁੱਤਿਓ ਚੱਟ ਚੁੱਟ ਜਾਓ। ਇਹ ਬਾਬੇ ਦੀ ਬਾਣੀ ਕਹਿੰਦੀ ਏ। ਸਾਡੇ ਸਤਿਗੁਰਾਂ ਨੇ ਸਾਡੇ ਕੋਲੋਂ ਕੁਝ ਨਹੀਂ ਲੁਕੋਇਆ। ਲਓ ਖਾਲਸਾ ਜੀ, ਕਲਗੀਆਂ ਵਾਲੇ ਨੇ ਜੋ ਕਿਹਾ ਉਹ ਕਰਕੇ ਵਿਖਾ ਦਿੱਤਾ। ਦੇ ਕੇ ਕੇਸ ਦਸ਼ਮੇਸ਼ ਨੇ ਕਿਹਾ ਮੁਖੋ ਜਾਓ ਓਏ। ਆਪ ਬਖਸ਼ਿਆ ਅੱਜ ਸਰਦਾਰੀਆਂ ਨੇ। 200 ਸਾਲਾਂ ਦੀ ਗੱਲ ਕਿਹੜੀ ਕਰਦੇ ਹੋ? ਮਹਾਰਾਜ ਕਹਿੰਦਾ ਪਾਤਸ਼ਾਹ ਕਲਗੀਆਂ ਵਾਲੇ ਕਹਿੰਦੇ ਪੁੱਤ ਜਾਓ, ਤੁਹਾਨੂੰ ਸਦਾ ਲਈ ਸਰਦਾਰੀਆਂ ਦਿੱਤੀਆਂ। ਗੁਰੂ ਸਾਡਾ ਪੂਰਾ, ਅਧੂਰਿਆਂ ਤਾਂ ਅਸੀਂ ਆ। ਦਾਤਾਂ ਮਿਲ ਜਾਂਦੀਆਂ। ਕਈ ਵਾਰੀ ਵੇਖਿਆ ਗਿਆ ਜਦੋਂ ਦਾਤ ਮਿਲ ਗਈ ਤੇ ਉਦੋਂ ਫਿਰ ਅਸੀਂ ਬਦਲਦੇ ਆ। ਔਰ ਉਹ ਜਿਹੜਾ ਬਦਲਾ ਜਾਂ ਉਹ ਜਿਹੜੀ ਫੁੱਟ, ਉਹ ਫਿਰ ਖਾਲਸਾ ਜੀ ਉਹ ਜਿਹੜੀ ਥੱਲੇ ਵਾਲੀ ਸੰਗਤ ਦੀ ਥੋੜੀ ਹੁੰਦੀ ਆ, ਉਹਦੇ ਉੱਪਰਲਿਆਂ ਦੀ ਖੇਡ ਬਣਦੀ ਆ। ਅੱਜ ਆਪਾਂ ਇਕਜੁੱਟ ਹੋ ਕੇ ਇਹ ਦਸੀਏ ਉਹ ਗੁਰੂ ਕਾ ਖਾਲਸਾ ਇਹ ਅਸੂਲਾਂ ਦਾ ਹੈ। ਔਰ ਅਸੂਲਾਂ ਦੇ ਉੱਤੇ ਚੱਲਣ ਵਾਲਾ ਜਿਹੜਾ ਵੀ ਹੋਏਗਾ, ਅਕਾਲ ਪੁਰਖ ਵਾਹਿਗੁਰੂ ਉਹਦੇ ਤੇ ਨਜ਼ਰ करेगा। हम अकाली सबके बाली, हमारा पंथ न्यारा है। ते गगन मंडल में पुंगा हमारा महाकाल रखवारा है। वो अकाल पुरख वाहिगुरू और महाकाल स्वरूप धन गुरु गोबिंद सिंह साहब ते गुरु गोबिंद सिंह साहब दी बाणी और झूठी हो ही नहीं सकती। वो बाणी है जेड़ी बाणी मुर्दियां नूं मर्द बनाउंदी है। वो बाणी है जेड़ी वाहिगुरू जी की फतेह गजाउंदी है। वो बाणी है जेड़ी सानू कहंदी धन जीओ ते को जग में ते जीना प्रवान कहदा मुख ते हार मैं जुद्ध विचारा जेदे मुख च हार परमेश्वर दा नाम होवे ते चित्त विच युद्ध दे फुरने। अरदास धन गुरु गोबिंद सिंह साहिब जी दी बरकत, खालसा जी अमृत कलगियां वाले दा अमृत ते
किंतु परंतु करने वाले झड़े खालसे नाल जो भी अड़ेगा वो बेरा वांगू झड़ेगा। खालसे दियां सदा ही जय जयकारां। असीं वादी करदे नहीं। आ जिहड़ा दरबार साहब दा इशू बनाया जा रहा जो वो तुहानूं ओही दसिया इत्थों दा जिहड़ा नैशनल मीडिया जे पंजाब दे विच थोड़ी बहुती कोई गलबात हो गई ते सिखां नूं अतवादी बखवादी वो लंगर वरताउंदे नहीं दिसे, तुहानूं सिलेंडरां दे लंगर लाउंदे नहीं दिसे। ये गुरु की संगत जेड़ी दयालु कृपालु है। पर ये भी चेते रखियो सिखां नूं प्यार नाल ते इन्हां तों गुलामी करा लो। करदे आ झलदे आ प्यार नाल एक करन गुलामी उंज टै ना मनन किसे दी। असीं वड्डियां वड्डियां दियां जड़ां पुट्टणियां जाणदे आ। असीं ओ अणियाले तीरों जेड़े कदे ना रुके, असीं जालम दी हेक मार के लग जाइए सुके, असीं ओ भी कीले कड्डिए जो धान च ठुके। ओए एक गल सच्ची चीमिया साडे ते टुके, सानू मारन वाली मुक गए, असीं नहीं मुक्के। सच भलेखा कर दिओ कि पंथ नूं मुका दिता जाएगा। पंथ आ रहा आ घोड़ियां उत्ते सजे होए आ, फरले तमालियां च लटक रहे ने, तेगां नूं रगड़े ला के शरदाइयां दे शाने ला के सुनहरे सलोतर ऐ रगड़ रगड़ जिथे लगदा रगड़ा उत्थे काहदा झगड़ा। जेड़े हट गए लाउणों रगड़ा उन्हां दे घरां च झगड़ा ही झगड़ा, दूजा काम ही कोई नहीं। जेड़े मर्जी चल जाइए आ जी आ प्रॉब्लम आ प्रॉब्लम। ओए पंथ दी शरण रहो। टापिया चलिया जो पंथ की सहे ना जम का बाण। अनिहंग सिंह आए ने, दिओ रस्ता बस्ता, दिओ बदाम, दिओ खसखस लाचियां ते दिओ कालियां मिर्चां। ये रगड़ा ला के तुहाडे झगड़े ना मिटा देणगे ते मैनूं फड़ लिओ अगली बारी आए नूं। जे ओ लेना ही दे देणगे। अस ते एवें लड़दे फिरदे आ किहड़ी गल तो, माड़ी माड़ी गल तो। आ जी आ झटक दिता, ओ जी आ करता। पर दिल्ली वाले इन्ना कि मैनूं पता तुसीं छतरी आ, छतरी को पूत हाँ ब्राह्मण को न कहता प्रयाप्त है जो करो। अरे और जंजार जितो ग्रह को तोहे त्याग कहाँ चितता मैं तरो। एक गल है कली बाणी नहीं, बाणी नाल बाणा भी बख्शिया। जे बाणी बाणा पंख पछाणो दोए कर लो ना, जिथे मर्जी अडारियां लाउंदे फिरियो। तुहाडे ते मेहरां अकाल पुरख दियां मेहरां सदा ही बनियां रहन, तुहाडीआं सदा ही जय जयकारा रहन। असीं ते सुख मंगदे हां। ओए राजधानी विच बैठे हो, जदों जदों भी इत्थे सिखां नूं रंगारिया ललकारिया गया, उदों उदों गुरु गोबिंद सिंह दा खालसा, गुरु गोबिंद सिंह दा पंथ उस वेले ही घोड़ियां ते काठियां कस के इत्थे पहुंचिया। शांति दा किथे जाप हुंदा है, उस वेले कोई जमदा शेर न लूआ, उस वेले कोई पैदा प्रताप हुंदा है। जुल्म करना जे करे पाप हुंदा है, ते जुल्म सहना भी महा पाप हुंदा है। जोशी दी अकद नाल रज के, नाल रज के, नाल रज के, नाल रज के, जोश विच अकद नाल रज के, जद कीते छड्ड दे जकारा गज के। छड्ड दे जकारा गज के, जब कीते छड्ड दे जकारा गज के। ओ बंद बुलंद सुर ताल बखरी, बंद बुलंद सुर ताल बखरी। सिंघां दे दमालियां दी शान वखरी, सिंघां दे दमालियां दी शान वखरी, सिंघां दे दमालियां दी शान वखरी। खेड खेड देख नाल दी, सत के दी खेड खेड देख नाल दी, कितना बहादुरी इन्हां दे नाल दी, कितना बहादुरी इन्हां दे
वाली तली उत्ते जिंद तार दे, जिंद तार दे, जिंद तार दे। मोरा वाली तली उत्ते जिंद तार दे, मौत नाल सूर में मजाक कर दे, मौत नाल सूर में मजाक कर दे। समान बखरी समान बखरी सिंगा दे दमालिया दी, सिंगा दे दमालिया दी शान बखरी, सिंगा दे दमालिया दी शान बखरी, सिंगा दे दमालिया दी शान बखरी, सिंगा दे दमालिया दी, सिंगा दे दमालिया दी शान बखरी, सिंगा दे दमालिया दी शान बखरी हो। खालसा जी धन गुरु गोबिंद सिंह साहिब गुरु गरीबनवाज पातशाह जी ਵੱਡੀਆਂ ਮੇਰਾਂ ਕੀਤੀਆਂ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦਰਬਾਰ ਦੇ ਸਾਰੇ ਹੀ ਟਹਿਲੂਏ, ਉਹਨਾਂ ਵਿੱਚੋਂ ਬਹੁਤਾਤ ਜਿਹੜੇ ਉੱਥੇ ਕੋਈ ਕਥਾ ਦੁਆਰਾ ਹਾਜ਼ਰੀ ਲਵਾਉਂਦਾ, ਕੋਈ ਕਿਸੇ ਪ੍ਰਕਾਰ ਦੀ ਸੇਵਾ ਕਰਦਾ, ਉਹ ਬਹੁਤਾਤ ਗੁਰੂ ਪਿਆਰੇ ਪਹੁੰਚੇ ਹੋਇਆ। ਉਹਨਾਂ 96 ਕਰੋੜੀ ਜੋ ਸਾਡਾ ਨਵਾਂ ਨਗਮਾ, ਉਹ ਕਹਿੰਦੇ ਸਾਰੇ ਸੇਵਾਦਾਰਾਂ ਵੱਲੋਂ ਨਾ ਸਾਨੂੰ ਇਹ ਬੜੀ ਖੁਸ਼ੀ ਹੋਵੇਗੀ ਵੀ ਉਹ ਤੁਸੀਂ ਸੁਣਾਓ, ਉਹ ਵੀ ਸੁਣਾਵਾਂਗੇ। ਉਸ ਤੋਂ ਪਹਿਲਾਂ ਆਓ ਖਾਲਸਾ ਜੀ, ਉਹ ਮਹਾਨ ਯੋਧੇ, ਉਹਨਾਂ ਦਾ ਪਿਆਰ ਅਤਬ ਵੇਖੋ। ਪੰਜਾਂ ਦੇ ਜਕਾਰੇ ਗਜਾਏ ਨਾ ਪਿਆਰੇ ਬਾਬਾ ਬਲਬੀਰ ਸਿੰਘ ਜੀ 96 ਕਰੋੜੀ ਜੀ ਹੋਣਾ, ਇਹ ਵੀ ਚੇਤੇ ਰੱਖਿਓ। ਜਥੇਦਾਰ ਸਾਹਿਬ ਸਾਰੇ ਸਤਿਕਾਰਯੋਗ ਨੇ, ਬੁੱਢੇ ਦਲ ਦੇ ਮੁਖੀ ਹੀ ਨੇ ਜਿਨ੍ਹਾਂ ਨੂੰ 96 ਕਰੋੜੀ ਜਥੇਦਾਰ ਕਿਹਾ ਜਾਂਦਾ। ਕਿਉਂ ਕਿਹਾ ਜਾਂਦਾ? ਕਈ ਸਵਾਲ ਕਰਦੇ ਕਿਉਂ ਜੀ? ਸੁਣੋ ਖਾਲਸਾ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ, ਕਿਸੇ ਨੇ ਪੁੱਛਿਆ ਮਹਾਰਾਜ ਪੰਥ ਦੀ ਗਿਣਤੀ ਕਿੰਨੀ ਕ ਆਪਣੇ ਦੀ, ਕਿੰਨੇ ਕ ਨੇ? ਮਹਾਰਾਜ ਕਹਿੰਦੇ 96 ਕਰੋੜ। ਮਹਾਰਾਜ ਇੰਨੇ? ਮਹਾਰਾਜ ਕਿੱਥੇ ਨੇ? ਮਹਾਰਾਜ ਕਹਿੰਦੇ ਇਹ ਸਦਾ ਹੀ ਰਹਿੰਦੇ ਨੇ, ਕਿਤੇ ਗੋਪਤ ਤੇ ਕਿਤੇ ਪ੍ਰਗਟ, ਇਹ ਮੇਰੇ ਪੰਥ ਦੀ ਗਿਣਤੀ ਆ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਮਹਾਰਾਜ ਜੇ ਪ੍ਰਗਟ ਕਰਨੇ ਪਏ ਹੋ ਜਾਣਗੇ। ਹੁਣ ਵੀ ਕਈ ਕਹਿੰਦੇ ਜੀ 2.25 ਕਰੋੜ, ਕੋਈ ਕਹਿੰਦਾ 2। ਉਹ ਸੁਣੋ ਕਲਗੀਧਰ ਜੀ ਕੀ ਕਹਿੰਦੇ? ਮਹਾਰਾਜ ਕਹਿੰਦੇ 96 ਕਰੋੜ ਗਿਣਤੀ। ਮਹਾਰਾਜ ਹੋਣਗੇ ਕਿੱਦਾਂ? ਮਹਾਰਾਜ ਕਹਿੰਦੇ ਹਵਾਈ ਐਸੀ ਚਲਾਵਾਂਗੇ, ਜਿਹਨੂੰ ਲੱਗੂ ਨਾ, ਜਿਹਨੂੰ ਛੋ ਜਾਏਗੀ ਉਹ ਪੂਰਾ ਤਿਆਰ ਬਰ ਤਿਆਰ। ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿੰਦੇ ਮੇਰਾ ਨੀਲੰਬਰਧਾਰੀ ਖਾਲਸਾ ਸਜੇਗਾ, ਉਹ ਸੰਪੂਰਨ ਬਣੇਗਾ, ਬਾਣੀ ਬਾਣੇ ਦਾ ਧਾਰਨੀ ਬਣ ਜਾਏਗਾ। ਔਰ ਖਾਲਸਾ ਜੀ ਉਹ 96 ਕਰੋੜੀ ਪੰਥ ਦੇ ਮਾਲਕ ਦਾ ਉਹ ਜੋ ਥਾਪੜਾ ਨਾ, ਔਰ ਉਹ ਨਿਸ਼ਾਨ, ਉਹ ਨਗਾਰੇ ਜਿਹੜੇ ਮਹਾਰਾਜ ਦੇ ਨਾਲ ਰਹੇ, ਉਹ ਅੱਜ ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਦੇ ਕੋਲ ਨੇ। ਦਰਸ਼ਨ ਸਤਿ ਸ੍ਰੀ ਅਕਾਲ। ਉਹ ਗੁਰਮੁਖ ਪਿਆਰਿਓ ਸ਼ਾਸਤਰ, ਉਹ ਵੀ ਸਾਰੇ ਗੁਰੂ ਕੇ ਖਾਲਸਾ ਜੀ ਵੱਡੇ ਵੱਡੇ ਯੋਧਿਆਂ ਜਰਨੈਲਾਂ ਦੇ। ਐਸਾ ਸਮਾਂ ਵੀ ਆਇਆ, ਰਾਣਾ ਜੀ ਜਾਣਦੇ ਨੇ, ਪੜ੍ਹਦੇ ਰਹਿੰਦੇ ਨੇ। ਐਸਾ ਸਮਾਂ ਆਇਆ ਅੰਗਰੇਜ਼ਾਂ ਨੇ ਐਲਾਨ ਕਰ ਦਿੱਤਾ ਜਿਹਦੇ ਘਰ ਵਿੱਚ ਹਥਿਆਰ ਹੈ, ਸ਼ਾਸਤਰ ਹੈ, ਜਮ੍ਹਾਂ ਕਰਵਾਓ। ਪਹਿਲਾਂ ਤੇ ਪੈਸਿਆਂ ਦਾ ਲਾਲਚ ਦਿੱਤਾ, ਔਰ ਜਿਹਦੇ ਘਰ ਚ ਕਾਇਦਾ ਸਿੱਖ ਰਾਜਵਾੜਾ, ਉਹਦੇ ਵਿੱਚ 4 ਬੋਲੀਆਂ ਸਨ, ਸ਼ਾਹਮੁਖੀ, ਗੁਰਮੁਖੀ, ਉਰਦੂ ਅਤੇ ਗੁਰਮੁਖ। ਪਿਆਰਿਓ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਵੇਖੋ, ਉਹ ਫਾਰਸੀ ਦੇ ਵਿੱਚ ਵੀ ਸੀ, ਕਿਉਂਕਿ ਫਾਰਸੀ ਜਿਵੇਂ ਅੱਜ ਇੰਗਲਿਸ਼ ਅੰਗਰੇਜ਼ੀ ਬੋਲੀ ਜਾਂਦੀ ਹੈ ਨਾ ਵਰਲਡ ਵਾਈਡ, ਉਦੋਂ ਅਰਬੀ ਇੰਟਰਨੈਸ਼ਨਲ ਲੈਂਗੁਏਜ ਸੀ, ਔਰ ਉਹ ਵੀ ਸੀ। ਉਹ 4 ਹੀ ਇੱਕ ਜਗ੍ਹਾ ਕਾਇਦੇ 'ਚ, ਉਹ ਕਾਇਦਾ ਜਮ੍ਹਾਂ ਕਰਾਓ 6 ਆਨੇ, 4 ਆਨੇ, ਹਥਿਆਰ ਜਮ੍ਹਾਂ ਕਰਾਓ 2 ਆਨੇ। ਪਹਿਲਾਂ ਤੇ ਲਾਲਚ ਸਾਰਿਆਂ ਜਮ੍ਹਾਂ ਕਰਾਤੇ, ਚੁੱਕ ਚੁੱਕ ਕੇ ਕੀਮਤੀ ਸ਼ਾਸਤਰ। ਮੁੜ ਕੇ ਐਲਾਨ ਕਰ ਦਿੱਤਾ ਜਿਹਦੇ ਘਰ ਚੋਂ ਹਥਿਆਰ ਫੜੇ ਗਏ ਜਾਂ ਉਹ ਕਾਇਦਾ ਫੜਿਆ ਗਿਆ, ਉਸ ਨੂੰ ਸਰੇਬਜ਼ਾਰ ਕਤਲ ਕੀਤਾ ਜਾਏਗਾ। ਸਾਰੇ ਭੱਜ ਗਏ। ਕੌਣ ਅੜਿਆ ਫਿਰ? ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ। ਉਦੋਂ ਜਥੇਦਾਰ ਕੌਣ ਸੀ? ਬਾਬਾ ਜੀ, ਬਾਬਾ ਸਾਹਿਬ ਸਿੰਘ ਜੀ ਕਲਾਧਾਰੀ ਜੀ। ਬਾਬਾ ਜੀ ਕਹਿੰਦੇ ਪਰਚੇ ਵੀ ਰੱਖਾਂਗੇ, ਟੇਕਾਂ ਵੀ ਰੱਖਾਂਗੇ, ਤੇ ਜੇ ਕੋਈ ਤਿੜਫੜ ਕਰੇਗਾ ਨਾ ਉਹਨੂੰ ਫਿਰ ਨਰਕਾਂ ਵੱਲ ਵੀ ਧੱਕਾਂਗੇ। ਧੱਕੇ
ਖੜਕਦੀ ਤਾਂ ਪਹਿਲਾਂ ਤੋਂ ਰਹੀ। ਅਕਾਲੀ ਬਾਬਾ ਫੂਲਾ ਸਿੰਘ ਜੀ ਦੀ ਬਣੀ ਨਹੀਂ ਅੰਗਰੇਜ਼ਾਂ ਨਾਲ। ਇੱਕ ਵਾਰੀ ਬਾਬਾ ਜੀ ਖੜੇ ਤੇ ਉਧਰੋਂ ਅੰਗਰੇਜ਼ ਨਾਲ ਜੱਫੀ ਪਾਈ ਨਾ, ਸਾਡੇ ਮਹਾਰਾਜਾ ਸਾਹਿਬ ਰਣਜੀਤ ਸਿੰਘ ਜੀ ਬੜੇ ਚੰਗੇ ਸੀ, ਬੜੇ ਪਿਆਰੇ ਸੀ, ਤੁਰੇ ਆਉਣ ਤੇ ਬਾਬਾ ਜੀ ਨੇ ਸਰ ਕਰਦੀ ਤੇਗ, ਬੇਮਿਆਨ ਕਰ ਲਈ। ਕਹਿੰਦੇ ਰਣਜੀਤ ਸਿੰਘ ਇਹ ਤੋਂ ਪਰੇ ਹੋ। ਉਹ ਇੱਕਦਮ ਪਾਸੇ ਹੋ ਗਿਆ। ਉਹ ਤੈਨੂੰ ਨਹੀਂ ਪਤਾ ਖੋਤੀਆਂ ਚੌਂਕਣ ਵਾਲੇ, ਜਗਤ ਝੂਠ ਪੀਣ ਵਾਲੇ ਤੇ ਤੂੰ ਗੱਲ ਬੱਕਰੀਆਂ ਪਾਈ ਤੁਰੀ ਆਉਣਾ। ਨਹੀਂ ਬਾਬਾ ਜੀ, ਨਹੀਂ ਬਾਬਾ ਜੀ, ਉਹਨਾਂ ਚ ਬਾਬਾ ਜੀ ਕਹਿੰਦੇ ਜੋ ਮਰਜ਼ੀ ਅੰਦਰ ਨਾ ਬਾਲ ਲਈ ਕਿਤੇ। ਕਹਿੰਦਾ ਜੀ ਅਸੀਂ ਤੇ ਅੰਦਰ ਜਾ ਰਹੇ ਕਿਲੇ ਦੇ। ਆਂਦੇ ਤੂੰ ਜਾ ਸਕਦਾ, ਇਹ ਨਹੀਂ। ਬਾਹਰ ਤੰਬੂ ਲਾ ਕੇ ਅੰਗਰੇਜ਼ਾਂ ਨੂੰ ਰਹਿਣਾ ਪਿਆ। ਉਹ ਆਖਿਆ ਬਾਬਾ ਜੀ ਮਹਿਮਾਨ ਸਨ, ਕਹਿੰਦੇ ਮਹਿਮਾਨ ਨਵਾਜ਼ੀਆਂ ਕਰ, ਅਸੀਂ ਨਹੀਂ ਡੱਕਦੇ। ਅੱਜ ਕਿਲੇ ਵਿੱਚ ਵੜਨਗੇ, ਕੱਲ ਨੂੰ ਰਾਜ ਭਾਗ ਵਿੱਚ ਬਣਨਗੇ ਤੇ ਤੇਰੇ ਰਾਜ ਦਾ ਬੇੜਾ ਗਰਕ ਕਰਨਗੇ। ਅੰਗਰੇਜ਼ਾਂ ਨੇ ਕੀਤਾ ਕੀ ਕੁਝ ਤੈਨੂੰ ਪਤਾ ਇਹਨਾਂ ਗੱਲਾਂ ਦਾ। ਔਰ ਜਦੋਂ ਇਹ ਗੱਲਾਂ ਇਹ ਜਥੇਦਾਰ ਇਹ ਗੱਲ ਕਹਿੰਦੇ ਨਾ ਵੀ ਸਾਡੇ ਮਹਾਰਾਜਾ ਰਣਜੀਤ ਸਿੰਘ ਵਰਗਾ ਸ਼ੇਰੇ ਪੰਜਾਬ ਵਰਗਾ ਰਾਜਾ ਨਹੀਂ, ਪਰ ਰਾਜਾ ਕਹਿੰਦਾ ਸੀ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਵਰਗਾ ਜਥੇਦਾਰ ਹੈ ਨਹੀਂ। ਉਹ ਬੁੱਢੇ ਦਲ ਦੇ 6ਵੇਂ ਜਥੇਦਾਰ ਖਾਲਸਾ ਜੀ। ਫਿਰ 7ਵੇਂ ਆ ਕਹੀ ਜਾਂਦੇ ਹੋ ਨਾ 1857 ਯੁੱਧ ਫਲਾਨਾ। ਉਹ ਸਭ ਤੋਂ ਪਹਿਲਾਂ ਬਾਬਾ ਹਨੂਮਾਨ ਸਿੰਘ ਜੀ ਲੜੇ ਆ ਅੰਗਰੇਜ਼ਾਂ ਦੇ ਖਿਲਾਫ। ਫਿਰ ਲੜੇ ਨੇ ਬਾਬਾ ਮਹਾਰਾਜ ਸਿੰਘ ਜੀ, ਬਾਬਾ ਵੀਰ ਸਿੰਘ ਜੀ ਨਰੰਗਾਬਾਦੀ ਦੇ ਚੇਲੇ। ਉਹ ਲੜੇ ਨੇ ਸਾਡੇ, ਪਰ ਅਸੀਂ ਦੱਸ ਨਹੀਂ ਸਕੇ। ਜਿਵੇਂ ਰੈੱਡ ਕਰਾਸ ਬਾਨੀ ਹੋਰ ਬਣਾਈ ਫਿਰਦੇ, ਬਾਨੀ ਸੇਵਾ ਪੰਥੀ ਨੇ ਬਾਬਾ ਕਨਈਆ ਸਾਹਿਬ ਜੀ ਸਭ ਤੋਂ ਪਹਿਲਾਂ। ਉਹ ਗੁਰੂ ਪਿਆਰਿਓ ਬਹੁਤ ਕੁਝ ਐਸਾ ਹੈ ਜਿਹੜਾ ਅਸੀਂ ਵੀ ਨਹੀਂ ਦੱਸ ਸਕੇ ਤੇ ਜਿਨ੍ਹਾਂ ਨੇ ਦੱਸਣਾ ਸੀ, ਜਿਨ੍ਹਾਂ ਤੇ ਵਿਸ਼ਵਾਸ ਕੀਤਾ ਸੀ, ਉਹਨਾਂ ਵੀ ਸਾਡੇ ਨਾਲ ਧਰੋ ਕਮਾਇਆ। ਜ਼ਮਾਨਾ ਕਾਂਪ उठेगा जे खूनी माजरा सुनकर कि मेरे सामने फूका गया है आशिया मेरा। ਅਸੀਂ ਤਾਂ ਸਿਰ ਧਰਦੀਆਂ ਬਾਜ਼ੀਆਂ ਲਾਈਆਂ। ਉਹ ਦੱਸੋ ਤੇ ਸਹੀ, ਇਹ ਦੇਸ਼ ਬਦਲੇ, ਕੌਮ ਬਦਲੇ, ਨੇਕੀ ਬਦਲੇ, ਸੱਚ ਬਦਲੇ, ਗੈਰਤ ਬਦਲੇ, ਅਣਖ ਬਦਲੇ। ਅਸੀਂ ਕੀ ਨਹੀਂ ਕੀਤਾ? ਸਾਡੇ ਸਤਿਗੁਰਾਂ ਨੇ ਸਾਡੇ ਕੋਲੋਂ ਕੀ ਨਹੀਂ ਕਰਵਾਇਆ? ਪਿਆਰੇ ਖਾਲਸਾ ਜੀ, ਵੱਡੀ ਗਿਣਤੀ ਵਿੱਚ ਆਏ ਹੋ, ਆ ਬੈਠੇ ਹੋ, ਸੱਜ ਬੈਠੇ ਹੋ। ਤੁਹਾਨੂੰ ਬੇਨਤੀ ਸੁਚੇਤ ਹੋ। ਮਹਾਰਾਜ ਸੱਚੇ ਪਾਤਸ਼ਾਹ ਦੇ ਪੁੱਤਰ ਧੀਆਂ ਹੋ। ਉਹ ਕਲਗੀਧਰ ਦਿਓ ਪੁੱਤਰ ਧੀਓ, ਅੰਮ੍ਰਿਤਧਾਰੀ ਹੋ ਗਏ ਜੀ। ਇਹ ਖੁਸ਼ੀ ਹੈ। ਪਤਤ ਪੁਣ ਠੀਕ ਘਾਟੇ ਤੇ, ਪਰ ਗੁਰਮਤਿ ਪਿਆਰਿਓ ਜੇ ਕੱਲੇ ਰੋਮ ਹੀ ਰੱਖੇ, ਰੋਮਾਂ ਦੀ ਬੇਅਦਬੀ ਕਿਸੇ ਹੋਰ ਤਰੀਕੇ ਵੀ ਕਰਦੇ ਆ ਨਾ, ਉਹ ਵੀ ਲੇਖੇ ਆਪਾਂ ਨੂੰ ਦੇਣੇ ਪੈਣੇ ਆ। ਔਰ ਗੁਰੂ ਪਿਆਰਿਓ ਕਿੱਡਾ ਜੀਵਨ ਹੈ ਸਾਡਾ, ਕਿੱਡੀ ਕੁ ਜ਼ਿੰਦਗੀ ਹੈ। ਇਹ ਨਿੰਦਿਆ ਚੁਗਲੀ ਦੂਈ ਦਵੈਸ਼ ਵਾਸਤੇ, ਇਸ ਵਾਸਤੇ ਨਹੀਂ। ਇਹ ਮਿਲਿਆ ਜਾਮਾ ਕਾਸਤ ਵਾਸਤੇ। ਮਨੁੱਖਾ ਜਾਮਾ ਮਿਲਿਆ ਹੀ ਨਾ, ਜਿਹੇ ਪ੍ਰਸਾਦ ਛੱਤੀ ਹੀ ਅੰਮ੍ਰਿਤ ਖਾਹੇ, ਤਿਸ ਠਾਕੁਰ ਕੋ ਰਖ ਮਨ ਮਾਹੇ। ਉਹਨੂੰ ਭੁੱਲਣਾ, ਜਿਹਦੀ ਕਿਰਪਾ ਦਾ ਸਦਕਾ ਤੂੰ ਦੋਏ ਵੇਲੇ ਭੋਜਨ 36 ਪ੍ਰਕਾਰ ਦੇ ਖਾ ਰਿਹਾ ਏ। ਅੱਜ ਇਹਦੇ ਬਖਸ਼ੇ ਇਸਤਰੀ ਧੀਆਂ ਪੁੱਤਰ ਸੋਹਣਾ ਗ੍ਰਸਤ ਵਿੱਚ ਜੀਵਨ ਬਤਾ ਰਿਹਾ ਏ। ਜਿਹਦੀ ਬਖਸ਼ੀ ਦੌਲਤ ਨਾਲ ਬੈਂਕ ਭਰ ਕੇ ਵੱਡੇ ਵੱਡੇ ਮਹੱਲ ਬਣਾ ਰਿਹਾ ਏ, ਵੱਡੇ ਵੱਡੇ ਫਲੈਟ ਬਣਾ ਰਿਹਾ ਏ। ਜਿਹਦੇ ਬਖਸ਼ਿਆ ਸੋਹਣੇ ਸਰੀਰ ਉੱਤੇ ਭਾਂਤ ਭਾਂਤ ਦੇ ਇਤਰ ਲਗਾ ਰਿਹਾ ਏ, ਸੈਂਟ ਲਗਾ ਰਿਹਾ ਏ, ਕੋਮ ਲਗਾ ਫਲਾਓ 24 ਘੰਟਿਆਂ ਚੋਂ 24 ਮਿੰਟ ਤਾਂ ਉਹਨੂੰ ਧਿਆ ਲਿਆ ਕਰ। ਸੱਚ 24 ਨਹੀਂ 12 ਚੱਲ 6 ਹੀ ਸਹੀ। ਇਹ ਥੋੜੀ ਬਹੁਤੀ ਤਾਂ ਜੀਵ ਹਿਲਾ ਲਿਆ ਕਰ। ਇਹ ਐ ਪਟਰ ਪਟਰ ਚੱਲਦੀ ਆ ਜਦੋਂ ਕਿਤੇ ਨਿੰਦਿਆ ਚੁਗਲੀ ਕਰਨੀ ਹੋਵੇ। ਤੇ ਜੇ ਸਤਨਾਮ ਵਾਹਿਗੁਰੂ ਫੇ ਕਹਿੰਦੇ ਹੁਣ ਤੇ ਨੀਂਦ ਜੀ ਆਉਂਦੀ ਆ। ਆਓ ਸਮਾਂ ਹੋ ਗਿਆ ਸਿੰਘਾਂ ਵਾਲਾ, ਤੇ ਮੈਨੂੰ ਜਦੋਂ ਕਹਿ ਦੇਣਗੇ ਫਤਿਹ ਗਜਾ ਦੇਾਂਗੇ, ਚੜ੍ਹਦੀ ਕਲਾ ਦੇ ਅੰਦਰ ਨਗਮੇ ਤੁਹਾਨੂੰ ਹੀ ਸਰਵਣ ਕਰਵਾਉਣੇ ਆ। ਉਹ ਜਿਹੜੇ ਕਹਿੰਦੇ ਨਾ ਵੀ 12 ਵੱਜ ਗਏ, ਸਾਡੇ ਕਾਹਨੂੰ ਵੱਜੇ, ਸਾਡੇ ਨੇ ਤੇ ਵਜਾਏ ਆ, ਕਈਆਂ ਦੇ ਵਜਾਏ। ਉਹ 12 ਵਜੇ ਤੋਂ ਹੀ ਲੋ ਨਗਮਾ ਸ਼ੁਰੂ ਕਰ ਲਗੇ ਤੇ ਬਾਬਾ ਜੱਸਾ ਸਿੰਘ ਜੀ ਤੱਕ ਤੇ 96 ਕਰੋੜ ਤੱਕ ਤਿੰਨੇ ਹੀ ਕਹਿਣੇ। ਹੱਲੇ ਨਾ ਕਹਿ ਦੇਣੇ ਮੈਂ ਗੱਲਾਂ ਦੋ ਘੱਟ ਕਰ ਲੂੰਗਾ। ਆਓ ਪਿਆਰੇ ਖਾਲਸਾ ਜੀ, ਮੇਰੇ ਕਲਗੀਆਂ ਵਾਲੇ ਪਾਤਸ਼ਾਹ ਦੇ ਸਾਜਿਓ ਨਵਾਜਿਓ, ਜਿਹੜਾ ਫਤਿਹ ਦੇ ਨਾਲ ਹੈ ਪਿਆਰ ਕਰਦਾ, ਉਹਦੀ ਆਤਮਾ ਫਤਿਹ ਨੂੰ ਪਾ ਜਾਂਦੀ। ਆ ਦੁਨਿਆਵੀ ਤਖਤਾਂ ਦੀ ਤਾਂ ਗੱਲ ਹੀ ਕੋਈ ਨਹੀਂ। ਦਿੱਲੀ ਤੇ ਬਿੱਲੀ ਦਾ ਕੀ ਮਾਰਨਾ, ਜਦੋਂ ਮਰਜ਼ੀ ਨੱਪ ਲਾਂਗੇ। ਐਦਾਂ ਕਹਿੰਦੇ ਸੀ ਤੁਹਾਡੇ ਵੱਡੇ ਵਡੇਰੇ। ਉਹਦਾ ਮਤਲਬ ਕੀ? ਜਦੋਂ ਇਕੱਠੇ ਹੋ ਕੇ ਤੁਰ ਪਾਂਗੇ, ਅੱਜ ਵੀ ਖਾਲਸਾ ਜੀ ਇਕੱਠੇ ਹੋ ਕੇ ਤੁਰ ਪਈਏ ਨਾ, ਉਹ ਕਿਹੜਾ ਮਸਲਾ ਜਿਹੜਾ ਅਸੀਂ ਹੱਲ ਨਹੀਂ ਕਰਵਾ ਸਕਦੇ। ਉਹ ਸਾਡੀ ਫੁੱਟ, ਉਹ ਫੁੱਟ ਦਾ ਨਜਾਇਜ਼ ਫਾਇਦਾ ਦੂਜੇ ਤੀਜੇ ਲੈ ਜਾਂਦੇ ਨੇ। ਮੇਰਾ ਕਲਗੀਆਂ ਵਾਲਾ ਕਰੇ ਮਿਹਰ, ਹਾਂ ਹੋਵੇ ਫੁੱਟ ਰਹੋ ਵੱਖਰੇ, ਪਰ ਜਦੋਂ ਪੰਥ ਦੀ ਗੱਲ ਹੈ ਨਾ, ਉਦੋਂ ਪੰਥ ਤੇ ਗ੍ਰੰਥ ਦੇ ਲਈ
हर एक नूं एकजुट होना चाहिए। मेरे कलगियां वाले पातशाह धन गुरु गोबिंद सिंह साहब लो अद्धी रात आ जिवें हुण सूई ते सूई चढ़न जी वाली ना अद्धी रात का वक्त होया ते गुरु के खालसा जी चोभां लग गईयां बुढ़े दल च ऐ कन नगारे बजे गुरु के सिंघां छाल मार के उठे ते अज भी उठदे आ। अज भी जाके वेख लो दिलां पंथां च अज भी अद्धी राते जदों उठे ना छाल मार के ते सब तो पहला अकाल पुरख वाहिगुरू दा ध्यान धर के आखिया कि तुसी भी सारे ही आखो अकाल पुरख जी ओ वाहिगुरू जी का खालसा वाहिगुरू जी की फतेह। फतेह जाती ते वेखो खालसा केदा वाहिगुरू दा फतेह केदी वाहिगुरू दी जेदी रग विच फतेह ओदी जग विच फतेह जेड़ा गजाउंदा ही गज के ओ पाउंदा ही भज के ते जेड़ा गजाउंदा ही नहीं ते फतेह पाउंदा ही सच इन्नी छेती नहीं। कलगीधर जी कहंदे आगे आबत सिंह जो पावे गरज के वाहिगुरू जी की फतेह गजावे। मेरे धन गुरु गोबिंद सिंह साहब मुंह जवानी इंजी सुना दे महाराज सच्चे पातशाह दियां वड्डियां मेरे लव खालसा जी गुरु के लाग अद्धी रात हुई जिथों 12 की गल चली ना अद्धी रात हुई ये सारे ही दल बुढ़ा दल मिसल रामगढ़िया ओदे बानी ने बाबा जी बाबा जस्सा सिंह जी और बनाया किन लकब दे किन्ने नवाजिया आलूवालिया साहब बाबा जस्सा सिंह जी। वो किड्डे नलायक लोग ने बड़े यतन किए कि लड़ाइयां कराइए इथों तक भरावां नूं बाबा जस्सा सिंह रामगढ़िया जी दे भरावां नूं जगथल करती। पर वेखो बाबा जस्सा सिंह जी रामगढ़िया साहब जदों वेख्या कहंदे पंथ पातशाह जी बाबा जस्सा सिंह आलूवालिया जी नूं बुढ़े दल दे मुखी तुसी पंथ पातशाह तुसी गुरु के लाल तुसी महाराज बच्चे भुल्लां कारी दिंदे ने मैं भी तुहाडा बच्चा ए भाई बच्चे ने महाराज अवग्या माफ कर दिओ। खिलत सिरों पाओ जिन्हों कहने वड्डियां पेश करके नमस्कार करके पालकी साहब जित जाते ना आप वो पालकी साहब बाबा जस्सा सिंह साहब जी ने बिठाया कदों जदों बड़ा घल्लूकारा होया खून नुचड़ रहा सी 22 फट लगे हुए सन पंथ पातशाह बाबा जस्सा सिंह जी आलूवालिया जी दे जस्सा सिंह जी रामगढ़िया जी नाल सन ऐ एक पासे चढ़त सिंह एक पासे बाबा जी और गुरु के प्यारे घेरे चो कढ़दे आ बाबा जी का जिहड़ा सेवादार है ना गुरमुख सिंह हजूरी सेवक जिवें हुण भी आ ओने बाबा जी दे घोड़े नूं मार दिता। बाबा आलूवाले जी कहंदे ओ गुरमुख सिंह मेरे घोड़े नूं क्यों मारिया और मेरा भाई जान है और मेरी जान है इहदे विच कहंदा बाबा जी पिछों वैरी ऐन उपर चढ़ आए बाबा जी अगे नहीं टुरदा। बाबा जी कहंदे ओए जे भज जांदा कल लोकी गल्लां करदे ओ जस्सा सिंह पंथ जुड़ के बहिंदा करदा ठट्ठा घोड़ा भजाए जस्सा सिंह नठा आ नहीं मैं सुन सकदा चेते रखियो। और फिर इन्हां सिंघां उदों जदों बाबा जी ने अबदाली वेख्या ना दूजे पासे उत्थों ही ओनू करारे बोले छड्डे ओ काबल दिया कुत्तिया आ खड़ा गुरु गोबिंद सिंह दा पुੱਤ ओए फैसला नहीं होया इत्थों आ तू इधरों ना मैं आ फैसला करिए। फिर बाबा जी बाबा जस्सा सिंह जी होरां लै गए पर खालसा जी राम तीर्थ इशनान करन गया नूं भराई लाए माली सिंह होरी बाबा जी ने एडा वड्डा अदब कीता। ओ गुरु के प्यारिओ ओ जेड़ा बाबा है ना बाबा है सुल्तान उल कौम उन्हें भी फिर ऐ दिल खोल के वर दे दे के नवाजिया रामगढ़िया जिवें तखत की गल कन्हैया जी होरां कीती ना हुण जदों तखत ते सज गए पहला सुल्तान उल कौम ओदे लाहौरी पंथ ने पंथ पातशाह सुल्तान उल कौम बड़े लकब दिते जो लाहौर फतेह कीता ते मुड़ के जदों दिल्ली फतेह कर ली ना बाबा जस्सा सिंह जी आलूवालिया साहब उन्होंने सजाया गया तख्त पर वो कहते नहीं आओ बैठो पंजे ही सजदे पंचों में परमेश्वर जानो पंजी सजे ते फिर वो तख्त जिन्हें साडे ते जुल्म कीते होण वो तख्त और जिन्हें आरियां नाल चीरिया होवे तेगां च उबालिया होवे सिरां दे मुल पाए होण वो तख्त रहना नहीं चाहिदा। वो तख्त पुट के लैके जाना। लो गुरु प्यारे खालसा जी बाबा जी जस्सा सिंह जी आलूवालिया साहब कहंदे जी ये काम तुहाडा 2 मिनट दा तुसीं तां सारे काम हत्थीं कढे हो रामगढ़ियां ते वड्डियां मेहरां राणा जी जेड़ी तोप लक्कड़ दी बनी 6वें महाराज दे वेले
ਉਹ ਲੱਕੜ ਦੀ ਤੋਪ ਮਹਾਰਾਜ ਸੱਚੇ ਪਾਤਸ਼ਾਹ ਦੇ ਪਿਆਰੇ ਭਾਈ ਮੋਹਰੀ ਉਹ ਗੁਰਮੁਖ ਪਿਆਰੇ ਖੇਮ ਕਰਨ ਦੇ ਰਹਿਣ ਵਾਲੇ ਸੀ। ਲੱਕੜ ਦੀ ਤੋਪ ਉਹਨੇ ਤਿਆਰ ਕਰਕੇ ਦਿੱਤੀ। ਇਹ ਰਾਮਗੜੀਏ ਜਿੰਦ ਜਾਨ ਨੇ ਜਦੋਂ ਤੁਹਾਨੂੰ ਵੀ ਸ਼ਸਤਰਾਂ ਦੀ ਲੋੜ ਪਈ 84 ਚ, ਉਦੋਂ ਇਹੀ ਭਰਾ ਸੀ ਜਿਨ੍ਹਾਂ ਨੇ ਘੜ ਘੜ ਕੇ ਤੇਗਾਂ ਖੰਡੇ ਤੇ ਕਿਰਪਾਨਾਂ ਬਣਾ ਕੇ ਦਿੱਤੀਆਂ। ਅੱਜ ਵੀ ਜਿੰਨਾ ਮਾਣ ਕਰੀਏ ਰਾਮਗੜੀਆ ਬੁੰਗਾ ਕਿੱਡੀ ਵੱਡੀ ਬੇਸ਼ਕੀਮਤੀ ਸਾਡੇ ਕੋਲ ਧਰੋਹਰ ਹੈ। ਲਓ ਖਾਲਸਾ ਜੀ ਆਓ ਉਹ ਯੋਧੇ ਦਾ ਨਗਮਾ ਉਧਰ ਪਹਿਲਾਂ ਤਾਂ ਕਹਿੰਦੇ ਸੀ 40-45 ਤੇ ਹੁਣ ਵਜੇ ਚਿੱਟਾਂ ਜੀਆਂ ਭੇਜੀ ਜਾਂਦਾ। ਹੁਣ ਤੁਸੀਂ ਕਿਹੜਾ ਸਾਨੂੰ ਆਪਣੇ ਟਾਈਮ ਨਾਲ ਆਇਆ, ਹੁਣ ਸਾਨੂੰ ਲੱਗੇ ਰਹਿਣ ਦਿਓ। ਦੋ ਕੁ ਕਹਿੰਦੇ ਉਹ ਕਹਿਣੇ ਹੱਲੇ ਦੇ ਨਾਲ ਆ ਬਈ ਯੋਧਾ ਸੂਰਾ ਦਰਵੇਸ਼ ਉਹ ਪੰਥ ਦਾ ਮਹਾਨ ਯੋਧਾ ਜਰਨੈਲ ਅੱਧੀ ਰਾਤ ਜਿਹੜੇ ਟਿਚਣਾ ਕਰਦੇ ਨਾ ਉਹਨਾਂ ਨੂੰ ਜਵਾਬ ਦੇ ਰਿਹਾ ਅੱਜ ਵੀ ਦੇ ਰਿਹਾ। ਓਏ ਤੁਸੀਂ ਤਾਂ ਮੁਕਾਤੀ ਗੱਲ, ਸੱਚੀ ਸਿਰੇ ਲਾਤੀ ਗੱਲ, ਮੰਨਣਾ ਆਸਾਨ ਕੀ ਸੀ, ਹਾਸੇ ਵਿੱਚ ਪਾਤੀ ਗੱਲ। ਜੋਕਰਾਂ ਦਾ ਤਗਮਾ ਗਲੇ 'ਚ ਲਟਕਾ ਕੇ ਕਦੇ ਸੰਤਾ ਬੰਤਾ ਬਣਾਉਂਦੇ ਆ, ਕਦੇ ਹੋਰੀ ਕੋਈ ਸੰਨ ਬਣਾਉਂਦੇ ਆ। ਜੋਕਰਾਂ ਦਾ ਤਗਮਾ ਲਟਕਾ ਕੇ ਗਲੇ 'ਚ ਲਟਕਾ ਕੇ ਮੁੱਲ ਮੋੜ ਦਿੱਤੇ ਸਾਡੇ ਉਪਕਾਰਾਂ ਦੇ। ਓਏ ਆ ਜਾਓ ਜੇ ਕੋਈ ਹੈ ਇੱਥੇ ਦਿੱਲੀ 'ਚ 12 ਕਹਿਣ ਵਾਲਾ ਇੱਧਰ ਬਹਿ ਜਾ ਸਾਡੇ ਕੋਲ, ਤੈਨੂੰ ਦੱਸਾਂ ਗੱਲ ਖੋਲ। ਕਿਹਨੂੰ ਆਖਦੇ ਹੋ 12 ਸਰਦਾਰਾਂ ਦੇ? ਤੁਸੀਂ ਤਾਂ ਮੁਕਾਤੀ ਗੱਲ, ਸੱਚੀ ਸਿਰੇ ਲਾਤੀ ਗੱਲ, ਮੰਨਣਾ ਅਹਿਸਾਨ ਕੀ ਸੀ, ਹਾਸੇ ਵਿੱਚ ਪਾਤੀ ਗੱਲ। ਜੋਕਰਾਂ ਦਾ ਤਗਮਾ ਗਲੇ 'ਚ ਲਟਕਾ ਕੇ ਮੁੱਲ ਮੋੜ ਦਿੱਤੇ ਸਾਡੇ ਉਪਕਾਰਾਂ ਦੇ। ਬਹਿ ਜਾ ਮੇਰੇ ਕੋਲ ਤੈਨੂੰ ਦੱਸਾਂ ਗੱਲ ਖੋਲ, ਕਿਹਨੂੰ ਆਖਦੇ ਨੇ 12 ਸਰਦਾਰਾਂ ਦੇ। ਬਹਿ ਜਾ ਮੇਰੇ ਕੋਲ ਤੈਨੂੰ ਦੱਸਾਂ ਗੱਲ ਖੋਲ, ਕਿਹਨੂੰ ਆਖਦੇ ਨੇ 12 ਸਰਦਾਰਾਂ ਦੇ। ਚੁੱਕ ਲੈਂਦਾ ਅਬਦਾਲੀ ਲਾਕਾ ਬੋਲਿਆ ਸੀ ਵੇਚਦਾ ਪਠਾਣਾ ਨੂੰ। 12 ਵਜੇ ਧਾਵਾ ਕਰ ਸਿੰਘ ਸੀ ਛਡਾਉਂਦੇ ਉਹਨਾਂ ਕੁੜੀਆਂ ਨੂੰ ਵਾਰ ਕੇ ਪੁਰਾਣਾ ਨੂੰ। ਇਸ 12 ਵਜੇ ਨੂੰ ਸੀ ਝੁਕਣੋਂ ਬਚਾ ਤੇ ਸਰ ਹੰਦ ਚਿਰ ਓਏ ਹਿੰਦ ਦੇ ਹਜ਼ਾਰਾਂ ਪਰਿਵਾਰਾਂ ਦੇ। ਬਾਜਾ ਮੇਰੇ ਕੋਲ ਤੈਨੂੰ ਦੱਸਾਂ ਗੱਲ ਖੋਲ ਕੇ ਨੂੰ ਆਖਦੇ ਨੇ 12 ਸਰਦਾਰਾਂ ਦੇ। ਬਾਜਾ ਮੇਰੇ ਕੋਲ ਤੈਨੂੰ ਦੱਸਾਂ ਗੱਲ ਖੋਲ ਕੇ ਨੂੰ ਆਖਦੇ ਨੇ 12 ਸਰਦਾਰਾਂ ਦੇ। ਮੰਦਰਾਂ ਦਾ ਲੁੱਟ ਕੇ ਖਜ਼ਾਨਾ ਜਰਵਨ ਮੌਜਾਂ ਲੁੱਟਦੇ ਤੇ ਐਸਾ ਸੀ ਉਡਾਮ ਦੇ। ਅੱਧੀ ਰਾਤ ਲੁੱਟ ਸਿੰਘ ਉਹਨਾਂ ਕੋਲ ਸਾਰਾ ਸੋਨਾ ਮੰਦਰਾਂ ਨੂੰ ਮੋੜ ਕੇ ਸੀ ਆਮਦੇ। ਇਸ 12 ਵਜੇ ਦੀ ਵਜ੍ਹਾ ਦੇ ਨਾਲ ਸੋਨਾ ਚਾਂਦੀ ਤੀਰਥਾਂ ਦੀ ਅੱਜ ਵੀ ਦੀਵਾਰਾਂ ਦੇ। ਬਾਜਾ ਮੇਰੇ ਕੋਲ ਤੈਨੂੰ ਦੱਸਾਂ ਗੱਲ ਖੋਲ ਕੇ ਨੂੰ ਆਖਦੇ ਨੇ 12 ਸਰਦਾਰਾਂ ਦੇ। ਬਾਜਾ ਮੇਰੇ ਕੋਲ ਤੈਨੂੰ ਦੱਸਾਂ ਗੱਲ ਖੋਲ ਕੇ ਨੂੰ ਆਖਦੇ ਨੇ 12 ਸਰਦਾਰਾਂ ਦੇ। ਇਸ 12 ਵਜੇ ਸਿੱਧੀ ਕੰਧ ਦਾ ਜਹਾਨ ਤੁਸੀਂ ਹੋਰ ਹੀ ਬਣਾਤੀਆਂ ਕਹਾਣੀਆਂ। ਵੱਜ ਗਏ ਨੇ 1200 ਦੇ ਪੁੱਤ ਸਿੰਘ ਆਖਦੇ ਨੇ ਬੜੇ ਡਰਾਉਣੇ ਪਠਾਣੀਆਂ। 12 ਵਜ ਗਏ ਸੌਂਦੇ ਪੁੱਤੇ ਸਿੰਘ ਆਜੂ ਕਹਿ ਕੇ ਬੱਚੇ ਸੀ ਡਰਾਉਂਦੀਆਂ ਪਠਾਣੀਆਂ। ਜਦੋਂ 12 ਵਜਦੇ ਗੁੜਾਇਆ ਸਾਹ ਰੁਕਦੇ ਸੀ ਨਾਕਿਆਂ ਤੇ ਖੜੇ ਪਹਿਰੇਦਾਰਾਂ ਦੇ। ਭੇਜਾ ਮੇਰੇ ਕੋਲ ਤੈਨੂੰ ਦੱਸਾਂ ਗੱਲ ਖੋਲ ਕਿਹਨੂੰ ਆਖਦੇ ਨੇ 12 ਸਰਦਾਰਾਂ ਦੇ। ਭੇਜਾ ਮੇਰੇ ਕੋਲ ਤੈਨੂੰ ਦੱਸਾਂ ਗੱਲ ਖੋਲ ਕਿਹਨੂੰ ਆਖਦੇ ਨੇ 12 ਸਰਦਾਰਾਂ ਦੇ। ਤੁਸੀਂ ਤਾਂ ਮੁਕਾਤੀ ਗੱਲ, ਸੱਚੀ ਸਿਰੇ ਲਾਤੀ ਗੱਲ, ਮੰਨਣਾ ਅਹਿਸਾਨ ਕੀ ਸੀ, ਹਾਸੇ ਵਿੱਚ ਪਾਤੀ ਗੱਲ। ਗੁਰਾਂ ਦਾ ਤਗਮਾ ਗਲੇ 'ਚ ਲਟਕਾ ਕੇ ਮੁੱਲ ਮੋੜ ਦਿੱਤੇ ਸਾਡੇ ਉਪਕਾਰਾਂ ਦੇ। ਭੇਜਾ ਮੇਰੇ ਕੋਲ ਤੈਨੂੰ ਦੱਸਾਂ ਗੱਲ ਖੋਲ ਕਿਹਨੂੰ ਆਖਦੇ ਨੇ 12 ਸਰਦਾਰਾਂ ਦੇ। ਭੇਜਾ ਮੇਰੇ ਕੋਲ ਤੈਨੂੰ ਦੱਸਾਂ ਗੱਲ ਖੋਲ ਕਿਹਨੂੰ ਆਖਦੇ ਨੇ 12 ਸਰਦਾਰਾਂ ਦੇ। ਖਾਲਸਾ ਜੀ ਸੁਲਤਾਨੁਲ ਕੌਮ ਮਹਾਨ ਯੋਧਾ ਰਾਮਗੜੀਆ ਜੱਸਾ ਸਿੰਘ, ਉਹਦੇ ਬਾਰੇ ਵੀ ਹੱਲੇ ਦੇ ਨਾਲ ਹੀ ਮੈਂ ਆਖਾਂ ਵੀ ਲੈਕਚਰ ਰਹਿਣ ਦਿੰਨੇ ਆ। ਉਹ ਰਾਮਗੜੀਆ ਜੱਸਾ ਸਿੰਘ ਸੰਗ ਤੇ ਸੂਰਾ ਦੇ ਜੋੜ ਮੁੜ ਕੇ ਆ ਜਾ ਬਾਬਾ
ਉਹਨਾਂ ਸਾਰੇ ਬਾਬਿਆਂ ਨੂੰ ਸਦੀਏ। ਵੇ ਸਦਾ ਅਕਾਲੀ ਬਾਬਾ ਫੂਲਾ ਸਿੰਘ ਸਾਹਿਬ ਵਰਗਾ ਅੱਜ ਪੰਥ ਦਾ ਯੋਧਾ ਹੈ। ਪੰਥ ਦੀ ਆ ਕੇ ਜਿਵੇਂ ਬੁੱਢਾ ਦਲ ਸਰਦਾਰੀ ਕਰਦਾ ਰਿਹਾ, ਅੱਜ ਵੀ ਸੰਗਲ ਹੈਗੇ ਆ ਤੇ ਇਮਲੀ ਦਾ ਬੂਟਾ ਵੀ ਹੈਗਾ। ਅੱਗੇ ਤੇ ਆਪ ਹੀ ਜੱਫੀਆਂ ਪਾ ਲੈਂਦੇ ਸੀ ਨਾ ਰਣਜੀਤ ਸਿੰਘ ਵਰਗੇ, ਹੁਣ ਲੱਗਦਾ ਕਈਆਂ ਨੂੰ ਪਵਾਉਣੀਆਂ ਪੈਣੀਆਂ। ਇਹ ਬਚਨ ਸਿੰਘ ਸਾਹਿਬ ਬਾਬਾ ਬਲਬੀਰ ਸਿੰਘ ਜੀ ਨੇ ਉੱਥੇ ਕਹੇ ਸਨ, ਖਾਲਸਾ ਜੀ ਪੰਥ ਦੀ ਤਾਬਿਆ ਜਿਹੜਾ ਚੱਲੇਗਾ ਉਹਨੂੰ ਮਨ ਚੰਦੀਆਂ ਦੌਲਤਾਂ ਬਰਕਤਾਂ ਮਿਲਣਗੀਆਂ, ਪੰਥ ਨਾਲ ਆਡਾ ਲੈਣ ਵਾਲਾ ਰਗੜਿਆ ਜਾਏਗਾ। ਜੋਦਾ ਸੂਰਾ ਦਰਵੇਸ਼ ਖੜਾ ਪੰਥ ਲਈ ਹਮੇਸ਼। ਜੋਦਾ ਸੂਰਾ ਦਰਵੇਸ਼ ਖੜਾ ਪੰਥ ਲਈ ਹਮੇਸ਼। ਆ ਝੰਡੇ ਬੰਗੀਆਂ ਦੇ ਝੰਡੇ ਬੰਗੀਆਂ ਦੇ ਦੇਸ਼ ਆ ਜਾ ਵਾਦਾਂ ਨੂੰ ਮੋੜ ਰਾਮ ਗੜੀਆ ਜੱਸਾ ਸਿੰਘ ਸੰਗ ਦੇ ਸੂਰਾ ਬੇਜੋੜ ਰਾਮ ਗੜੀਆ ਜੱਸਾ ਸਿੰਘ ਸੰਗ ਦੇ ਸੂਰਾ ਮੁੜ ਕੇ ਆ ਜਾ ਬਾਬਾ ਵੇ ਤੇਰੀ ਬਦਲਾ ਨੂੰ ਲੋੜ। ਮੁੜ ਕੇ ਆ ਜਾ ਬਾਬਾ ਜੀ ਮੁੜ ਕੇ ਆ ਜਾ ਬਾਬਾ ਵੇ ਤੇਰੀ ਬਦਲਾ ਨੂੰ ਲੋੜ ਰਾਮ ਗੜੀਆ। ਜਿੱਤੀ ਖਾਲਸਾ ਨੇ ਦਿੱਲੀ ਜਾੜੇ ਮੁਗਲਾਂ ਦੀ ਹਿੱਲੀ। ਜਿੱਤੀ ਖਾਲਸਾ ਨੇ ਦਿੱਲੀ ਜਾੜੇ ਮੁਗਲਾਂ ਦੀ ਹਿੱਲੀ। ਜੱਸਾ ਸਿੰਘ ਸੰਗ ਦੇ ਸੂਰਾ ਬੇਜੋੜ ਰਾਮ ਗੜੀਆ ਜੱਸਾ ਸਿੰਘ ਸੰਗ ਦੇ ਸੂਰਾ ਬੇਜੋੜ ਰਾਮ ਗੜੀਆ। ਜਦੋਂ ਔਖਾ ਵੇਲਾ ਆਇਆ ਸਾਥ ਪੰਥ ਦਾ ਨਿਭਾਇਆ। ਜਦੋਂ ਔਖਾ ਸਮਾਂ ਆਇਆ ਸਾਥ ਪੰਥ ਦਾ ਨਿਭਾਇਆ। ਜਦੋਂ ਔਖਾ ਵੇਲਾ ਆਇਆ ਸਾਥ ਪੰਥ ਦਾ ਨਿਭਾਇਆ। ਜਦੋਂ ਔਖਾ ਵੇਲਾ ਆਇਆ ਸਾਥ ਪੰਥ ਦਾ ਨਿਭਾਇਆ। ਰਾਮ ਘਰ ਬਣਵਾਇਆ ਤੁਰਿਆ ਸ਼ੇਰਾਂ ਦੀ ਤੋਰ ਰਾਮ ਗੜੀਆ ਜੱਸਾ ਸਿੰਘ ਸੰਗ ਦੇ ਸੂਰਾ ਬੇਜੋੜ ਰਾਮ ਗੜੀਆ। ਖੇਡ ਗੰਦੀ ਰਾਜਨੀਤੀ ਬਾਜੀ ਵੈਰੀਆਂ ਨੇ ਜਿੱਤੀ। ਗੰਦੀ ਰਾਜਨੀਤੀ ਬਾਜੀ ਵੈਰੀਆਂ ਨੇ ਜਿੱਤੀ। ਪੰਥ ਵਿੱਚ ਹੈ ਜੋ ਜਿੱਤੀ ਪਿਆ ਫੁੱਟਦਾ ਹੈ ਜੋਰ ਰਾਮ ਗੜੀਆ ਜੱਸਾ ਸਿੰਘ ਸੰਗ ਦੇ ਸੂਰਾ ਬੇਜੋੜ ਰਾਮ ਗੜੀਆ। ਉਹ ਸਮੇਂ ਆ ਬੜੇ ਮਾੜੇ ਆ ਜਾ ਪੰਥ ਦੇ ਦੁਲਾਰੇ। ਸਮੇਂ ਆਏ ਬੜੇ ਮਾੜੇ ਆ ਜਾ ਪੰਥ ਦੇ ਦੁਲਾਰੇ। ਤੇਰਾ ਦੇਸ਼ ਵਾਜਾ ਮਾਰੇ ਤੇਰਾ ਦੇਸ਼ ਵਾਜਾ ਮਾਰੇ ਮੋਰਾ ਵਾਲੀਆ ਦੁਬਾਰ ਰਾਮ ਗੜੀਆ ਜੱਸਾ ਸਿੰਘ ਸੰਗ ਦੇ ਸੂਰਾ ਬੇਜੋੜ ਰਾਮ ਗੜੀਆ ਜੱਸਾ ਸਿੰਘ ਸੰਗ ਦੇ ਸੂਰਾ ਬੇਜੋੜ। ਮੁੜ ਕੇ ਆ ਜਾ ਬਾਬਾ ਬੇ ਮੁੜ ਕੇ ਆ ਜਾ ਬਾਬਾ ਵੇ ਤੇਰੀ ਬਦਲਾ ਨੂੰ ਲੋੜ ਰਾਮ ਗੜੀਆ। ਬਾਬਾ ਜੀ 96 ਕਰੋੜੀ ਸੁਣਾ ਕੇ ਹਟਾਂਗੇ। ਉਹ ਜੋ ਪਰਚੀ ਵਾਲੀ 12 ਪੂਰੇ ਕਹਿੰਦੇ ਵਜਾਉਣੇ ਆ। ਮੇਰੇ ਕਲਗੀਆਂ ਵਾਲੇ ਪਾਤਸ਼ਾਹ ਭਾਈ ਸਾਹਿਬ ਕਾਨਪੁਰੀ ਜੀ ਮਹਾਰਾਜ ਦੀ ਕਿਰਪਾ ਦਸਮ ਦੀ ਬਾਣੀ ਜਿਹੜਾ ਗੱਜ ਕੇ ਪੜਦਾ ਨਾ ਮਹਾਰਾਜ ਵੱਡੀਆਂ ਮੇਰਾਂ ਕਰਦੇ ਜੈ ਜੈਕਾਰਾਂ ਕਰਦੇ ਨੇ। ਆਦ ਦਸਮ ਸਰਬਲੋ ਦਰਬਾਰ ਆ ਖਾਲਸੇ ਦੀ ਉਪਮਾ ਸਰਬਲੋ ਚ ਗਾ ਕੇ ਗਏ ਭਾਈ ਸਾਹਿਬ ਉਰੀ। ਜਬਲ ਖਾਲਸਾ ਰਹੇ ਨਿਆਰਾ ਸਰਨਾ ਜੀ ਵੀ ਨਾਲ ਪੜ ਰਹੇ ਸੀ। ਬਹੁਤ ਖੁਸ਼ੀ ਹੋਈ। ਮੇਰਾ ਕਲਗੀਆਂ ਵਾਲਾ ਮੇਰਾ ਕਰੇ ਰਹਿਮਤਾਂ ਕਰੇ। ਏਦਾਂ ਹੀ ਜੈ ਜੈਕਾਰਾਂ ਹੋਣੀਆਂ ਚਾਹੀਦੀਆਂ। ਏਦਾਂ ਗੱਜ ਗੱਜ ਕੇ ਜੇ ਮਹਾਰਾਜ ਦੀ ਬਾਣੀ ਪੜਾਂਗੇ ਆ ਰੋਮ ਰੋਮ ਦੇ ਵਿੱਚੋਂ ਚਰਨਾਟਾਂ ਉੱਠਣਗੀਆਂ ਤੇ ਫਿਰ ਆਪ ਹੀ ਫਤਿਹ ਨਸੀਬ ਹੋਵੇਗੀ। ਲਓ ਮੈਂ ਗੱਲਾਂ ਨਾ ਕਰਾਂ, 4 ਲਾਈਨਾਂ 'ਚ ਹੀ ਕਹਿਣਾ। ਜਿਹੜੇ ਕਹਿੰਦੇ ਨਾ ਸਿੱਖ ਮੁੱਕ ਗਏ, ਹਾਏ ਉਹ ਲੁੱਟੇ ਗਏ ਮਾਰੇ ਗਏ, ਉਹ ਠੀਕ ਆ ਕੁਰਸੀ ਨੂੰ ਤੇ ਫਿਕਰ ਵਕਤ ਪਏ ਹੋਣਗੇ। ਇਹ ਪੰਥ ਨਹੀਂ ਲੁੱਟਿਆ ਮਾਰਿਆ ਜਾਂਦਾ। ਇਹ ਤਾਂ ਜੰਗਲਾਂ ਵਿੱਚ ਜਾ ਕੇ ਉੱਥੇ ਵੀ ਚੜ੍ਹਦੀ ਕਲਾ 'ਚ ਰਿਹਾ,
ਇਹ ਤੇ ਚਰਖੜੀਆਂ ਤੇ ਚੜਿਆ ਵੀ ਗੱਜ ਗੱਜ ਕੇ ਜਕਾਰੇ ਗਜਾਉਂਦਾ। ਇਹ ਨਹੀਂ ਮੁੱਕਦਾ, ਇਹਨੂੰ ਮਾਰਨ ਵਾਲੇ ਮੁੱਕਦੇ ਆ। ਪੰਥ ਦੇ ਨਿਸ਼ਾਨ ਸਾਰੀ ਦੁਨੀਆ ਤੇ ਝੂਲਣੇ ਨੇ। ਲੈ ਕੇ ਅਮਰੀਕਾ ਤੋਂ ਜਾਪਾਨ ਹੋਣਾ ਖਾਲਸਾ। ਇਹ ਲਿਖਿਆ 10ਵੇਂ ਮਹਾਰਾਜ ਨੇ। ਜਾਪਾਨ, ਚੀਨ, ਮਚੀਨ ਸਿੰਘ ਸੱਜਣਗੇ। ਮੈਂ ਇੱਥੇ ਵਾਲਿਆਂ ਨੂੰ ਕਹਿੰਦਾ ਪਹਿਲਾਂ ਸੱਜ ਜਾਓ, ਇਹ ਨਾ ਹੋਵੇ ਮੁੜ ਕੇ ਤੁਹਾਨੂੰ ਨਾ ਖੰਡੇ ਲੱਭਣ, ਨਾ ਕਿਰਪਾਨਾਂ, ਨਾ ਤੁਹਾਨੂੰ ਕਸ਼ਹਿਰੇ ਹੀ ਲੱਭਣ। ਉਹ ਸਾਰੇ ਕੁਝ ਦੂਜੇ ਦੇਸ਼ਾਂ ਵਾਲੇ ਲਈ ਜਾਂਦੇ ਆ, ਮੁੜ ਕੇ ਲੱਭਦੇ ਫਿਰੋਗੇ। ਪਹਿਲਾਂ ਹੀ ਸੱਜ ਜਾਓ, ਪਹਿਲਾਂ ਹੀ ਤਿਆਰੀ ਕਰ ਲਓ, ਘਰਾਂ ਵਿੱਚ ਤੇ ਰੱਖ ਲਓ। ਦਿੱਲੀ ਵਾਲਿਓ ਰਵਾਇਤੀ ਸ਼ਾਸਤਰ ਤੇ ਰੱਖ ਲਓ। ਵੀਰ ਮਨਜੀਤ ਸਿੰਘ ਜੀ ਰੂਪੀ ਉਹਨਾਂ ਦੇ ਘਰ ਗਏ ਨਾ, ਸ੍ਰੀ ਸਾਹਿਬ ਦੇ ਦਰਸ਼ਨ ਹੋਏ। ਮੈਂ ਉੱਥੇ ਮੱਥਾ ਟੇਕਿਆ, ਮੈਂ ਕਿਹਾ ਸ਼ੁਕਰ ਆ, ਨਹੀਂ ਤੇ ਵੱਡੀਆਂ ਵੱਡੀਆਂ ਸਕਰੀਨਾਂ ਹੀ ਦਿਸਦੀਆਂ ਸੀ ਦਿੱਲੀ 'ਚ। ਸ੍ਰੀ ਸਾਹਿਬਾਂ ਵੀ ਦਿਸਣ ਲੱਗੀਆਂ। ਇਹ ਹੋਣੀਆਂ ਚਾਹੀਦੀਆਂ ਹਰ ਸਿੱਖ ਦੇ ਘਰ ਤੇ ਹਰ ਸਿੰਘਣੀ ਸਿੰਘ ਦੇ। ਵੱਡੀ ਗੱਲ ਗਾਤਰੇ ਚਾਹੀਦੀ ਆ। ਉਹ ਬਣੋ ਹੋ ਜੇ ਪੰਥ ਦੇ ਨਿਸ਼ਾਨ ਸਾਰੀ ਦੁਨੀਆ ਤੇ ਝੂਲਣ ਨੇ। ਲੈ ਕੇ ਅਮਰੀਕਾ ਤੋਂ ਜਾਪਾਨ ਹੋਣਾ ਖਾਲਸਾ। ਤੇ ਕਾਨਪੁਰੀ ਜੀ ਹੋਣੀ ਸਜੀ ਦੁਨੀਆ 5 ਕੱਕਿਆਂ ਦੇ ਵਿੱਚ। ਸਾਰੀ 5 ਕੱਕੇ ਸਜਾਉਣਗੇ ਸਾਰੇ। ਹੋਣੀ ਸਾਰੀ ਦੁਨੀਆ 5 ਹੋਣੀ ਸਜੀ ਦੁਨੀਆ 5 ਕੱਕਿਆਂ 'ਚ ਦੁਨੀਆ ਹੈ ਸਾਰੀ। ਤੇ ਦੁਨੀਆ ਦਾ ਇੱਕੋ ਹੀ ਪ੍ਰਧਾਨ ਹੋਣਾ ਖਾਲਸਾ। ਪ੍ਰਧਾਨੀ ਕਿਦਾ ਰੌਲਾ ਹੀ ਨਹੀਂ ਰਹਿਣਾ, ਇੱਕੋ ਹੀ ਪ੍ਰਧਾਨ ਹੋਣਾ ਖਾਲਸਾ। ਤੇ ਐਵੇਂ ਲੰਡੀ ਬੁੱਚੀ ਦੀਆਂ ਦਾਬਿਆਂ ਤੋਂ ਦਬਿਓ ਨਾ। ਸੱਚ ਹੈ। ਨਿਹੰਗ ਸਿੰਘ ਕਹਿੰਦੇ ਲੰਡੀ ਬੁੱਚੀ ਭੱਜ ਭੱਜ ਕੰਧਾਂ 'ਚ ਵੱਜੇ, ਹੁਣ ਭੱਜਦੇ ਨੂੰ ਰਾਹ ਨਾ ਲੱਜੇ। ਤੇ ਗੁਰੂ ਕਾ ਖਾਲਸਾ ਗੱਜੇ, ਲੰਡੀ ਬੁੱਚੀ ਭੱਜੇ, ਭੱਜਦੀ ਨੂੰ ਰਾਹ ਨਾ ਲੱਜੇ। ਇਹ ਸਾਡੇ ਘਰ ਗੱਜ ਬੋਲੇ ਨੇ। ਐਵੇਂ ਲੰਡੀ ਬੁੱਚੀ ਦੀਆਂ ਦਾਬਿਆਂ ਤੋਂ ਦਬਿਓ ਨਾ। ਹਵਾ ਜਈਆ ਹਾਲੇ ਤਾਂ ਤੂਫਾਨ ਹੋਣੇ ਖਾਲਸਾ। ਖਾਲਸਾ ਜੀ ਆ ਤਾਂ ਸ਼ੁਰੂਆਤੀ ਦਿਨ ਚੱਲਦੇ ਨੇ। ਕਹਿੰਦਾ ਮੂਰਾਂ ਵਾਲੀਆ ਜਵਾਨ ਵਾਲੜਾ ਜਵਾਨ ਹੋਣਾ ਖਾਲਸਾ। ਮਹਾਰਾਜ ਕਹਿੰਦੇ ਖਾਲਸੇ ਤੇ ਜਵਾਨੀਆਂ ਤੇ ਆਉਣੀਆਂ ਨੇ। ਤੇ ਪੰਥ ਨਾਲ ਜਿਹੜੇ ਚਲਾਕੀਆਂ ਖੇਡਦੇ ਨਾ, ਉਹਨਾਂ ਦਾ ਹਸ਼ਰ ਕੀ ਹੋਣਾ ਹੱਲੇ ਨਾਲ ਸੁਣੋ। ਸਿੰਘਾਂ ਨਾਲ ਜਿਹੜੇ ਖੇਡਦੇ ਚਲਾਕੀਆਂ, ਕਿਸੇ ਦਾ ਵੀ ਪੰਥ ਨੇ ਲਿਹਾਜ਼ ਕਰਨਾ। ਅੱਜ ਸਮਾਂ ਅੱਜ ਚਾਹੇ ਕੱਲ ਆ ਜਾਵੇ, ਦੁਨੀਆ ਤੇ ਖਾਲਸੇ ਨੇ ਰਾਜ ਕਰਨਾ। ਅੱਜ ਸਮਾਂ ਅੱਜ ਚਾਹੇ ਕੱਲ ਆ ਜਾਵੇ, ਦੁਨੀਆ ਤੇ ਖਾਲਸੇ ਨੇ ਰਾਜ ਕਰਨਾ। ਸਮੇਂ ਦੀ ਹਨੇਰੀ ਜਿਹਨੂੰ ਜੜਾ ਪੁੱਟ ਜੇ, ਸਮੇਂ ਦੀ ਹਨੇਰੀ ਜਿਹਨੂੰ ਜੜਾ ਪੁੱਟ ਜੇ, ਐਡਾ ਵੀ ਨਹੀਂ ਖੋਖਲਾ ਕੋਈ ਬੋੜ ਖਾਲਸਾ। ਬਾਜਾ ਵਾਲੇ ਪਿਤਾ ਦੇ ਅਟਲ ਬੋਲ ਨੇ, ਹੋਵੇਗਾ 96 ਕਰੋੜ ਖਾਲਸਾ। ਬਾਜਾ ਵਾਲੇ ਪਿਤਾ ਦੇ ਅਟਲ ਬੋਲ ਨੇ, ਹੋਵੇਗਾ 96 ਕਰੋੜ ਖਾਲਸਾ। ਡੈਡੀ ਸਾਨੂੰ ਚਾਹੁੰਦੇ ਨੇ ਮਕਾਉਣਾ, ਕਿਉਂਕਿ ਜਾਣਦੇ ਆ ਗੁਰਤੀ ਮਿਲੀ ਏ ਸਾਨੂੰ ਅੱਗ ਦੀ। ਸ਼ਹਿਰ ਭਾਵੇਂ ਸੁੱਤਾ ਹੋਵੇ, ਸ਼ਹਿਰ ਹੀ ਹੁੰਦਾ ਏ, ਜਾਨ ਸੁੱਕੀ ਰਹਿੰਦੀ ਗਿੱਦੜਾਂ ਦੇ ਵਗਦੀ। ਸ਼ਹਿਰ ਭਾਵੇਂ ਸੁੱਤਾ ਹੋਵੇ, ਸ਼ਹਿਰ ਹੀ ਹੁੰਦਾ ਏ, ਜਾਨ ਸੁੱਕੀ ਰਹਿੰਦੀ ਗਿੱਦੜਾਂ ਦੇ ਵਗਦੀ। ਇਹ ਚੱਕ ਲੈਣੇ ਜਿਹੜੇ ਮਾਰਦੇ ਟਪੂਸੀਆਂ, ਚੱਕ ਲੈਣੇ ਹੋ, ਚੱਕ ਲੈਣੇ ਜਿਹੜੇ ਮਾਰਦੇ ਟਪੂਸੀਆਂ। ਝੱਲਦਾ ਕਦੇ ਨਹੀਂ ਬਹੁਤੀ ਚੌੜ ਖਾਲਸਾ। ਬਾਜਾ ਵਾਲੇ ਪਿਤਾ ਦੇ ਅਟਲ ਬੋਲ ਨੇ, ਹੋਵੇਗਾ 96 ਕਰੋੜ ਖਾਲਸਾ। ਬਾਜਾ ਵਾਲੇ ਪਿਤਾ ਦੇ ਅਟਲ ਬੋਲ ਨੇ, ਹੋਵੇਗਾ 96 ਕਰੋੜ ਖਾਲਸਾ। ਬੱਚਿਆਂ ਤੇ ਬੱਚੇ ਲਟਕਾ ਕੇ ਵੇਖੇ ਪਾਪੀਆਂ ਨੇ ਘੱਲੂ ਗਾਏ ਵੈਰੀ ਨੇ ਬਣਾਏ ਸੀ। ਸਾਡੇ ਤੇ ਗੁਰਾਇਆ ਇੱਕ ਉਹ ਵੀ ਦੌੜੇ ਆਇਆ, ਉਹਨਾਂ ਸਾਡੇ ਅਸਰਾਂ ਦੇ ਮੁੱਲ ਪਾਏ ਸੀ। ਸਾਡੇ ਤੇ ਗੁਰਾਇਆ ਇੱਕ ਉਹ ਵੀ ਦੌੜਿਆ, ਉਹਨਾਂ ਸਾਡੇ ਅਸਰਾਂ ਦੇ ਮੁੱਲ ਪਾਏ ਸੀ। ਉਹ ਅੱਜ ਦੇ ਸ਼ਲਾਰੂਆਂ ਤੋਂ ਕਿੱਥੋਂ ਦੱਬ ਜੂ ਨਹੀਂ ਦੱਬਦਾ। ਅੱਜ ਦੇ ਸ਼ਲਾਰੂਆਂ ਤੋਂ ਕਿੱਥੋਂ ਦੱਬ ਜੂ, ਜਿਹੜਾ ਹੋਇਆ ਨਾ ਅਰੰਗੇ ਕੋਲ ਮੋੜ ਖਾਲਸਾ। ਬਾਜਾ ਵਾਲੇ ਪਿਤਾ ਦੇ ਹਲ ਬੋਲ ਨੇ, ਹੋਵੇਗਾ 96 ਕਰੋੜ ਖਾਲਸਾ। ਬਾਜਾ ਵਾਲੇ ਪਿਤਾ ਦੇ ਹਲ ਬੋਲ ਨੇ, ਹੋਵੇਗਾ 96 ਕਰੋੜ ਖਾਲਸਾ। ਕੇ ਗੁਰੂ ਪਾਤਸ਼ਾਹ ਕੇ ਸਿੰਘ ਹੋਣੇ ਬਾਦਸ਼ਾਹ ਕੇ ਝੂਲਣੇ ਨਿਸ਼ਾਨ।
ਗੱਜ ਕੇ ਗੱਜ ਕੇ ਲੱਗ ਜਾਵੇ ਨਿਹਾਲ ਹੋ ਜਾਵੇ ਕਲਗੀਧਰ ਦਸ਼ਮੇਸ਼ ਪਾਤਸ਼ਾਹ ਜੀ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ ਚਿੱਟੀਆਂ ਬਾਜਾਂ ਵਾਲਿਓ ਸਤਿਗੁਰੂ ਰੱਖ ਲਿਆ ਬੇਦ ਬਾਣੇ ਦੀ ਲਾਜ ਚਿੱਟਾ ਸ਼ਹੀਦਾ ਸਿੰਘ ਸਤਿਗੁਰੂ ਖਾਲਸਾ ਸਿੰਘ ਸਾਹਿਬ ਜੀ ਦਾ ਸਤਿ ਸ੍ਰੀ ਅਕਾਲ। ਬਾਕੀਆਂ ਫੌਜਾਂ ਦੇ ਮਾਰ ਕੋ ਸਤਿਗੁਰੂ ਖੜਾ ਰੱਖਿਓ ਦਰਬਾਰ ਸਾਡੀ ਸੱਚੇ ਪਾਤਸ਼ਾਹ ਜੀ ਖਾਲਸਾ ਜਬਰ ਅਕਾਲ ਹੀ ਅਕਾਲ। ਸੋਨਿਆ ਸਤਿ ਸ੍ਰੀ ਅਕਾਲ। ਖਾਲਸਾ ਜੀ ਸਾਰਿਆਂ ਦੇ ਇਕੱਠਿਆਂ ਦਾ ਹੀ ਧੰਨਵਾਦ। ਵਾਹਿਗੁਰੂ ਕਾਨਪੁਰੀ ਜੀ ਨੇ ਨਿਹਾਲ ਕਰਨਾ, ਤੁਹਾਨੂੰ ਸ਼ਹਿਬਰਾਂ ਲਾਉਣੀਆਂ, ਪ੍ਰੇਮ ਨਾਲ ਸਜਿਓ। ਵਾਹਿਗੁਰੂ ਬਾਬਾ ਜੀ ਬਾਬਾ ਬਲਬੀਰ ਸਿੰਘ ਸਾਹਿਬ ਜੀ, ਉਹਨਾਂ ਦਾ ਸਤਿਕਾਰਯੋਗ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਮੇਰੇ ਜ਼ਿਲ੍ਹੇ ਦੇ ਨੇ, ਇਲਾਕੇ ਦੇ ਨੇ। ਇਹੋ ਜਿਹੇ ਨੇਕ ਦਿਲ ਆ ਜਿੰਨੇ ਕੇਸ ਲੜੇ ਨਾ ਸਿੰਘਾਂ ਦੇ ਫਰੀ ਦੇ ਵਿੱਚ, ਆ ਜਿੰਨੇ ਜੇਲ੍ਹਾਂ 'ਚ, ਉਹ ਹਰਜਿੰਦਰ ਸਿੰਘ ਧਾਮੀ ਜੀ ਲੜਦੇ ਰਹੇ। ਖਾਲਸਾ ਪੰਚਾਇਤ ਭਾਵੇਂ ਜਿੱਧਰ ਮਰਜ਼ੀ ਭੁਗਤੇ ਫਿਰਦੇ ਸਨ, ਉਹਨਾਂ ਦੇ ਕੇਸ ਵੀ ਲੜਨੇ ਪਏ ਤੇ ਲੜੇ, ਸਜ਼ਾਵਾਂ ਕਰਾਈਆਂ। ਅੱਜ ਗੱਲ ਚੱਲਦੀ ਨਾ ਦੰਬੀਆਂ ਪਖੰਡੀਆਂ ਸਾਧਾਂ ਦੀ, ਉਹਦੇ ਵਿੱਚ ਵੀ ਵੱਡਾ ਯੋਗਦਾਨ ਪਾਇਆ ਉਹ ਪਿਆਰੀ ਹਸਤੀ, ਉਹ ਮਹਾਨ ਹਸਤੀ। ਸ਼੍ਰੋਮਣੀ ਕਮੇਟੀ ਸਾਰੀ ਸਕੱਤਰ ਸਾਹਿਬਾਨ ਸਾਡੇ ਵਿਜੈ ਸਿੰਘ ਜੀ, ਨਿਹੰਗ ਸਿੰਘ ਨੇ। ਸਤਿ ਸ੍ਰੀ ਅਕਾਲ। ਖਾਲਸਾ ਜੀ ਕੱਲ ਨੂੰ ਮਹੱਲਾ ਸਜਾਇਆ ਜਾਣਾ, ਕਹਿੰਦੇ ਮਹੱਲਾ ਨਿਕਲਣਾ, ਜਲੂਸ ਨਿਕਲਣਾ, ਜਲੂਸ ਨਿਕਲੇ ਲੋਕਾਂ ਦਾ, ਉਹ ਸਾਡਾ ਕਿਉਂ? ਹਾਂਜੀ ਹਾਂਜੀ, ਸਾਡੇ ਤਾਂ ਮਹੱਲੇ ਹੁੰਦੇ ਆ। ਅਟਕਲਾ ਤੇਰੇ ਕੋਲ ਹੀ ਰਹਿੰਦਾ, ਸਟੇਜ ਥੱਲੇ ਨੂੰ ਜਾਣ ਲੱਗੀ। ਢੋਟੀਆਂ ਜੀ ਇਹ ਕਦੇ ਕਦੇ ਸਾਡੇ ਕੋਲ ਹੀ ਛੱਡ ਦਿਆ ਕਰੋ, ਇੱਥੇ ਆ ਕੇ ਵੀ ਕਬਜ਼ਾ ਕਰੀ ਜਾਂਦੇ ਹੋ। ਆਓ ਆਓ ਖਾਲਸਾ ਜੀ, ਜੋ ਕੱਲ ਨੂੰ ਮਹੱਲੇ ਸਜਾਏ ਜਾਣੇ ਨਾ, ਉਹਨਾਂ ਮਹੱਲਿਆਂ ਦੇ ਵਿੱਚ ਹੋਮਾ ਮਾ ਕੇ ਆਇਓ, ਬਚਨ ਸੁਣਿਓ। ਇਹ ਨਹੀਂ ਦੱਸਣਾ ਕਿਸੇ ਹੋਰ ਨੇ, ਮੈਨੂੰ ਤਾਂ ਪਤਾ ਕਿਉਂਕਿ ਮੈਂ ਵਿਚਰਦਾ ਵਿੱਚ। ਕਲਗੀਧਰ ਜੀ ਦੇ ਬਚਨ ਨੇ, ਜਿਹੜਾ ਵੀ ਮਹੱਲੇ ਦੇ ਦਰਸ਼ਨ ਕਰੇਗਾ ਮੇਰੇ ਦਰਸ਼ਨ ਹੋਣਗੇ। ਮਹਾਰਾਜ ਐ ਪ੍ਰਤੱਖ, ਮਹਾਰਾਜ ਕਹਿੰਦਾ ਬੜਭਾਗਿਆਂ ਨੂੰ ਪ੍ਰਤੱਖ, ਤੇ ਜਿਨ੍ਹਾਂ ਨੂੰ ਪ੍ਰਤੱਖ ਨਾ ਵੀ ਹੋਏ ਮੇਰੇ ਦਰਸ਼ਨਾਂ ਦਾ ਫਲ ਮਿਲੇਗਾ। ਇਹ ਗੁਰੂ ਗੋਬਿੰਦ ਸਿੰਘ ਜੀ ਦੇ ਬਚਨ ਨੇ, ਪਿੱਠ ਨਾ ਕਰੀਏ। ਖਿਆਲੀਏ ਸਾਰੇ ਦਲ ਪੰਥ, ਸਾਰੇ ਬਿਧੀ ਚੰਦਗੇ ਮਹਾਂਪੁਰਖ ਸਾਰੇ ਹੀ ਆਏ। ਬਾਬਾ ਜੀ ਨੇ ਦੇਖੋ ਆਪਣੀ ਟਾਈਮ ਲਾਇਆ, ਸਾਨੂੰ ਕਹਿ ਤਾ ਵੀ ਤੁਸੀਂ ਕਰ ਦਿਓ ਘਰ ਜੋ ਵੀ ਕਹਿਣਾ। ਸੋ ਕਲਗੀਆਂ ਵਾਲਾ ਮੇਰਾ ਕਰੇ, ਸਾਰੀ ਪ੍ਰਬੰਧਨਾ ਰਾਣਾ ਜੀ ਹੋਰੀ ਚੜ੍ਹਦੀ ਕਲਾ ਵਾਲੇ ਨੇ, ਜੀ ਕੇ ਸਾਹਿਬ ਮਹਾਰਾਜ ਦੀ ਵੱਡੀ ਕਿਰਪਾ ਜਿਨ੍ਹਾਂ ਦੇ ਉੱਤੇ। ਖਾਲਸਾ ਜੀ ਚੜ੍ਹਦੀ ਕਲਾ ਵਾਲੇ ਦਿੱਲੀ ਦੇ ਵਿੱਚ ਖਾਲਸੇ ਪੰਥ ਦੀ ਆਵਾਜ਼ ਬੁਲੰਦ ਕਰਨ ਵਾਲੇ ਨੇ। ਆਓ ਡਟ ਕੇ ਰਲ ਮਿਲ ਕੇ ਗੁਰੂ ਗ੍ਰੰਥ ਪੰਥ ਦੀਆਂ ਖੁਸ਼ੀਆਂ ਲਈਏ। ਬਾਬਾ ਵੱਲਾ ਜੀ ਵੀ ਤੁਰੇ ਆ ਰਹੇ ਆ, ਖਾਪੜ ਖੇੜੀ ਜੀ ਵੀ, ਔਰ ਬੁੱਢੇ ਦਲ ਦੀਆਂ ਫੌਜਾਂ ਉਤਰ ਆਈਆਂ। ਖਾਲਸਾ ਜੀ ਮੇਰੇ ਪੰਥ, ਇਸ ਅਕਾਲੀ ਪੰਥ ਦੀਆਂ ਸਦਾ ਹੀ ਗੁੰਜਾਰਾਂ ਪੈਂਦੀਆਂ ਰਹਿਣ। ਆਓ ਢੋਟੀਆਂ ਜੀ ਜਿਹੜੇ ਮੁੱਖ ਪ੍ਰਚਾਰਕ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿਦਵਾਨ ਸੱਜਣ ਨੇ, ਅਕਾਲ ਤਖਤ ਸਾਹਿਬ ਤੇ ਮੀਟਿੰਗ ਹੋਈ, ਉਹ ਵੀ ਸਾਰੀ ਇਹਨਾਂ ਨੇ ਹੈਂਡਲ ਕੀਤੀ। ਸਮਾਂ ਉਦਣ ਵੀ ਨਹੀਂ ਸਾਨੂੰ ਦਿੱਤਾ, ਅਸੀਂ ਕੋਈ ਇਤਰਾਜ਼ ਕੀਤਾ। ਅੱਜ ਤੇ ਸਾਡਾ ਸੀ, ਅਸੀਂ ਲਾ ਲਿਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਗਿਆਨੀ ਤਰਸੇਮ ਸਿੰਘ ਜੀ ਮੋਰਾਂ ਵਾਲੀ। ਸੱਚਮੁੱਚ ਹੀ ਇਦਾਂ ਦਾ ਵੀਰ ਰੱਸੀ ਪ੍ਰੋਗਰਾਮ ਹੋਵੇ ਤੇ ਇਹਨਾਂ ਦੇ ਜਥੇ ਤੋਂ ਬਿਨਾਂ ਗੱਲ ਬਣਦੀ ਨਹੀਂ। ਬਹੁਤ ਪਿਆਰ ਕਰਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਡੇ ਛੋਟੇ ਜਿਹੇ ਸੱਦੇ ਤੇ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਦੋਂ ਦਿੱਲੀ ਦੀਆਂ ਸੰਗਤਾਂ ਨਾਲ ਰਲ ਕੇ ਪ੍ਰੋਗਰਾਮ ਲਿਖਿਆ ਸੀ ਤੇ ਸਾਡੀ ਪਹਿਲੀ ਪਸੰਦ ਸੀ ਵੀ ਮੋਰਾਂ ਵਾਲੀ ਸਾਹਿਬ ਨੂੰ ਜ਼ਰੂਰ ਸੰਗਤ ਦੇ ਦਰਸ਼ਨ ਕਰਾਉਣੇ ਨੇ। ਸੋ ਉਹਨਾਂ ਦਾ ਧੰਨਵਾਦ ਹੈ। ਮੈਂ ਸਾਰੀ ਸੰਗਤ ਨੂੰ ਬੇਨਤੀ ਕਰਨੀ ਵੀ ਕਿਰਪਾ ਕਰਕੇ ਸੱਜ ਜਾਓ। ਮਨਪ੍ਰੀਤ ਸਿੰਘ ਜੀ ਕਾਨਪੁਰੀ, ਉਹਨਾਂ ਨੇ ਆਪ ਜੀ ਨੂੰ ਗੁਰੂ ਕਾ ਕੀਰਤਨ ਸਰਵਣ ਕਰਾਉਣਾ ਹੈ, ਅੱਧਾ ਕੁ ਘੰਟਾ ਸਮਾਂ ਹੈ। ਉਹਦੇ ਤੋਂ ਬਾਅਦ ਉਹਨਾਂ ਨੂੰ ਬੇਨਤੀ ਨਾਲ ਹੀ ਆਨੰਦ ਸਾਹਿਬ ਜੀ ਦਾ ਪਾਠ ਕਰ ਦੇਣਾ ਹੈ। ਆਪਾਂ ਬੜੇ ਲੰਬੇ ਸਮੇਂ ਤੋਂ ਬੈਠੇ ਖਾਲਸਾ ਜੀ, ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਹੁਣ ਆਪਾਂ ਚੜ੍ਹਦੀ ਕਲਾ ਨਾਲ ਇਹ ਸਮਾਪਤੀ ਤੇ ਆਖਰੀ ਜਥਾ ਹੈ ਇਸ ਦੀਵਾਨ ਦਾ, ਤੇ ਚੜ੍ਹਦੀ ਕਲਾ ਨਾਲ ਆਪਾਂ ਬਹਿ ਕੇ ਸਰਵਣ ਕਰਨਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਪ੍ਰਬੰਧ ਵੱਲੋਂ ਬਹੁਤ ਸਾਰੀਆਂ ਊਣਤਾਈਆਂ ਰਹਿ ਗਈਆਂ ਹੋਣਗੀਆਂ, ਅਸੀਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਤੇ ਸਾਧ ਸੰਗਤ ਜਿਨ੍ਹਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ,
ਸਾਡੇ ਸਤਿਕਾਰਯੋਗ ਸਰਨਾ ਸਾਹਿਬ, ਜੀਕੇ ਸਾਹਿਬ, ਹੋਰ ਬੇਅੰਤ ਸਾਡੇ ਮੈਂਬਰ ਸਾਹਿਬਾਨ ਜਿਹੜੇ ਸਟੇਜ ਤੇ ਸੁਭਾਈਮਾਨ ਨੇ, ਸਰਦਾਰ ਪਰਮਜੀਤ ਸਿੰਘ ਜੀ ਰਾਣਾ ਸਾਬਕਾ ਚੇਅਰਮੈਨ ਨੇ ਧਰਮ ਪ੍ਰਚਾਰ ਦੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਬਾਕੀ ਫਤਿਹ ਮਾਰਚ ਬਾਰੇ ਸਾਰੀ ਸੰਗਤ ਨੂੰ ਪਤਾ ਹੈ ਕਿ 20 ਤਰੀਕ ਨੂੰ ਇੱਥੇ ਇਸ ਦਿੱਲੀ ਦੀ ਧਰਤੀ ਤੋਂ ਹੀ ਨਗਰ ਕੀਰਤਨ ਜਿਹੜਾ ਉਹ ਰਵਾਨਾ ਹੋਣਾ ਹੈ ਤੇ ਕੱਲ ਨੂੰ ਜਿਹੜਾ ਜਰਨੈਲੀ ਫਤਿਹ ਮਾਰਚ ਦਾ ਰੂਟ ਹੈ ਉਹ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਗੁਰੂ ਨਾਨਕਪੁਰਾ ਜੇਲ੍ਹ ਰੋਡ ਔਰ ਇਥੋਂ ਨਿਕਲ ਕੇ ਤਿਲਕ ਨਗਰ ਗੋਲ ਚੱਕਰ ਤੋਂ ਵਾਪਸ ਹਰੀ ਨਗਰ ਬੱਸ ਡਿਪੂ ਲਾਲ ਬੱਤੀ ਤੋਂ ਹਰੀ ਨਗਰ ਘੰਟਾ ਘਰ ਹੁੰਦੇ ਹੋਏ ਦੀਨ ਦਿਆਲ ਉਪਾਧਿਆ ਹਸਪੀਟਲ ਦੇ ਅੱਗੇੋਂ ਨਿਕਲ ਕੇ ਡੀਡੀਏ ਗਰਾਊਂਡ ਹਰੀ ਨਗਰ ਵਿਖੇ ਸਮਾਪਤ ਹੋਵੇਗਾ। ਸੋ ਸੰਗਤ ਨੇ ਬੇਨਤੀ ਨੂੰ ਪ੍ਰਵਾਨ ਕਰਨਾ ਇਸੇ ਸਥਾਨ ਤੇ। ਇੱਕ ਮੈਂ ਹਾਜ਼ਰੀ ਜ਼ਰੂਰ ਲਵਾਉਣੀ ਸਾਡੇ ਸਤਿਕਾਰਯੋਗ ਸਵਰਗਵਾਸੀ ਸਰਦਾਰ ਅਵਤਾਰ ਸਿੰਘ ਜੀ ਹਿੱਤ, ਜਿਹੜੇ ਲੰਬਾ ਸਮਾਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਪ੍ਰਧਾਨ ਰਹੇ, ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਵੀ ਪ੍ਰਧਾਨ ਰਹੇ ਔਰ ਇਸੇ ਕਲੋਨੀ ਦੇ ਸਨ। ਉਹ ਅੱਜ ਸਾਡੇ ਵਿੱਚ ਨਹੀਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਿਸ਼ ਕਰਨ। ਸਾਧ ਸੰਗਤ ਜੀ, ਇਹ ਪ੍ਰੋਗਰਾਮ ਸਮੁੱਚਾ ਸਿੱਖ ਪੰਥ ਦੀ ਪਾਰਲੀਮੈਂਟ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਧਰਮ ਪ੍ਰਚਾਰ ਕਮੇਟੀ ਵੱਲੋਂ ਦਿੱਲੀ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਉਲੀਕਿਆ ਗਿਆ ਸੀ। ਮੈਂ ਧੰਨਵਾਦੀ ਹਾਂ ਸਾਧ ਸੰਗਤ ਕਿ ਬੜੇ ਪਿਆਰ ਸਤਿਕਾਰ ਨਾਲ ਤੁਸੀਂ ਸਾਰਿਆਂ ਨੇ ਲੰਬਾ ਸਮਾਂ ਬੈਠ ਕੇ ਹਾਜ਼ਰੀ ਭਰੀ ਹੈ। ਆ ਜਿਹੜੇ ਟੀਵੀ ਚੈਨਲ ਨੇ, ਮੈਂ ਇੱਕ ਇੱਕ ਚੈਨਲ ਦਾ ਨਾਂ ਨਹੀਂ ਲਵਾਂਗਾ, ਪਰ ਸਮੁੱਚੇ ਰੂਪ ਵਿੱਚ ਹੀ ਸਾਰੇ ਚੈਨਲ ਵਾਲੇ ਵੀਰਾਂ ਨੇ ਬੜੀ ਵੱਡੀ ਸੇਵਾ ਕੀਤੀ ਹੈ। YouTube ਚੈਨਲ, Facebook ਚੈਨਲ, ਇਸੇ ਤਰ੍ਹਾਂ ਇਹਨਾਂ ਸਾਰੇ ਚੈਨਲਾਂ ਦਾ ਮੈਂ ਸਮੁੱਚੇ ਰੂਪ ਵਿੱਚ ਧੰਨਵਾਦੀ ਹਾਂ। ਸਾਡਾ IT ਵਿੰਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਸਾਰੀ ਟੀਮ ਬੜੇ ਪਿਆਰ ਨਾਲ ਸੇਵਾ ਕਰ ਰਹੀ ਹੈ। ਸੋ ਮੈਂ ਬੇਨਤੀ ਕਰਾਂਗਾ, ਬੜਾ ਆਨੰਦ ਵੱਜਣਾ ਜੇ। ਤੇ ਬਾਕੀ ਕਾਨਪੁਰੀ ਸਾਹਿਬ ਤੇ ਗੁਰੂ ਸਾਹਿਬ ਦੀ ਕਿਰਪਾ, ਆਪਣੀ ਗੱਲ ਵੀ ਬੜੀ ਬੇਬਾਕੀ ਤੇ ਦ੍ਰਿੜਤਾ ਨਾਲ ਕਹਿ ਜਾਂਦੇ ਆ। ਮੈਂ ਇਹਨਾਂ ਦੇ ਨਾਲ ਹੀ ਸੀ ਇੰਦੌਰ ਦੀ ਧਰਤੀ ਤੇ, ਜਦੋਂ ਇਹਨਾਂ ਸਮੇਂ ਤੇ ਸੱਚ ਬੋਲਿਆ ਸੀ ਤੇ ਪੂਰੇ ਪੰਥ ਨੇ ਇਹਨਾਂ ਨੂੰ ਬਹੁਤ ਵੱਡਾ ਸਤਿਕਾਰ ਬਖਸ਼ਿਆ ਸੀ। ਅੱਜ ਉਹ ਤੁਹਾਡੇ ਰੂਬਰੂ ਬੜੇ ਪਿਆਰ ਸਤਿਕਾਰ ਨਾਲ ਹਾਜ਼ਰੀ ਭਰਨ ਵਾਸਤੇ ਪਹੁੰਚੇ ਨੇ ਔਰ ਇਦਾਂ ਹੀ ਆਪਾਂ ਚੜ੍ਹਦੀ ਕਲਾ ਨਾਲ ਬੈਠ ਕੇ ਗੁਰੂ ਕੀ ਪਾਵਨ ਬਾਣੀ ਦਾ ਕੀਰਤਨ ਸਰਵਣ ਕਰਨਾ ਹੈ। ਸੋ ਸਾਧ ਸੰਗਤ, ਅਗਲੇ ਆਉਣ ਵਾਲੇ ਜਿਹੜੇ ਸਾਰੇ ਪ੍ਰੋਗਰਾਮ ਉਹਦੇ ਬਾਰੇ ਆਪ ਜੀ ਨੂੰ ਪਤਾ ਹੀ ਹੈ ਕਿ ਕੱਲ ਨੂੰ ਇਹ ਖਾਲਸਾਈ ਰਵਾਇਤੀ ਖੇਡਾਂ ਹੋਣੀਆਂ ਨੇ। 20 ਤਰੀਕ ਨੂੰ ਨਗਰ ਕੀਰਤਨ ਆਰੰਭ ਹੋਣਾ ਹੈ ਔਰ ਫਿਰ ਇਹ ਨਗਰ ਕੀਰਤਨ ਹਰਿਆਣੇ ਤੋਂ ਹੁੰਦਾ ਹੋਇਆ ਪੰਜਾਬ ਦੀ ਧਰਤੀ ਤੇ ਜਾਵੇਗਾ। 4 ਮਾਰਚ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਸਮਾਪਤੀ ਹੋਵੇਗੀ ਤੇ 5 ਮਾਰਚ ਨੂੰ ਸਰਦਾਰ ਜੱਸਾ ਸਿੰਘ ਜੀ ਰਾਮਗੜੀਆ, ਉਹਨਾਂ ਦੀ ਸ਼ਤਾਬਦੀ ਦੇ ਸੰਬੰਧ ਵਿੱਚ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਵੱਡਾ ਸਮਾਗਮ ਹੋਵੇਗਾ। ਸੋ ਆਪਾਂ ਸਾਰੇ ਸਮਾਗਮਾਂ ਵਿੱਚ ਹਾਜ਼ਰੀ ਭਰਨੀ ਹੈ। ਸਾਡੇ ਸਾਰੇ ਸਕੱਤਰ ਸਾਹਿਬਾਨ, ਅਧਿਕਾਰੀ ਸਾਹਿਬਾਨ, ਕਰਮਚਾਰੀ ਜਿੰਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਆਏ ਨੇ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦੀ ਹਾਂ। ਸੋ ਕੱਲ ਨੂੰ ਨਿਹੰਗ ਸਿੰਘ ਜੰਗੀ ਕਰਤਵ ਘੋੜ ਦੌੜਾਂ ਇਹ ਸੰਗਤ ਨੂੰ ਦਿਖਾਉਣਗੇ। ਮੇਰੀ ਬੇਨਤੀ ਹੈ ਵੀ ਕੱਲ ਦੇ ਸਾਰੇ ਪ੍ਰੋਗਰਾਮਾਂ 'ਚ ਤੁਸੀਂ ਸ਼ਮੂਲੀਅਤ ਕਰਨੀ ਹੈ। ਆਓ ਹੁਣ ਮੈਂ ਇੱਕ ਜਕਾਰੇ ਨਾਲ ਕਾਨਪੁਰੀ ਸਾਹਿਬ ਨੂੰ ਤੁਹਾਡੇ ਰੂਬਰੂ ਕਰਨ ਜਾ ਰਿਹਾ ਔਰ ਇਸ ਕਰਕੇ ਮਈ ਦੇ ਮਹੀਨੇ ਵਿੱਚ, ਮਾਫ ਕਰਨਾ ਮੈਂ ਮਈ ਬੋਲਿਆ, ਸੋ ਇਸ ਕਰਕੇ ਆਓ ਇੱਕ ਜਕਾਰੇ ਦੇ ਨਾਲ ਮੈਂ ਕਾਨਪੁਰੀ ਸਾਹਿਬ ਜੀ ਨੂੰ ਤੁਹਾਡੇ ਰੂਬਰੂ ਕਰ ਰਿਹਾ। ਅਮਰੀਕ ਸਿੰਘ ਜੀ ਮੈਂਬਰ ਵਿਕਾਸਪੁਰੀ ਤੋਂ ਉਹ ਵੀ ਆਏ, ਜਤਿੰਦਰ ਸਿੰਘ ਜੀ ਗੋਪਾ ਜੀ ਸੁਭਾਸ਼ ਨਗਰ ਤੋਂ। ਬਾਕੀ ਸਾਰੀ ਲਿਸਟ ਬਣਾ ਕੇ ਮੈਂ ਸਰਨਾ ਸਾਹਿਬ ਨੂੰ ਦਿੱਤੀ ਸੀ ਕਿਉਂਕਿ ਸਾਰਾ ਸ਼ਡਿਊਲ ਮੇਰੇ ਕੋਲ ਸੀ, ਪਰ ਫਿਰ ਵੀ ਉਹਨਾਂ ਨੇ ਨਾਮ ਬੋਲੇ ਨੇ। ਜੇ ਕੋਈ ਨਾਂ ਰਹਿ ਗਿਆ ਹੋਵੇ ਉਹ ਦਿੱਲੀ ਮੁਖੀਮਾਂ ਦਾ ਜਾਚਕਾਂ। ਆਓ ਕਿ ਆਪਾਂ ਕਾਨਪੁਰੀ ਸਾਹਿਬ ਤੋਂ ਕੀਰਤਨ ਸਰਵਣ ਕਰੀਏ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਸਾਊਂਡ ਹੈਲੋ, ਬੇਸ ਕੱਟ ਕਰ, ਬੇਸ ਕੱਟ ਕਰ, ਮਿਡ ਵਧਾ। ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਬੇਸ ਘੱਟ ਕਰ। ਵਾਹਿਗੁਰੂ, ਮਿਡ ਵਧਾ, ਮਿਡ। ਵਾਹਿਗੁਰੂ, ਇਕੋ ਡਿਲੇ ਦੇ, ਇਕੋ ਡਿਲੇ ਦੇ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ। ਮੈਨੂੰ ਨਹੀਂ ਲੱਗਦਾ ਕੋਈ ਇੱਕ ਸਿੰਗਲ ਸੰਗਤ ਵਿੱਚੋਂ ਕੋਈ ਵੀ ਵਿਅਕਤੀ ਗੁਰੂ ਕਾ ਲਾਲ ਘਰ ਨੂੰ ਵਾਪਸ ਗਿਆ। ਸਾਰੇ ਬੈਠੇ ਨੇ ਤੇ ਬੜੇ ਕੀਰਤਨ ਚਾਹ ਨਾਲ ਸੁਣਨਗੇ। ਦਿੱਲੀ ਵਾਲਾ ਕੋਈ ਵੀ ਬੰਦਾ 2 ਵਜੇ ਤੋਂ ਪਹਿਲਾਂ ਸੌਂਦਾ ਨਹੀਂ। ਤੇ ਤੁਸੀਂ ਜਿਹੜਾ ਇਹ ਅਨਾਉਂਸਮੈਂਟ ਕੀਤੀ ਨਾ ਅੱਧੇ ਘੰਟੇ ਵਾਲੀ, ਇਹ ਮੈਂ ਨਹੀਂ ਸੁਣੀ। ਆਖੋ ਵਾਹਿਗੁਰੂ। ਤੇ ਜਿਹੜਾ ਪੰਡਾਲ ਵਿੱਚ ਬੈਠਾ ਹੈ ਨਾ, ਮੈਂ ਧਰਮ ਦੀ ਗੱਲ ਤੇ ਮੈਂ ਤੁਹਾਡੇ ਵੱਲ ਵੇਖਾਂਗਾ। ਜੇ ਤੇ ਤੁਸੀਂ ਟਿਕੇ ਹੋ ਤੇ ਮੈਂ ਤੁਹਾਨੂੰ ਸ਼ਬਦ ਸੁਣਾਵਾਂਗਾ, ਮੈਂ ਕਿਸੇ ਵੱਲ ਨਹੀਂ ਵੇਖਣਾ। ਜੇ ਤੁਹਾਡੀ ਆਵਾਜ਼ ਪੂਰੀ ਮੇਰੇ ਤੱਕ ਨਾ ਹੋਊਗੀ ਨਾ ਤੇ ਮੈਂ ਕੀਰਤਨ ਕਰਾਂਗਾ, ਵਰਨਾ ਮੈਂ ਅੱਧੇ ਘੰਟੇ ਸਮਾਪਤੀ ਕਰ ਦਿਆਂਗਾ। ਇਹ ਹੁਣ ਤੁਹਾਡੇ ਤੇ ਜੇ ਵੀ ਸੰਗਤ ਹਰਪ੍ਰਭ ਵਸੈ ਜੀਓ। ਜੇ ਤੁਹਾਡੇ ਵਿੱਚੋਂ ਜਿਹੜੇ ਬਾਹਰ ਇੱਥੇ ਖੜੇ ਨੇ ਨਾ, ਜੇ ਅੰਦਰ ਆ ਜਾਓਗੇ ਤੇ ਆਪਾਂ ਇਕੱਠੇ ਹੋ ਕੇ ਬਹੁਤ ਐਦਾਂ ਲੱਗੇਗਾ ਜਿਵੇਂ ਹਰਿਮੰਦਰ ਸਾਹਿਬ ਬੈਠ ਕੇ ਕੀਰਤਨ ਕਰ ਰਹੇ। ਆ ਜਾਓ, ਅੰਦਰ ਆ ਜਾਓ। ਜਿਹੜੇ ਬਾਹਰ ਗੱਲਾਂ ਗੁੱਲਾਂ ਕਰਦੇ ਹੋ ਨਾ, ਇੱਧਰ ਆ ਜਾਓ। ਜਿੰਨਾ ਕੁ ਟਾਈਮ ਸੱਚੇ ਪਾਤਸ਼ਾਹ ਨੇ ਲਵਾਉਣਾ ਨਾ, ਆਪਾਂ ਇਕੱਠੇ ਹੋ ਕੇ ਵਾਹਿਗੁਰੂ ਕਹਿ ਲਾਂਗੇ। ਛੱਡ ਦੇ ਸਾਰਾ, ਖੁੱਲਾ ਕਰ ਦੇ। ਏ ਵਾਹਿਗੁਰੂ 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 ਜਿਸ ਮਿਲੇ ਮਨ ਹੋਏ ਆਨੰਦ ਸੋ ਸਤਿਗੁਰ ਕਹੀਏ ਮਨ ਕੀ ਦੁਬਦਾ ਬਿਨਸ ਜਾਏ ਹਰਿ ਪਰਮ ਪਦ ਲਈਏ ਮੇਰਾ ਸਤਿਗੁਰ ਪਿਆਰਾ ਕਿਤ ਵਿਦ ਮਿਲੇ ਕਿਤ ਵਿਦ ਮਿਲੇ ਕਿਤ ਵਿਦ ਮਿਲੇ ਕਿਤ ਵਿਦ ਮਿਲੇ जिस मिले मन होए आनंद जिस मिले मन होए आनंद सो सतगुर कहिए मन की दुविधा बिनस जाए हर परम पद लइए मेरा सतगुर प्यारा
कित बिद मिलै, कित बिद मिलै, कित बिद मिलै, कित बिद मिलै। मेरा सतगुर प्यारा कित बिद मिलै, कित बिद मिलै, कित बिद मिलै, कित बिद मिलै। हाँ खिन खिन करी नमस्कार, हाँ खिन खिन करी नमस्कार। मेरा गुरुपुरा, मेरा गुरुपुरा क्यों मिले, मेरा सतगुर प्यारा कित बिद मिलै, कित बिद मिलै, कित बिद मिलै। कित बिद मिलै, कित बिद मिलै, कित बिद मिलै। हाँ खिन खिन करी नमस्कार, खिन खिन करी नमस्कार। हाँ खिन खिन करी नमस्कार, खिन खिन करी नमस्कार। मेरा गुरुपुरा क्यों मिले, मेरा गुरुपुरा क्यों मिले। हाँ खिन खिन करी नमस्कार, हाँ खिन खिन करी नमस्कार। मेरा गुरुपुरा क्यों मिले, मेरा सतगुर प्यारा कित बिद मिलै, कित बिद मिलै, कित बिद मिलै, कित बिद मिलै। आगे गुरु, आगे गुरु, आगे गुरु, आगे गुरु, वाहगुरु, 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 वाहगुरु। मेरा सतगुर प्यारा, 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 मेरा सतगुर प्यारा कित बिद मिलै, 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 कित बिद मिलै। कर कृपा हर मेलिया, कर कृपा हर मेलिया। मेरा सतगुर पूरा, मेरा सतगुर
कर कृपा हर मेलिया कर कृपा हर मेलिया मेरा सतगुर पूरा मेरा सतगुर पूरा वाहिगुरु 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 कर कृपा हर मेलिया कर कृपा मेरा सतगुर पूरा मेरा सतगुर पूरा इच्छ पुन्नी जन के दिया इच्छ पुन्नी जन के दिया ले सतगुर तूरा ले सतगुर तूरा ले सतगुर तूरा ले सतगुर तूरा जिस मिले मन होए आनंद मन होए आनंद सो सतगुर कही है मन की दुविधा बिन सजाए हर परम पद लगी है मेरा सतगुर प्यारा चित विद मिले चित विद मिले चित विद मिले मेरा सतगुर प्यारा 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 वाहिगुरु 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 मेरा सतगुर प्यारा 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 एक विद मिले एक विद मिले एक विद मिले हर भगत दृढ़ावे हर भगत सुने तिस सतगुर मिलिए हर भगत दृढ़ावे हर भगत सुने तिस सतगुर मिलिए वगे गुरु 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 वाहिगुरु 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 वगे गुरु वगे गुरु
प्यारा कित बिद मिलै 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 हर भगत दृढ़ावे हर भगत सुनै तिस सतगुर मिलिए हर भगत दृढ़ावे हर भगत सुनै तिस सतगुर मिलिए तोटा मूल ना आवई तोटा मूल ना आवई तोटा मूल ना आवई तोटा मूल ना आवई हर लाभ नित दृढ़िए तोटा मूल ना आवई हर लाभ नित दृढ़िए मेरा सतगुर प्यारा कित बिद मिलै कित बिद मिलै कित बिद मिलै कित बिद मिलै मेरा सतगुर प्यारा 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 सतगुर प्यारा मेरा सतगुर प्यारा मेरा सतगुर प्यारा है मेरा सतगुर प्यारा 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 कित बिद मिलै कित बिद मिलै जिसको हृदय विकास है पाओ दूजा नागी जिसको हृदय विकास है पाओ दूजा नागी जिसको हृदय
विगास है पाओ दूजा नागी जिसको हृदय विगास है पाओ दूजा नागी नानक तिस गुर मिले उधरे नानक तिस गुर मिले उधरे नानक तिस गुर मिले उधरे हर गुण गवाई नानक तिस गुर मिले उधरे हर गुण गवाई सो सतगुर प्यारा मेरे नाल जिथे किथे मैनू ले छड्डाई सो सतगुर प्यारा मेरे नाल है जिथे किथे मैनू ले छड्डाई जिथे किथे मैनू ले छड्डाई जिथे किथे मैनू ले छड्डाई सो सतगुर प्यारा सो सतगुर प्यारा सो सतगुर प्यारा मेरे नाल है जिथे किथे मैनू ले छड्डाई जिथे किथे मैनू ले छड्डाई जिथे किथे मैनू ले छड्डाई सो सतगुर प्यारा सो सतगुर प्यारा सो सतगुर प्यारा मेरे नाल है जिथे किथे मैनू ले छड्डाई तिस गुर का बारिया तिस गुर को बारिया जिन घर की घर कथा सुनाई तिस गुर को सद बलिहारण जिन घर सेवा बनत बनाई सो सतगुर प्यारा मेरे नाल है जिथे किथे मैनू ले छड्डाई सो सतगुर प्यारा मेरे नाल है जिथे किथे मैनू ले सो सतगुर प्यारा मेरे नाल है सो सतगुर प्यारा मेरे नाल है जिथे किथे मैनू ले छड्डाई सो सतगुर प्यारा मेरे नाल है
जिथे किथे मैनू ले छड़ाई। तिस गुर को शाबाश है जिन पर सोची पाई। गुर को शाबाश है जिन घर सोची पाई। नानक गुर विटों वारे जिन घर नाम दिया। मेरे मन की आस पुराई। मेरे मन की आस पुराई। मेरे मन की आस पुराई। सो सतगुर प्यारा मेरे नाल है जिथे किथे मैनू ले छड़ाई। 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 जिथे किथे मैनू ले जिस मिले मन होए आनंद। सो सतगुर कहिए मन की दुबदा बिनस जाए। हर परम पद लइए। हर परम पद लइए। हाँ खिन खिन करी नमस्कार। हाँ खिन खिन करी नमस्कार। मेरा गुरु पूरा क्यों मिले। मेरा सतगुरु प्यारा हित विद मिले। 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 वाहिगुरु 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 वाहिगुरु। सबना की तू आस है मेरे प्यारे। मेरे प्यारे। मेरे प्यारे। मेरे प्यारे। मेरे प्यारे। सबना की तू आस है मेरे प्यारे। सबना की तू आस है मेरे प्यारे। मेरे
सब तुझे ते आवे मेरे शागा दर्शन सुख मेरे सागा मैं घर दर्शन सुख हमरी जानता सागा अवर क्या जाने कोई अवर क्या जाने कोई अवर क्या जाने कोई अवर क्या जाने कोई सबना की तू आस है मेरे प्यारे मेरे प्यारे मेरे प्यारे मेरे प्यारे मेरे प्यारे सगना की तू आस है मेरे प्यारे साचा साहेब सच तू मेरे सागा तेरा किया सच सब होए साचा साहेब सच तू मेरे सागा तेरा किया सच सब होए कोटान कोट शुक्रान जुगो जुग अटल साहिब श्री गुरु ग्रंथ साहिब महाराज जी का जिन्हों ने अपार कृपालता की है समुचे समागम बख्शिश मेहर वरताउंदियां निर्विघनता सहित संपूर्णताई बख्शिश करके सतगुरां ने आप कारज रास कीते हैं। हुण कड़ाह प्रसाद की देग वरताई जानी है। उपरंत सतगुरु पातशाह जी दे सुख आसना की सेवा उपरंत निज आसन लई सतगुरु रवाना होवणगे। समूह संगतां ने सतगुरां नूं विदायगी देंदे होए उपरंत